कर मस्तक धार बालक रख लीनो, प्रभु अमृत नाम महारस दीनो। कर मस्तक धार बालक रख लीनो, प्रभु अमृत नाम महारस दीनो। ताप लाया गुर सिरजन ताप लाया गुर सिरजन। सतगुर अपने को बल जाए, सतगुर अपने को बल जाए। जिन पैज रखे सारे संसार, जिन पैज रखे सारे संसार। ताप लाया गुर सिरजनहार। दास की लाज रखे मेहरबान, गुरु नानक बोले दरगह परवान। दास की लाज रखे मेहरबान, गुरु नानक बोले दरगह परवान, दरगह परवान। ताप लाया गुर सिरजनहार, ताप लाया गुर सिरजनहार। सतगुर अपने को बल जाए, सतगुर अपने को बल जाए। जिन पैज रखे सारे संसार, जिन पैज रखे सारे संसार। ताप लाया गुर सिरजनहार, ताप लाया गुर सिरजनहार। एक ओंकार सतगुरु प्रसाद आसा, महला चौथा। छंत घर चौथा। धनो धन श्री गुरु रामदास महाराज जियो। हर अमृत पिने लोयना, मन प्रेम रतन राम राजे। मन राम कसवटी लाया, कंचन सोना गुरु मुख रंग चलू लिया। मेरा मन तन फिरना, जन नानक मूसक जकुलिया। सब जन्म धन धना, जन नानक मूसक जकुलिया। इक ओंकार सतनाम करता निरभउ निर्वैर, अकाल मूरत अजूनी सैभं गुर प्रसाद। आसा महला पहला। वार श्लोका नाल श्लोक भी महले पहले के लिखे। ढूंढे साजी की धुनी श्लोक महला पहला। बलिहारी गुर आपने दिहाड़ी सदवार, जिन मानस ते देवते किए कतना लागी वार। महला दूजा। जे सौ चंद उगवे
ਸੂਰਜ ਚੜ੍ਹੇ ਹਜ਼ਾਰ, ਇਤ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ ਮਹਿਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਛੁੱਟੇ ਦਿਲ ਬਵਾੜ ਜੋ ਸੁੰਝੈ ਅੰਦਰ ਖੇਤ, ਖੇਤੈ ਅੰਦਰ ਛੁੱਟਿਆ। ਕਹੋ ਨਾਨਕ ਸੋ ਨਾ ਫਲੀਆਂ ਫੁਲੀਆਂ ਬਪੁੜੇ, ਇਹ ਤਨ ਵਿੱਚ ਸੁਆ ਪੋੜੀ। ਆਪਿਨ ਆਪ ਸਾਜਿਓ, ਆਪਿਨ ਰਚਿਓ ਨਾਉ, ਦੁਇ ਕੁਦਰਤ ਸਾਜੀਐ। ਕਰ ਆਸਣ ਡਿਠੋ ਚਾਉ, ਦਾਤਾ ਕਰਤਾਪ ਤੂੰ ਤੁਸ ਦੇਵੈ ਕਰੈ ਬਸਾਓ। ਤੂੰ ਜਾਣੋਈ ਸਭ ਸੈ ਦੇ ਲੈ ਸੈ ਜਿੰਦ ਗਵਾਓ। ਕਰ ਆਸਣ ਡਿਠੋ ਚਾਉ, ਡਿਠੋ ਚਾਉ। ਵਾਹਿਗੁਰੂ ਜੀ। ਪੌੜੀ ਆਪਿਨ ਆਪ ਸਾਜੀ ਆਪਿਨ ਰਚਿਓ ਨਾਉ, ਦੋਈ ਕੁਦਰਤ ਸਾਜੀਐ। ਕਰ ਆਸਣ ਡਿਠੋ ਚਾਓ, ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ ਬਸਾਓ। ਤੂੰ ਜਾਣੋਈ ਸਭ ਸੈ ਦੇ ਲੈ ਸੈ ਚਿੰਦ ਕਵਾਓ। ਕਰ ਆਸਣ ਡਿਠੋ ਚਾਓ, ਕਰ ਆਸਣ ਡਿਠੋ ਚਾਓ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣਿਆ ਰਾਮ ਰਾਜੇ। ਜਿਸ ਲਾਗੀ ਪੀਰ ਪਿਰਮ ਕੀ, ਸੋ ਜਾਣ ਜਰਿਆ। ਜੀਵਨ ਮੁਕਤ ਸੁਆਖੀਐ, ਮਰ ਜੀਵੈ ਮਰਿਆ। ਜਨ ਨਾਨਕ ਸਤਿਗੁਰ ਮੇਲ ਹਰ, ਜਗ ਤੂ ਤਰ ਤਰਿਆ ਤਰਿਆ। ਸ਼ਲੋਕ ਮਹਿਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ, ਸੱਚਾ ਦੀਵਾਨ। ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ। ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੁਧ ਆਖੈ ਲਖ ਕਰੋੜ, ਸੱਚੈ ਸਭ ਤਾਣ, ਸੱਚੈ ਸਭ ਜੋਰ। ਸੱਚੀ ਤੇਰੀ ਸਿਫਤ, ਸੱਚੀ ਸਾਲਾ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਹੈ ਸੱਚ, ਜੋ ਮਰ ਜੰਮੇ ਸੋ ਕਚ ਨਿਕਚ। ਮਹਿਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸਚ ਨਿਆਉ। ਵੱਡੀ ਵਡਿਆਈ ਜਾਣੇ ਚਲਥਾਂ, ਵੱਡੀ ਵਡਿਆਈ ਜਾਣੈ ਅਲਾਉ। ਵੱਡੀ ਵਡਿਆਈ ਬੁਝੈ ਸਭ ਭਾਉ। ਵੱਡੀ ਵਡਿਆਈ ਜਾਂ ਪੁੱਛਣਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹਿਲਾ ਦੂਜਾ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਚਵਾਸ। ਇਕ ਨਾ ਹੁਕਮ ਸਮਾਏ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਇਕ ਨਾ ਪਾਣੇ ਕੱਢ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਇਹ ਵੀ ਆਖ ਨਾ ਜਾ ਪਈ ਜਿਤ ਸਾਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਾਂ ਕੋ ਆਪ ਕਰੇ ਪਰਗਾਸ। ਪੋੜੀ ਨਾਨਕ ਜੀ ਉਪਾਏ ਕਹਿ ਲਿਖ ਨਾਵੈ। ਧਰਮ ਵਾਲਿਓ ਤਿਸ ਤੇ ਸਚ ਨਿਬੜੈ। ਚੁਣ ਵਖ ਕੱਢ ਜਗ ਮਾਲਿਆ। ਥਾਉ ਭਨ ਕੂੜਿਆਰ ਮੋਹ ਖਾਲੇ। ਦੋਸਕ ਚਲ ਤਿਰ ਨਰ ਤਿਸ ਜਿਣ ਗਏ। ਹਾਰ ਗਏ ਸੇ ਠਗਣ ਵਾਲਿਆ। ਲਿਖਣਾ ਵੈ ਧਰਮ ਬਹਾਲਿਆ, ਧਰਮ ਬਹਾਲਿਆ। ਵਾਹਿਗੁਰੂ ਜੀ। ਪੌੜੀ ਨਾਨਕ ਜੀ ਉਪਾਇ ਕਹਿ ਲਿਖਣਾ ਵੈ ਧਰਮ ਬਹਲਿਆ। ਉਥੈ ਸੱਚੀ ਸਚ ਨਿਬੜੈ, ਚੁਣ ਵਖ ਕੜੇ ਜਜਮਾਲਿਆ। ਥਾਉ ਨਾ ਪੈਨ ਕੂੜਿਆਰ, ਮੋਹ ਕਾ ਲੈ ਦੋ ਜਗ ਚਾਲਿਆ। ਤੇਰੇ ਨਰ ਤੇ ਸੇਜਣ ਗਏ, ਹਾਰ ਗਏ ਸੇ ਠਗਣ ਵਾਲਿਆ। ਲਿਖਣਾ ਵੈ ਧਰਮ ਬਹਲਿਆ, ਲਿਖਣਾ ਵੈ ਧਰਮ ਬਹਲਿਆ।
ਹਮ ਮੂਰਖ ਮੁਗਦ ਸ਼ਰਨਾਗਤੀ ਮਿਲ ਗੋਬਿੰਦ ਰੰਗਾ RAM ਰਾਜੇ ਗੁਰਪੂਰੈ ਹਰ ਪਾਇਆ ਹਰ ਭਗਤ ਮੰਗਾ ਮੇਰਾ ਮਨ ਤਨ ਸ਼ਬਦ ਵਿਕਾਸਿਆ ਜਪ ਅਨੰਤ ਤਰੰਗਾ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤ ਸੰਗਾ ਸਤ ਸੰਗਾ। ਸ਼ਲੋਕ ਮਹਿਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਵ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨੰਗ ਫੈ ਜੰਤ ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇਡੇ ਬਿਡਾਣੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਧ ਲਗੈ ਪ੍ਰਾਣੀ ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁਖ ਵਿਸਮਾਦ ਭੋਗ ਵਿਸਮਾਦ ਸਿਤ ਵਿਸਮਾਦ ਸਾਲਾ ਵਿਸਮਾਦ ਉਝੜ ਵਿਸਮਾਦ ਰਾਹ ਵਿਸਮਾਦ ਨੇੜੇ ਵਿਸਮਾਦ ਦੂਰ ਵਿਸਮਾਦ ਦੇਖੈ ਹਾਜ਼ਰਾ ਹਜੂਰ ਵੇਖ ਵਿਡਾਣ ਰਿਆ ਵਿਸਮਾਦ ਨਾਨਕ ਬੁਝਨ ਪੂਰੇ ਭਾਗ ਮਹਿਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖਸਾਰ ਕੁਦਰਤ ਪਾਤਾਲ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਨ ਕਤੇਬਾਂ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਿਨਸੀ ਰੰਗੇ ਕੁਦਰਤ ਜੀ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ ਕੁਦਰਤ ਪੌਣ ਪਾਣੀ ਬਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੇ ਨਾਹੀ ਪਾਕ ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ ਪੋੜੀ ਆਪਿਨੈ ਭੋਗ ਭੋਗ ਕੈ ਹੋਏ ਪਸਮੜ ਭੋਰ ਸਿਧਾਇਆ ਵਡਾਵਾ ਦੁਨੀਦਾਰ ਗਲ ਸੰਗਲ ਘਤ ਚਲਾਇਆ ਗਗਨ ਗਿਰਦਵਾਛੀਐ ਮਹਿਲੇ ਖਾ ਕਰ ਸਮਝਾਇਆ ਤਾਂ ਨੋ ਵੀ ਪਾਉਂਦੇ ਹੁਣ ਸੁਣੀਐ ਕਿਆ ਰਵਾਇਆ ਮਨ ਅੰਧੈ ਜਨਮ ਗਵਾਇਆ ਵਾਹਿਗੁਰੂ ਜੀ। ਪੌੜੀ ਆਪਿਨੇ ਭੋਗ ਭੋਗ ਗਏ ਹੋਏ ਬਸਮਣ ਭੌਰ ਸਿਧਾਇਆ ਵੱਡਾ ਹੁਆ ਦੁਨੀਦਾਰ ਗਲ ਸੰਗਲ ਘਤ ਚਲਾਇਆ ਅੱਗੇ ਕਰਨੀ ਕੀਰਤ ਬਾਚੀਐ ਬਹਿਲੇ ਖਾ ਕਰ ਸਮਝਾਇਆ ਥਾਵ ਨਾ ਹੋਵੀ ਪਾਉਂਦੀ ਹਣ ਸੁਣੀਐ ਕਿਆ ਰਵਾਇਆ ਮਨੰਦੈ ਜਨਮ ਗਵਾਇਆ ਮਨੰਦੈ ਜਨਮ ਗਵਾਇਆ। ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ RAM ਰਾਜੇ ਹੋ ਮੰਗੋ ਸਰਣ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਛਲ ਹਰ ਬਿਰਧ ਹੈ ਹਰ ਲਾਜ ਰਖਾਇਆ ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ ਨਾਮ ਤਰਾਇਆ। ਸ਼ਲੋਕ ਮਹਿਲਾ ਪਹਿਲਾ। ਪਹਿ ਵਿੱਚ ਪੁਣ ਵਹਿ ਸਦਵਾਓ ਪਹਿ ਵਿੱਚ ਚੱਲੇ ਲਗ ਦਰਿਆਓ ਪਹਿ ਵਿੱਚ ਅਗਰ ਕੱਢੈ ਵੇਗਾਰ ਪਹਿ ਵਿੱਚ ਧਰਤੀ ਦੱਬੀ ਪਹਾੜ ਪਹਿ ਵਿੱਚ ਫਰੈ ਸੁਰ ਪਹਾੜ ਪਹਿ ਵਿੱਚ ਰਾਜਾ ਧਰਮ ਦੁਆਰ ਪਹਿ ਵਿੱਚ ਸੂਰਜ ਪਹਿ ਵਿੱਚ ਚੰਦ ਕਹੋ ਕਰੋੜੀ ਚਲਤਨਾ ਅੰਤ ਪਹਿ ਵਿੱਚ ਸੁਨਾਤ ਪਹਿ ਵਿੱਚ ਅਡਾਣੇ ਆਕਾਸ਼ ਪਹਿ ਵਿੱਚ ਜੋਤ ਮਹਾਬਲ ਸੂਰ ਪਹਿ ਵਿੱਚ ਆਵੈ ਜਾਵੈ ਪੂਰ ਸਗਲਿਆਂ ਪਹੁ ਲਿਖਿਆ ਸਿਲੇ ਨਾਨਕ ਨਿਰਭਉ ਨਿਰੰਕਾਰ ਸੱਚੇ ਇੱਕ ਮਹਿਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ ਹੋਰ ਕੀਤੇ RAM ਰਵਾਲ ਕੀਤੀਆਂ ਕੰਨ ਕਹਾਣੀਆਂ ਕੀਤੇ ਵੇਦ ਵਿਚਾਰ ਕੀਤੇ ਨਚਹਿ ਮੰਗਤੇ ਗਿੜਮੁੜ ਪੂਰੈ ਤਾਲ ਬਾਜਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ ਗਾਵਹਿ ਰਾਜੇ ਰਾਣੀਆਂ ਬੋਲੇ ਆਲ ਪਤਾਲ ਲਖ ਟਕੀਆਂ ਕੇ ਮੁੰਦੜੇ ਲਖ ਟਕੀਆਂ ਕੇ ਹਾਰ ਜਿਤ ਤਨ ਪਾਈਐ ਨਾਨਕਾ ਸੇ ਤਨ ਹੋਐ ਛਾਰ ਗਿਆਨ ਗਲੀ ਕਥਨਾ ਕਰੜਾ ਸਾਰ ਕਰਮ ਮਿਲੇ ਤਾਂ ਪਾਈਐ ਹੋਰ ਹਕਮਤ ਹੁਕਮ ਖੁਆਰ ਪੋੜੀ ਨਦਰ ਕਰੈ ਆਪਣੀ ਤਾਂ ਨਦਰੀ ਸਤਿਗੁਰ ਪਾਇਓ ਜੋ ਬੁੱਧ ਜਨਮ ਭਰ ਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਦੇਵੜ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਭਾਇਆ ਸਤਿਗੁਰ ਮਿਲਿਆ ਸੱਚ ਪਾਇਆ ਜਿਨ ਵਿੱਚੋਂ ਆਪ ਗਵਾਇਆ ਜਿਨ ਸੱਚੋ ਸੱਚ ਬੁਝਾਇਆ ਸੱਚ ਬੁਝਾਇਆ ਵਾਹਿਗੁਰੂ ਜੀ। ਔੜੀ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ ਇਹੋ ਜਿਉ ਬੋਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਜੇ ਵਡਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਭਾਇਆ ਸਤਿਗੁਰ ਮਿਲਿਆ ਸੱਚ ਪਾਇਆ ਜਿਨੀ ਵਿੱਚੋਂ ਆਪ ਗਵਾਇਆ ਜਿਨ ਸੱਚੋ ਸੱਚ ਬੁਝਾਇਆ ਜਿਨ ਸੱਚੋ ਸੱਚ ਬੁਝਾਇਆ। ਆਸਾ ਮਹਿਲਾ ਚੌਥਾ ਗੁਰਮੁਖ ਢੂੰਡ ਢੂੰਡੇਂਦੀਆਂ ਹਰ ਸੱਜਣ ਲਤਾ ਰਾਮ ਰਤੇ ਕੰਚਨ ਕਾਇਆ ਕੋਟਗੜ ਵਿੱਚ ਹਰ ਹਰ ਸਿਧਾ ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿਦਾ ਦੁਰਭਾਗ ਵਟੇ ਹਰ ਪਾਇਆ ਨਾਨਕ ਰਸ ਬੁਧਾ ਦੁਰਭਾਗ ਵਟੇ ਹਰ ਪਾਇਆ। ਸ਼ਲੋਕ ਮਹਿਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪੈਰ ਕਨ ਗੋਪਾਲ ਗਹਿਣੇ ਪੌਣ ਪਾਣੀ ਬੈ ਸੰਤਰ ਚਨਸੂ ਜਪਤਾਰ ਸਗਲੀ ਧਰਤੀ ਮਾਲ ਧਨ ਵਰਤਨ ਸਭ ਜੰਜਾਲ ਨਾਨਕ ਮੁਸੈ ਗਿਆਨ ਹੋਣੀ ਖਾਇ ਗਿਆ ਜਮਕਾਲ ਮਹਿਲਾ ਪਹਿਲਾ। ਵਾਇਨ ਚਿਲੇ ਨਚਨ ਗੁਰ ਪੈਰ ਹਲਾਇਨ ਫਿਰਨ ਸਿਰ ਉਡ ਉਡਰਾਵ ਝਟ ਪਏ ਵੇਖੈ ਲੋਕ ਹਸੈ ਘਰ ਜਾਏ ਰੋਟੀਆਂ ਕਾਰਨ ਪੂਰਹਿ ਤਾਲ ਆਪ ਪਛਾੜੈ ਧਰਤੀ ਨਾਲ ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਹਾਨ ਸੇਵਕ ਸੇਵਹਿ ਕਰਮ ਚੜਾਓ ਭਿੰਨੀ ਰਹਿਣ ਜਿਨਾ ਮਨ ਚਾਓ ਸਿੱਖੇ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ ਕੋਲੂ ਚਰਖਾ ਚੱਕੀ ਜਗ ਥਲਵਾ ਰੋਲੇ ਬਹੁਤ ਅਨੰਤ ਲਾਟੂ ਮਾਤਾਣੀਆਂ ਅਨਗਾ ਪੰਖੀ ਭੁੰਦੀਆਂ ਲੈ ਨ ਸਾਸੂ ਚੜ ਭਵਾਈਏ ਜੰਤ ਨਾਨਕ ਭੁੰਦੀਆਂ ਗਣਤ ਨਾੰਤ ਬੰਧਨ ਬੰਦ ਪਵਾਏ ਸੋਏ ਪੈ ਕਿਰਤ ਨਚੈ ਸਭ ਕੋਏ ਨਚ ਨਚ ਹਸ ਚਲੈ ਸੇ ਰੋਏ ਉਡਨਾ ਜਾਹੀ ਸਿਧ ਨਾ ਹੋਏ ਨੱਚਣ ਕੁਦਣ ਮਨ ਕਾ ਚਾਓ ਨਾਨਕ ਜਿਨ ਮਨ ਭਾਓ ਤਿਨਾ ਮਨ ਭਾਓ ਪੋੜੀ ਨਾਉ ਤੇਰਾ ਨਿਰੰਕਾਰ ਹੈ ਨਾ ਲੈ
नरक न जाइए जियो बिन सब तिसदा देखा जै आख गवाइए जे लोड़ा चंगा अपना कर पुनो नीच सदाइए जे जरबण पर हरै दरवेसो करेंदी आइए को रहना भरिए पाइए वाहे गुरु। पौड़ी नाउ तेरा निरंकार है ना ले नरक न जाइए जियो पिंड सब तिसदा देखा जे आख गवाइए जे लोड़े चंगा अपना कर पुनो नी सदाइए जे जरबाना पर हरे दरवेश करेंदी आइए को रहे न परिए पाइए को रहे न परिए पाइए। पंथ दसावा नित खड़ी मुंद जोबन बाली राम राजे हर हर नाम चिताए गुरु हर मार्ग चाले मेरा मंत्र नाम आधार है मैं बिख जाली नानक सतगुर मेल हर हर मिलिया बनवाले बनवाली। श्लोक महला पहला मुसलमाना शिव शरीयत पर पुलकरे विचार बंदे से जे पहुंच बंदी वेखण को दीदार हिंदू साला ही सालाहन दर्शन उपपार तीर्थ नावे अर्चा पूजा अगर वास भयकार जोगी सुन तिहावन जित लखनाम करतार सूखम मूर्त नाम निरंजन काया काकार सत्याम तो कुजय देने के विचार दे दे मंगे सहसा गुणा सो करे संसार चोरा जारा तै कुड़ियारा खराबा बेकार खुंदा खाए चले था उतना बिकाई का जल थल जिया पुरिया लोआ कारा कार होए जे आखें सो तू है जाने इतना भी तेरी सार नानक भक्ता पुखसा लाहन सचनाम आधार सदानंद नाती गुणवंत्या पाछार महला पहला। मिट्टी मुसलमान की पेड़ पई कुम्हार कड़ भांडे इट्ठा किया जल्दी करे पुकार जल जल रोवे बपड़ी झड़ झड़ पवे अंगियार नानक जिन करते कारण किया सो जाने करतार पौड़ी बिन सतगुर किने न पायो बिन सतगुर किने न पाया सतगुर विच आप रखियो कर प्रगट आख सुनाया सतगुर मिलिया सदा मुकत है जिन विचो मोह चुकाया उत्तम यो विचार है जिन सच्चे स्यों चित लाया जग जीवन दात पाया वाहे गुरु। पौड़ी बिन सतगुर किने ना पायो बिन सतगुर किने ना पाया सतगुर विच आप रखियो उनकर प्रगट आख सुनाया सतगुर मिलिए सदा मुकत है जिन विचो मोह चुकाया उत्तम यो विचार है जिन सच्चे स्यों चित लाया जग जीवन दाता पाया जग जीवन दाता पाया। गुरमुख प्यारे आए मिल में चिरी बिछुने राम राजे मेरा मन तन बहुत बैरागिया हर नैन रस पिने मैं हर प्रभ प्यारा दस गुर मिल हर मन मने हो मूरख कार लाया नानक हर कम में। श्लोक महला पहला हो विच आया हो विच गया हो विच जमया हो विच मुआ हो विच दिता हो विच लिया हो विच खटिया हो विच गया हो विच सचियार कुड़ियार
ਹੋਂ ਵਿੱਚ ਪਾਪ ਹੋਂ ਵਿਚਾਰ, ਹੋਂ ਵਿੱਚ ਨਫਰਗ ਅਵਤਾਰ, ਹੋਂ ਵਿੱਚ ਹਸੈ ਹੋਂ ਵਿੱਚ ਰੋਵੈ, ਹੋਂ ਵਿੱਚ ਪਰਿਐ ਹੋਂ ਵਿੱਚ ਧੋਵੈ, ਹੋਂ ਵਿੱਚ ਜਾਤੀ ਜਿਨਸੀ ਖੋਵੈ, ਹੋਂ ਵਿੱਚ ਮੂਰਖ ਹੋਂ ਵਿਸਾਣਾ, ਮੋਖ ਮੁਕਤ ਕਿਸਾ ਨ ਜਾਣਾ, ਹੋਂ ਵਿੱਚ ਮਾਇਆ ਹੋਂ ਵਿੱਚ ਛਾਇਆ, ਹੋਂ ਮੈਂ ਕਰ ਕਰ ਜੰਤੂ ਪਾਇਆ, ਹੋ ਮੈਂ ਬੁਝੈ ਤਾਂ ਦਰ ਸੁਝੈ, ਗਿਆਨ ਵਿਹੂਣਾ ਕਤ ਕਤ ਲੁਝੈ, ਨਾਨਕ ਹੁਕਮੀ ਲਿਖਿਐ ਲੇਖ, ਜਿਹਾ ਵੇਖੈ ਤਿਹਾ ਵੇਖ ਮਹਿਲਾ ਦੂਜਾ। हो मैं एह जात है, हो मैं कर्म कमाहे, हो मैं बंधना फिर जोनी पाहे, हो मैं किथों पूछे कित संजम एहो जाए, हो मैं एहो हुक्म है पै कृत फिराहे, हो मैं दीर्घ रोग है दारू भी इस माहे, कृपा करे जे अपनी गुर का शब्द कमाहे, नानक कह सुनो जनो इत संजम दुख जाय। पौड़ी सेव की थी संतोखी, जिन सचो सच ध्यायो, निमंदा पै न रखियो, कर सुकृत धर्म कमाया, उन्हें दुनिया तोड़ा बंधना, अन्न पानी थोड़ा खाया, तू बख्शिश अगला नित देवै चढ़े सवाया, वड्याई वड्डा पाया वड्डा पाया वाहेगुरु। पौड़ी सेव कीती संतोखी, जिन सचो सच ध्याया, ओनी मुंदा पैन रखियो, कर सुकरी धर्म कमाया, ओनी दुनिया तोड़े बंधनान पानी थोड़ा खाया, तू बख्शीसी अगला नित देवै चढ़ै सवाया, वडियाई वड्डा पाया वडियाई वड्डा पाया। गुरु अमृत भिन्नी देहोरी, अमृत बुरके राम राजे, जिन्ना गुरबाणी मन पाइया, अमृत छक छके गुर तुठै हर पाया, चूके थक थके हर जन हर हर होया, नानक हर इके हर इके। ਸ਼ਲੋਕ ਮਹਿਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾ ਮੇਗਾ ਖੇਤਾਂ, ਦੀਪਾਂ ਲੋਆਂ ਮੰਡਲਾਂ, ਖੰਡਾਵਰ ਪੰਡਾਂ, ਅੰਡਜ ਜੇਜ ਪੂਜਾ ਖਾਣੀ ਸਿਤ ਜਾਂ, ਸੋਮ ਜਾਣੈ ਨਾਨਕ ਆਸਰਾ ਮੇਰਾ ਜਨਤਾ, ਨਾਨਕ ਜੰਤੂ ਪਾਏ ਕੈ ਸੰਭਾਲੇ ਸਭਨਾ, ਜਿਨ ਕਰਤਾ ਕਰਨਾ ਕੀਆ, ਚਿੰਤਾ ਵੀ ਕਰਨੀ ਤਾਂ, ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜਗ, ਤਿਜੋ ਹਾਰੀ ਸਵਸਤ ਤੀ ਦੀਬਾਨ ਭਗ, ਨਾਨਕ ਸੱਚੇ ਨਾਮ ਬਿਨ क्या टिका क्या थग। महला पहला। लख नेकियां चंगियाइयां लख पुन्ना परवान, लख तप उपर तीर्था सहज जोग बेबान, लख सूरतन संग्राम रण में छुटे प्राण, लख सुरती लख ज्ञान ध्यान, पढ़िए पाठ पुराण जिन करते करना किया लिखिया वन जान, नानक मते मिथ्या
ਕਰਮ ਸੱਚਾ ਨਿਸ਼ਾਨ ਪੋੜੀ ਸੱਚਾ ਸਾਹਿਬ ਏਕ ਤੋ ਜਿਨ ਸੱਚੋ ਸੱਚ ਵਰਤਾਇਆ ਜਿਸ ਨੂੰ ਤੇ ਤਿਸ ਮਿਲੈ ਸੱਚ ਤਾਂ ਤਿੰਨੀ ਸੱਚ ਕਮਾਇਆ ਸਤਿਗੁਰ ਮਿਲਿਆ ਸੱਚ ਪਾਇਆ ਜਿਨ ਕੈ ਹਿਰਦੈ ਸੱਚ ਵਸਾਇਆ ਮੂਰਖ ਨਾ ਜਾਣਨੀ ਮਨ ਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਕਾਹੇ ਆਇਆ ਔੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ ਜਿਸ ਤੂੰ ਦੇ ਤਿਸ ਮਿਲੈ ਸੱਚ ਤਾਤਨੀ ਸੱਚ ਕਮਾਇਆ ਸਤਿਗੁਰ ਮਿਲਿਐ ਸੱਚ ਪਾਇਆ ਜਿਨ ਕੈ ਹਿਰਦੈ ਸੱਚ ਵਸਾਇਆ ਮੂਰਖ ਸੱਚ ਨਾ ਜਾਣਨੀ ਮਨਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਵਿੱਚ ਦੁਨੀਆ ਕਾਹੇ ਆਇਆ। ਮਹਿਮਾ ਕਹੀ ਨ ਜਾਏ ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇ ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇ ਅਪਰੰਪਰ ਅਲਖ ਅਭੇ ਅਪਰੰਪਰ ਅਲਖ ਅਭੇ ਮਹਿਮਾ ਕਹੀ ਨ ਜਾਏ ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਸੋ ਸਤਿਗੁਰ ਧਨ ਧਨ ਜਿਨ ਪਰਮ ਗੜ ਤੋੜਿਆ ਸੋ ਸਤਿਗੁਰ ਧਨ ਜਿਨ ਪਰਮ ਗੜ ਤੋੜਿਆ ਸੋ ਸਤਿਗੁਰ ਵਾਹੋ ਵਾਹੋ ਜਿਨ ਹਰਿ ਸਿਉ ਜੋੜਿਆ ਸੋ ਸਤਿਗੁਰ ਵਾਹੋ ਵਾਹੋ ਜਿਨ ਹਰਿ ਸਿਉ ਜੋੜਿਆ ਜਿਨ ਹਰਿ ਸਿਉ ਜੋੜਿਆ ਜਿਨ ਹਰਿ ਸਿਉ ਜੋੜਿਆ ਮਹਿਮਾ ਕਹੀ ਨ ਜਾਏ ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇ ਗੁਰ ਸਮਰੱਥ ਦੇ ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇ ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇ
अपरंपर अलख अभे, अपरंपर अलख अभे, महिमा कही न जाए, महिमा कही न जाए। गुर समरथ दे, ਗੁਰ ਸਮਰਥ ਦੇ, गुर समरथ दे। नाम निधान अखुट गुर दे दारू, नाम निधान अखुट गुर दे ਦਾਰੂ महारोग विकराल तिनै बिदारू, महारोग विकराल तिनै बिदारू, तिनै बिदारू, तिनै बिदारू। महिमा कही न जाए, महिमा कही न जाए। गुर समरथ दे, ਗੁਰ ਸਮਰਥ ਦੇ, गुर समरथ दे। पाया नाम निधान बहुत खजानिया, पाया नाम निधान बहुत ਖਜ਼ਾਨਿਆਂ जिता जन्म अपार आप पछानिया, ਜਿੱਤਾ ਜਨਮ ਅਪਾਰ ਆਪ ਪਛਾਨਿਆ, जिता जन्म अपार आप पछानिया, आप पछानिया, आप पछानिया। महिमा कही न जाए, महिमा कही न जाए। गुर समरथ ਦੇ, ਗੁਰ ਸਮਰਥ ਦੇ, गुर पार ब्रह्म परमेश्वर, अपरंपर अलख अभे। गुर पार ब्रह्म परमेश्वर, अपरंपर अलख अभे, अपरंपर अलख अभे, अपरंपर अलख अभे। महिमा कही न जाए, महिमा कही न जाए। गुर समरथ दे, गुर ਸਮਰਥ ਦੇ, गुर समरथ दे। आसा महला चौथा।
हर अमृत भगत भंडार है। गुर सतगुर पासे राम राजे, गुर सतगुर सच्चा साव है। सिख दे हर रासे, तन तन बन जारा वणज है। गुर साह सभा से, जन नानक गुर तिन पाया। जिंद्र लिखत मिलाट लिखा से, लिखा से। ਸ਼ਲੋਕ ਮਹਿਲਾ ਪਹਿਲਾ। ਪੜ ਪੜ ਗੱਡੀ ਲਤੀਐ, ਪੜ ਪੜ ਭਰੀਐ ਸਾਤ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀ ਹੈ ਜੇਤੇ ਬਰਸ ਬਰਸ ਪੜੀਐ ਜੇਤੇ ਮਾਸ। ਪੜੀਐ ਜੇਤੇ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹੂੰ ਮੈਂ ਝਕਣਾ ਝਾਕ। ਮਹਿਲਾ ਪਹਿਲਾ। लिख लिख पढ़िया तिता कड़िया, बहु तीर्थ भविया तित लविया। बहु भेख किया देही दुख दिया, सोवे जिया। अपना किया अन्न न खाया, साध गवाया। बहु दुख पाया दूजा पाया। बस्तर ना पैरै अहनिस कहरै, मोन विगूता। क्यों जागै गुर बिन सूता। पग उपे ताना अपना किया कमाना। अलमल खाई सिर छाई पाई। मूर्ख अंधे पतू गवाई। बिन नामै किछ थाए न पाई। रह बिबाड़ी मड़ी मसाणी, अंध न जाने फिर पछताणी। सतगुर भेटे सो सुख पाए, हर का नाम मन वसाए। नानक नदर करे सो पाए, आस अंदेसे तेने केवल हो। मैं शब्द जलाए पौड़ी भगत तेरे मन भाउंदे। दर सोहन कीरत गाउंदे, नानक परमा बाहरे। दर ढोना लैनी थाउंदे, मुला बुझना अपना। अणहोंदा गणाइंदे, हो ढाड़ी कनी जात। होर उत्तम जात सताइंदे, तिन मंगा तुझे ध्याइंदे, तुझे ध्याइंदे। वाहे गुरु। ਪੌੜੀ ਭਗਤ ਤੇਰੇ ਮਨ ਭਾਉਂਦੇ, ਦਰਸ਼ਨ ਕੀਰਤ ਗਾਉਂਦੇ। ਨਾਨਕ ਕਰਮਾ ਬਾਹਰੇ, ਦ ਢੋ ਨ ਲੈਨੀ ਤਾਉਂਦੇ। ਇੱਕ ਮੂਲਾ ਬੁਝਣ ਆਪਣਾ ਨ ਹੁੰਦਾ, ਆਪ ਗਣਾਇੰਦੇ। ਹੋ ਢਾਡੀ ਕਾ ਨੀਚ ਜਾਤ, ਹੋ ਉਤਮ ਜਾਤ ਸਦਾਇੰਦੇ। ਤਿਨ ਮੰਗਾ ਜੇ ਤੁਝੇ ਧਿਆਇੰਦੇ, ਤਿਨ ਮੰਗਾ ਜੇ ਤੁਝੇ ਧਿਆਇੰਦੇ। सच सो हमारा तू धनी। सब जगत बणजारा राम राजे। सब भांडे तुधे साजिया। विच वस्त हर थारा, जो पावे भांडे विच वस्त सा निकलै। क्या कोई करे विचारा, जन नानक को हर बख्शिया। हर भगत भंडारा भंडारा। ਸ਼ਲੋਕ ਮਹਿਲਾ ਪਹਿਲਾ। ਕੂੜਾ ਜਾ ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ, ਕੂੜ ਬੈਸਨਹਾਰ। ਕੂੜ ਸੋਇਨਾ ਕੂੜ ਰੂਪਾ, ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕਪੜ, ਕੂੜ ਉਪਪਾਰ। ਕੂੜ ਮੀਆਂ ਕੂੜ ਬੀਬੀ ਖਪੇ ਖਾਰ। ਕੂੜ ਕੂੜੇ ਨੇ ਹੋ ਲਗਾ, ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚਲਣਹਾਰ। ਕੂੜ ਮਿੱਠਾ ਕੂੜ ਮਾਖਿਓ, ਕੂੜ ਡੋਬੇ ਪੂ। ਨਾਨਕ ਖਾਣੇ ਬੇਨਤੀ, ਕੁਰਬਾਤ ਕੂੜੋ ਕੂੜ। ਮਹਿਲਾ ਪਹਿਲਾ। सचता पर जानिए, जान हृदय सच्चा होए। कूड़ की मल उत्तम
ਵਿਥਰੈ ਤਨ ਕਰੇ ਹਛਾ ਧੋਏ। ਸਚ ਤਾਂ ਪਰ ਜਾਣੀਐ ਜਾਂ ਸਚ ਧਰੇ ਪਿਆਰ, ਨਾ ਸੁਣ ਮਨ ਰਹਸੀਐ ਤਾਂ ਪਾਏ ਮੋਖ ਦੁਆਰ। ਸਚ ਤਾਂ ਪਰ ਜਾਣੀਐ ਜਾ ਜੁਗਤ ਜਾਣੈ ਜੀਉ। ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਓ। ਸਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸਚ ਤਾਂ ਪਰ ਜਾਣੀਐ ਜਾ ਤਮ ਤੀਰਥ ਕਰੇ ਨਿਵਾਸ। ਸਤਿਗੁਰੂ ਨੂੰ ਪੁੱਛ ਕੇ ਬਹਿਰ ਕਰੇ ਨਿਵਾਸ। ਸਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ ਪੋੜਦਾਨ ਮਹਿੰਡਾ ਤਲੀ ਖਾਕ। ਜੇ ਮਿਲੈ ਤਾਂ ਮਸਤਕ ਲਾਈਐ, ਕੋੜਾ ਲਾਲਚ ਛੱਡੀਐ। ਹੋਏ ਇੱਕ ਮਨ ਅਲਖ ਧਿਆਈਐ, ਪਲਤੇ ਵੇ ਉਪਾਈਐ। ਜੇ ਵੇਹੀ ਕਰ ਕਮਾਈਐ, ਜੇ ਹੋਵੇ ਪੁਰਬ ਲਿਖਿਆ ਤਾਂ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਸੇਵ ਗਵਾਈਐ ਵਾਹਿਗੁਰੂ। ਪੌੜੀ ਦਾਨ ਮੈਂਡਾ ਤਲੀ ਖਾਕ। ਜੇ ਮਿਲੈ ਤਾਂ ਮਸਤਕ ਲਾਈਐ, ਕੂੜਾ ਲਾਲਚ ਛੱਡੀਐ। ਹੋਏ ਇੱਕ ਮਨ ਅਲਖ ਧਿਆਈਐ, ਫਲ ਤੇ ਵੇ ਹੋ ਪਾਈਐ। ਜੇ ਵੇਹੀ ਕਾਰ ਕਮਾਈਐ, ਜੇ ਹੋਵੇ ਪੁਰਬ ਲਿਖਿਆ ਤਾਂ ਧੂੜ ਦਿਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ। ਹਮ ਕਿਆ ਗੁਣ ਤੇਰੇ ਵਿਥਰੈ, ਸੁਆਮੀ ਤੂੰ ਅਪਰ ਅਪਾਰੋ। ਰਾਮ ਰਾਜੇ ਹਰ ਨਾਮ ਸਲਾਹੈ ਦਿਨ ਰਾਤ। ਇਹ ਆਸ ਅਧਾਰੋ ਹਮ ਮੂਰਖ ਕਿਛੁ ਨ ਜਾਣਿਆ। ਕਿਵ ਪਾਵੈ ਪਾਰੋ ਜਨ ਨਾਨਕ ਹਰਿ ਕਾ ਦਾਸ ਹੈ। ਹਰ ਦਾਸ ਪਨਿਹਾਰੋ ਪਨਿਹਾਰੋ। ਸ਼ਲੋਕ ਮਹਿਲਾ ਪਹਿਲਾ। ਸਚ ਕਾਲ ਕੁਲ ਵਰਤਿਆ, ਕੁਲ ਕਾਲ ਅਗਮੇ ਤਾਲ। ਬਿਓ ਬੀਤ ਪਤਲੇ ਗਏ, ਅਬ ਕਿਉਂ ਗੁਵੈ ਦਾਲ। ਜੇ ਇਕ ਹੋਏ ਤਾਂ ਗੁਵੈਰ ਤਿਹੁਰਤ ਹੋਏ। ਨਾਨਕ ਬਾਹ ਬਹਾਰਾ ਕੋਰ ਰੰਗ ਨਾ ਸੋਏ। ਪਹਿ ਵਿੱਚ ਘੁੰਮ ਚੜਾਈਐ, ਸ਼ਰਮ ਪਾਤਨ ਹੋਏ। ਨਾਨਕ ਭਗਤੀ ਜੇ ਰਪੈ, ਕੂੜੇ ਸੋਏ ਨਾ ਕੋਈ। ਮਹਿਲਾ ਪਹਿਲਾ। ਲਬ ਪਾਪ ਧੋਏ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਕਾਮ ਨੇਵ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਅੰਧੀ ਰਯਤ ਗਿਆਨ ਵਿਹੂਣੀ, ਪਾਏ ਭਰੇ ਮੁਰਦਾਰ। ਗਿਆਨੀ ਨਚੈ ਵਾਜੇ ਵਾਵੇ, ਰੂਪ ਕਰੈ ਸਿੰਗਾਰ। ਉੱਚੇ ਕੁਕਹਿ ਵਾਦਾ ਗਾਵੈ, ਜੋਧਾ ਕਾ ਵਿਚਾਰ। ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੈ ਪਿਆਰ। ਧਰਮੀ ਧਰਮ ਕਰੈ ਗਵਾਵੇ, ਮੰਗੈ ਮੁਖ ਦੁਆਰ। ਜਤੀ ਸਦਾਵਹਿ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਸਭ ਕੋ ਪੂਰਾ ਆਪੇ ਹੋਵੈ, ਘਟ ਨ ਕੋਈ ਆਖੈ। ਪਤ ਪਰਵਾਣਾ ਪਿਛੇ ਪਾਈਐ, ਤਾ ਨਾਨਕ ਤੋਲਿਆ ਜਾਪੈ ਮਹਿਲਾ ਪਹਿਲਾ। ਵਦੀ ਸਭ ਜਗ ਨਾਨਕਾ, ਸੱਚਾ ਵੇਖੈ ਸੋਏ। ਸਭਨੀ ਛਾਲਾਂ ਮਾਰੀਆਂ,
ਕਰਤਾ ਕਰੇ ਸੋ ਹੋਏ। ਅੱਗੇ ਜਾਤ ਨਾ ਜੋਰ ਹੈ, ਅੱਗੇ ਜਿਉ ਨਵੇ ਜਿਨ ਕੀ ਲਿਖੈ ਪਤ ਪਵੈ। ਚੰਗੇ ਸੇ ਕੇ ਪੁਰਧੁਰ ਕਰਮ ਜਨਾ ਕੋ ਤੁਧ ਪਾਇਆ, ਤਾ ਤਿੰਨੀ ਖਸਮ ਤੇ ਆਏ ਨ ਜੰਤਕ ਵਸ ਕਿਛ ਨਾਹੀ। ਤੁਧ ਵੇਖੀ ਜਗ ਤੂ ਪਾਇਆ, ਇਕ ਨਾਨਕ ਮੇਲੈ ਇਕ ਆਪੋ ਤੁਧ ਖੁਆਇਆ। ਕਿਰਪਤ ਜਾਣਿਆ ਜਿਥ ਤੁਧ ਆਪ ਬੁਝਾਇਆ, ਸਹਿਜ ਹੀ ਸਚ ਸਮਾਇਆ, ਸਚ ਸਮਾਇਆ ਵਾਹਿਗੁਰੂ। ਪੌੜੀ ਧੁਰ ਕਰਮ ਨਾ ਕੋ ਤੁਧ ਪਾਇਆ, ਤਤ ਲੀਕ ਸਮਧਿਆਇਆ। ਇਹ ਨਾ ਜਨਤਾ ਕਹਿ ਵਸ ਕਿਛ ਨਾਹੀ, ਤੁਧ ਵੇਖੀ ਜਗਤ ਪਾਇਆ। ਇਕ ਨਾਨੋ ਤੂੰ ਮੇਲ ਲੈ ਕਾਪੋ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ ਜਿਥੈ ਤੁਧ ਆਪ ਬੁਝਾਇਆ, ਸਹਿਜੇ ਹੀ ਸਚ ਸਮਾਇਆ, ਸਹਿਜੇ ਹੀ ਸਚ ਸਮਾਇਆ। ਜੋ ਪਾਵੇ ਤਿਉ ਰਾਖ ਲੈ ਹਮ ਸ਼ਰਨ, ਪ੍ਰਭ ਆਏ ਰਾਮ ਰਾਜੇ। ਹਮ ਭੂਲ ਬਿਗਾੜੈ ਦਿਨ ਸਿਰਾਤ, ਹਰ ਲਾਜ ਰਖਾਏ। ਹਮ ਬਾਰਿਕ ਤੂ ਗੁਰ ਪਿਤਾ ਹੈ, ਦੇ ਮਤ ਸਮਝਾਏ। ਨਾਨਕ ਦਾਸ ਹਰ ਕਾਢਿਆ, ਹਰ ਪੈਜ ਰਖਾਏ, ਪੈਜ ਰਖਾਏ। ਸ਼ਲੋਕ ਮਹਿਲਾ ਪਹਿਲਾ। ਦੁਖ ਦਾਰੂ ਸੁਖਰੋ ਕਹਿਆ, ਜਾਸੁ ਕਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਇ ਲਖਿਆ ਰਹਾਉ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਕਲਕਲਾ ਭਰਪੂਰ ਰਹਾ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰਿਆ। ਮਹਿਲਾ ਦੂਜਾ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣ, ਖੱਤਰੀ ਸ਼ਬਦੰ ਸੂਰ ਸ਼ਬਦੰ ਸ਼ੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸਰਵ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਇਓ। ਨਾਨਕ ਤਾਂ ਕਾ ਦਾਸ ਹੈ, ਸੋਈ ਨਿਰੰਜਨ ਦਿਓ। ਮਹਿਲਾ ਦੂਜਾ। ਏ ਕ੍ਰਿਸ਼ਨੰ ਸਰਵ ਦੇਵਾ ਦੇਵ ਦੇਵਤਾ ਤੁਮਾ, ਆਤਮਾ ਵਾਸੁਦੇਵਸ ਜੇ ਕੋ ਜਾਣੈ ਭਇਓ। ਨਾਨਕ ਕਾ ਦਾਸ ਹੈ, ਸੋਇ ਨਿਰੰਜਨ ਦੇ। ਮਹਿਲਾ ਪਹਿਲਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨੁ ਰਹੈ, ਗੁਰ ਬਿਨ ਗਿਆਨ ਨ ਹੋਏ। ਪੋੜੀ ਪੜਿਆ ਹੋਏ ਗੁਨਗਾਰ, ਤਾਉ ਮੀ ਸਾਧ ਨ ਮਾਰਿਆ। ਜਿਆ ਖਲ ਖਾਲਣਾ ਤੇਵੇ ਹੋ ਨੋ ਉਚਾਰਿਐ। ਸਿਕਲਾ ਨ ਖੇਡੀਐ ਜਿਤ ਦਰਗਹਿ ਗਿਆ ਹਾਰਿਐ। ਪੜਿਆ ਤਿਉ ਮੀਆਂ ਵਿਚਾਰ ਅਗੇ ਵਿਚਾਰਿਐ। ਮੂੰਹ ਚੱਲੈ ਸੋ ਅਗੇ ਮਾਰੀਐ, ਅਗੇ ਮਾਰੀਐ ਵਾਹਿਗੁਰੂ। ਪੌੜੀ ਪੜਿਆ ਹੋਵੇ ਗੁਨੇਗਾਰ, ਤਉਮੀ ਸਾਧ ਨਾ ਮਾਰੀਐ। ਜਿਹਾ ਗਲੇ ਘਾਲਣਾ ਤੇਵੇ ਹੁਨਾ ਉਪਚਾਰੀਐ। ਐਸੀ ਕਲਾ ਨਾ ਖੇਡੀਐ, ਜਿਤ ਦਰਗਹਿ ਗਿਆ ਹਰੀਐ। ਪੜਿਆ ਤੈ ਉਮੀਆਂ ਵਿਚਾਰ ਗਏ ਵਿਚਾਰੀਐ। ਮੂੰਹ ਚੱਲੇ ਸੋ ਅੱਗੇ ਮਾਰੀਐ, ਮੂੰਹ ਚੱਲੇ ਸੋ ਅੱਗੇ ਮਾਰੀਐ।
ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ ਹਰਿ ਗੋਬਿੰਦ ਕੀ, ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਸਗਲ ਅਨੰਦ ਕੀਆ ਪਰਮੇਸ਼ਰ, ਸਗਲ ਅਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਾਧ ਜਨਾ ਹੋਏ ਕਿਰਪਾਲਾ, ਸਾਧ ਜਨਾ ਹੋਏ ਕਿਰਪਾਲਾ, ਬਿਗਸੇ ਸਭ ਪਰਵਾਰਿਆ, ਬਿਗਸੇ ਸਭ ਪਰਵਾਰਿਆ। ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ ਹਰਿ ਗੋਬਿੰਦ ਕੀ, ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਵਣ ਤ੍ਰਿਣ ਤਿਰ ਪਵਨ ਹਰਿਆ ਹੋਏ, ਵਣ ਤ੍ਰਿਣ ਤਿਰ ਪਵਨ ਹਰਿਆ ਹੋਏ, ਸਗਲੇ ਜੀ ਸਧਾਰਿਆ। ਮਨ ਇੱਛੇ ਨਾਨਕ ਫਲ ਪਾਏ, ਮਨ ਛੇ ਨਾਨਕ ਫਲ ਪਾਏ, ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ, ਪੂਰਨ ਇੱਛ ਪੁਜਾਰਿਆ। ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ ਹਰਿ ਗੋਬਿੰਦ ਕੀ, ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ
ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪੁ ਸਵਾਰਿਆ, ਕਾਰਜ ਸਤਿਗੁਰ ਆਪੁ ਸਵਾਰਿਆ। ਆਸਾ ਮਹਿਲਾ ਚੌਥਾ। ਜਿਨ ਮਸਤਕ ਤੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ RAM ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲਤਾ ਤਨ ਪਦਾਰਥੋ, ਫਿਰ ਬਹੁੜ ਨਾ ਚੱਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ, ਹਰ ਮਿਲਿਆ। ਸ਼ਲੋਕ ਮਹਿਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਕਥਵਾਓ। ਜੁਗ ਜੁਗ ਫਿਰ ਵਟਾਈਐ ਗਿਆਨੀ ਬੁਝੈ ਤਾਹੇ। ਸਤਿਜੁਗ ਸੰਤੋਖਾ ਤਮ ਗਥਵਾਓ। ਤ੍ਰੇ ਤਜ ਤੈ ਕਾ ਜੋਰ ਗਥਵਾਓ। ਦੁਆਪੁਰ ਤਪੈ ਕਾ ਸਤ ਗਥਵਾਓ। ਕਲ ਜੁਗ ਤਗਨ ਕਾ ਕੂੜ ਗਥਵਾਓ। ਮਹਿਲਾ ਪਹਿਲਾ। शाम कह सितंबर स्वामी, सच में अच्छे साच रहे। सबू को सच समावे, रिग करहा भरपूर। राम नाम देवा मैं सूर, नाय लै प्राछत जाहे। नानक तो मुखंतर पाहे। जुज मह जोर छले चंद्रावल कान, कृष्ण जादम भया। पार जात गोपी लै आया, बिंद्रावन में रंग किया। कल में वेद अथर्वण हुआ, नाव खुदाई अलो भया। नील वस्त्र ले कपड़े पहरे, तुर्क पठानी अमल किया। चारे वेद होए सचियार, पढ़े गुण तिन चार विचार। पाओ भगत करनीच सदाए, तो नानक मुखंतर पाए। पूरी सतगुरु विठो वारिया, जित मिलिए खसम संभालिया। जन करो उपदेश का नंजन दिया, इन नेत्री जगत निहालिया। खसम छोड़ दूजा लगे डूबे, सेवन जा रहा। सतगुरु है मोहि था, मिले किने कर कृपा। पार उतारिया, पार उतारिया। वाहिगुरु जी। पौड़ी सतगुर बिटो वारिया, जित मिलिया कसम संभालिया। जिनका उपदेश ज्ञान अंजन दिया, इन नेत्र जगत निहालिया। खसम छोड़ दूजा लगे डूबे, सेवन जा रहा। सतगुरु है वो था, बिलैक ने विचारिया। कर कृपा पार उतारिया, कर कृपा पार उतारिया। जिन्नी ऐसा हर नाम न चेत्यो, से काहे जगवाए राम राजे। हो मानस जन्म दुलंभ है, नाम बिना बिरथा सब जाए। हुणवत हर नाम न बीजियो, अगे भुखा क्या खाए। मन मुखानो फिर जन्म है, नानक हर भाए, हर भाए। ਸ਼ਲੋਕ ਮਹਿਲਾ ਪਹਿਲਾ। ਦਇਆ ਕਪਾਸ ਸੰਤੋਖ ਸੂਜ ਗੰਢੀ ਸਤਵਟ। ਇਹੋ ਜਨੋ ਜੀ ਕਾ ਹੈ ਤਾਂ ਪਾਂਡੇ ਕਤ। ਨਾ ਇਹੋ ਟੁੱਟੈ ਨਾ ਮਨ ਲੱਗੈ, ਨਾ ਇਹੋ ਜਲੈ ਨਾ ਜਾਏ। ਧਨ ਸੁਮਾਨ ਸਨਾਨ ਕਾ ਜੋਗਲ ਚੱਲੇ ਪਾਏ। ਚੌਕਲ ਮੁਣਾਇਆ ਬਹਿ ਚੁੱਕੇ ਪਾਇਆ। ਸਿੱਖਾਂ ਕੇ ਚੜਾਈਆਂ ਗੁਰ ਬਾਮਣ ਥੀਆ। ਉਹ ਮੁਆਉ ਤੜਪਿਆ ਵਿਤ ਗਾ ਗਿਆ। ਮਹਿਲਾ ਪਹਿਲਾ। ਸ਼ਲੋਕ ਮਹਿਲਾ ਪਹਿਲਾ। ਮਲੁਕ ਸਰਾਏ ਰਾਜੀ ਰਗਤ ਮੁਚ। ਹੋਏ ਜਿਆ ਮੈਂ ਆਸ ਕ ਜਾਨਾ ਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕਮਣਾ ਵੈ ਪਤ।
बिठत निवि नानका गुण चंगाइया तत्व सबको निवै आपको पर को निवै न कोय तरता राजू तोलिया निवै सुगोरा होय अपराधी दूना निवै जो हंता मिर्गाए शीस निवै क्या थिया जार दक सुदे जाए महला पहला पढ़ पुस्तक संध्या बादम सिर पूजस बगल समाधम मुख झूठ विभूखण सारंग त्रैपाल तिहाल विचारं गलमाला तिलक लाटं दोय तोते बस्तर कपाटं जे जानस ब्रह्मं कर्मं सब फोकट निचो कर्मं कहो नानक नेचो त्यावै बिन सतगुरु बाट न पावे पूरी कपड़ो सुहावना छड़ दुनिया अंदर जावना मंदा चंगा अपना आपे ही कीता पावना हुकम के मन भांदे राह पीड़े अगे जावना नंगा तो जग चालिया ता तिसै खरा डरावना करो गुण पछतावना पछतावना वाहिगुरु जी ਔੜੀ ਕੱਪੜ ਸੁਹਾਵਣਾ ਛੜ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਪੇਹੀ ਕੀਤਾ ਭਾਵਣਾ ਹੁਕਮ ਕੀਏ ਮਨ ਭਾਉਂਦੇ ਰਾ ਭੀੜੇ ਕਹਿ ਜਾਵਣਾ ਨੰਗਾ ਦੋ ਜਗ ਚਾਲਿਆ ਤਾ ਦਿਸੈ ਖਰਾ ਡਰਾਵਣਾ ਕਰੋ ਗਣ ਪਛੋਤਾਵਣਾ ਕਰੋ ਗਣ ਪਛੋਤਾਵਣਾ तुहर तेरा सबको सब तुद उपाय राम राजे किछ हाथ किसै दे किछ नाही सब चलै चलाए जिन तु मिलै प्यारे से तुद मिलै जो हर मन भाए जन नानक सतगुर भेटिया हर नाम तराए नाम तराए। श्लोक महला पहला दया कपास संतोख सूत जदगंडी सतवट एहो जनो जी का है ता पांडे खत ना हो टुटै ना मन लगै ना हो जुलै न जाए तन सो मानस नानका जोगल चले पाए चौकल मुनाया भै चुकै पाया सिखा कंचन हाइया गुर भामण थिया ओह मुआ चोह पिया वे तगा गया महला पहला लख चोरियां लख जारियां लख कूड़ियां लख गाल लखू ठगियां पैना मिया रात दिनस जी नाल तक कपाहो कत्तिया बामण वटे आए को बकरा रिन खाया सबको आखे पाए होए पुराना सुटिया भी फिर पाए होर नानक तग ना टुटे जे तग होवे जोर महला पहला नाए मनिए पतूप जैसा लाही ससूत दर गए दर पाइए तगना तुटसूत महला पहला तगना इंद्री तगना नारी हल्के तुकवनी दाड़ी तगना पैरी तगना हथी तगना जेवा तगना आखी वे तगा पे बतै बैठा गया अवरा कहते ले पहाड़ करे भी आहो कड़कागल दसे राहो सुन वेखो लोकां एहो विडान मन अंधा नाम सुजान पौड़ी साहिब होए दयाल कृपा करे ता साई कर कराए से सो सेवक सेवा करे जिसनो हुक्म मनाए से हुक्म मन्या होवे परवान ता खसमै का महल पाए से खसमै पावे सो करे मनु चिंदिया सो फल पाए से ता दर के पैंदा जाए से पैंदा जाए से वाहिगुरु जी ਔੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈਕਾਰ ਕਰਾਏ ਸੀ ਸੋ ਸੇਵਕ ਸੇਵਾ ਕਰੇ ਜਿਸਨੋ ਕੰਮ ਮਨਾਏ ਸੀ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਕਿਸਮੈ ਕਾ ਮਹਿਲ ਪਾਏ ਸੀ ਕਿਸਮੈ ਪਾਵੇ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਏ ਸੀ ਤਾਂ ਦਰਗਹਿ ਪੈਂਦਾ ਜਾਏ ਸੀ ਤਾਂ ਦਰਗਹਿ ਪੈਂਦਾ ਜਾਏ ਸੀ
कोई गावे रागीना दी विधि वो भात कर नहीं हर हर विजय राम राजे। जिना अंतर कपट विकार है तिना रोए क्या कीजै। हर करता सब किछ जानदा सिर रोग हथ दीजै। जिना नानक गुरमुख दा शुद्ध है हर भगत हर लीजै हर लीजै। श्लोक पहला पहला। गौ ब्राह्मण को कर लावो गोव्रत न जाई। तोती टिक्का तैज माली तहन मलेच्छा खाई। अंतर पूजा पणक ते बा संयम तुरका पाई। छोड़ी ले पाखंडा नाम ले जय तरंदा महला पहला। मानस खाने कर निवाछुरी तिन घर ब्राह्मण पूरनाद। ओना भी आवे ओई साध। कूड़ी रास कूड़ा व्यापार कूड़ बोल करे आहा। सर्व धर्म का डेरा दूर नानक कूड़ रहा भरपूर। मत्था टिका तेड़ धुते कखाए हथ छुरी। जगत का साई नील वस्त्र पहर होए परवान। मले स्थान ले पूजै पुराण। अपाख्या का कुट्ठा बकरा खाना। चौके ऊपर किसै न जाना। देखे चौका कढ़ी कार ऊपर आए बैठे कूड़ियार। मत पिटै वे मत पिटै एहो अन्न असाडा पिटै। तनु फिटै फेड़ करे नू। मन झूठै चुली भरे। कहु नानक सच ध्याइयै सुच होवे तां सच पाइए। पौड़ी चित्त अंदर सब को विक नदरी हेठ चलाएंदा। आपे ते वडियाइयां आपे ही करम कराएंदा। वड्डो वड्डा वड़ मेदनी सिरे सिर धंधे लाएंदा। नदर पट्ठी ते करे सुल्ताना भाव कराएंदा। दर मंगन भिख न पाएंदा भिख न पाएंदा। वाहिगुरु जी। पौड़ी चित्त अंदर सबको वेख नदरी हेठ चलाइंदा। आपे देवड़ी आईयां आपे ही करम कराइंदा। वड्डो वड्डा वड मेदनी सिरे सिर धंधे लाइंदा। नदर पट्ठी जे करे सुल्ताना घाव कराइंदा। दर मंगन भिख ना पाइंदा दर मंगन भिख ना पाइंदा। नस वंजो किल विखो नस वंजो किल विखो। करता घर आया करता घर आया। नस वंजो किल विखो नस वंजो। तू तह दहनु भया तू तह दहनु भया। गोविंद प्रगटाया गोविंद प्रगटाया। नस वंजो किल विखो नस वंजो किल विखो। कर
ਕਰਤਾ ਘਰ ਆਇਆ, ਕਰਤਾ ਘਰ ਆਇਆ, ਨਸ ਬੰਜੋ ਕਿਲ ਵਿਖੋ ਨਸ ਵੰਜੋ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ, ਸਾਧ ਸੰਗ ਵਖਾਣਿਆ। ਆਚਰਜ ਡੀਠਾ ਅਮਿਓ ਊਠਾ, ਆਚਰਜ ਡੀਠਾ ਅਮਿਓ ਊਠਾ, ਗੁਰ ਪ੍ਰਸਾਦੀ ਜਾਣਿਆ, ਗੁਰ ਪ੍ਰਸਾਦੀ ਜਾਣਿਆ, ਨਸ ਵੰਜੋ ਕਿਲ ਵਿਖੋ ਨਸ ਵੰਜੋ, ਕਿਲ ਵਿਖੋ ਕਰਤਾ ਘਰ ਆਇਆ, ਕਰਤਾ ਘਰ ਆਇਆ, ਨਸ ਵੰਜੋ। ਮਨ ਸ਼ਾਂਤ ਆਈ ਬੱਜੀ ਵਧਾਈ, ਮਨ ਸ਼ਾਂਤ ਆਈ ਵਜੀ ਵਧਾਈ, ਮਨ ਸ਼ਾਂਤ ਆਈ ਬੱਜੀ ਵਧਾਈ, ਨਹਿ ਅੰਤ ਜਾਈ ਪਾਇਆ, ਬਿਨਵੰਤ ਨਾਨਕ ਸੁਖ ਸਹਿਜ ਮੇਲਾ, ਬਿਨਵੰਤ ਸੁਖ ਸਹਿਜ ਮੇਲਾ, ਪ੍ਰਭੂ ਆਪ ਬਣਾਇਆ, ਪ੍ਰਭੂ ਆਪ ਬਣਾਇਆ, ਨਸ ਵੰਜੋ ਕਿਲ ਵਿਖੋ ਨਸ ਵੰਜੋ, ਕਿਲ ਵਿਖੋ ਕਰਤਾ ਘਰ ਆਇਆ, ਕਰਤਾ ਘਰ ਆਇਆ, ਨਸ ਵੰਜੋ। ਦੂਤ ਹੈ ਦਹਨੁ ਭਇਆ, ਦੂਤ ਹੈ ਦਹਨੁ ਭਇਆ, ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ, ਨਸ ਵੰਜੋ ਕਿਲ ਵਿਖੋ ਨਸ ਵੰਜੋ। ਆਸਾ ਮਹਿਲਾ ਚੌਥਾ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਗੜ ਸਿਆਣੇ RAM ਰਾਜੇ, ਜੇ ਬਾਹਰ ਭੁੱਲ ਚੁੱਕ ਬੋਲਦੇ, ਖਰੇ ਹਰ ਬਾਣੇ। ਹਰ ਸੰਤਾਨੋ ਹੋਰ ਥਾਉ ਨਹੀਂ, ਹਰ ਸੰਤਾਨੋ ਹੋਰ ਹਰ ਮਾਣ ਨਿਮਾਣੇ, ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ, ਜਨ ਨਾਨਕ ਨਾਮ ਦੀਵਾਨ। ਸ਼ਲੋਕ ਮਹਿਲਾ ਪਹਿਲਾ। ਜੇ ਮੁਹਾ ਕਾ ਕਰਮ ਹੈ ਕਰਮੋ ਪਿਤਰੀ ਦੇ, ਅਗੈ ਬਸਿਆਣੀਐ ਪੁੱਤਰੀ ਚੋਰ ਕਰੇ, ਵੱਡੀਆਂ ਹੈ ਦਲਾਲ ਕੇ ਮੁਸਪੀ ਹੈ ਕਰੇ, ਨਾਨਕ ਅਗੈ ਸੋ ਮਿਲੈ ਜੇ ਖੱਟੇ ਕਾਲੇ ਦੇ। ਮਹਿਲਾ ਪਹਿਲਾ। ਜੋ ਚੋਰੂ ਸਰਨਾਵਣੀਆਂ ਵੈ ਵਾਰੋ ਵਾਰ, ਜੁਠੇ ਜੁਠਾ ਮੁਖ ਵਸੈ,
ਨਿਤ ਨਿਤ ਹੋਏ ਖੁਆਰ, ਸੋਚੇ ਇਹ ਨਾ ਆਖੀਐ ਬੈਂਜ ਪਿੰਡਾ ਧੋਏ, ਸੋਚੇ ਸਈ ਨਾਨਕਾ ਜਿਨ ਮਨ ਵਸਿਆ ਸੋਏ। ਪੋੜੀ ਤੁਰੇ ਪਲਾਣੇ ਪਾਉਣ ਵੇ ਹਰ ਰੰਗੀ, ਹਰਮ ਸਵਾਰਿਆ ਕੋਠੇ ਮੰਡ ਪਾੜੀਆਂ ਲਾਏ ਬੈਠੇ, ਕਰ ਪਸਾਰਿਆ ਚਿਰ ਕਰਨ ਮਨ ਭਾਉਂਦੇ, ਹਰ ਬੁਝਨ ਨਾਹੀ ਹਾਰਿਆ। ਕਰ ਫਰਮਾਇਸ਼ ਵੇਖ ਮੈਲਤ ਮਰਨ ਵਿਸਾਰਿਆ, ਜਰ ਆਈ ਜੋ ਬਨਹਾਰਿਆ, ਜੋ ਬਨਹਾਰਿਆ ਵਾਹਿਗੁਰੂ। ਪੌੜੀ ਤਰੇ ਪਲਾਣੇ ਪੌਣ ਵੇਗ ਰੰਗੀ ਅਰਮ ਸਵਾਰਿਆ, ਕੋਠੇ ਮੰਡਾ ਪਾਣੀਆਂ ਲੈ ਬੈਠੇ ਕਰ ਪਸਾਰਿਆ, ਚੀਜ਼ ਕਰਨ ਮਨ ਭਾਉਂਦੇ ਅਰ ਬੁਝਨ ਨਹੀਂ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੈਲਤ ਮਰਨ ਵਿਸਾਰਿਆ, ਜਰਿਆਈ ਜੋ ਬਨਹਾਰਿਆ, ਜਰਿਆਈ ਜੋ ਬਨਹਾਰਿਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰ ਮੁਖ ਲਾਵਾ। ਗੁਰ ਸਿੱਖਾਂ ਕੀ ਕਾਲ ਖਾਏ ਪਈ, ਗੁਰ ਸਿੱਖਾਂ ਕੀ ਕਾਲ ਆਏ ਪਈ। ਜਿਨ ਹਰ ਨਾਮ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾ ਕਰਾ। ਸ਼ਲੋਕ ਮਹਿਲਾ ਪਹਿਲਾ। ਜੇ ਕਰ ਸੂਤਕ ਮੰਨਿਐ ਸਤੈ ਸੂਤਕ ਹੋਏ, ਗੋਹੇ ਤਲਖੜੀ ਅੰਦਰ ਕੀੜਾ ਹੋਏ। ਜਿਤ ਦਾਣੇ ਅੰਨ ਕੇ ਜੀਆਂ ਬਾਜ ਨਾ ਕੋਏ, ਪਹਿਲਾ ਪਾਣੀ ਜਿਉ ਹੈ ਜਿਥ ਹਰਿਆ ਸਭ ਕੋਇ। ਸੁਤਕ ਕਿਉ ਕੋ ਰਖੀਐ ਸੁਤਕ ਪਵਰ ਸੋਇ, ਨਾਨਕ ਸੁਤਕ ਏਵ ਨਾ ਉਤਰੈ, ਗਿਆਨ ਉਤਾਰਿਤ ਹੋਏ। ਮਹਿਲਾ ਪਹਿਲਾ। ਮਨ ਕਾ ਸੂਤਕ ਲੋਭ ਹੈ, ਜੇਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ, ਪਰਤਰਿਆ ਪਰਧਨ ਰੂਪ ਕੰਨੇ ਸੂਤਕ ਕੰਨ ਪਹਿਲਾ ਇਤਬਾਰੀ ਖਾਹੇ। ਨਾਨਕ ਹੰਸਾ ਆਦਮੀ ਬੱਧੇ ਜੰਪੁਰ ਜਾਹੇ। ਮਹਿਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲਗੈ ਜਾਏ। ਜੰਮਣ ਮਰਨਾ ਹੁਕਮ ਹੈ, ਪਾਣਿਆ ਵਹਿ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿਤੋਨ ਰਿਜਕ ਸੰਭਾਹੇ। ਨਾਨਕ ਜਿਨੇ ਗੁਰਮੁਖ ਬੁਝਿਆ, ਤਿਨਾ ਸੂਤਕ ਨਾਹੀ। ਪੋੜੀ ਸਤਿਗੁਰੂ ਵੱਡਾ ਕਰ ਸਲਾਈ ਹੈ, ਜਿਸ ਵਿੱਚ ਵੱਡੀਆਂ ਵਡਿਆਈਆਂ ਸਹਿ ਮਿਲਤ ਨਦਰੀਆਂ ਆਈਆਂ। ਜਾਂ ਤਿਸ ਪਾਣਾ ਤਾਂ ਮਨ ਵਸਾਈਆਂ, ਕਰੋ ਕਮਸਤ ਖਤ ਧਰ ਵਿੱਚੋਂ ਮਾਰੂ ਵੱਡੀਆਂ ਬੁਰੀਆਈਆਂ। ਸਤ ਠੈ ਨੋ ਨਿਤ ਪਾਈਆਂ, ਨੋ ਨਿਤ ਪਾਈਆਂ ਵਾਹਿਗੁਰੂ। ਪੌੜੀ ਸਤਿਗੁਰ ਵੱਡਾ ਕਰ ਸਲਾਈ ਹੈ, ਜਿਸ ਵਿੱਚ ਵੱਡੀਆਂ ਵਡਿਆਈਆਂ ਸਹਿ ਮਿਲੇ ਤਾਂ ਨਦਰੀਆਈਆਂ। ਜਾ ਤਿਸ ਪਾਣਾ ਤਾਂ ਮਨ ਵਸਾਈਆਂ, ਕਰੁ ਕਮਸਤਕ ਹੱਥ ਦਰ ਵਿੱਚੋਂ ਮਾਰ ਕੱਢੀਆਂ ਬੁਰੀਆਈਆਂ। ਸਤ ਉਠੈ ਨੌ ਨਿਤ ਪਾਈਆਂ, ਸਤ ਉਠੈ ਨੌ ਨਿਤ ਪਾਈਆਂ। ਗੁਰ ਸਿੱਖਾ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਏ ਲੈ ਮੇਰੀ। ਗੁਰ ਸਿੱਖਾਂ ਕੀ ਭੁਖ ਸਭ ਗਈ, ਗੁਰ ਸਿੱਖਾਂ ਕੀ ਭੁਖ ਸਭ ਗਈ। ਤਿਨ ਪਿਛੈ ਹੋਰ ਖਾਏ ਘਨੇਰੀ ਜਨ। ਨਾਨਕ ਹਰ ਪੁਨ ਬੀਤਿਆ, ਫਿਰ ਕੋਟ ਨਾਵੈ ਹਰ ਪੁਨ ਕੇਰੀ, ਹਰ ਪੁਨ ਕੇਰੀ। ਸ਼ਲੋਕ ਮਹਿਲਾ ਪਹਿਲਾ। ਪਹਿਲਾ ਸੁਚਾ ਕੋਏ ਸੁਚੇ ਬੈਠਾਏ, ਸੁਚੇ ਅਗਰ ਰਖਿਓਨ ਕੋ ਨ ਪਿਟਿਉ ਜਾਏ। ਸੁੱਚਾ ਹੋਏ ਕਹਿ ਜੇ ਵਿਆਹ
ਲਗਾ ਆਪਣ ਸਲੋਕ ਪੋਥੀ ਜਾਏ ਸਟਿਆ ਕਿਸੋ ਲਗਾ ਦੋ ਕਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ ਪੰਜਵਾ ਪਾਇਆ ਕਰਤ ਤਾਹੋ ਆਪਾਕ ਪਵਿੱਤ ਪਾਪੀ ਸੋਤ ਗੱਡਿਆ ਥੁਕਾਂ ਪਈਆਂ ਤਿਤ ਜਿਤੂ ਨਾਮ ਨਾ ਉਚਰੈ ਬਿਨਾ ਵਰਸ ਖਾਏ ਨਾਨਕ ਵੇ ਜਾਣੀਐ ਤਿਤੁ ਥੁਕਾ ਪਾਏ। ਮਹਿਲਾ ਪਹਿਲਾ। ਭੰਡ ਜਮੀਐ ਭੰਡ ਨਿਮੀਐ ਭੰਡ ਮੰਗਣ ਵਿਹਾਉ ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਧਾਨ ਸੋ ਕਿਉ ਮੰਦਾ ਆਖੀਐ ਜਿਤ ਮੈਂ ਰਾਜਾਨ ਭੰਡੋ ਹੀ ਭੰਡ ਉਪਜੈ ਭੰਡ ਬਾਜ ਨ ਕੋਇ ਨਾਨਕ ਭੰਡ ਬਾਹਰ ਆਏ ਕੋ ਸੱਚਾ ਸੋਏ ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ ਨਾਨਕ ਤੇ ਮੁਖ ਉਜਲੇ ਤਿਤ ਸਚੈ ਦਰਬਾਰ ਕੋੜੇ ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕਢਿਐ ਕਿਤਾਬ ਆਪਣਾ ਆਪੇ ਹੀ ਲੇਖਾ ਸੰਡਿਆ ਜਰਨ ਨਾਹੀ ਤਾਂ ਕਾਇਤ ਗਰਭ ਹੰਡੀਐ ਮੰਦਕ ਸਨਾਖੀਐ ਪੜ ਅੱਖਰ ਇਹੋ ਬੁਝੀਐ ਮੂਰਖੈ ਨਾਲ ਲੁਠੀਐ ਨਾਲ ਲੁਠੀਐ ਵਾਹਿਗੁਰੂ। ਔੜੀ ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕਢੀਐ ਕੀਤਾ ਆਪੋ ਆਪਣਾ ਪੇ ਲੇਖਾ ਸੰਡੀਐ ਜਾਰੇ ਨਾ ਨਹੀਂ ਐਤ ਜਗਤਾ ਕਾਤਗਰ ਭੰਡੀਐ ਮੰਦਾ ਕਿਸੈ ਨਾ ਆਖੀਐ ਪੜ ਖਰਿਓ ਬੁਝੀਐ ਮੂਰਖੈ ਨਾਲ ਨਾ ਲੂਝੀਐ ਮੂਰਖੈ ਨਾਲ ਨਾ ਲੂਝੀਐ। ਗੁਰਸਿੱਖਾ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿਠਾ RAM ਰਾਜੇ ਕੋਈ ਕਰਗਲ ਸੁਣਾਵੇ ਹਰ ਨਾਮ ਕੀ ਸੋ ਲੱਗੈ ਗੁਰਸਿੱਖਾ ਮਨ ਮਿੱਠਾ ਹਰ ਦਰਗਹਿ ਗੁਰਸਿੱਖ ਨਾਈਐ ਜਿਨਾ ਮੇਰਾ ਸਤਿਗੁਰ ਤੁਠਾ ਨਾਨਕ ਹਰ ਹਰ ਹੋਇਆ ਹਰ ਹਰ ਮਨ ਉਠਾ ਹਰ ਮਨ ਉਠਾ। ਸ਼ਲੋਕ ਮਹਿਲਾ ਪਹਿਲਾ। ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ ਫਿੱਕਾ ਦਰਗਹਿ ਸਟਿਐ ਮੂੰਹ ਥੁੱਕਾ ਫਿੱਕੇ ਪਾਹੇ ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ। ਮਹਿਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਜੇ ਨਾਵੇ ਉਤਰੈ ਨਾਹੀ ਮੈਲ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਤਿੰਨ ਨੇਹੋਂ ਲੱਗਾ ਰਬ ਸੇਤੀ ਦੇਖਨੇ ਵਿਚਾਰ ਰੰਗ ਹਸੈ ਰੰਗ ਰੋਵਹਿ ਚੁੱਪ ਵੀ ਕਰ ਜਾਹੇ ਪਰਵਾਹ ਨਾਹੀ ਕਿਸੈ ਕੇਰੀ ਬਾਤ ਸਚੈ ਨਾਹੀ ਦਰਬਾਰ ਉੱਪਰ ਖਰਚ ਮੰਗਾ ਜਬੈ ਦੇ ਤਾਂ ਖਾਏ ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ ਦਰ ਲੈ ਲਿਖਾ ਪੀੜ ਛੁਟੈ ਨਾਨਕਾ ਜੋ ਤੇਲ ਪੋੜੀ ਆਪੇ ਹੀ ਕਰਨਾ ਕੀਓ ਕਲ ਆਪੇ ਤੈ ਧਾਰਿਐ ਦਿਖ ਕਿਤਾਪਣਾ ਧਰ ਕੱਚੀ ਪੱਕੀ ਸਾਰਿਐ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰਿਐ ਜਿਸਕੇ ਦੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰਿਐ ਆਪਣਾ ਹੱਥ ਆਪਣਾ ਆਪੇ ਹੀ ਕਾ ਸਵਾਰਿਐ ਵਾਹਿਗੁਰੂ ਜੀ। ਔੜੀ ਆਪੇ ਹੀ ਕਰਨਾ ਕਿਉ ਕਲਾਪੇ ਹੀ ਤੈ ਧਾਰੀਐ ਦੇਖੈ ਕੀਤਾ ਆਪਣਾ ਅੰਦਰ ਕੱਚੀ ਪੱਕੀ ਸਾਰੀਐ ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀਐ ਜਿਸਕੇ ਜੀ ਪ੍ਰਾਣ ਹੈ ਕਿਉ ਜਾਏ ਮਨੋ ਵਿਸਾਰੀਐ ਆਪਣਾ ਤੇ ਆਪਣਾ ਪੇ ਕਾ ਸਵਾਰੀਐ ਪੇ ਕਾ ਸਵਾਰੀਐ। ਆਸਾ ਮਹਿਲਾ
ਚੌਥਾ। ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ ਰਾਮ ਰਾਜੇ। ਤਿਸ ਕੀ ਤ੍ਰਸਨਾ ਭੁਖ ਸਭ ਉਤਰੈ, ਜੋ ਹਰ ਨਾਮ ਤੇ ਆਵੈ। ਜੋ ਹਰ ਹਰ ਨਾਮ ਤੇ ਆਏ ਤੇ, ਤਿਨ ਜਮ ਨੇੜ ਨ ਆਵੈ। ਜਨ ਨਾਨਕ ਕੋ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ ਤਰਾਵੈ। ਨਿਤ ਜਪੈ ਹਰ ਨਾਮ ਤਰਾਵੈ। ਸ਼ਲੋਕ ਮਹਿਲਾ ਦੂਜਾ। ਏਕ ਨਹੀਂ ਆਸ ਕੀ ਦੂਜੇ ਲੱਗੇ ਜਾਏ, ਨਾਨਕ ਆਸ ਕਾਢੀਐ ਸਦੀ ਰਹਿ ਸਮਾਏ। ਚੰਗੇ ਚੰਗਾ ਕਰ ਮਨੇ, ਮੰਦਾ ਮੰਦਾ ਹੋਏ। ਆਸ ਕਿਉ ਨਾ ਆਖੀਐ, ਜੇ ਲਿਖੈ ਵਰਤੈ ਸੋਏ ਮਹਿਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ, ਮੁੰਢੋ ਗੁੱਤਾ ਜਾਏ। ਨਾਨਕ ਦੋਵੇਂ ਕੂੜੀਆਂ, ਥਾਏ ਨ ਕਾਈ ਪਾਏ। ਪੋੜੀ ਜਿਤ ਸੇਵੇ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਏ। ਜਿਤ ਪਿਤਾ ਪਾਈਆ ਆਪਣਾ, ਸਾਕਾਲ ਪੁਰੀ ਕਿਉ ਘਾਲੀਐ। ਮੰਦਾ ਮੁਲਾ ਕੀਚੈ, ਤੇ ਲੰਮੀ ਨਦਰ ਨਿਹਾਲੀ। ਸਾਹਿਬ ਨਾਲ ਹਾਰੀਐ, ਤੇ ਵੇਹਾ ਪਸਾ ਢਾਲੀਐ। ਖਿਚ ਲਾਹੇ ਉਪਰ ਘਾਲੀਐ, ਉਪਰ ਘਾਲੀਐ। ਵਾਹਿਗੁਰੂ। ਔੜੀ ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਗੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚੈ, ਦੇ ਲੰਮੀ ਨਦਰ ਨਿਹਾਲੀਐ। ਜੋ ਸਾਹਿਬ ਨਾਲ ਹਾਰੀਐ, ਤੇ ਵੇ ਪਾਸਾ ਢਾਲੀਐ। ਕਿਛ ਲਾਏ ਉਪਰ ਘਾਲੀਐ, ਕਿਛ ਲਾਏ ਉਪਰ ਘਾਲੀਐ। ਜਿਨ ਗੁਰਮੁਖ ਨਾਮ ਤੇ ਆਇਆ, ਤਿਨਾ ਫਿਰ ਵਿਗਨ ਨ ਹੋਈ ਰਾਮ ਰਾਜੇ। ਜਿਨੇ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨੇ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ, ਹਰ ਸੋਈ। ਸ਼ਲੋਕ ਮਹਿਲਾ ਦੂਜਾ। ਚੱਕ ਲੱਗੇ ਚਾਕਰੀ ਨਾਲੇ ਗਰਵਾਦ, ਗੱਲਾਂ ਕਰੇ ਕਨੇਰੀਆਂ। ਖਸਮ ਨ ਪਾਏ ਸਾਧ, ਆਪ ਗਵਾਏ ਸੇਵਾ ਕਰੇ। ਤਾਂ ਕਿਸ ਪਾਏ ਮਾਨ, ਨਾਨਕ ਜਿਸਨੂੰ ਲਗਾ ਤਿਸ ਮਿਲੈ। ਲਗਾ ਸੋ ਪਰਵਾਨ ਮਹਿਲਾ ਦੂਜਾ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਵਿਜੇ ਬਿਖ ਮੰਗੇ ਅੰਮ੍ਰਿਤ, ਵੇਖੋ ਹੋ ਨਿਆਓ ਮਹਿਲਾ ਦੂਜਾ। ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ। ਜੇ ਹਾ ਜਾਣੇ ਤੇ ਹੋ ਵਰਤੈ, ਵੇਖੋ ਕੋ ਨਿਜਾਤ। ਵਸਤ ਬੰਦਬ ਸਮਾਵੇ, ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀਂ ਬਣੇ ਅਰਦਾਸ। ਕੂੜ ਕਮਾਣੈ ਕੂੜੋ ਹੋਵੇ, ਨਾਨਕ ਸਿਫਤ ਵਿਗਾਸ ਮਹਿਲਾ ਦੂਜਾ। ਨਾਲ ਆਣੇ ਦੋਸਤੀ, ਵਡਾਰੂ ਸਿਓ ਨੇਹੋ। ਪਾਣੀ ਅੰਦਰ ਲੀਕ ਜੋ, ਤਿਸ ਦਾਤ ਹੋ ਨਾ ਥੇ ਹੋ ਮਹਿਲਾ ਦੂਜਾ। ਹੋਇ ਆਣਾ ਕਰੇ ਕੰਮ, ਆਣ ਨ ਸਕੇ ਰਾਸ। ਜੇ ਇੱਕ ਅਧ ਚੰਗੀ ਕਰੇ, ਦੂਜੀ ਵੀ ਵੇਰਾਸ। ਪੌੜੀ ਚੱਕਰ ਲੱਗੇ ਚਾਕਰੀ, ਜੇ ਚੱਲੇ ਖਸਮੈ ਭਾਏ। ਹੁਰਮਤ ਤਿਸਨੋ ਅਗਲੀ, ਉਹ ਵਜੋ ਵੀ ਦੁਨਾ ਖਾਏ। ਖਸਮ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜੋ ਗਵਾਏ ਅਗਲਾ, ਮੋਹੇ ਮੂੰਹ ਪਾਣਾ ਖਾਏ। ਜਿਸ ਦਿੱਤਾ ਖਾਵਣਾ, ਤਿਸ ਕਹੀਏ ਕਹੀਏ ਸਬਾਸ। ਨਾਨਕ ਨ ਚੱਲੇ
ਨਾਲ ਖਸਮ ਚਲ ਅਰਦਾਸ, ਚਲ ਅਰਦਾਸ ਵਾਹਿਗੁਰੂ। ਪੌੜੀ ਚੱਕਰ ਲਗੈ ਚਾਕਰੀ ਜੇ ਚੱਲੈ ਕਿਸਮੈ ਭਾਏ, ਗੁਰਮਤਿ ਤਿਸਨੋ ਅਗਲੀ ਉਪਜੋ ਵੀ ਦੂਣਾ ਖਾਏ, ਕਿਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੋਹਿ ਮੋਹ ਪਾਣਾ ਖਾਏ, ਜਿਸਦਾ ਦਿੱਤਾ ਖਾਪਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲੇ ਨਾਲ ਕਿਸਮ ਚੱਲੇ ਅਰਦਾਸ, ਨਾਲ ਕਿਸਮ ਚੱਲੇ ਅਰਦਾਸ। ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਰ ਰਾਮ ਰਾਜੇ, ਤਿਨ ਕੀ ਨਿੰਦਾ ਕੋਈ ਕਿਆ ਕਰੈ, ਜਿਨ ਹਰ ਨਾਮ ਪਿਆਰਾ, ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਚੱਕ ਮਾਰਾ, ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ, ਰਖਣ ਹਾਰਾ। ਸ਼ਲੋਕ ਮਹਿਲਾ ਦੂਜਾ ਏਕ ਨਹੀਂ ਦਾਤ, ਆਪਸ ਤੇ ਜੋ ਪਾਈਏ, ਨਾਨਕ ਸਾਖਰ ਮਾਤ, ਸਾਹਿਬ ਉਠੈ ਜੋ ਮਿਲੈ ਮਹਿਲਾ ਦੂਜਾ। ਇਹ ਕਿ ਨਹੀਂ ਚਾਕਰੀ, ਜਿਤ ਭੋ ਖਸਮ ਨਾ ਜਾਏ, ਨਾਨਕ ਸੇਵਕ ਕਾਂਡੀਐ, ਜੇ ਸੇਤੀ ਕਸਮ ਸਮਾਏ। ਪੋੜ ਨਾਨਕ ਆਪਣਾ ਜਾਪਨੀ ਹਰਤਾ ਕੇ ਪਰਵਾਰ, ਆਪ ਕਰਾਏ ਸਾਖ ਤੇ ਫਿਰ ਆਪ ਕਰਾਏ ਮਾਲਿਕ, ਨਕਲੀ ਜੰਜੀਰੀਆਂ ਇੱਕ ਤੁਰੀ ਛੜਨ ਸਿਆਰ, ਆਪ ਕਰਾਏ ਕਰਿਆ ਹਉ ਕੈਸੋ ਕਰੀ ਪੁਕਾਰ, ਨਾਨਕ ਨ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ, ਕਰਨੀ ਸਾਰ ਵਾਹਿਗੁਰੂ। ਔੜੀ ਨਾਨਕ ਅੰਤ ਨਾ ਜਾਪਨੀ ਅਰਤਾ ਕੇ ਪਾਰਾਵਾਰ, ਆਪ ਕਰਾਏ ਸਾਖਤੇ ਫਿਰ ਆਪ ਕਰਾਏ ਮਾਰ, ਇਕ ਨਾਗਲੀ ਜੰਜੀਰੀਆਂ ਇੱਕ ਤੁਰੀ ਚੜੈ ਬਿਸਿਆਰ, ਆਪ ਕਰਾਏ ਕਰ ਆਪੋ ਕੈਸਿਓ ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ, ਫਿਰ ਤਿਸੀ ਕਰਨੀ ਸਾਰ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ, ਦਲ ਭੰਜਨ ਪੰਜ ਪਿਆਲੇ, ਪੰਜ ਪੀਰ, ਪੰਜ ਪਿਆਲੇ, ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ, ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ, ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ।
दल भंजन चली पीड़ी सोटिया चली पीड़ी सोढ़िया चली पीड़ी सोटिया रूप दिखावन वारो वारी पुछन सिखू अरदास कर पुछन सिखू अरदास कर छे महला तक दर्श निहारी छे महला तक दर्श निहारी दल भंजन गुरसूरमा वट जोधा बहु पर दल भंजन गुरसूरमा वट जोधा बहु पर उपकारी वट जोधा बहु पर उपकारी अगम अगोचर सतगुरु अगम गोचर सतगुरु बोले मुख ते सुनो संसारी बोले मुख ते सुनो संसारी कल जुग पीड़ी सोटिया कल जुग पीड़ी सोटिया निश्चल नीर उसार खलारी निश्चल नीर उसार खलारी जुग जुग सत गुरु हरे अवतारी जुग जुग सत गुरु हरे अवतारी दल भंजन गुरसूरमा वट जोधा बहु पर उपकारी वट जोधा बहु पर उपकारी दल भंजन हर जुग जुग भगत उपाया पैज रखता या राम राजे हर नाखस दुष्ट हर मारया प्रहलाद तराया अहंकारी निंद का पिठ दे नाम देओ मुख लाया जन नानक ऐसा हर सेविया अंत लय छटाया जन नानक ऐसा हर सेविया श्लोक महला पहला आपे भांडे साजन आपे पूर्ण दे एक नींद समाये चुलेरे चढ़े एक निहाली पै सबन कुपर खड़े
तिना सवारे नानका, जिनको नदर करे महला दूजा। आपे साजे कर आप जाए भी रखिया, तिस विच जंत उपाय कै देखे थाप उथाप। किसनो कहिए नानका, किसनो कहिए नानका, किसनो कहिए नानका। सब किछ आपे आप बड़े वड्डे क्या वड्डियाइयां। किछ कहना कहन न जाए, सो करता कदर करीम दे जियां। रिजक संभाए साई कर कमावनी, धुर छोटी तिन्ने पाए। नानक की बाहरी और दूजी नहीं जाए, सो करे दिन सर जाए जाए जाए। वाहिगुरु जी का खालसा, वाहिगुरु जी की फतेह फतेह। वाहिगुरु जी का खालसा, वाहिगुरु जी की फतेह, वाहिगुरु जी की फतेह, वाहिगुरु जी की फतेह। ਔੜੀ ਵਡੇਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਜਕ ਸੰਭਾਏ। ਸਾਈ ਕਾਰ ਕਮਾਉਣੀ ਦਰ ਛੋਡੀ ਤਿੰਨੇ ਪਾਏ। ਨਾਨਕ ਕੀ ਬਾਹਰੀ ਔਰ ਦੂਜੀ ਨਾਈ ਜਾਏ। ਸੋ ਕਰੇ ਜੇਤ ਸਹਿਰ ਜਾਏ, ਸੋ ਕਰੇ ਜੇਤ ਸਹਿਰ ਜਾਏ। श्री हरि कृष्ण ते आइए, श्री हरि कृष्ण ते आइए, श्री हरि कृष्ण ते आइए। जिस डिठे सब दुख जाए, जिस डिठे सब दुख जाए। तेग बहादुर सिमरिए, तेग बहादुर घर नौ नित आवे ताए। सब थाई होए सहाय, घर नौ नित आवे ताए। सब थाई होए सहाय। श्री हरि कृष्ण ते आई है, श्री हरि कृष्ण ते आई है। ਵੱਡਾ ਤੇਰਾ ਦਰਬਾਰ ਸੱਚਾ ਤੁਰ ਤਖਤ, ਸਿਰਸਾਂ ਪਾਤਸ਼ਾਹ ਨਹੀਂ ਚਲ ਚੌਰ ਛੱਤ। ਪੌੜੀ ਵੱਡੀ ਵੱਡਾ ਪਾ ਤੇਰਾ ਮਰਤਬਾ, ਰੰਗ ਰੰਗ ਨਿਕਲ ਆਪਣ ਕਰਤਬਾ। ਜੀਆਂ ਅੰਦਰ ਜੀਉ ਸਭ ਜਾਣ ਲਾ, ਸਭ ਤੇਰਾ ਬਸ ਤੇਰਾ ਘਰ ਭਲਾ। ਤੇਰਾ ਗਰੰਦ ਵਧਾਈ ਤੁਧ ਘਰ, ਮਾਨ ਮਹਤ ਤੇਰਾ ਆਪਣਾ ਵਿਚਾਰ। ਸਰਬ ਕਲਾ ਭਰਪੂਰ ਦੀ ਸਹਿਜ ਕਥਾ, ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ। ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ ਬਿਨਵਤਾ। ਪੌੜੀ ਵੱਡੀ ਨੂੰ ਵੱਡਾ ਪਾਰ ਤੇਰਾ ਮਰਤਬਾ, ਰੰਗ ਪ੍ਰੰਗ ਨਿਕਲ ਜਾ ਪ੍ਰਕਟਬਾ। ਜੀਆਂ ਅੰਦਰ ਜੀਓ ਸਭ ਕੀ ਜਾਣ ਲਾ, ਸਭ ਕੀ ਤੇਰਾ ਵਸ ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਕਰ, ਮਾਨ ਮਹਿਤਾ ਤੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀ ਸਹਿਜ ਕਥਾ, ਨਾਨਕ ਦਾਸ ਦਾਸ ਤੁਧ ਆਗੇ ਬਿਨਵਤਾ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਹੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗੀਆਂ ਆਈਆਂ ਬੁਰੀਆਂ ਆਈਆਂ, ਵਾਚੈ ਧਰਮ ਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ,
ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੇ, ਚੱਲੇ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੇ, ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰ ਉਪਕਾਰੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ, ਸੋ ਕਹੋ ਟਲ ਗੁਰ ਸੇਵੀਐ, ਅਹਨਿ ਸੁਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ, ਸਤਨਾਮ ਵਾਹਿਗੁਰੂ ਸਾਹਿਬ ਜੀ। ਮੇਰੀ ਸਖੀ ਸਹੇਲੜੀ ਹੋ, ਪ੍ਰਭ ਕੈ ਚਰਨ ਲਗੈ, ਮਨ ਪ੍ਰੈ ਪ੍ਰੇਮ ਕਣਾ, ਹਰ ਕੀ ਭਗਤ ਮੰਗੈ, ਮੇਰੀ ਸਖੀ ਸਹੇਲੜੀ ਹੋ, ਪ੍ਰਭ ਕੈ ਚਰਨ ਲਗੈ, ਮਨ ਪ੍ਰੈ ਪ੍ਰੇਮ ਕਣਾ, ਹਰ ਕੀ ਭਗਤ ਮੰਗੈ, ਹਰ ਭਗਤ ਪਾਈਐ ਪ੍ਰਭ ਧਿਆਈਐ, ਜਾਏ ਮਿਲਿਐ ਹਰ ਜਨਾ, ਮਾਨ ਮੋਹ ਵਿਕਾਰ ਤਜੀਐ, ਅਰਪ ਧਨ ਧਨ ਇਹੋ ਮਨਾ, ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗੈ, ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਮਨ ਤਨ ਤਨ ਜਪੈ, ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗੈ, ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ, ਜੋ ਅੱਜ ਛੇਵੇਂ ਪਾਤਸ਼ਾਹ ਮੇਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ 'ਤੇ ਸਜੇ ਹੋਏ ਸੁੰਦਰ ਦੀਵਾਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋ ਕਰਕੇ ਇਲਾਹੀ ਬਾਣੀ ਸ਼੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰਦਿਆਂ ਹੋਇਆਂ ਮਨੁੱਖਾ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਹੁਣ ਸਮਾਂ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਵਿਚਾਰ ਦਾ। ਸਤਿਕਾਰਯੋਗ ਸਿੰਘ ਸਾਹਿਬ ਇਸ ਪਾਵਨ ਪਵਿੱਤਰ ਸਥਾਨ ਦੇ ਹੈਡ ਗ੍ਰੰਥੀ ਸਾਹਿਬ ਸਟੇਜ 'ਤੇ ਸੁਸ਼ੋਭਿਤ ਹਨ। ਮਨ ਬਿਰਤੀਆਂ ਇਕਾਗਰ ਕਰਕੇ ਸਤਿਕਾਰਯੋਗ ਭਾਈ ਸਾਹਿਬ ਜੀ ਪਾਸੋਂ ਪਾਵਨ ਸ਼ਬਦ ਦੀ ਵਿਚਾਰ ਅਤੇ ਗੁਰੂ ਇਤਿਹਾਸ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ। ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਆਪ ਤਰਿਆ ਜਿਨੀ ਡਿਠਾ, ਤਿਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਜਿਉ ਬੋਲਾਵੇਂ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ 6ਵੇਂ ਸਰੂਪ, 6ਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਸਤਿਗੁਰੂ, ਦਲ ਭੰਜਨ ਸੂਰਮੇ ਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਜੀ ਵਿਖੇ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਜੁਗੋ ਜੁਗ ਅਟਲ ਸਤਿਗੁਰੂ, ਸ਼ਬਦ ਗੁਰੂ, ਬਾਣੀ ਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮਹਾਨ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ
ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਵਿਸ਼ੇਸ਼ ਤੌਰ 'ਤੇ ਆਪ ਜੀਆਂ ਨੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਹਨ। ਗੁਰੂ ਦਰਬਾਰ ਵਿੱਚ ਹਾਜ਼ਰ ਹੋ ਕੇ ਸਤ ਸੰਗਤ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਬਣਾ ਰਹੇ ਹੋ। ਗੁਰੂ ਕੇ ਕੀਰਤਨੀਆਂ ਪਾਸੋਂ ਬੜੇ ਪਿਆਰ ਦੇ ਨਾਲ ਇਲਾਹੀ ਗੁਰਬਾਣੀ ਆਸਾ ਕੀ ਵਾਰ ਦਾ ਸ਼ਬਦ ਕੀਰਤਨ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਭਾਈ ਸਾਹਿਬ ਜੀ ਜਦੋਂ ਆਰੰਭ ਦੇ ਵਿੱਚ ਸਵੇਰੇ ਆਸਾ ਕੀ ਵਾਰ ਦਾ ਸ਼ਬਦ ਕੀਰਤਨ ਸ਼ੁਰੂ ਕਰਨ ਤੋਂ ਪਹਿਲਾਂ ਪਾਵਨ ਸ਼ਬਦ ਗੁਰੂ ਸਾਹਿਬ ਜੀ ਦੀ ਬਾਣੀ ਵਿੱਚੋਂ ਆਪ ਸੰਗਤਾਂ ਨੂੰ ਸਰਵਣ ਕਰਵਾਇਆ ਸੀ। ਉਹ ਸ਼ਬਦ ਸੀ, ਤਾਪ ਲਾਹਿਆ ਗੁਰ ਸਿਰਜਨਹਾਰ, ਸਤਿਗੁਰ ਆਪਣੇ ਕਉ ਬਲ ਜਾਈ, ਜਿਨ ਪੈਜ ਰੱਖੀ ਸਾਰੇ ਸੰਸਾਰ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਇਹ ਪਾਵਨ ਬਚਨ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਨਾ, ਕਿਉਂਕਿ ਬਹੁਤ ਸਮਾਂ ਇਹ ਇਤਿਹਾਸ ਮੰਗਦਾ ਹੈ, ਸਮਾਂ ਸੀਮਤ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਨੂੰ ਲਗਭਗ 14 ਸਾਲ ਹੋ ਜਾਂਦੇ ਨੇ, 14 ਸਾਲ ਤੋਂ ਉੱਪਰ। ਅਤੇ ਗੁਰੂ ਘਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸੰਤਾਨ ਨਹੀਂ ਕੋਈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ 2 ਭਰਾ ਨੇ, ਵੱਡੇ ਭਰਾ ਨੇ ਬਾਬਾ ਪ੍ਰਿਥੀ ਚੰਦ ਅਤੇ ਉਸ ਤੋਂ ਛੋਟੇ ਨੇ ਬਾਬਾ ਮਹਾਦੇਵ। ਆਪ ਸਤਿਗੁਰੂ ਜੀ ਸਭ ਤੋਂ ਤੀਸਰੇ ਨੰਬਰ 'ਤੇ। ਬਾਬੇ ਪ੍ਰਿਥੀਏ ਦਾ ਇੱਕ ਸਪੁੱਤਰ ਹੈ ਜਿਸ ਦਾ ਨਾਂ ਹੈ ਮਿਹਰਵਾਨ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਨਾ ਇਹ ਜੋ ਗੁਰਿਆਈ ਹੈ, ਜੋ ਤਖਤ ਹੈ, ਸ਼ੁਰੂ ਤੋਂ ਹੀ ਆਰੰਭ ਤੋਂ ਹੀ ਜਦੋਂ ਆਪਾਂ ਗੁਰੂ ਸਾਹਿਬਾਨਾਂ ਦਾ ਇਤਿਹਾਸ ਜੀਵਨ ਪੜ੍ਹਦੇ ਹਾਂ ਅਤੇ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਤਖਤ, ਇਹ ਗੁਰੂ ਨਾਨਕ ਦੇਵ ਜੀ ਦਾ ਇਹ ਸਿੰਘਾਸਨ ਇਵੇਂ ਨਹੀਂ ਆਪਣੇ ਵੱਡੇ ਪੁੱਤਰ ਨੂੰ ਜਾਣਦਿਆਂ ਹੋਇਆਂ ਵੱਡੇ ਨੂੰ ਦੇ ਦਿੱਤਾ ਜਾਂ ਆਪਣੇ ਰਿਸ਼ਤੇਦਾਰੀ ਵਿੱਚ ਰੱਖਿਆ। ਇਹ ਤਾਂ ਇੰਨ ਬਿੰਨ ਜਿਹੜਾ ਗੁਰੂ ਜੀ ਦੇ ਹੁਕਮ ਨੂੰ ਸੱਤ ਕਰਕੇ ਮੰਨ ਗਿਆ, ਹੁਕਮ ਮੰਨਣ ਦੇ ਨਾਲ ਹੀ, ਪ੍ਰਵਾਨ ਹੋਣ ਦੇ ਨਾਲ ਹੀ ਉਹ ਗੁਰੂ ਦੀਆਂ ਖੁਸ਼ੀਆਂ, ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਦਾ ਹੈ। ਕਿਉਂਕਿ ਅੱਜ ਵੀ ਅਸੀਂ ਜਦੋਂ ਗੁਰੂ ਕੀ ਬਾਣੀ ਪੜ੍ਹਦੇ ਹਾਂ ਅਤੇ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਮੰਨਣ ਦਾ ਇਹ ਢੰਗ, ਇਹ ਤਰੀਕਾ, ਇਹ ਗੁਰੂ ਦੀ ਮੱਤ ਹੈ, ਉਪਦੇਸ਼ ਦ੍ਰਿੜ ਕਰਾਇਆ। ਕਿਉਂਕਿ ਗੁਰਬਾਣੀ ਸੁਣ ਲੈਣੀ, ਪੜ੍ਹ ਲੈਣੀ, ਸਤ ਸੰਗਤ ਕਰ ਲੈਣੀ, ਇਹ ਸਭ ਕੁਝ ਮੁਬਾਰਕ ਹੈ। ਪਰ ਜਦੋਂ ਸੁਣ ਕੇ, ਪੜ੍ਹ ਕੇ ਜਦੋਂ ਮੰਨਾਂਗੇ ਨਾ, ਫਿਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣੀਆਂ। ਜਦੋਂ ਸਾਡਾ ਮਨ ਵਿਸ਼ਵਾਸ, ਭਰੋਸਾ ਗੁਰੂ ਦੇ ਉੱਪਰ ਦ੍ਰਿੜ ਵਿਸ਼ਵਾਸ ਰੱਖਾਂਗੇ ਨਾ, ਫਿਰ ਗੱਲ ਬਣੇਗੀ। ਅਤੇ ਗੁਰੂ ਜੋ ਕਹਿੰਦਾ ਹੈ ਉਸ ਨੂੰ ਸੱਤ ਕਰਕੇ ਮੰਨਣਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਬਚਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਗੁਰੂ ਰਾਮਦਾਸ ਜੀ ਦੇ ਵੱਡੇ ਸਪੁੱਤਰ ਬਾਬਾ ਪ੍ਰਿਥੀ ਚੰਦ ਜੀ, ਇਹ ਨਹੀਂ ਕਿ ਉਹ ਸੇਵਾ ਨਹੀਂ ਕਰਦੇ, ਬੜੀਆਂ ਸੰਗਤਾਂ ਆਉਂਦੀਆਂ ਨੇ ਲੰਗਰ ਦੇ ਵਿੱਚ, ਜੋ ਵੀ ਰਸਤਾਂ ਬਸਤਾਂ ਲੈ ਕੇ ਆਉਂਦੇ ਨੇ ਉਹ ਸਾਰੀ ਸੇਵਾ ਨਿਭਾਉਂਦੇ ਨੇ, ਪਰ ਉਹਨਾਂ ਦਾ ਜਿਹੜਾ ਪਿਆਰ ਹੈ ਗੁਰੂ ਦੇ ਨਾਲ ਨਹੀਂ ਹੈ, ਮਾਇਆ ਦੇ ਨਾਲ ਮੋਹ ਹੈ, ਰਸਤਾਂ ਬਸਤਾਂ ਦੇ ਨਾਲ ਹੈ। ਉਹ ਵੱਡੇ ਹੋਣ ਦੇ ਨਾਤੇ ਆਪਣਾ ਹੱਕ ਜਮਾਉਂਦੇ ਨੇ ਕਿ ਮੈਂ ਹੀ ਆਪਣੇ ਪਿਤਾ ਤੋਂ ਬਾਅਦ ਤਖਤ 'ਤੇ ਬਹਿਵਾਂਗਾ। ਇਸੇ ਕਰਕੇ ਹੀ ਗੁਰੂ ਸਾਹਿਬ ਜੀ ਨੇ ਜਦੋਂ ਹੁਕਮ ਕੀਤਾ ਨਾ, ਤੁਸੀਂ ਲਾਹੌਰ ਜਾਓ, ਅਤੇ ਉੱਥੇ ਵੀ ਮਨਾ ਕਰ ਦਿੱਤਾ। ਪਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਤਿਗੁਰੂ ਜੀ ਨੇ ਕਿਹਾ ਕਿ ਬੇਟਾ ਤੁਸੀਂ ਲਾਹੌਰ ਜਾਓ, ਵਿਆਹ ਕਾਰਜਾਂ ਦੇ ਵਿੱਚ, ਕਹਿਣ ਲੱਗੇ ਪਿਤਾ ਜੀ ਇਹ ਖੁਸ਼ੀ ਦਾ ਕਾਰਜ ਹੈ, ਅੱਤ ਦੀ ਕੋਈ ਵਿਪਤਾ ਵੀ ਪਵੇਗੀ ਤਾਂ ਵੀ ਮੈਂ ਮਨਾ ਨਹੀਂ ਕਰਾਂਗਾ। ਉਹ ਜੋ ਬਚਨ ਕੀਤੇ ਸੀ ਨਾ, ਉਹ ਸੱਚਮੁੱਚ ਹੀ ਉਹ
ਅੱਗੇ ਜਾ ਕੇ ਸਮਾਂ ਆਇਆ ਤੇ ਉਹ ਆਏ, ਕਿਉਂਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਉਸ ਵੇਲੇ ਗੁਰੂ ਨੇ ਤਖਤ ਤੇ ਬਿਰਾਜਮਾਨ ਨੇ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਗੁਰੂ ਅਰਜਨ ਦੇਵ ਜੀ ਦੋਹਤਾ ਨੇ। ਬੀਬੀ ਭਾਨੀ ਜੀ ਜਦੋਂ ਪੁੱਛਦੇ ਆ ਨਾ ਕਿ ਇਹ ਕੌਣ ਹੈ ਵੱਡਾ ਪੁਰਖ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ, ਤੇ ਬੀਬੀ ਭਾਨੀ ਜੀ ਕਹਿਣ ਲੱਗੇ ਪਿਤਾ ਜੀ ਇਹ ਤੁਹਾਡਾ ਦੋਹਤਾ ਹੈ। ਤੇ ਕਹਿਣ ਲੱਗੇ ਦੋਹਤਾ ਬਾਣੀ ਕਾ ਬੋਹਤਾ। ਤੇ ਭੱਟਾਂ ਨੇ ਵੀ ਬਚਨ ਕੀਤਾ ਹੈ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਜਨਮ ਤੋਂ ਹੀ ਗੁਰੂ ਦੀ ਮੱਤ ਨੂੰ ਤੇ ਅਕਾਲ ਪੁਰਖ ਪਰਮਾਤਮਾ ਨੂੰ ਪਛਾਣ ਲਿਆ ਧੰਨ ਗੁਰੂ ਅਰਜਨ ਦੇਵ ਜੀ ਨੇ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੁੰਦੇ ਨੇ। ਛਤਰ ਸਿੰਘਾਸਨ ਪਿਰਥਮੀ ਗੁਰ ਅਰਜਨ ਕੋ ਦੇ ਆਇਓ। ਸੋ ਜਦੋਂ ਤਖਤ ਤੇ ਬਿਰਾਜਮਾਨ ਹੁੰਦੇ ਨੇ ਤੇ ਬਾਬਾ ਪ੍ਰਿਥੀ ਚੰਦ ਜੀ ਨੂੰ ਇਹ ਤਖਤ ਖੁੱਸਦਾ ਜਦੋਂ ਗਿਆ, ਇਹ ਗੱਦੀ ਨਾ ਮਿਲੀ, ਉਹਨੇ ਕਈ ਤਰ੍ਹਾਂ ਦੇ ਹੀਲੇ ਵਰਤੇ ਨੇ ਕਿ ਮੈਂ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਭਰਾ ਨੂੰ ਖਤਮ ਕਰ ਦੇਵਾਂ। ਇੱਕ ਨਹੀਂ ਅਨੇਕਾਂ ਹੀ। ਸੁਲੇਹ ਖਾਨ ਨੂੰ ਚੜ੍ਹਾ ਕੇ ਲਿਆਇਆ, ਉਹ ਮਰ ਗਿਆ। ਉਸ ਤੋਂ ਬਾਅਦ ਸੁਲੇਹ ਖਾਨ ਦਾ ਪੁੱਤਰ ਜਿਹੜਾ ਹੈ ਸੁਲਭੀ ਖਾਨ, ਉਹ ਘੋੜੇ 'ਤੇ ਸਵਾਰ ਹੋਇਆ, ਉਹਨੂੰ ਵੀ ਸੂਲ ਪਿਆ ਤੇ ਉਹ ਵੀ ਮਰ ਗਿਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਭਰਾ ਨੂੰ ਇਹ ਜਾਣਦਿਆਂ ਹੋਇਆਂ ਕਿ ਇਹ ਮੇਰਾ ਵੈਰੀ ਹੈ, ਮੇਰਾ ਦੁਸ਼ਮਣ ਹੈ, ਪਰ ਮੁੱਖ ਤੋਂ ਇੱਕ ਮਾੜਾ ਵੀ ਲਫ਼ਜ਼ ਨਹੀਂ ਕਿਹਾ। ਜਦੋਂ ਵੀ ਆਪਣੇ ਮੁਖਾਰ ਬਿੰਦ ਤੋਂ ਇਹ ਬਚਨ ਕੀਤਾ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦੇ ਗੁਣ ਗਾਏ ਨੇ। ਤੇ ਗੁਰੂ ਨੇ ਆਪਣੇ ਮਾਲਕ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਜਦੋਂ ਇਹ ਘਰ ਦੇ ਵਿੱਚੋਂ ਹੀ ਸੁਣਨ ਨੂੰ ਮਿਲਿਆ ਕਿ ਕੋਈ ਗੱਲ ਨਹੀਂ ਹੈ ਕਿ ਕਿੰਨਾ ਕੁ ਸਮਾਂ ਗੁਰੂ ਅਰਜਨ ਇਹ ਤਖਤ 'ਤੇ ਬੈਠੇ ਰਹਿਣਗੇ, ਅੰਤ ਨੂੰ ਤੇ ਸਾਡਾ ਪੁੱਤਰ ਜਿਹੜਾ ਮਿਹਰਬਾਨ ਹੈ ਇਹ ਤਖਤ ਦਾ ਮਾਲਕ ਬਣੇਗਾ। ਇਹ ਕੌਣ ਸਨ? ਬਾਬਾ ਪ੍ਰਿਥੀ ਚੰਦ ਤੇ ਉਹਦੀ ਘਰਵਾਲੀ ਬੀਬੀ ਕਰਮੋ। ਵੀ ਚਲੋ ਸਮਾਂ ਆਵੇਗਾ ਤੇ ਸਾਡਾ ਪੁੱਤਰ ਜਿਹੜਾ ਹੈ ਉਹ ਤਖਤ 'ਤੇ ਬਿਰਾਜਮਾਨ ਹੋਵੇਗਾ। ਪਰ ਗੁਰੂ ਸਵਾਰਿਓ, ਜਦੋਂ ਇਹੋ ਜਿਹੀਆਂ ਈਰਖਾ ਵਾਲੀਆਂ ਇਹ ਤਾਤ ਪਰਾਈ ਦੀਆਂ ਗੱਲਾਂ ਘਰ ਦੇ ਵਿੱਚੋਂ ਸੁਣਨ ਨੂੰ ਮਿਲੀਆਂ ਤੇ ਉਸ ਵੇਲੇ ਸਤਿਕਾਰਯੋਗ ਮਾਤਾ ਗੰਗਾ ਜੀ ਨੇ ਆਪਣੇ ਪਤੀ ਦੇਵ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ ਹੱਥ ਜੋੜ ਕੇ ਕਿਹਾ ਕਿ ਸਵਾਮੀ ਜੀ ਕੁੱਖ ਨੂੰ ਭਾਗ ਲਾਓ, ਮੈਨੂੰ ਪੁੱਤਰ ਦੀ ਦਾਤ ਚਾਹੀਦੀ ਹੈ। ਸਾਡੇ ਘਰ ਵੀ ਸੰਤਾਨ ਹੋਵੇ। ਹੁਣ ਘਰ ਦੇ ਵਿੱਚੋਂ ਹੀ ਇਹੋ ਜਿਹੇ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਕਿ ਜੇ ਪੁੱਤਰ ਦੀ ਦਾਤ ਦੀ ਲੋੜ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਜਾ ਕੇ ਅਰਦਾਸ ਕਰਵਾਓ। ਵੇਖੋ ਅੱਜ ਵੀ ਆਪਾਂ ਅਰਦਾਸ ਕਰਾਉਂਦੇ ਆ। ਜਿਸ ਜਗ੍ਹਾ 'ਤੇ ਤੁਸੀਂ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹੋ ਨਾ, ਇਸ ਜਗ੍ਹਾ 'ਤੇ ਅਸੀਂ ਵੀ ਗੁਰੂ ਚਰਨਾਂ ਵਿੱਚ ਕਈ ਨੇਮੀ ਪ੍ਰੇਮੀ ਗੁਰੂ ਕੀਆਂ ਪਿਆਰੀਆਂ ਸਿੱਖ ਸੰਗਤਾਂ ਅੱਜ ਵੀ ਆਉਂਦੀਆਂ ਨੇ। ਤੇ ਪਹਿਲਾਂ ਵੀ ਮੈਂ ਆਪਣੇ ਅੱਖੀਂ ਵੇਖਿਆ ਕਿ ਗੁਰੂ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਪਾਵਨ ਸਥਾਨ 'ਤੇ ਅਰਦਾਸ ਬੇਨਤੀ ਕੀਤੀ ਪੁੱਤਰ ਦੀ ਦਾਤ ਵਾਸਤੇ, ਥੋੜ੍ਹੇ ਸਮੇਂ ਬਾਅਦ ਹੀ ਸਾਨੂੰ ਖਬਰ ਮਿਲੀ ਕਿ ਭਾਈ ਸਾਹਿਬ ਜੀ ਤੁਹਾਡੇ ਕੋਲੋਂ ਅਰਦਾਸ ਕਰਾਈ ਸੀ, ਗੁਰੂ ਦੀ ਬਖਸ਼ਿਸ਼ ਹੋ ਗਈ ਹੈ। ਇਹ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਦੇਣ ਵਾਲਾ ਗੁਰੂ ਹੈ, ਦੇਣ ਵਾਲਾ ਪਰਮਾਤਮਾ ਹੈ। ਪਰ ਉਹ ਆਪਣੇ ਭਗਤ ਜਨਾਂ ਨੂੰ, ਆਪਣੇ ਸੇਵਕਾਂ ਦੇ ਰਾਹੀਂ ਵੀ ਅਰਦਾਸ ਕਰਵਾ ਕੇ ਨਾ ਤੇ ਉਹ ਆਪਣੇ ਦਾਸਾਂ ਨੂੰ, ਆਪਣੇ ਸੇਵਕਾਂ ਨੂੰ ਇਹ ਮਾਣ ਇੱਜ਼ਤ ਬਖਸ਼ਿਸ਼ ਕਰਦਾ। ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਭੇਜਿਆ ਕਿ ਜਾਓ ਲੰਗਰ ਪ੍ਰਸ਼ਾਦਾ ਆਪਣੇ ਹੱਥੀਂ ਤਿਆਰ ਕਰਕੇ ਤੇ ਜਾਓ ਬੀੜ ਬਾਬਾ ਬੁੱਢਾ ਸਾਹਿਬ ਬਾਬਾ ਜੀ ਦੇ ਪਾਸ ਜਾਓ ਤੇ ਜਾ ਕੇ ਅਰਦਾਸ ਕਰਵਾਓ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਸਤਿਕਾਰਯੋਗ ਮਾਤਾ ਗੰਗਾ ਜੀ ਪ੍ਰਸ਼ਾਦਾ ਲੈ ਕੇ ਜਾਂਦੇ ਨੇ ਨਾ, ਤੇ ਪ੍ਰਸ਼ਾਦਾ ਛਕਣ ਵੇਲੇ ਅੱਜ ਵੀ ਗੁਰੂ ਕੀਆਂ ਪਿਆਰੀਆਂ ਸਿੱਖ ਸੰਗਤਾਂ ਮਿੱਸੇ ਪ੍ਰਸਾਦੇ, ਅਚਾਰ ਤੇ ਗੰਢਾ ਰੱਖ ਕੇ ਲੈ ਕੇ ਸੰਗਤਾਂ ਗੁਰੂ ਦਰਬਾਰ ਵਿੱਚ ਆਉਂਦੀਆਂ ਨੇ। ਤੁਸੀਂ ਪੀੜ ਬਾਬਾ ਬੁੱਢਾ ਸਾਹਿਬ ਜਾਓ, ਉੱਥੇ ਤੁਹਾਨੂੰ ਜਦੋਂ ਵੀ ਜਾਓਗੇ ਨਾ
ਮੱਥਾ ਟੇਕੋਗੇ ਤੇ ਫਿਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਲਓਗੇ ਨਾ, ਤੇ ਉਸ ਵੇਲੇ ਤੁਹਾਨੂੰ ਥੋੜ੍ਹਾ ਜਿਹਾ ਵੀ ਪ੍ਰਸ਼ਾਦਾ ਮਿਲੇਗਾ, ਮਿੱਠਾ ਪ੍ਰਸ਼ਾਦਾ। ਕਿਉਂਕਿ ਗੁਰੂ ਦੀਆਂ ਪਿਆਰੀਆਂ ਸਿੱਖ ਸੰਗਤਾਂ ਜਦੋਂ ਵੀ ਜਾਂਦੀਆਂ ਨੇ ਤੇ ਪ੍ਰਸ਼ਾਦੇ ਲੈ ਕੇ ਜਾਂਦੀਆਂ ਨੇ, ਨਾਲ ਗੰਢਾ ਲੈ ਕੇ ਜਾਂਦੀਆਂ। ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਅਰਦਾਸ ਬੇਨਤੀ ਮੁਖ ਤੋਂ ਇੱਕ ਸਾਧ ਬਚਨ ਅਟਲਾਦਾ, ਸਤਿਕਾਰਯੋਗ ਮਾਤਾ ਗੰਗਾ ਜੀ ਨੇ ਕਿਹਾ ਕਿ ਗੁਰੂ ਪਾਤਸ਼ਾਹ ਜੀ ਨੇ ਤੁਹਾਡੇ ਕੋਲ ਭੇਜਿਆ ਅਰਦਾਸ ਕਰਾਉਣ ਵਾਸਤੇ, ਤੇ ਕਿਰਪਾ ਕਰੋ, ਪੁੱਤਰ ਦੀ ਦਾਤ ਦੀ ਲੋੜ ਹੈ, ਅਰਦਾਸ ਕਰੋ ਬਾਬਾ ਜੀ। ਤੇ ਉਸ ਵੇਲੇ ਜਦੋਂ ਗੰਢਾ ਭੰਨਦੇ ਨੇ ਮੁੱਕਾ ਮਾਰ ਕੇ ਨਾ ਬਾਬਾ ਬੁੱਢਾ ਸਾਹਿਬ ਜੀ, ਤੇ ਉਸ ਵੇਲੇ ਕਹਿੰਦੇ ਨੇ ਤੁਮਰੇ ਗ੍ਰਹਿ ਪ੍ਰਗਟੇ ਹੋਂ ਯੋਧਾ। ਮਾਤਾ ਗੰਗਾ ਜੀ ਨੂੰ ਕਹਿਣ ਲੱਗੇ ਤੇਰੇ ਘਰ ਦੇ ਵਿੱਚ ਨਾ ਐਸਾ ਯੋਧਾ ਸੂਰਮਾ ਸੂਰਬੀਰ ਦੁਸ਼ਮਣਾਂ ਦੇ ਆਹੂ ਲਾਉਣ ਵਾਲਾ ਉਹ ਯੋਧਾ ਪ੍ਰਗਟ ਹੋਵੇਗਾ, ਪੈਦਾ ਹੋਵੇਗਾ। ਔਰ ਸੱਚਮੁੱਚ ਹੀ ਥੋੜ੍ਹੇ ਸਮੇਂ ਬਾਅਦ ਸਤਿਕਾਰ ਜੋ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲੱਗਾ। ਅੱਜ ਦਾ ਜੋ ਦਿਨ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਗਰ ਹੈ ਵਡਾਲੀ, ਜਿਸ ਨੂੰ ਸਤਿਕਾਰ ਦੇ ਨਾਲ ਆਪਾਂ ਕਹਿੰਦੇ ਗੁਰੂ ਕੀ ਵਡਾਲੀ। ਉੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗ੍ਰਹਿ ਸਤਿਕਾਰ ਜੋ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਉਸ ਵੇਲੇ ਵੀ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਪਾਵਨ ਆਪਣੇ ਮੁਖਾਰ ਬਿੰਦ ਤੋਂ ਸ਼ਬਦ ਉਚਾਰਨ ਕੀਤਾ, ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਧਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਬਿਗਾਸ। ਜਿਹੜੇ ਕਹਿੰਦੇ ਸਨ ਕਿ ਇਹ ਗੁਰੂ ਅਰਜਨ ਦੇਵ ਜੀ ਦੇ ਘਰ ਸੰਤਾਨ ਨਹੀਂ ਆਉਣੀ, ਨਾ ਇਹਦਾ ਪੁੱਤਰ ਹੈ ਨਾ ਇਹਦੇ ਘਰ ਧੀ ਹੈ, ਸਾਡੇ ਪੁੱਤਰ ਮਿਹਰਬਾਨ ਨੇ ਹੀ ਤਖਤ 'ਤੇ ਬੈਠਣਾ ਹੈ। ਉਮੀਦਾਂ ਲਾ ਕੇ ਬੈਠੇ ਸਨ, ਜਿੰਨੀਆਂ ਉਮੀਦਾਂ ਲਾਈਆਂ ਸਨ ਪਾਣੀ ਫਿਰ ਗਿਆ। ਜਿਹੜੇ ਕਹਿੰਦੇ ਸਨ ਇਹਦੀ ਵੇਲ ਅੱਗੇ ਵਧਣੀ ਨਹੀਂ, ਸੁੱਕ ਜਾਣੀ ਹੈ, ਉੱਥੇ ਪਾਤਸ਼ਾਹ ਜੀ ਕਹਿੰਦੇ ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਉੱਥੇ ਵਚਨ ਕੀਤਾ ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਸ਼ੁਕਰਾਨਾ ਕੀਤਾ ਆਪਣੇ ਮਾਲਕ ਦਾ, ਆਪਣੇ ਮਾਲਕ ਦੇ ਗੁਣ ਗਾਏ। ਹੁਣ ਕਹਿਣ ਲੱਗਾ ਇਹ ਕਰਮੋਂ ਕਹਿੰਦੀ ਨੇ ਕਿ ਪ੍ਰਿਥੀ ਚੰਦ ਨੂੰ ਆਪਣੇ ਘਰ ਵਾਲੇ ਨੂੰ ਹੁਣ ਕੀ ਬਣੇਗਾ। ਆਪਾਂ ਤੇ ਬੜੀ ਸੋਚ ਦੇ ਵਿੱਚ ਸਾਂ। ਹੁਣ ਇਹ ਗੁਰੂ ਅਰਜਨ ਦੇਵ ਜੀ ਦੇ ਘਰ ਪੁੱਤਰ ਪੈਦਾ ਹੋਇਆ ਏ, ਪਰ ਦੱਸਦਾ ਇਤਿਹਾਸ ਕਿ ਇਹਦੇ ਘਰ ਜਿੱਦਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਏ, ਚੁੱਲ੍ਹਾ ਨਹੀਂ ਬਲਿਆ, ਰੋਟੀ ਨਹੀਂ ਪੱਕੀ, ਅੰਦਰ ਇੰਨਾ ਸਾੜਾ। ਕਹਿਣ ਲੱਗੇ ਹੁਣ ਕੀ ਕਰਾਂਗੇ। ਤੇ ਪ੍ਰਿਥੀ ਚੰਦ ਕਹਿੰਦਾ ਏ ਕਿ ਕਰਮਾਂ ਵਾਲੀਏ ਘਬਰਾ ਨਾ, ਇਹ ਗੁਰੂ ਅਰਜਨ ਸਾਹਿਬ ਜੀ ਦੇ ਸਪੁੱਤਰ ਨੂੰ ਮੈਂ ਵੱਡਾ ਨਹੀਂ ਹੋਣ ਦੇਣਾ, ਮੈਂ ਖਤਮ ਕਰ ਦੇਵਾਂਗਾ, ਮੈਂ ਵਿਉਂਤ ਲਾਈ ਹੈ। ਔਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਇਸ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਮਾਰਨ ਵਾਸਤੇ, ਖਤਮ ਕਰਨ ਵਾਸਤੇ ਇੱਕ ਨਹੀਂ ਦੋ ਨਹੀਂ 4-5 ਜਿਹੜੇ ਨੇ ਇਹਨੇ ਹੱਲੇ ਕੀਤੇ ਨੇ। ਗੁਰੂ ਕੀ ਵਡਾਲੀ ਸਭ ਤੋਂ ਪਹਿਲਾਂ ਇੱਕ ਦਾਈ ਨੂੰ ਪੈਸੇ ਦੇ ਕੇ ਨਾ, ਜਿਸ ਦਾ ਦਾਈ ਦਾ ਇਤਿਹਾਸ ਵਿੱਚ ਨਾਂ ਆਇਆ ਫੱਤੋ ਕਰਕੇ ਨਾਂ ਆਇਆ ਉਹਦਾ, ਉਹਨੂੰ ਕਿਹਾ ਕਿ ਤੂੰ ਆਪਣੀ ਛਾਤੀ ਦੇ ਉੱਪਰ ਜ਼ਹਿਰ ਲਾ ਕੇ ਤੇ ਗੁਰੂ ਕੀ ਵਡਾਲੀ ਨਗਰ ਜਿੱਥੇ ਮੇਰਾ ਭਰਾ ਗੁਰੂ ਅਰਜਨ ਦੇਵ ਜੀ ਉਹ ਰਹਿ ਰਿਹਾ ਹੈ, ਜਾ ਕੇ ਉਸ ਛੋਟੇ ਜਿਹੇ ਬੱਚੇ ਨੂੰ ਹਰਗੋਬਿੰਦ ਨੂੰ ਜਾ ਕੇ ਨਾ ਤੁਸੀਂ ਆਪਣੀ ਛਾਤੀ ਦੇ ਨਾਲ ਲਾ ਕੇ ਦੁੱਧ ਚਗਾਉਣਾ ਹੈ, ਦੁੱਧ ਦੇਣਾ ਹੈ, ਤਾਂ ਕਿ ਉਹ ਲੱਗਾ ਹੋਇਆ ਛਾਤੀ ਦੇ ਨਾਲ ਜ਼ਹਿਰ ਹੈ ਉਹਦੇ ਮੁਖ ਨੂੰ ਲੱਗੇਗਾ ਤੇ ਉਹ ਖਤਮ ਹੋ ਜਾਏਗਾ। ਗੁਰੂ ਸਵਾਰਿਓ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਉਸ ਦਾਈ ਦੇ ਛਾਤੀ ਨੂੰ ਮੁਖ ਨਹੀਂ ਲਾਇਆ, ਮੂੰਹ ਨਹੀਂ ਲਾਇਆ। ਥੋੜ੍ਹੇ ਸਮੇਂ ਬਾਅਦ ਉਹ ਜ਼ਹਿਰ ਜਿਹੜਾ ਹੈ ਉਹਦੇ ਸਰੀਰ ਨੂੰ, ਉਹਦੀ ਛਾਤੀ ਨੂੰ ਇਸ ਤਰ੍ਹਾਂ ਉਹਨੇ ਸਖਤ ਕਰ ਦਿੱਤਾ, ਜ਼ਹਿਰ ਜਿਹੜਾ ਸਰੀਰ ਦੇ ਉੱਪਰ ਚੜ੍ਹ ਗਿਆ ਤੇ ਜਾਂਦੀ ਜਾਂਦੀ ਮਰਨ ਲੱਗੀ। ਉਹ ਕਹਿ ਗਈ ਕਿ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਤੁਹਾਡੇ ਵੱਡੇ ਭਰਾਤਾ ਨੇ ਪ੍ਰਿਥੀ ਚੰਦ ਨੇ ਮੈਨੂੰ ਭੇਜਿਆ ਇਹ ਕਰਮ ਕਰਨ ਵਾਸਤੇ। ਉਹ ਦਾਈ ਖਤਮ ਹੋ ਗਈ। ਫਿਰ ਦੂਸਰਾ ਹੱਲਾ, ਦੂਸਰਾ ਜਿਹੜਾ ਤੀਰ ਹੈ
ਉਹ ਪ੍ਰਿਥੀ ਚੰਦ ਨੇ ਇਹ ਛੱਡਿਆ ਕਿ ਇੱਕ ਸਪੇਰੇ ਨੂੰ ਸੱਪ, ਜਿਹੜੇ ਸੱਪ ਵਿਖਾਉਂਦੇ ਨੇ ਨਾ ਜੋਗੀ ਸਪੇਰੇ, ਉਹਨੂੰ ਗੁਰੂ ਕੀ ਵਡਾਲੀ ਵਿੱਚ ਭੇਜਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਗ੍ਰਹਿ ਵਿੱਚ। ਵੀ ਜਾ ਕੇ ਉਹ ਸੱਪ ਜਿਹੜਾ ਹੈ, ਜਦੋਂ ਬਾਲ ਹਰਗੋਬਿੰਦ ਉਸ ਸੱਪ ਨੂੰ ਵੇਖਣਗੇ ਤੇ ਤੁਸੀਂ ਸੱਪ ਜਿਹੜਾ ਹੈ ਉਹਦੇ ਵੱਲ ਛੱਡ ਦੇਣਾ, ਉਹ ਡੱਸ ਦੇਗਾ, ਡੰਗ ਮਾਰੇਗਾ ਤੇ ਬਾਲ ਹਰਗੋਬਿੰਦ ਮਰ ਜਾਏਗਾ। ਜਦੋਂ ਸੱਪ ਸਪੇਰੇ ਨੇ ਜਾ ਕੇ ਛੱਡਿਆ ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਆਪਣੀ ਪੁਸਤਕ ਦੇ ਵਿੱਚ ਲਿਖਿਆ ਹੈ ਕਿ ਬਾਲ ਹਰਗੋਬਿੰਦ ਸਾਹਿਬ ਜੀ ਨੇ ਨਾ ਉਹਦੀ ਮੁੰਡੀ ਨੂੰ ਪਕੜ ਕੇ, ਉਹਦੀ ਸਿਰੇ ਨੂੰ ਪਕੜ ਕੇ ਤੇ ਪਟਕ ਪਟਕ ਕੇ ਮਾਰ ਦਿੱਤਾ। ਸੱਪ ਵੀ ਮਰ ਗਿਆ। ਸਪੇਰੇ ਨੇ ਦੱਸ ਦਿੱਤਾ ਕਿ ਇਹ ਜਿਹੜਾ ਮਾੜਾ ਕਰਮ ਸੀ ਇਹ ਤੁਹਾਡੇ ਵੱਡੇ ਭਰਾਤਾ ਨੇ, ਪ੍ਰਿਥੀ ਚੰਦ ਨੇ ਮੈਨੂੰ ਕਰਨ ਵਾਸਤੇ ਕੀਤਾ। ਇਹ ਦੂਸਰਾ ਹੱਲਾ। ਤੀਸਰਾ ਹੱਲਾ ਜਿਹੜਾ ਹੈ ਉਹ ਇੱਕ ਬ੍ਰਾਹਮਣ, ਇੱਕ ਪੰਡਤ, ਉਸ ਨੂੰ ਭੇਜਿਆ ਕਿ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਇਹ ਬਾਲ ਹਰਗੋਬਿੰਦ ਨੂੰ ਖਵਾਉਣਾ ਹੈ। ਤੇ ਉੱਥੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਇਹ ਦਹੀਂ ਲੈ ਕੇ ਜਾਂਦਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਵਾਉਣਾ ਚਾਹੁੰਦਾ ਹੈ ਤੇ ਬਾਲ ਹਰਗੋਬਿੰਦ ਸਾਹਿਬ ਜੀ ਉਹ ਦਹੀਂ ਨੂੰ ਮੂੰਹ ਨਹੀਂ ਲਾਉਂਦੇ, ਉੱਚੇ ਉੱਚੇ ਰੋਣ ਲੱਗ ਪੈਂਦੇ ਨੇ। ਸਤਿਕਾਰਯੋਗ ਮਾਤਾ ਗੰਗਾ ਜੀ ਆਉਂਦੇ ਨੇ ਤੇ ਆਪਣੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਚੁੱਕਦੇ ਨੇ ਤੇ ਉਹ ਦਹੀਂ ਜਿਹੜਾ ਉਹਦੇ ਹੱਥ ਵਿੱਚ ਪਕੜਿਆ ਹੈ ਉਹ ਥੱਲੇ ਰੱਖਦੇ ਨੇ ਤੇ ਉਹ ਕੁੱਤਾ ਜਿਹੜਾ ਹੈ ਉਹ ਦਹੀਂ ਨੂੰ ਖਾਂਦਾ ਹੈ ਤੇ ਕੁੱਤਾ ਮਰ ਜਾਂਦਾ ਹੈ। ਕੁੱਤਾ ਵੀ ਮਰ ਗਿਆ, ਦਾਈ ਫਤੋ ਵੀ ਮਰ ਗਈ, ਸੱਪ ਵੀ ਮਰ ਗਿਆ ਤੇ ਇਹ ਬ੍ਰਾਹਮਣ ਨੂੰ ਵੀ ਸੂਲ ਪਿਆ। ਲੇਪ ਨਾ ਲਾਗੋ ਤ੍ਰਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਲੇਪ ਨਾ ਲਾਗੋ ਤਿਲ ਕਾ ਮੂਲ। ਇਹ ਦੁਸ਼ਟ ਬ੍ਰਾਹਮਣ ਜਿਹੜਾ ਸੀ ਨਾ ਇਹ ਮਰਿਆ ਕਿਵੇਂ? ਸੂਲ ਉੱਠਿਆ। ਨਾਲ ਸੂਲ ਉੱਠਣ ਤੋਂ ਪਹਿਲਾਂ ਇਸ ਬ੍ਰਾਹਮਣ ਨੇ ਵੀ ਦੱਸ ਦਿੱਤਾ ਕਿ ਸੱਚੇ ਪਾਤਸ਼ਾਹ ਆਪ ਜੀ ਦੇ ਵੱਡੇ ਭਰਾਤਾ ਨੇ ਇਹ ਮਾੜਾ ਕਰਮ ਕਰਨ ਵਾਸਤੇ ਮੈਨੂੰ ਭੇਜਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਕੀ ਵਡਾਲੀ ਤੋਂ ਆਪਣੇ ਪਰਿਵਾਰ ਨੂੰ ਜਦੋਂ ਅੰਮ੍ਰਿਤਸਰ ਸ਼ਹਿਰ ਲੈ ਕੇ ਆਉਂਦੇ ਨੇ, ਉਸ ਵੇਲੇ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਚੇਚਕ ਦੀ ਬਿਮਾਰੀ, ਜਿਹਨੂੰ ਸੀਤਲਾ ਕਹਿੰਦੇ ਨੇ, ਜਿਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਤਾਪ ਅਤੇ ਉਹ ਸੀਤਲਾ ਜੋ ਨਿਕਲ ਆਈ, ਦੱਸਣ ਵਾਲਿਆਂ ਕਹਿਣ ਵਾਲਿਆਂ ਨੇ ਕਿਹਾ ਕਿ ਸੀਤਲਾ ਹੈ, ਚੇਚਕ ਹੈ, ਇਹ ਦੇਵੀ ਦੀ ਪੂਜਨ ਕਰਨੀ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਵੀ ਸਾਨੂੰ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ ਉਹ ਪਾਵਨ ਬਾਣੀ ਆਪਾਂ ਪੜ੍ਹਦੇ ਹਾਂ, ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਦਾ ਸਿੱਖ ਜਿਹੜਾ ਉਹ ਕਿਸੇ ਦੇਵੀ ਦੀ, ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ, ਕੇਵਲ ਨਿਰੰਕਾਰ ਦੀ, ਅਕਾਲ ਪੁਰਖ ਦੀ, ਪਰਮਾਤਮਾ ਦੀ ਪੂਜਾ ਕਰਦਾ ਹੈ, ਉਹਦੇ ਅੱਗੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹੈ। ਇਹ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਸਿੱਖਿਆ ਵੀ ਦਿੱਤੀ, ਪੂਰਨੇ ਵੀ ਪਾਏ ਹੋਏ ਨੇ। ਬੜਿਆਂ ਲੋਕਾਂ ਨੇ ਕਿਹਾ, ਪਰ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਅੰਦਰ ਬਚਨ ਕੀਤਾ, ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਸੀਤਲਾ ਜਿਹਨੂੰ ਚੇਚਕ ਕਹਿੰਦੇ ਸਨ, ਉਹ ਰੱਖਿਆ ਕਿਹਨੇ ਕੀਤੀ? ਉਸ ਅਕਾਲ ਪੁਰਖ ਪਰਮਾਤਮਾ ਨੇ। ਪਰਮਾਤਮਾ ਦੀ, ਅਕਾਲ ਪੁਰਖ ਦੀ ਪੂਜਾ ਕਰਨੀ ਹੈ, ਉਹਦਾ ਸਿਮਰਨ ਕਰਨਾ ਹੈ। ਜਦੋਂ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਨਵੇਂ ਨਰੋਏ ਹੋਏ, ਤਾਪ ਉਤਰ ਗਿਆ, ਚੇਚਕ ਉਤਰ ਗਈ, ਉਸ ਵੇਲੇ ਵੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਬਾਣੀ ਆਪਣੇ ਮੁਖਾਰ ਬਿੰਦ ਤੋਂ ਬਚਨ, ਸਤਿਗੁਰ ਜੀ ਨੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਕਹਿਣ ਲੱਗੇ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਮੇਰਾ ਸਤਿਗੁਰੂ ਰਖਵਾਲਾ ਹੋਇਆ, ਮੇਰੇ ਸਤਿਗੁਰ ਨੇ ਰੱਖਿਆ ਕੀਤੀ ਹੈ, ਕਿਰਪਾ ਕਰਕੇ ਬਖਸ਼ਿਸ਼ ਕਰਕੇ ਉਸ ਪਰਮਾਤਮਾ ਆਪ ਸਹਾਈ ਹੋਏ ਨੇ। ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹੱਥ ਦੇ ਕੇ ਰੱਖ ਲਿਆ, ਮੇਰਾ ਪੁੱਤਰ ਬਾਲ ਹਰਗੋਬਿੰਦ ਨਵਾਂ ਨਰੋਆ ਹੋ ਗਿਆ। ਗੁਰੂ ਸਵਾਰਿਓ, ਇੰਨੇ ਹੱਲੇ ਕਰਨ ਦੇ ਬਾਵਜੂਦ ਵੀ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਗਏ, ਇੱਕ ਹੱਲਾ ਇਹਨੇ ਹੋਰ ਕੀਤਾ ਪ੍ਰਿਥੀ ਚੰਦ ਨੇ, ਅਜੇ ਵੀ ਚੈਨ ਨਾਲ ਨਹੀਂ ਬੈਠਾ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਬਾਹਰ ਬਾਲਕਾਂ ਨਾਲ ਖੇਡਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਦਾ ਜਿਹੜਾ ਬੱਚਾ ਹਾਣੀ ਹੈ,
ਜਿਸ ਦਾ ਨਾਮ ਇਤਿਹਾਸ ਵਿੱਚ ਆਇਆ ਨੰਦ ਰਾਮ। ਨੰਦ ਰਾਮ ਦਾ ਜਿਹੜਾ ਚਾਚਾ ਸੀ ਨਾ, ਚਾਚੇ ਨੂੰ ਪ੍ਰਿਥੀ ਚੰਦ ਨੇ ਕਿਹਾ ਕਿ ਤੇਰਾ ਜਿਹੜਾ ਭਤੀਜਾ ਹੈ ਨਾ, ਉਹ ਗੁਰੂ ਅਰਜਨ ਸਾਹਿਬ ਜੀ ਦੇ ਸਪੁੱਤਰ ਬਾਲ ਹਰਗੋਬਿੰਦ ਸਾਹਿਬ ਜੀ ਦੇ ਨਾਲ ਖੇਡਦੇ ਨੇ। ਇੱਕ ਕੰਮ ਕਰ, ਉੱਥੇ ਪੈਸੇ ਦਿੱਤੇ, ਰੁਪਈਏ ਦਿੱਤੇ ਚਾਚੇ ਨੂੰ, ਤੇ ਮਠਿਆਈ 2 ਤਰ੍ਹਾਂ ਦੀ। ਉਸ ਬੱਚੇ ਨੂੰ ਨੰਦ ਰਾਮ ਨੂੰ ਕਿਹਾ ਕਿ 2 ਜੇਬ ਨੇ ਤੇ ਇੱਕ ਜੇਬ ਦੇ ਵਿੱਚ ਚੰਗੀ ਮਠਿਆਈ ਪਾ ਲੈ, ਦੂਸਰੇ ਦੇ ਵਿੱਚ ਜ਼ਹਿਰ ਵਾਲੀ ਮਠਿਆਈ ਪਾ ਲੈ, ਤੇ ਜਿਹੜੀ ਚੰਗੀ ਮਠਿਆਈ ਹੈ ਨਾ ਉਹ ਆਪ ਖਾਣ ਲੱਗ ਪਵੀਂ, ਤੇ ਜ਼ਹਿਰ ਵਾਲੀ ਮਠਿਆਈ ਖੇਡਦਿਆਂ ਖੇਡਦਿਆਂ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਦੇ ਦੇਈਂ। ਪਰ ਗੁਰੂ ਸਵਾਰਿਓ, ਜਦੋਂ ਮੱਤ ਮਾਰਦਾ ਇਹਨੇ ਪਰਮਾਤਮਾ, ਜਿਸ ਨੂੰ ਮਾਲਕ ਰੱਖੇ ਉਹਨੂੰ ਕੌਣ ਮਾਰ ਸਕਦਾ ਹੈ? ਜਿਸ ਦਾ ਰਖਵਾਲਾ ਉਹ ਪਰਮਾਤਮਾ ਹੋਵੇ, ਜਿਸ ਦੇ ਉੱਪਰ ਗੁਰੂ ਦਾ ਮਿਹਰ ਭਰਿਆ ਹੱਥ ਹੋਵੇ, ਗੁਰੂ ਅੰਗ ਸੰਗ ਹੋਵੇ, ਉਹਨੂੰ ਕੋਈ ਨਹੀਂ ਮਾਰ ਸਕਦਾ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਏ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ ਮੇਰੇ RAM ਰਾਏ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਾਉ ਕਿਛ ਨਾਹੀ, ਜਮ ਨਹੀਂ ਆਵੈ ਨੇਰੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, 8 ਪਹਿਰ ਆਰਾਧੈ, ਤੇਰੀ ਸ਼ਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੋਇਆ ਕੀ ਹੈ, ਜਦੋਂ ਬੱਚਾ ਖੇਡਦਾ, ਦੋਵਾਂ ਜੇਬਾਂ ਦੇ ਵਿੱਚ ਮਠਿਆਈ ਪਾ ਦਿੱਤੀ ਨੰਦ ਰਾਮ ਦੇ। ਜਦੋਂ ਖੇਡਦਾ ਹੈ ਤੇ ਚੰਗੀ ਮਠਿਆਈ ਜਿਹੜੀ ਹੈ, ਜਿਹੜੀ ਸਾਫ਼ ਹੈ, ਜਿਹਦੇ ਵਿੱਚ ਜ਼ਹਿਰ ਨਹੀਂ ਹੈ, ਉਹ ਆਪਣੇ ਹਾਣ ਦਾ ਜਿਹੜਾ ਸਤਿਗੁਰੂ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਦੇਈ ਜਾ ਰਿਹਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਖਾਂਦੇ ਨੇ, ਤੇ ਜਿਹੜੀ ਜ਼ਹਿਰ ਵਾਲੀ ਮਠਿਆਈ ਉਹ ਨੰਦ ਰਾਮ ਆਪ ਖਾਈ ਜਾ ਰਿਹਾ। ਜਦੋਂ ਮਠਿਆਈ ਖਾਧੀ ਹੈ ਤੇ ਫੁੜਕ ਕੇ ਉਹ ਨੰਦ ਰਾਮ ਸਵਾਸ ਪ੍ਰਾਣ ਤਿਆਗ ਦਿੱਤੇ। ਇਹ ਵੀ ਖਬਰ ਜਿਹੜੀ ਹੈ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਪਹੁੰਚ ਗਈ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਸ ਮਾਲਕ ਦਾ ਸ਼ੁਕਰਾਨਾ ਕੀਤਾ। ਗੁਰੂ ਸਾਹਿਬ ਜੀ ਨੇ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਗੁਰੂ ਸਵਾਰਿਓ, ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਹੈ। ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਭ ਤੋਂ ਪਹਿਲਾਂ ਬੁਲਾਉਂਦੇ ਨੇ, ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪਣੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਬੜੇ ਪਿਆਰ ਦੇ ਨਾਲ ਚੁੱਕ ਕੇ ਬਾਬਾ ਬੁੱਢਾ ਸਾਹਿਬ ਜੀ ਦੀ ਝੋਲੀ ਪਾਉਂਦੇ ਨੇ, ਤੇ ਕਹਿੰਦੇ ਨੇ, ਬਾਬਾ ਜੀ ਇਸ ਬੱਚੇ ਦਾ ਬਾਲ ਦਾ ਨਾਮ ਰੱਖੋ। ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਨਾਮ ਰੱਖਿਆ, ਇਹ ਮੇਰਾ ਹਰਗੋਬਿੰਦ ਹੈ। ਹਰਗੋਬਿੰਦ ਬਾਬਾ ਬੁੱਢਾ ਸਾਹਿਬ ਜੀ ਨੇ ਨਾਂ ਰੱਖਿਆ, ਕਿਉਂਕਿ ਉਸ ਵੇਲੇ ਜੋ ਆਦ ਗ੍ਰੰਥ ਸੀ ਇਹਦੀ ਸੰਪਾਦਨਾ ਨਹੀਂ ਸੀ ਹੋਈ। ਸਨ 1595 ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਦੇ ਨੇ, ਤੇ ਫਿਰ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਲਾਹੌਰ ਬੁਲਾਇਆ ਜਾਂਦਾ ਹੈ ਸਤਿਗੁਰ ਮਹਾਰਾਜ ਜੀ ਨੂੰ, ਕਿਉਂਕਿ ਉਸ ਸਮੇਂ ਗੁਰੂ ਘਰ ਦੇ ਵਿੱਚ ਕੇਵਲ ਸਿੱਖ ਹੀ ਨਹੀਂ, ਹਿੰਦੂ ਵੀ ਤੇ ਮੁਸਲਮਾਨ ਵੀ ਗੁਰੂ ਕੋਲ ਆਉਂਦੇ ਸਨ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਸਾਰੇ ਪਾਸੇ ਹੀ ਜੈ ਜੈਕਾਰ ਹੋ ਰਹੀ ਸੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ। ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਇਹ ਬਚਨ ਕਰ ਦਿੱਤਾ ਸੀ, ਕੋਈ ਖੱਤਰੀ ਹੋਵੇ, ਕੋਈ ਬ੍ਰਾਹਮਣ ਹੋਵੇ, ਕੋਈ ਸੂਦਰ ਹੋਵੇ, ਕੋਈ ਵੈਸ ਹੋਵੇ, ਇਹ ਜੋ ਅਸੀਂ ਧੁਰ ਕੀ ਬਾਣੀ ਹੈ, ਇਹ ਇਲਾਹੀ ਗੁਰਬਾਣੀ ਹੈ, ਇਹ ਸਾਰਿਆਂ ਦੇ ਵਾਸਤੇ ਇਹ ਉਪਦੇਸ਼ ਸਾਂਝਾ ਹੈ। ਇਹ ਕੇਵਲ ਸਿੱਖਾਂ ਵਾਸਤੇ ਨਹੀਂ, ਇਹ ਕੋਈ ਵੀ ਗੁਰੂ ਕੋਲ ਆਵੇ, ਗੁਰੂ ਵੱਲ ਮੁਖ ਕਰੇ, ਗੁਰੂ ਵਾਲਾ ਬਣ ਜਾਵੇ, ਤੇ ਉਹਨੂੰ ਮਾਲਕ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਉਹਨੂੰ ਸਾਰਿਆਂ ਦੇ ਵਿੱਚ ਪਰਮਾਤਮਾ ਵਿਦਮਾਨ ਵਿਰਾਜਮਾਨ ਦਿਖਾਈ ਦੇਵੇਗਾ। ਗੁਰੂ ਅਰਜਨ ਸਾਹਿਬ ਜੀ ਦਾ ਹੀ ਬਚਨ ਸੀ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ ਸੋ ਉਧਰੇ ਕਲਮੈ,
ਘਟ ਘਟ ਨਾਨਕ ਮਾਝਾ। ਉਹਦੇ ਵਾਸਤੇ ਗੁਰੂ ਬਣਨਾ ਪਵੇਗਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸਿੱਖ ਜੋ ਸਾਈਂ ਮੀਆਂ ਮੀਰ ਜੀ, ਜਿਸ ਦੇ ਪਾਸੋਂ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਨੀਂਹ ਰਖਵਾਈ ਸੀ। ਔਰ ਇੰਨੇ ਪਿਆਰ ਦੇ ਨਾਲ ਨਾ ਗੁਰੂ ਸਵਾਰਿਓ ਸਾਈਂ ਮੀਆਂ ਮੀਰ ਜੀ ਗੁਰੂ ਜੀ ਨੂੰ ਯਾਦ ਕਰਦਾ ਸੀ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਮੁਖਾਰ ਬਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਸੁਖਮਨੀ ਸਾਹਿਬ ਜੀ ਦਾ ਰੋਜ਼ਾਨਾ ਹੀ ਨਿਤਾ ਪ੍ਰਤੀ ਉਹ ਪਾਠ ਕਰਦਾ ਸੀ। ਸਾਈਂ ਮੀਆਂ ਮੀਰ ਜੀ ਬੜਾ ਅਥਾਹ ਪਿਆਰ ਸੀ। ਬਾਦਸ਼ਾਹਾਂ ਦੇ ਕੋਲ ਨਹੀਂ ਸੀ ਜਾਂਦਾ, ਕਿਸੇ ਦੀ ਖੁਸ਼ਾਮਦ ਨਹੀਂ ਸੀ ਕਰਦਾ, ਪਰ ਗੁਰੂ ਘਰ ਦੇ ਵਿੱਚ ਉਹ ਨਿਤਾ ਪ੍ਰਤੀ ਗੁਰੂ ਨੂੰ ਯਾਦ ਕਰਦਾ ਸੀ ਤੇ ਗੁਰੂ ਦੀ ਉਚਾਰੀ ਹੋਈ ਬਾਣੀ ਨੂੰ ਆਪਣੇ ਮੁਖਾਰ ਬਿੰਦ ਨਾਲ, ਆਪਣੇ ਮੁਖ ਨਾਲ, ਰਸਨਾ ਨਾਲ ਪੜ੍ਹਦਾ ਸੀ। ਪਰ ਉਹਨਾਂ ਨੂੰ ਕਿਵੇਂ ਬਰਦਾਸ਼ਤ ਹੋਵੇ? ਜਹਾਂਗੀਰ ਨੂੰ ਇਹ ਗੁਰੂ ਸਾਹਿਬ ਜੀ ਦੀ ਉਸਤਤ, ਗੁਰੂ ਸਾਹਿਬ ਜੀ ਦੀ ਮਹਿਮਾ ਵਡਿਆਈ ਉਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ? ਇਸ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਦਿ ਗ੍ਰੰਥ ਦੀ ਸੰਪਾਦਨਾ ਹੋਈ, ਜਦੋਂ ਹਰਿਮੰਦਰ ਸਾਹਿਬ ਤਿਆਰ ਹੋ ਗਿਆ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਰਹਿਮਤ ਹੋ ਗਈ, ਤੇ ਉਸ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਐਸੇ ਬਖਸ਼ਿਸ਼ ਕਰਨ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਨਾ ਵਿਦਿਆ ਦੇਣ ਵਾਸਤੇ, ਸ਼ਸਤਰਾਂ ਦਾ ਅਭਿਆਸ ਕਰਾਉਣ ਵਾਸਤੇ, ਸਿਖਲਾਈ ਦੇਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਲਾਈ ਕਿ ਸਾਡੇ ਇਸ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਤੁਸੀਂ ਸ਼ਸਤਰਾਂ ਦੀ ਤੇ ਸ਼ਸਤਰ ਦੀ, ਗੁਰਬਾਣੀ ਦੀ ਸੰਥਿਆ, ਗੁਰਮੁਖੀ ਪੜ੍ਹਾਉਣੀ ਹੈ ਤੇ ਨਾਲ ਨਾਲ ਸ਼ਸਤਰਾਂ ਦਾ ਅਭਿਆਸ ਵੀ ਕਰਾਉਣਾ। ਤੀਰ ਅੰਦਾਜ਼ੀ, ਘੋੜ ਸਵਾਰੀ, ਨੇਜੇਬਾਜੀ, ਇਹ ਗੱਤਕੇ ਦੇ ਜੌਹਰ, ਇਹ ਸਾਰਾ ਕੁਝ ਥੋੜ੍ਹੇ ਸਮੇਂ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਇਹ ਸਿਖਲਾਈ ਪ੍ਰਾਪਤ ਕਰ ਲਈ। ਸੰਨ 1606 ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਦੋਂ ਲਾਹੌਰ ਜਾਂਦੇ ਨੇ, ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ ਨੂੰ ਬੁਲਾ ਕੇ ਕਿਹਾ ਕਿ ਅਸੀਂ ਲਾਹੌਰ ਜਾਂਦੇ ਹਾਂ, ਸਾਡੀ ਸ਼ਹਾਦਤ ਹੋਵੇਗੀ, ਵਾਪਸ ਨਹੀਂ ਆਉਣਾ, ਸਾਡੇ ਤੋਂ ਬਾਅਦ ਇਸ ਸਾਡੇ ਪੁੱਤਰ ਹਰਗੋਬਿੰਦ ਸਾਹਿਬ ਜੀ ਨੂੰ ਤਖਤ ਤੇ ਬਿਰਾਜਮਾਨ ਕਰਨਾ, ਗੁਰਿਆਈ ਦੇਣੀ ਹੈ। ਔਰ ਉਸ ਸਮੇਂ ਦਾ ਇੱਕ ਵਾਕਿਆ ਹੈ ਕਿ ਗੁਰੂ ਘਰ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਦੋ ਸਿੱਖ ਆਉਂਦੇ ਨੇ ਔਰ ਸ਼ਸਤਰ ਲੈ ਕੇ ਆਉਂਦੇ ਨੇ। ਗੁਰੂ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਵਾਸਤੇ ਉਹ ਸ਼ਸਤਰ ਲੈ ਕੇ ਆਉਂਦੇ ਨੇ। ਉਹਨਾਂ ਦਾ ਨਾਮ ਹੈ ਭਾਈ ਜੈਤਾ ਜੀ ਤੇ ਭਾਈ ਸੰਗਾਰੂ ਜੀ। ਜਦੋਂ ਉਹ ਸ਼ਸਤਰ ਗੁਰੂ ਸਾਹਿਬ ਜੀ ਨੂੰ ਭੇਟ ਕਰਦੇ ਨੇ ਨਾ, ਤੇ ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਕਿ ਇਹ ਸ਼ਸਤਰ ਅਸੀਂ ਹੁਣ ਨਹੀਂ ਪਕੜਨੇ, ਸਮਾਂ ਆਵੇਗਾ ਅਸੀਂ ਛੇਵੇਂ ਜਾਮੇ ਦੇ ਵਿੱਚ ਅਸੀਂ ਇਹ ਸ਼ਸਤਰ ਪਕੜਾਂਗੇ ਔਰ ਇੱਕ ਨਹੀਂ ਦੋ ਸ਼ਸਤਰ ਧਾਰਨ ਕਰਾਂਗੇ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਾਵਾਂਗੇ। ਇਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਖਤ ਤੇ ਬਿਰਾਜਮਾਨ ਕਰਨ ਸਮੇਂ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ ਨੂੰ ਕਿਹਾ, ਜਦੋਂ ਇਹ ਰਸਮ ਹੋਣੀ ਦੋ ਤਲਵਾਰਾਂ ਧਾਰਨ ਕਰਾਉਣੀਆਂ ਨੇ। ਉਸ ਵੇਲੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਹ ਗੁਰਿਆਈ ਤਿਲਕ ਤਖਤ ਦਿੰਦੇ ਨੇ, ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਉਸ ਵੇਲੇ ਉਮਰ ਸੀ 11 ਸਾਲ, ਕਿਉਂਕਿ 1595 ਦੇ ਵਿੱਚ ਪ੍ਰਕਾਸ਼ ਹੁੰਦਾ ਹੈ ਤੇ 1606 ਦੇ ਵਿੱਚ ਤਖਤ ਤੇ ਬਿਰਾਜਮਾਨ ਹੁੰਦੇ ਨੇ। 11 ਸਾਲ ਦੀ ਉਮਰ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਦੋ ਤਲਵਾਰਾਂ ਧਾਰਨ ਕੀਤੀਆਂ। ਤੇ ਉਸ ਵੇਲੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਜੋ ਅਕਾਲ ਤਖਤ ਸਾਹਿਬ ਹੈ, ਉੱਥੇ ਸਤਿਗੁਰੂ ਜੀ ਨੇ ਆਪਣੇ ਪਾਵਨ ਹੱਥਾਂ ਦੇ ਨਾਲ ਇੱਟ ਪਕੜ ਕੇ ਨੀਂਹ ਰੱਖੀ ਹੈ। ਤੇ ਇਤਿਹਾਸ ਦੱਸਦਾ ਹੈ ਕਿ ਉਸ ਥੜੇ ਨੂੰ ਜਦੋਂ ਬਣਾਇਆ ਹੈ ਨਾ, ਕਿਸੇ ਕਾਰੀਗਰ ਨੇ, ਕਿਸੇ ਮਿਸਤਰੀ ਨੇ ਹੱਥ ਨਹੀਂ ਲਾਇਆ, ਕੇਵਲ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ, ਕਿਸੇ ਰਾਜ ਨੇ ਹੱਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਪਹਿਲੀ ਇੱਟ ਜਿਹੜੀ ਉਹ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰੂ ਜੀ ਨੇ ਲਾਈ, ਉਸ ਤੋਂ ਬਾਅਦ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਉਹ ਥੜਾ ਬਣਾਇਆ। ਸਤਿਗੁਰੂ ਮਹਾਰਾਜ ਜੀ ਨੇ ਉਸ ਤਖਤ ਤੇ ਬਿਰਾਜਮਾਨ ਹੋ ਕੇ ਕਲਗੀ ਸਜਾਈ, ਤਖਤ ਬਣਾਇਆ, ਘੋੜ ਸਵਾਰੀ ਦੀ ਸਵਾਰੀ ਕੀਤੀ ਹੈ। ਤੇ ਜਦੋਂ ਗੁਰੂ ਕੀਆਂ ਪਿਆਰੀਆਂ ਸਿੱਖ ਸੰਗਤਾਂ ਇਸ ਗੁਰਿਆਈ ਤਖਤ ਤੇ ਜਦੋਂ ਬਿਰਾਜਮਾਨ ਗੁਰੂ ਸਾਹਿਬ ਜੀ ਹੁੰਦੇ ਨੇ, ਉਸ ਵੇਲੇ ਬੇਅੰਤ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚੀਆਂ। ਤੇ ਸਭ ਤੋਂ ਪਹਿਲਾ ਜਿਹੜਾ ਹੁਕਮ ਸੀ ਸੰਗਤ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ,
ਉਹ ਇਹ ਸੀ ਕਿ ਹੁਣ ਜਿਹੜੀ ਮਾਇਆ ਤੁਸੀਂ ਗੋਲਕ ਵਿੱਚ ਪਾਉਂਦੇ ਹੋ ਨਾ, ਇਸ ਮਾਇਆ ਦੇ ਨਾਲ, ਇਸ ਧਨ ਦੇ ਨਾਲ ਵਧੀਆ ਤੋਂ ਵਧੀਆ ਸ਼ਸਤਰ ਖਰੀਦਣੇ ਨੇ, ਵਧੀਆ ਤੋਂ ਵਧੀਆ ਘੋੜੇ ਲੈ ਕੇ ਆਉਣੇ ਨੇ, ਔਰ ਜਿਨ੍ਹਾਂ ਦੇ 2 ਪੁੱਤਰ ਨੇ 3 ਪੁੱਤਰ ਨੇ, ਇੱਕ ਨੌਜਵਾਨ ਇੱਕ ਪੁੱਤਰ ਜਿਹੜਾ ਏ, ਉਹ ਅਸੀਂ ਐਸੀ ਫੌਜ ਤਿਆਰ ਕਰਨੀ ਹੈ, ਉਹਦੇ ਵਿੱਚ ਸਾਨੂੰ ਭਰਤੀ ਹੋਣ ਵਾਸਤੇ ਤੁਸੀਂ ਇੱਕ ਪੁੱਤਰ ਦੇਣਾ ਹੈ। ਔਰ ਗੁਰੂ ਸਵਾਰਿਓ ਥੋੜ੍ਹੇ ਸਮੇਂ ਦੇ ਵਿੱਚ ਮਾਝਾ ਮਾਲਵਾ ਦੁਆਬੇ ਦੇ ਵਿੱਚੋਂ ਲਗਭਗ 500 ਨੌਜਵਾਨ ਜਿਹੜੇ ਨੇ ਉਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸ਼ਰਨ ਵਿੱਚ ਆਏ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਤਾ ਪ੍ਰਤੀ ਉਹਨਾਂ ਨੂੰ ਸ਼ਸਤਰਾਂ ਦਾ ਅਭਿਆਸ ਕਰਾਉਂਦੇ ਨੇ, ਕਿਵੇਂ ਤੀਰ ਚਲਾਉਣਾ ਹੈ, ਕਿਵੇਂ ਸ਼ਸਤਰ ਚਲਾਉਣਾ ਹੈ, ਕਿਵੇਂ ਦੁਸ਼ਮਣਾਂ 'ਤੇ ਵਾਰ ਕਰਨਾ ਹੈ, ਵਾਰ ਨੂੰ ਰੋਕਣਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਆਉਣ ਵਾਲੇ ਸਮੇਂ ਦਾ ਪਤਾ ਸੀ ਕਿ ਇਹ ਮੁਗਲਾਂ ਨੇ, ਇਹਨਾਂ ਸਰਕਾਰਾਂ ਨੇ ਸਾਡਾ ਪਿੱਛਾ ਨਹੀਂ ਛੱਡਣਾ। ਔਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਇਹਨਾਂ ਦੁਸ਼ਮਣਾਂ ਦੇ ਵਾਰਾਂ ਨੂੰ ਰੋਕਿਆ ਹੀ ਨਹੀਂ ਹੈ। ਉਹ ਲਾਹੌਰ ਤੋਂ ਦੁਸ਼ਮਣ ਇਹ ਮੁਗਲ ਸੈਨਾ ਜਿਹੜੀ ਚੜ੍ਹਾਈ ਕਰਕੇ ਆਉਂਦੀ ਹੈ, ਤੇ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਸ਼ਾਹੀ ਫੌਜਾਂ ਦੇ ਇਹ ਗੁਰੂ ਦੇ ਸੂਰਮੇ ਆਹੂ ਲਾਉਂਦੇ ਨੇ, ਤੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਇਹ ਜੰਗ ਦੇ ਵਿੱਚ ਜਿੱਤ ਹੁੰਦੀ ਹੈ। ਪਹਿਲਾ ਯੁੱਧ ਜਿਹੜਾ ਅੰਮ੍ਰਿਤਸਰ ਸਾਹਿਬ ਦਾ, ਦੂਜਾ ਯੁੱਧ ਜਿਹੜਾ ਹਰਗੋਬਿੰਦਪੁਰੇ ਦਾ, ਤੀਸਰਾ ਜਿਹੜਾ ਮਾਲਵੇ ਦੀ ਧਰਤੀ, ਤੇ ਚੌਥਾ ਜਿਹੜਾ ਇਹ ਕਰਤਾਰਪੁਰ ਦੀ ਜੰਗ, ਜਿਹੜੀ ਜਿਸ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਵੀ ਤਲਵਾਰ ਦੇ ਜੌਹਰ ਦਿਖਾਏ। ਸੋ ਇਹ 4 ਜੰਗਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਜਿੱਤ ਹੋਈ ਹੈ। ਔਰ ਇਹਨਾਂ ਜੰਗਾਂ ਦੇ ਵਿੱਚ ਵੀ ਜਦੋਂ ਦੁਸ਼ਮਣ ਇਹ ਸ਼ਾਹੀ ਫੌਜਾਂ ਮੁਕਾਬਲਾ ਕਰਨ ਜੰਗ ਦੇ ਮੈਦਾਨ ਵਿੱਚ ਆਉਂਦੀਆਂ ਨੇ ਨਾ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਇਹ ਹੁਕਮ ਸੀ ਆਪਣੇ ਸੂਰਮਿਆਂ ਨੂੰ ਕਿ ਜੇ ਕੋਈ ਜੰਗ ਦੇ ਮੈਦਾਨ ਵਿੱਚੋਂ ਕਾਇਰ ਤੇ ਡਰਪੋਕ ਹੋ ਕੇ ਭੱਜ ਜਾਂਦਾ ਹੈ ਡਰਦਾ, ਤੇ ਉਹਦਾ ਪਿੱਛਾ ਨਹੀਂ ਕਰਨਾ, ਉਹਦੇ ਮਗਰ ਨਹੀਂ ਭੱਜਣਾ। ਜਿਹੜਾ ਭੱਜਦਾ ਹੈ ਉਹਨੂੰ ਜਾਣ ਦਿਓ। ਇਹ ਗੁਰੂ ਸਾਹਿਬ ਜੀ ਦਾ ਹੁਕਮ ਸੀ। ਔਰ ਗੁਰੂ ਸਾਹਿਬ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਧਨਖ ਸੀ, ਜਿਹੜੇ ਤੀਰ ਸਨ ਬਹੁਤ ਵੱਡੇ ਵੱਡੇ, ਤੇ ਧਨਖ ਜਿਹੜਾ ਸੀ ਉਹ ਹਾਰੀ ਸਾਰੀ ਨਹੀਂ ਸੀ ਚਲਾ ਸਕਦਾ। ਇਤਿਹਾਸ ਦੱਸਦਾ ਹੈ ਜਿਵੇਂ ਫਨੀ ਅਰ ਸੱਪ ਹੁੰਦਾ ਨਾ, ਇਸ ਤਰ੍ਹਾਂ ਦਾ ਤੀਰ ਜਿਹੜਾ, ਤੇ ਉਹ ਤੀਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਹੱਥਾਂ ਤੋਂ ਚੱਲਦਾ ਸੀ ਦੁਸ਼ਮਣਾਂ ਵੱਲ, ਇੱਕ ਨਹੀਂ 4 4 5 5 7 7 ਜਿਹੜੇ ਵੈਰੀ ਦੁਸ਼ਮਣਾਂ ਦੇ ਵਿੱਚੋਂ ਦੀ ਲੰਘ ਕੇ ਉਹ ਛੁਕਦਾ ਚਲੇ ਜਾਂਦਾ ਸੀ। ਐਸੇ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, 5 ਪਿਆਲੇ 5 ਪੀਰ, 6ਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੇ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਵੱਡੇ ਜੋਧੇ ਤੇ ਸਤਿਗੁਰੂ ਪਰਉਪਕਾਰੀ ਸਤਿਗੁਰੂ, ਜਿੱਥੇ ਵੀ ਪ੍ਰੇਮ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਕੋਈ ਵੀ ਗੁਰੂ ਕਾ ਪਿਆਰਾ ਸਿੱਖ ਯਾਦ ਕਰਦਾ ਸੀ, ਸਤਿਗੁਰ ਮਹਾਰਾਜ ਆਪਣੇ ਸਿੱਖਾਂ ਨੂੰ ਕਹਿੰਦੇ ਸਨ ਕਿ ਘੋੜੇ ਨੂੰ ਤਿਆਰ ਕਰੋ, ਤੇ ਭਾਈ ਸਾਨੂੰ ਸਾਡਾ ਇੱਕ ਸਿੱਖ, ਸਾਡਾ ਪ੍ਰੇਮੀ ਸਾਨੂੰ ਯਾਦ ਕਰਦਾ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਸ਼੍ਰੀਨਗਰ ਦੀ ਰਹਿਣ ਵਾਲੀ ਮਾਤਾ ਭਾਗ ਭਰੀ ਜਿਹੜੀ ਹੈ, ਬਿਰਧ ਅਵਸਥਾ ਹੋ ਗਈ ਹੈ, ਗੁਰੂ ਸਾਹਿਬ ਜੀ ਨੂੰ ਯਾਦ ਕਰਦੀ, ਆਪਣੇ ਪੁੱਤਰ ਨੂੰ ਕਹਿੰਦੀ ਮੇਰੀ ਨਿਗਾਹ ਵੀ ਚਲੇ ਗਈ, ਸਰੀਰ ਕਮਜ਼ੋਰ ਹੋ ਗਿਆ, ਮੈਂ ਅੰਮ੍ਰਿਤਸਰ ਨਹੀਂ ਪਹੁੰਚ ਸਕਦੀ, ਮੈਂ ਕਿਵੇਂ ਸਤਿਗੁਰਾਂ ਦੇ ਦਰਸ਼ਨ ਕਰਾਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਯਾਦ ਪਈ ਕਰਦੀ ਹੈ, ਤੇ ਮਾਤਾ ਭਾਗ ਭਰੀ ਦੇ ਪੁੱਤਰ ਸੇਵਾਦਾਸ ਨੇ ਕਿਹਾ, ਮਾਂ ਇਹ ਸੱਚਾ ਗੁਰੂ ਹੈ, ਜੇ ਤੂੰ ਪਿਆਰ ਨਾਲ ਘਰ ਦੇ ਵਿੱਚ ਬੈਠੀ ਵੀ ਯਾਦ ਕਰੇਂਗੀ, ਗੁਰੂ ਜ਼ਰੂਰ ਇੱਥੇ ਆਵੇਗਾ। ਔਰ ਇੱਕ ਗਰਮ ਚੋਲਾ ਜਿਹੜਾ ਸੀ, ਇੱਕ ਬਸਤਰ ਗੁਰੂ ਸਾਹਿਬ ਜੀ ਵਾਸਤੇ ਤਿਆਰ ਕਰਕੇ ਤੇ ਯਾਦ ਪਈ ਕਰਦੀ ਹੈ। ਸੱਚਮੁੱਚ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਸ਼੍ਰੀਨਗਰ ਮਾਤਾ ਭਾਗ ਭਰੀ ਦੇ ਘਰ ਪਹੁੰਚ ਜਾਂਦੇ ਨੇ, ਘੋੜੇ ਤੇ ਸਵਾਰ ਨੇ। ਜੇ ਬਾਬਾ ਅਲਮਸਤ ਜੀ ਨਾਨਕ ਮਤਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਸੇਵਾ ਨਿਭਾਉਂਦੇ ਨੇ, ਜੋਗੀਆਂ ਨੇ ਫਿਰ ਆਣ ਕੇ ਬਾਬਾ ਅਲਮਸਤ ਜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬਾਬਾ ਅਲਮਸਤ ਜੀ ਨੇ ਅਰਦਾਸ ਕੀਤੀ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮਤੇ ਪਹੁੰਚ ਗਏ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਵਿੱਤਰ ਅਸਥਾਨ ਤੇ ਪਹੁੰਚ ਗਏ। ਜੇ ਮਾਲਵੇ ਦੀ ਧਰਤੀ ਤੇ ਰਿਸ਼ਤੇ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ
ਭਾਈ ਸਾਈਂ ਦਾਸ ਸਾਂਢੂ ਜੀ ਲੱਗਦੇ ਨੇ, ਘਰ ਬਣਾਇਆ, ਮਕਾਨ ਨਵਾਂ ਬਣਾਇਆ, ਤੇ ਬੀਬੀ ਰਾਮੋ ਜੀ ਭਾਈ ਸਾਈਂ ਦਾਸ ਜੀ ਦੇ ਘਰੋਂ ਉਹ ਕਹਿਣ ਲੱਗੀ, ਸਵਾਮੀ ਜੀ ਮਕਾਨ ਤਿਆਰ ਹੋ ਗਿਆ, ਚਲੋ ਆਪਾਂ ਅੰਮ੍ਰਿਤਸਰ ਸਾਹਿਬ ਚੱਲੀਏ ਤੇ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੈ ਕੇ ਆਈਏ, ਉਹ ਪਹਿਲਾਂ ਚਰਨ ਪਾਉਣ, ਫਿਰ ਆਪਾਂ ਇਹਦੇ ਵਿੱਚ ਸਮਾਨ ਰੱਖਾਂਗੇ। ਤੇ ਭਾਈ ਸਾਈਂ ਦਾਸ ਜੀ ਕਹਿਣ ਲੱਗੇ, ਕਰਮਾਂ ਵਾਲੀਏ, ਗੁਰੂ ਨੂੰ ਬੈਠ ਕੇ ਚੇਤੇ ਕਰ, ਯਾਦ ਕਰ, ਗੁਰੂ ਆਪਣੇ ਆਪ ਚੱਲ ਕੇ ਇੱਥੇ ਆਉਣਗੇ। ਉਹਨਾਂ ਚਿਰ ਸਮਾਨ ਨਹੀਂ ਰੱਖਿਆ ਮਕਾਨ ਦੇ ਵਿੱਚ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਪਏ ਕਰਦੇ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵੇ ਦੀ ਧਰਤੀ ਤੇ ਪਹੁੰਚ ਜਾਂਦੇ ਨੇ, ਸਤਿਗੁਰ ਜੀ ਚਰਨ ਪਾਉਂਦੇ ਨੇ। ਭਾਈ ਸਾਧੂ ਜੀ, ਭਾਈ ਰੂਪਾ ਜੀ ਖੇਤਾਂ ਵਿੱਚ ਪਏ ਕੰਮ ਕਰਦੇ ਨੇ, ਜਲ ਛਕਣ ਲੱਗੇ ਨੇ, ਜਲ ਠੰਡਾ ਏ, ਤੇ ਯਾਦ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵੇ ਵੱਲ ਆਏ ਨੇ ਤੇ ਸਾਨੂੰ ਇੱਥੇ ਆਣ ਕੇ ਦਰਸ਼ਨ ਦੇਣ, ਪਹਿਲਾਂ ਜਲ ਛਕਣ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਖੇਤਾਂ ਵਿੱਚ ਭਾਈ ਸਾਧੂ, ਭਾਈ ਰੂਪੇ ਪਿਓ ਪੁੱਤਰ ਦੇ ਕੋਲ ਪਹੁੰਚ ਜਾਂਦੇ ਨੇ, ਕਹਿਣ ਲੱਗੇ ਸਾਨੂੰ ਪਿਆਸ ਲੱਗੀ ਹੈ, ਜਲ ਛਕਾਓ। ਇਹ ਹੈ ਸੱਚਾ ਗੁਰੂ, ਸੱਚਾ ਪਾਤਸ਼ਾਹ। ਜੇ ਇੱਕ ਘਾਹੇ ਜਿਹੜਾ ਏ ਉਹ ਜਹਾਂਗੀਰ ਦੇ ਕੋਲ ਪਹੁੰਚ ਜਾਂਦਾ ਏ, ਘਾਹ ਦੀ ਪੰਡ ਰੱਖਦਾ ਏ, ਟਕਾ ਰੱਖਦਾ ਏ, ਤੇ ਕਹਿਣ ਲੱਗੇ ਮੇਰਾ ਜਨਮ ਮਰਨ ਕੱਟ ਦਿਓ। ਕਹਿਣ ਲੱਗੇ ਕਿ ਜਨਮ ਮਰਨ ਨਹੀਂ ਕੱਟ ਸਕਦਾ, ਦੁਨੀਆ ਦਾ ਧਨ ਪਦਾਰਥ ਜੋ ਦੌਲਤ ਤੈਨੂੰ ਚਾਹੀਦੀ ਮੈਂ ਦੇ ਸਕਦਾ, ਮੈਂ ਜਨਮ ਮਰਨ ਨਹੀਂ ਕੱਟ ਸਕਦਾ। ਕਹਿਣ ਲੱਗੇ ਜਨਮ ਮਰਨ ਕੱਟਣ ਵਾਲਾ ਜਿਹੜਾ ਅੱਗੇ ਹੈ ਉਹ ਸੱਚਾ ਪਾਤਸ਼ਾਹ ਹੈ। ਤੇ ਘਾਹ ਦੀ ਪੰਡ ਵੀ ਚੁੱਕ ਲਈ, ਤੇ ਅੱਗੇ ਜਿਹੜਾ ਮੱਥਾ ਟੇਕਿਆ ਸੀ ਟਕਾ ਉਹ ਵੀ ਚੁੱਕ ਲਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਪਹੁੰਚੇ ਗਏ, ਮੱਥਾ ਟੇਕਿਆ, ਨਮਸਕਾਰ ਕੀਤੀ। ਕਹਿਣ ਲੱਗੇ ਜੀ ਮੈਂ ਗਲਤੀ ਨਾਲ ਚਲ ਗਿਆ। ਅੱਗੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਿੱਖ ਨੂੰ ਉੱਠ ਕੇ ਮਿਲਦੇ ਨੇ, ਨਮਸਕਾਰਾਂ ਆਪਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਨੇ। ਜਹਾਂਗੀਰ ਨੂੰ ਪਤਾ ਲੱਗਦਾ ਹੈ ਕਿ ਸੱਚਮੁੱਚ ਹੀ ਇਹ ਗੁਰੂ ਦੇ ਸਿੱਖ ਜਿਹੜੇ ਨੇ ਇਹਨੂੰ ਸੱਚਾ ਪਾਤਸ਼ਾਹ ਕਹਿੰਦੇ ਨੇ, ਸੱਚਾ ਪਾਤਸ਼ਾਹ। ਐਸੇ ਸਾਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਾਲ ਤਖਤ ਦੀ ਸਿਰਜਣਾ ਕਰਨ ਵਾਲੇ, ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਸਤਿਗੁਰੂ, ਇੱਕ ਨਹੀਂ ਦੋ ਨਹੀਂ, ਜੇ ਗਵਾਲੀਅਰ ਦੇ ਕਿਲੇ ਵਿੱਚ ਜਾਂਦੇ ਨੇ 52 ਰਾਜੇ ਮੌਤ ਦੇ ਮੂੰਹ ਵਿੱਚ ਤੜਫ ਰਹੇ ਨੇ, ਮੌਤ ਦੇ ਨਾਲ ਲੜ ਰਹੇ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਾ ਕੇ ਗਵਾਲੀਅਰ ਦੇ ਕਿਲੇ ਵਿੱਚ ਉਹਨਾਂ ਨੂੰ ਨਾਮ ਸਿਮਰਨ ਉਪਦੇਸ਼ ਦੇ ਕੇ ਉਸ ਨਿਰੰਕਾਰ ਨਾਲ ਜੋੜਿਆ। ਫਿਰ ਉਹਨਾਂ ਦੀ ਬੰਦ ਖਲਾਸੀ ਕਰਾਈ, 52 ਰਾਜਿਆਂ ਨੂੰ ਰਿਹਾ ਕਰਾਇਆ। ਇਸ ਜਗ੍ਹਾ 'ਤੇ ਜਿੱਥੇ ਆਪ ਜੀ ਬੈਠੇ ਹੋ, ਇੱਥੇ ਗੁਰੂ ਸਾਹਿਬ ਜੀ ਮਹਾਰਾਜ 52 ਰਾਜਿਆਂ ਨੂੰ ਲਿਆਏ, ਤੇ ਜਿੱਥੇ ਜਿੱਥੇ ਦੀ ਉਹਨਾਂ ਦੀ ਰਿਆਸਤ ਸੀ, ਰਾਜੇ ਸਨ, ਉਹ ਸਾਰੀਆਂ ਰਿਆਸਤਾਂ ਜਿਹੜੀਆਂ ਉਹਨਾਂ ਨੂੰ ਦਵਾਈਆਂ। ਐਸੇ ਸਨ ਪਰਉਪਕਾਰੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਅੱਜ ਆਪਾਂ ਉਹਨਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇਸ ਪਾਵਨ ਸਥਾਨ 'ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸ਼ਾਮ ਤੱਕ ਇਸੇ ਤਰ੍ਹਾਂ ਦੀਵਾਨ ਸਜੇ ਰਹਿਣਗੇ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ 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 ਵਧਾਈਆਂ ਹੋਵਣ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤੈ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤੈ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਦ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭ ਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰਦਾ ਤੇਰੇ ਸਭ ਕਿਛ ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚਾ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਬਿਟਹੁ, ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤਦ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹਿ ਸੁਖ ਹੋਆ, ਤਿਦ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ, ਗਏ ਮੁਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਬਹਿ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇ। ਕੋਇ ਨ ਜਾਣੈ ਤੁਮਰਾ ਅੰਤ, ਉਚੇ ਤੇ ਉਚਾ ਭਗਵੰਤ। ਸਗਲ ਸਮਗਰੀ ਤੁਮਰੈ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ। ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ। ਅਰਜਨ ਹਰਗੋਬਿੰਦ ਨੋ ਸਿਮਰਉ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਖ ਚਲਾਈ ਤੇ ਗਵਾਹੀ। ਦੇਖ ਕੇ ਅੰਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ।
जहाँ जहाँ खालसा जी साहिब तहाँ तहाँ रशिया रियायत देग तेग फतेह बिरद की पैज पंथ की जीत श्री साहिब जी सहाय खालसे जी के बोल बाले बोलो जी वाहेगुरु। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਨ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਆਪ ਜੀ ਦੇ ਮਹਾਨ ਪਵਿੱਤਰ ਅਸਥਾਨ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ। ਪਾਤਸ਼ਾਹ ਜੀ ਆਪ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ। ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੱਜ ਆਪ ਜੀ ਦਾ ਮਹਾਨ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨ ਵਿੱਚ ਇਲਾਹੀ ਗੁਰਬਾਣੀ, ਆਸਾ ਕੀ ਵਾਰ ਦੇ ਸ਼ਬਦ ਕੀਰਤਨ, ਗੁਰ ਇਤਿਹਾਸ, ਗੁਰਮਤਿ ਵਿਚਾਰਾਂ, 6 ਪੌੜੀ ਆਨੰਦ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ, ਭੁੱਲ ਚੁੱਕ ਮੁਆਫ ਕਰਨੀ। ਸਤਿਗੁਰ ਜੀਓ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪ੍ਰੇਮੀਆਂ ਵੱਲੋਂ ਕੜਾਹ ਪ੍ਰਸ਼ਾਦ ਭੇਟਾ ਕੀਤਾ ਗਿਆ ਹੈ, ਤਿਨਾਂ ਦੀ ਅਰਦਾਸ, ਸਮੂਹ ਸੰਗਤ ਅਤੇ ਟਹਿਲੂਆਂ ਦੀ ਅਰਦਾਸ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਬੇਅੰਤ ਸੰਗਤਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਹਨ। ਜਥਾ ਸ਼ਕਤ ਭੇਟਾਵਾਂ ਹਾਜ਼ਰ ਕਰ ਰਹੀਆਂ ਹਨ। ਸਤਿਗੁਰ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ, ਭੇਟਾਵਾਂ, ਸੇਵਾਵਾਂ ਦਰ ਪ੍ਰਵਾਨ ਕਰਨੀਆਂ। ਸਰਬੱਤ ਸੰਗਤ ਨੂੰ ਦਰੋਂ ਘਰੋਂ ਸਿੱਖੀ, ਸਿਦਕ, ਭਰੋਸਾ, ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਸਰਬੱਤ ਸੰਗਤਾਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਣਾ। ਘਰਾਂ ਪਰਿਵਾਰਾਂ ਵਿੱਚ ਸੁਖ ਵਰਤਾਉਣਾ। ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਣਾ। ਬੱਚਿਆਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਸੰਗਤਾਂ ਦੀਆਂ ਮਨੋ ਕਾਮਨਾ ਭਾਵਨਾ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਸਤਿਗੁਰ ਜੀ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਪਾਵਨ ਹੁਕਮਨਾਮੇ ਦੀ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ। ਸਭ ਸਿੱਖਨ ਕਾ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਆ।
ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਦੇਹ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜਾਇ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ, ਹੈ ਸਭ ਜਗ ਭਇਓ। ਜੈ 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 ਸੁਰ ਲੋਕ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ। ਜੁਨੀ ਸੈਭੰ ਗੁਰ ਪ੍ਰਸਾਦਿ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਜਿਨ ਨਾ ਮਿਠਾ ਤਿਨਾ ਲਏ ਛਡਾਏ। ਹਰ ਸਤਿਗੁਰ ਮਿਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਅੰਦਰ ਸੱਚਾ ਨੇ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾਂ ਸਾਹਮਣੇ, ਸੋ ਕਹੋ ਟਲ ਗੁਰ ਸੇਵੀਐ। ਅਹਨਸ ਸਹਿਜ ਸੁਭਾਏ, ਦਰਸ਼ਨ
ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੈ, ਦੁਖ ਬਿਨ ਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੈ, ਦੁਖ ਬਿਨ ਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਆ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋਂ ਰੰਗ ਰਾਤਾ, ਰਹਾਉ ਸਤਿਗੁਰ ਨਾਮ ਨਿਧਾਨ ਦਿਰੜਾਇਆ। ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਨਾਸੀ, ਤਾਂ ਕੋ ਬਿਗਨ ਨ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੇ, ਚਰਨ ਕਮਲ ਬਸੇ ਰਿਦ ਅੰਤਰ। ਅੰਮ੍ਰਿਤ ਹਰ ਰਸ ਚਾਖੇ, ਕਰ ਸੇਵਾ ਸੇਵਕ ਪ੍ਰਭ ਆਪਣੇ। ਜਿਨ ਮਨ ਕੇ ਇਸ਼ ਪੁਜਾਈ, ਨਾਨਕ ਦਾਸ ਤਾਕੈ ਬਲਹਾਰੈ। ਜਿਨ ਪੂਰਨ ਪੈਜ ਰਖਾਈ, ਕਰ ਸੇਵਾ ਸੇਵਕ ਪ੍ਰਭ ਆਪਣੇ। ਜਿਨ ਮਨ ਕੇ ਇਸ਼ ਪੁਜਾਈ, ਨਾਨਕ ਦਾਸ ਤਾਕੈ ਬਲਹਾਰੈ। ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੈ, ਦੁਖ ਬਿਨ ਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਇਹ ਪਾਵਨ ਮੁਖ ਵਾਕ ਸੋਠ ਰਾਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ 615 16 ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵੇ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ। ਗੁਰੂ ਦਰਬਾਰ ਦੀ ਹਾਜ਼ਰੀ ਭਰ ਕੇ ਸਤ ਸੰਗਤ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਬਣਾ ਰਹੇ ਹੋ। ਅੱਜ ਮੇਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਬੰਦੀ ਛੋੜ ਦਾਤਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਰਜਣਹਾਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਸ ਪਾਵਨ ਸਥਾਨ 'ਤੇ
ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਨੇ, ਸ਼ਾਮ ਤੱਕ ਚੱਲਣਗੇ। ਆਪ ਸੰਗਤਾਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਾਡੇ ਅਤੀ ਸਤਿਕਾਰਯੋਗ ਸਰਦਾਰ ਜਤਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਖਾਸ ਕਰਕੇ ਆਪਾਂ ਗੋਲਡੀ ਦੇ ਨਾਮ ਨਾਲ ਜਾਣਦੇ ਹਾਂ, ਵੀਰ ਜੀ ਬਹੁਤ ਪਿਆਰ ਵਾਲੇ ਨੇ। ਧਰਮ ਪ੍ਰਚਾਰ ਕਮੇਟੀ ਦੇ ਵਿੱਚ ਪਹਿਲਾਂ ਚੇਅਰਮੈਨ ਵੀ ਰਹੇ ਨੇ, ਹੁਣ ਵੀ ਗੁਰਦੁਆਰਾ ਮਾਤਾ ਸੁੰਦਰੀ ਕਾਲਜ ਦੇ ਗੁਰਮਤਿ ਦੇ ਕਾਲਜ ਦੇ ਉਹ ਚੇਅਰਮੈਨ ਨੇ। ਉਹਨਾਂ ਦੀ ਸੇਵਾ ਲੱਗੀ ਹੋਈ ਹੈ। ਆਪ ਸੰਗਤਾਂ ਦੇ ਨਾਲ ਉਹ ਬਚਨ ਸਾਂਝੇ ਕਰਨਗੇ, ਅਗਲਾ ਪ੍ਰੋਗਰਾਮ ਦੱਸਣਗੇ। ਬੜੇ ਪਿਆਰ ਦੇ ਨਾਲ ਸਰਵਣ ਕਰੋ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਓ ਸਭ ਤੋਂ ਪਹਿਲੇ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਅਸੀਸ ਬਖਸ਼ੋ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਦਿਹਾੜਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਅਕਾਲ ਤਖਤ ਸਾਹਿਬ ਦੇ ਸਿਰਜਣਹਾਰ, ਦਾਤਾ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਅਸੀਂ ਪ੍ਰਕਾਸ਼ ਪੁਰਬ ਇੱਥੇ ਮਨਾ ਰਹੇ ਹਾਂ। ਆਪ ਸਭ ਸੰਗਤਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਭਰ ਕੇ ਗੁਰੂ ਸ਼ਬਦ ਗੁਰੂ ਕੀਰਤਨ ਨਾਲ ਜੁੜ ਕੇ ਆਪਣਾ ਜਨਮ ਸਫਲਾ ਕਰ ਰਹੇ ਹੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ ਮੀਰੀ ਤੇ ਪੀਰੀ ਦੀ ਕਿਰਪਾਨਾ ਧਾਰਨ ਕੀਤੀ ਆ, ਔਰ ਆਪ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਆਜ਼ਾਦ ਕਰਾਇਆ। ਅੱਜ ਅਸੀਂ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਧੰਨਯੋਗ ਆਪ ਜੀ, ਜਿਹੜੇ ਕਿ ਆਪਣੇ ਰੁਝੇਵਿਆਂ 'ਚ ਸਮਾਂ ਕੱਢ ਕੇ ਗੁਰੂ ਦੀ ਗੋਦ 'ਚ ਬੈਠ ਕੇ ਆਪ ਜੀ ਆਪਣਾ ਜਨਮ ਸਫਲਾ ਕਰ ਰਹੇ ਹੋ। ਸੱਚ ਜਾਣਨਾ ਗੁਰੂ ਦੇ ਕੋਲ ਉਹੀ ਆ ਸਕਦਾ ਹੈ ਜਿਹਨੂੰ ਗੁਰੂ ਚਾਹੁੰਦਾ ਹੋਵੇ। ਜੇ ਤੇ ਗੁਰੂ ਟੁੱਟਦਾ ਹੋਵੇ, ਸਾਰੇ ਭਾਗਾਂ ਵਾਲੇ ਹੋ ਕਿ ਜਿਹਨਾਂ ਦੇ ਗੁਰੂ ਆਪ ਜੀ ਟੁੱਟਿਆ ਤੇ ਗੁਰੂ ਨੇ ਆਪ ਜੀ ਨੂੰ ਆਪਣੀ ਗੋਦ 'ਚ ਬੈਠਣ ਦਾ ਮੌਕਾ ਦਿੱਤਾ ਹੈ। ਗੁਰੂ ਮਿਹਰ ਕਰੇ, ਇਹ ਗੁਰੂ ਸਾਡੇ ਸਾਰਿਆਂ ਨੇ ਤਰਸ ਕਰੇ ਤੇ ਗੁਰੂ ਮਿਹਰਾਂ ਦੇ ਘਰ ਵਸੇ ਤੇ ਇਸੇ ਤਰ੍ਹਾਂ ਹੀ ਸਾਨੂੰ ਅਸੀਸਾਂ ਬਖਸ਼ੇ ਦੇਣ। ਆਓ ਜਰਾ ਸਮਾਂ ਨਾ ਲਵਾਂ। ਸਾਡੇ 'ਚ ਮੇਰੇ ਸਤਿਕਾਰਯੋਗ ਪਰਦੇ ਸਾਡੇ ਮਹਾਨ ਕੀਰਤਨੀ ਭਾਈ ਸਾਹਿਬ ਨਿਰਮਲ ਸਿੰਘ ਜੀ ਖਾਲਸਾ ਸਟੇਜ 'ਤੇ ਉਹਨਾਂ ਨੇ ਆਪਣੇ ਸਾਥ ਸਜਾ ਲਏ ਨੇ। 10 ਵਜੇ ਤੱਕ ਉਹਨਾਂ ਨੇ ਸਾਨੂੰ ਗੁਰੂ ਸ਼ਬਦ ਕੀਰਤਨ ਨਾਲ ਜੋੜਨਾ ਹੈ। ਆਓ ਸਾਰੇ ਮਿਲ ਕੇ ਗੁਰੂ ਗੁਰੂ ਕਰਦੇ ਹੋਏ, ਗੁਰੂ ਸ਼ਬਦ ਨਾਲ ਜੁੜਦੇ ਹੋਏ ਗੁਰੂ ਸਾਹਿਬ ਨੂੰ ਵਧਾਈਆਂ ਦਈਏ। ਅਸੀਸਾਂ ਲਈ ਉਹਨਾਂ ਕੋਲੋਂ ਗੁਰੂ ਮਿਹਰ ਕਰੇ ਕਿ ਸਾਡੇ ਜੀਵਨ ਦੇ ਅੰਦਰ ਕਿਸੇ ਕਿਨਕਾ ਗੁਰੂ ਦੇ ਨਾਮ ਦਾ ਸਾਡੇ ਹਿਰਦੇ 'ਚ ਵਸ ਜਾਵੇ, ਕਿ ਸਾਡਾ ਵੀ ਇੱਥੇ ਆਇਆ ਸਫਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ
ਡੰਡੋਤ ਬੰਦਨ ਅਨਕ ਵਾਰ, ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ, ਮਨ ਮੈਂ ਚਿਤਵਾ ਚਿਤਵਾਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਰੋ, ਹਰ ਦੇ ਨਾਨਕ ਕੇ ਨੀਤ, ਤਨ ਤਨ ਸਾਹਿਬ ਸ੍ਰੀ ਗੁਰੂ ਹਰ ਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗ੍ਰੰਥ ਸਾਹਿਬ ਜੀ ਮਹਾਰਾਜ, ਗ੍ਰੰਥ ਸਾਹਿਬ ਜੀ ਮਹਾਰਾਜ, ਤਨ ਤਨ ਹਮਾਰੇ ਪਾਗ, ਤਨ ਤਨ ਹਮਾਰੇ ਭਾਗ, ਤਨ ਤਨ ਹਮਾਰੇ ਭਾਗ, ਕਰ ਆਇਆ ਫਿਰ ਮੇਰਾ, ਕਰ ਆਇਆ ਫਿਰ ਮੇਰਾ, ਤਨ ਤਨ ਹਮਾਰੇ ਭਾਗ, ਤਨ ਤਨ ਹਮਾਰੇ ਭਾਗ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ, ਸਗਲਾ ਬਨ ਹਰਾ, ਸਗਲਾ ਬਨ ਹਰਾ, ਤਨ ਤਨ ਹਮਾਰੇ ਭਾਗ, ਤਨ ਤਨ ਹਮਾਰੇ ਭਾਗ, ਤਨ ਤਨ ਹਮਾਰੇ ਭਾਗ, ਹਰ ਹਰਾ ਸੁਆਮੀ ਸੁਖ
ਪਿਆਰਾ ਸੁਆਮੀ ਸੁਖ ਗਾਮੀ ਆਨੰਦ ਮੰਗਲ ਰਸ ਕਣਾ ਨਵਲ ਨੌਤਨ ਨਾਲਾ ਕਵਨ ਰਸਨਾ ਗੁਣ ਪਣਾ ਨਵਲ ਨੌਤਨ ਨਾਲਾ ਕਵਨ ਰਸਨਾ ਗੁਣ ਪਣਾ ਕਵਨ ਰਸਨਾ ਗੁਣ ਪਣਾ ਕਵਨ ਰਸਨਾ ਗੁਣ ਪਣਾ ਤਨ ਤਨ ਹਮਾਰੇ ਆਗ ਤਨ ਤਨ ਹਮਾਰੇ ਆਗ ਕਰ ਆਇਆ ਬਿਰ ਮੇਰਾ ਕਰ ਆਇਆ ਬਿਰ ਮੇਰਾ ਤਨ ਤਨ ਹਮਾਰੇ ਆਗ ਤਨ ਤਨ ਹਮਾਰੇ ਆਗ ਮੇਰੀ ਸੇਜ ਸੋਹੀ ਦੇਖ ਮੋਹੀ ਸਗਲ ਸਹਸਾ ਦੁਖ ਹਰਾ ਮੇਰੀ ਸੇਜ ਸੋਹੀ ਦੇਖ ਮੋਹੀ ਸਗਲ ਸਹਸਾ ਦੁਖ ਹਰਾ ਨਾਨਕ ਪਈਅਮ ਪੈ ਮੇਰੀ ਆਸ ਪੂਰੀ ਮਿਲੇ ਸੁਆਮੀ ਅਪਰੰ ਪਰਾ ਨਾਨਕ ਪਈਅਮ ਪੈ ਮੇਰੀ ਆਸ ਪੂਰੀ ਮਿਲੇ ਸੁਆਮੀ ਅਪਰੰ ਪਰਾ ਮਿਲੇ ਸੁਆਮੀ ਅਪਰੰ ਪਰਾ ਮਿਲੇ ਸੁਆਮੀ ਅਪਰੰ ਪਰਾ ਨਾਨਕ ਪਈਅਮ ਪੈ ਮੇਰੀ ਆਸ ਪੂਰੀ ਮਿਲੇ ਸੁਆਮੀ ਅਪਰੰਪਰਾ ਪੂਰੀ ਆਸਾ ਜੀ ਮਨਸਾ ਮੇਰੇ ਰਾਮ ਮੋਇ ਨਿਰਗੁਣ ਜੀਓ ਸਭ ਗੁਣ ਤੇਰੇ ਠਾਕੁਰ ਮੇਰੇ ਚਿਤ ਮੁਖ ਤੁਧ ਸਲਾਹੀ ਗੁਣ ਅਵਗਣ ਮੇਰਾ ਕਛ ਨ ਵਿਚਾਰਿਆ ਬਖਸ਼ ਲਿਆ ਖਿਨ ਮਾਹੀ ਨੌ ਨਿਤ ਪਾਈ ਵਜੀ ਵਧਾਈ ਵਾਜੇ ਅਨਹਦ ਤੂਰੇ ਕਹੋ ਨਾਨਕ ਜੀ ਮੈਂ ਵਰ ਕਰ ਪਾਇਆ ਮੇਰੇ ਲਾਥੇ ਸਗਲ ਵਿਸੂਰੇ ਮੇਰੀ ਆਸ ਪੂਰੀ ਸਤ ਧਰਤੀ ਪਈ ਹਰਿ ਆਗਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸਿਰਜੰਤ ਪਏ ਹਰਿ ਆਗਲ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੋ ਜਨਨੀ ਜਿਨੀ ਗੁਰੂ ਜਣਿਆ ਮਾਏ ਤਨ ਤਨ ਸੋ ਜਨਨੀ ਗੁਰਦੇਵ ਮਾਤਾ ਗੁਰਦੇਵ ਪਿਤਾ ਤਨ ਤਨ ਸੋ ਜਨਨੀ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ स्वामी परमेश्वरा
ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਧੰਨ ਧੰਨ ਸੋ ਜਨਨੀ ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸਭ ਰਾਤਾ। ਕਿਰਪਾ ਕਰੀ ਹਮ ਪਰ ਜਗ ਮਾਤਾ, ਧੰਨ ਧੰਨ ਸੋ ਜਨਨੀ ਜਿਨੀ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਧੰਨ ਧੰਨ ਗੁਰੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਆਦ ਗੁਰੇ ਨ ਮੈਂ, ਜੁਗਾਦ ਗੁਰੇ ਨ ਮੈਂ, ਸਤ ਗੁਰੇ ਨ ਮੈਂ, ਸ੍ਰੀ ਗੁਰਦੇਵ ਨ ਮੈਂ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਆਦ ਪੂਰਨ ਮਦ ਪੂਰਨ, ਅੰਤ ਪੂਰਨ ਪਰਮੇਸ਼ਰੈ। ਸਿਮਰੰਤ ਸੰਤ ਸਰਬਤ ਰਮਣੰ, ਨਾਨਕ ਅਗਨਾਸਨ ਜਗ ਈਸਰੈ। ਧੰਨ ਧੰਨ ਗੁਰੂ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਧੰਨ ਧੰਨ ਗੁਰੂ ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ। ਤੂੰ ਠਾਕੁਰ ਉੱਚ ਭਗਵਾਨਾ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਨਾਰਾਇਣ ਨਰ ਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਕਵਨ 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 ਗੁਣ ਕਹੀਐ, ਅੰਤ ਨਾਹੀ ਕਿਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰ। ਬਿਸਮ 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 ਹੀ ਪਈ ਹੈ, ਲਾਲ ਗੁਲਾਲ ਰੰਗਾਰੈ। ਕਉ ਨਾਨਕ ਸੰਤਨ ਰਸ ਆਈ ਹੈ, ਜੋ ਚਾਖ ਗੁੰਗਾ ਮੁਸਕਾਰੈ। ਧੰਨ ਧੰਨ ਗੁਰੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨ ਸਕੈ ਕੋਹੁ ਤੂੰ ਕਦ ਕਾ। ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਪਿਆ ਮਨ ਮਦ ਕਾ। 84 ਲੱਖ ਜੋਨ ਉਪਾਈ, ਰਿਜ਼ਕ ਦਿਆ ਸਭ ਹੂੰ ਕੋ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਆਤਰਿਆ ਜਿਨ ਡਿਠਾ ਤਿਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਤੋਵੈ ਪਾਏ। ਜਨ ਨਾਨਕ ਤੋਵੈ ਪਾਏ। ਨਾਨਕ ਭਇਮ ਕੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਨਾਨਕ ਭਇਮ ਕੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਨਾਨਕ ਭਇਮ ਕੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਮਿਲੇ ਸੁਆਮੀ
ਪਰੰਪਰਾ ਤਨ ਤਨ ਹਮਾਰੇ ਭਾਗ ਤਨ ਤਨ ਹਮਾਰੇ ਭਾਗ ਘਰ ਆਇਆ ਫਿਰ ਮੇਰਾ ਘਰ ਆਇਆ ਫਿਰ ਮੇਰਾ ਤਨ ਤਨ ਹਮਾਰੇ ਭਾਗ ਤਨ ਤਨ ਹਮਾਰੇ ਭਾਗ ਤਨ ਤਨ ਹਮਾਰੇ ਤਨ ਤਨ ਹਮਾਰੇ ਤਨ ਤਨ ਹਮਾਰੇ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਦਸਤਗੀਰ ਹੋਏ ਪੰਜ ਪੀਰ ਹਰ ਗੁਰ ਹਰ ਗੋਬਿੰਦ ਅਤੋਲਾ ਦਸਤਗੀਰ ਹੋਏ ਪੰਜ ਪੀਰ ਹਰ ਗੁਰ ਹਰ ਗੋਬਿੰਦ ਅਤੋਲਾ ਹਰ ਗੁਰ ਹਰ ਗੋਬਿੰਦ ਅਤੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪੰਜ ਪਿਆਲੇ ਅਜ਼ਰ ਜ਼ਰ ਪੰਜ ਪਿਆਲੇ ਅਜ਼ਰ ਜ਼ਰ ਹੋਏ ਮਸਤਾਨ ਸੁਜਾਨ ਵਿਚੋਲਾ ਹੋਏ ਮਸਤਾਨ ਸੁਜਾਨ ਵਿਚੋਲਾ ਹੋਏ ਮਸਤਾਨ ਸੁਜਾਨ ਵਿਚੋਲਾ ਹੋਏ ਮਸਤਾਨ ਸੁਜਾਨ ਵਿਚੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਪਾਤਸ਼ਾਹ
ਵਰਤਾਏ ਕੋਲੋਂ ਕੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਛੇ ਦਰਸ਼ਨ ਛੇ ਪੀੜੀਆਂ ਛੇ ਦਰਸ਼ਨ ਛੇ ਪੀੜੀਆਂ ਇਕਸ ਦਰਸ਼ਨ ਅੰਦਰ ਗੋਲਾ ਇਕਸ ਦਰਸ਼ਨ ਅੰਦਰ ਗੋਲਾ ਇਕਸ ਦਰਸ਼ਨ ਅੰਦਰ ਗੋਲਾ ਇਕਸ ਦਰਸ਼ਨ ਅੰਦਰ ਗੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਜਤੀ ਸਤੀ ਸੰਤੋਖਿਆ ਜਤੀ ਸਤੀ ਸੰਤੋਖਿਆ ਸਿੱਧਨਾਥ ਅਵਤਾਰ ਵਿਰੋਲਾ ਸਿੱਧਨਾਥ ਅਵਤਾਰ ਵਿਰੋਲਾ ਸਿੱਧਨਾਥ ਅਵਤਾਰ ਵਿਰੋਲਾ ਸਿੱਧਨਾਥ ਅਵਤਾਰ ਵਿਰੋਲਾ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਗਿਆਰਾਂ ਰੁਦਰ ਸਮੁੰਦਰ ਵਿੱਚ ਗਿਆਰਾਂ ਰੁਦਰ ਸਮੁੰਦਰ ਵਿੱਚ ਮਰ ਜੀਵੇ ਤਿਸ ਰਤਨ ਅਮੋਲਾ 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 ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ
ਬਾਰ੍ਹੇ ਸੋਲ੍ਹੇ ਮੇਲ ਕਰ, ਬਾਰ੍ਹੇ ਸੋਲ੍ਹੇ ਮੇਲ ਕਰ, ਵੀਹ ਇੱਕੀ ਚੜਾਓ ਹਿੰਡੋਲਾ, ਵੀਹ ਇੱਕੀ ਚੜਾਓ ਹਿੰਡੋਲਾ। ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ। ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ। ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ। ਦਸਤਗੀਰ ਹੋਏ ਪੰਜ ਪੀਰ, ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਟੋਲਾ, ਹਰ ਗੁਰ ਹਰ ਗੋਬਿੰਦ ਅਟੋਲਾ। ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਟੋਲਾ, ਪਾਤਸ਼ਾਹ ਪਾਤਸ਼ਾਹ ਅਟੋਲਾ, ਪਾਤਸ਼ਾਹ ਪਾਤਸ਼ਾਹ ਅਟੋਲਾ, ਪਾਤਸ਼ਾਹ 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 ਅਟੋਲਾ। ਜੁਗ ਜੁਗ ਸਤ ਗੁਰ ਤਰੇ ਅਵਤਾਰੀ, ਜੁਗ ਜੁਗ ਸਤ ਗੁਰ ਤਰੇ ਅਵਤਾਰ, ਜੁਗ ਜੁਗ ਸਤ ਗੁਰ ਤਰੇ ਅਵਤਾਰੀ, ਜੁਗ ਜੁਗ ਸਤ ਗੁਰ ਤਰੇ ਅਵਤਾਰੀ, ਜੁਗ ਜੁਗ ਸਤ ਗੁਰ ਤਰੇ ਅਵਤਾਰੀ, ਜੁਗ ਜੁਗ ਸਤ ਗੁਰ ਤਰੇ ਅਵਤਾਰੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਅਰਜਨ ਕਾਇਆ ਪਲਟ ਕੇ ਮੂਰਤ
ਹਰ ਗੋਬਿੰਦ ਸਵਾਰੀ ਮੂਰਤ ਹਰ ਗੋਬਿੰਦ ਸਵਾਰੀ ਮੂਰਤ ਹਰ ਗੋਬਿੰਦ ਸਵਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ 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 ਚੱਲੀ ਪੀੜੀ ਸੋਡੀਆਂ ਰੂਪ ਦਿਖਾਵਨ ਵਾਰੋ ਵਾਰੀ ਚੱਲੀ ਪੀੜੀ ਸੋਡੀਆਂ ਰੂਪ ਦਿਖਾਵਨ ਵਾਰੋ ਵਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰ ਉਪਕਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰ ਉਪਕਾਰੀ ਵੱਡ ਜੋਦਾ ਵੱਡ ਜੋਦਾ ਬਹੁ ਪਰਉਪਕਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ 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 ਪੁੱਛਨ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ ਕਲ ਜੁਗ ਪੀੜੀ ਸੋਡੀਆਂ ਨੇ ਚਲਨੀ ਉਸਾਰ ਖਲਾਰੀ ਕਲ ਜੁਗ ਸੋਡੀਆਂ ਨੇ ਚਲਨੀ ਉਸਾਰ ਖਲਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ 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 ਜੁਗ ਜੁਗ ਸਤਿਗੁਰ
ਧਰੇ ਅਵਤਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ ਜੁਗ ਜੁਗ ਸਤਿਗੁਰ ਧਰੇ ਮੂਰਤ ਹਰ ਗੋਬਿੰਦ ਸਵਾਰੀ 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 ਜੁਗ ਜੁਗ ਸਤਿਗੁਰ ਧਰੇ ਅਵਤਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ ਜੁਗ ਜੁਗ ਸਤਿਗੁਰ ਜੁਗ ਜੁਗ ਸਤਿਗੁਰ ਜੁਗ ਜੁਗ ਸਤਿਗੁਰ ਧਰੇ ਅਵਤਾਰੀ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ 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 ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਗੁਰ ਕਾ ਸਿੱਖ ਵੱਡ ਭਾਗੀ ਹੈ ਗੁਰ ਕਾ ਸਿੱਖ ਵੱਡ ਭਾਗੀ ਹੈ ਗੁਰ ਕਾ ਸਿੱਖ ਵੱਡ ਭਾਗੀ ਹੈ ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੀ ਬਰਕਤ ਪਾਰ ਸਤਿਗੁਰ ਸਿੱਖ ਕੀ ਬਰਕਤ ਪਾਰ ਸੇਵਕ ਕੋ ਗੁਰ ਸਦਾ ਦਿਆਲ ਸੇਵਕ ਕੋ ਗੁਰ ਸਦਾ ਦਿਆਲ ਸਿੱਖ ਕੀ ਗੁਰ ਦੁਰਮਤ ਮਲ ਹਿਰੇ ਸਿੱਖ ਕੀ ਗੁਰ ਦੁਰਮਤ ਮਲ ਹਿਰੇ ਗੁਰ ਬਚਨੀ ਹਰ ਨਾਮ ਚਿਰੇ ਗੁਰ ਬਚਨੀ ਹਰ ਨਾਮ ਚਿਰੇ ਸਤਿਗੁਰ ਸਿੱਖ ਕੇ ਬੰਧਨ ਲੋਟੇ ਸਤਿਗੁਰ ਸਿੱਖ ਕੇ ਬੰਧਨ ਲੋਟੇ ਗੁਰ ਕਾ ਸਿੱਖ ਵਿਕਾਰ ਤੇ ਹੋਟੇ ਗੁਰ ਕਾ ਸਿੱਖ ਵਿਕਾਰ ਤੇ ਹੋਟੇ ਸਤਿਗੁਰ ਸਿੱਖ ਕਾ ਹਲਤ ਪਲਕ ਸਵਾਰੇ ਸਤਿਗੁਰ ਸਿੱਖ ਕਾ ਹਲਤ ਪਲਕ ਸਵਾਰੇ ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ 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 ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਸਤਿਗੁਰ ਸਿੱਖ ਕੋ ਨਾਮ ਤਨ ਦੇ ਧੰਨ
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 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 ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਾਮ ਧੰਨ ਦੇ, ਨਾਮ ਧੰਨ ਦੇ, ਨਾਮ ਧੰਨ ਦੇ, ਨਾਮ ਧੰਨ ਦੇ, ਸਤਿਗੁਰੂ ਸਿੱਖ ਕੋ ਨਾਮ ਧੰਨ ਦੇ, ਸਤਿਗੁਰੂ ਸਿੱਖ ਕੋ ਨਾਮ ਧੰਨ ਦੇ, ਸਤਿਗੁਰੂ ਸਿੱਖ ਕੋ, ਸਤਿਗੁਰੂ ਸਿੱਖ ਕੋ, ਸਤਿਗੁਰੂ ਸਿੱਖ ਕੋ ਨਾਮ ਧੰਨ ਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਆਗਮਨ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪੂਰੇ ਸੰਸਾਰ ਦੇ ਵਿੱਚ ਮਹਾਰਾਜ ਜੀ ਨੇ ਇਹ ਵਡਮੁੱਲਾ ਵਡਭਾਗਾ ਸਮਾਂ ਸਾਨੂੰ ਬਖਸ਼ਿਆ। ਜਿਹੜੀਆਂ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਅੱਜ ਮਹਾਰਾਜ ਜੀ ਦੀ ਬਾਣੀ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ, ਸਭਨਾਂ ਨੂੰ ਕੋਟਾਨ ਕੋਟ ਸ਼ੁਕਰ। ਮੇਰੇ ਵੀਰ ਜਤਿੰਦਰਪਾਲ ਸਿੰਘ ਜੀ ਗੋਲਟੀ ਵੀਰ ਜੀ, ਸਾਬਕਾ ਚੇਅਰਮੈਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਬਕਾ ਗ੍ਰੰਥੀ ਵੀਰ ਜੀ ਭੁਪਿੰਦਰ ਸਿੰਘ ਜੀ ਗੁਰਦੁਆਰਾ ਬੰਗਲਾ ਸਾਹਿਬ ਵਿਸ਼ੇਸ਼ ਕਰਕੇ ਗੁਰੂ ਚਰਨਾਂ ਵਿੱਚ ਪਹੁੰਚੇ ਹਨ, ਔਰ ਜਤਿੰਦਰਪਾਲ ਸਿੰਘ ਵੀਰ ਜੀ ਸਟੇਜ ਦੀ ਸੇਵਾ ਸੰਭਾਲ ਰਹੇ ਨੇ। ਉਹਨਾਂ ਨੇ ਆਪ ਜੀ ਦੇ ਨਾਲ ਗੁਰੂ ਦੀਆਂ ਵਿਚਾਰਾਂ ਦੀ ਸਾਂਝ ਵੀ ਪਾਉਣੀ ਹੈ। ਆਪ ਜੀ ਨੇ ਨਿਰੰਤਰ ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦਿਆਂ ਹੋਇਆਂ, ਜਿਹੜਾ ਸਾਡਾ ਆਪਣਾ ਇਹ ਤਰੀਕਾ ਹੈ ਗੁਰੂ ਦੀ ਸਿਫਤਾਂ ਕਰਦਿਆਂ ਹੋਇਆਂ ਗੁਰੂ ਦਾ ਦਿਨ ਮਨਾਉਣ ਵਾਲਾ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਣ ਨਾਲ ਸਾਨੂੰ ਪ੍ਰਾਪਤ ਹੋਇਆ। ਕਿਸੇ ਪ੍ਰਕਾਰ ਦੀ ਵੀ ਭੁੱਲ ਚੁੱਕ ਵਾਸਤੇ ਦਾਸ ਖਿਮਨ ਦੇ ਜਾਚਕ ਨੇ। ਪਿਆਰ ਅਦਬ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਸ਼ਬਦ ਗੁਰੂ ਕੀਰਤਨ ਨਾਲ ਸਾਨੂੰ ਜੋੜ ਰਹੇ ਸਨ। ਸਤਿਕਾਰਯੋਗ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ, ਹਜੂਰੀ ਰਾਗੀ ਜੱਥਾ ਗੁਰਦੁਆਰਾ ਸੀਗਨ ਸਾਹਿਬ। ਨਾਮ ਧੰਨ ਦੇ, ਸਤਿਗੁਰੂ ਸਿੱਖੋ ਨਾਮ ਧੰਨ ਦੇ। ਜਦੋਂ ਅਸੀਂ ਗੁਰੂ ਦੀ ਗੋਦ 'ਚ ਆਉਂਦੇ ਹਾਂ, ਸਾਡੀ ਅਰਦਾਸਾਂ ਜਿੱਥੇ ਦੁਨਿਆਵੀ ਹੁੰਦੀਆਂ ਨੇ, ਇਹ ਵੀ ਬੇਨਤੀ ਜੋੜੋ ਨਾਲ ਉਹਦੀ ਅਰਦਾਸ ਦੇ ਅੰਦਰ, ਸਤਿਗੁਰੂ ਸਾਨੂੰ ਨਾਮ ਦਾ ਧਨ ਵੀ ਦੇ। ਜਿੱਥੇ ਦੁਨਿਆਵੀ ਧਨ ਦੀ ਲੋੜ ਹੈ, ਉਸੇ ਨਾਲ ਜੇ ਉਸ ਨਾਮ ਦਾ ਧਨ ਸਾਨੂੰ ਮਿਲ ਜਾਵੇ, ਕਹਿੰਦੇ ਜੇ ਅਸੀਂ ਗੁਰੂ ਨੂੰ ਇੱਕ ਵਾਰੀ ਮੰਗ ਲਈਏ, ਸ਼ਾਇਦ ਦਾਤਾ ਗੁਰੂ ਦੇ ਨਾਲ ਦਾਤਾਂ ਆਪੇ ਚਲੀ ਆਉਂਦੀਆਂ ਹਨ। ਦਾਤਾਰ ਨੂੰ ਮੰਗ ਲਈਏ, ਜੇ ਦਾਤਾ ਤੱਕ ਰਹਾਂਗੇ ਤਾਂ ਦਾਤਾ ਤੱਕ ਸੀਮਿਤ ਰਹਿ ਜਾਵਾਂਗੇ। ਜੇ ਅਸੀਂ ਦਾਤਾਰ ਨੂੰ ਮੰਗ ਲਾਂਗੇ, ਫਿਰ ਦਾਤਾ ਮੰਗਣ ਦੀ ਲੋੜ ਨਹੀਂ ਪੈਣੀ। ਸੋ ਸਾਧ ਸੰਗਤ, ਅੱਜ ਅਸੀਂ ਮੀਰੀ ਪੀਰ ਦੇ ਮਾਲਕ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪੰਜ ਪਿਆਰੇ, ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਚਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋੜੀਆ ਰੂਪ ਦਿਖਾਵਨ ਵਾਰੋ ਵਾਰੀ। ਅੱਜ ਅਸੀਂ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਕੋਟਾਨ ਕੋਟ ਧੰਨਵਾਦ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਗੁਰੂ ਸ਼ਬਦ ਨਾਲ ਸਾਨੂੰ ਸਾਰਿਆਂ ਜੋੜਿਆ ਹੈ। ਹੁਣ ਸਮੇਂ ਅਨੁਸਾਰ ਸਾਡੇ 'ਚ ਭਾਈ ਸਤਵਿੰਦਰ ਸਿੰਘ ਜੀ ਸਰਤਾਜ ਹਜੂਰੀ ਰਾਗ ਜੱਥਾ ਗੁਰਦੁਆਰਾ ਸੀਗਨ ਸਾਹਿਬ, ਉਹਨਾਂ ਨੇ 1 ਘੰਟੇ ਵਾਸਤੇ ਹਾਜ਼ਰੀ ਲਗਾਉਣੀ ਹੈ। ਗੁਰੂ ਮਿਹਰ ਕਰੇ, ਅੱਜ ਅਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਜਿੱਥੇ ਅਸੀਂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹਾਂ, ਸਾਡੇ ਸਾਰਿਆਂ ਦੇ ਮਨ 'ਚ ਚਾਹ ਹੈ ਕਿ ਅਸੀਂ 6ਵੇਂ ਮਾਲਕ ਨੂੰ, ਗੁਰੂ ਨਾਨਕ ਸਾਹਿਬ ਦੇ ਜੋਤ ਨੂੰ ਨਖਮਸਤਕ ਹੋਈ, ਉਹਨਾਂ ਨੂੰ ਵਧਾਈਆਂ ਦਈਏ।
ਪਰ ਸੱਚ ਜਾਣਾ ਕਹਿੰਦੇ ਗੁਰੂ ਕਦੋਂ ਤੋਂ ਉੱਠ ਰਵੇ, ਗੋਬਿੰਦ ਪਿਆਰ ਦਾ ਭੁੱਖਾ ਹੈ। ਗੁਰੂ ਨਾਨਕ ਨੂੰ ਪਿਆਰ ਚਾਹੀਦਾ ਹੈ, ਦਾਤਾਂ ਤੇ ਉਹਦੀ ਪੈਰ ਦੇ ਚੁਲਦੀਆਂ ਨੇ। ਤੇ ਕਿਉਂ ਨਾ ਅਸੀਂ ਇਸ ਗੁਰੂ ਨਾਨਕ ਨੂੰ ਰਜ਼ਾਨ ਵਾਸਤੇ ਕੋਸ਼ਿਸ਼ ਕਰੀਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਜ਼ਾਨ ਦਾ ਤਰੀਕਾ ਤੇ ਇਹ ਹੈ ਕਿ ਅਸੀਂ ਗੁਰੂ ਸ਼ਬਦ ਨਾਲ ਜੁੜੀਏ, ਆਪਣੇ ਨੇਮ ਵਿੱਚ ਵਾਧਾ ਕਰੀਏ। ਗੁਰੂ ਮਿਹਰ ਕਰੇ ਕਿਤੇ ਗੁਰੂ ਨਾਨਕ ਟੁੱਟ ਕੇ ਸਾਨੂੰ ਵੀ ਇਸ ਨੇਮ ਦੀ ਦਾਤ ਬਖਸ਼ ਦੇਵੇ। ਸੱਚ ਜਾਣਨਾ ਨੇਮ ਦੇ ਸਦਕੇ ਬਹੁਤ ਕੁਝ ਮਿਲਦਾ ਹੈ। ਜਿਨ੍ਹਾਂ ਦਾ ਨੇਮ ਹੈ, ਜਿਨ੍ਹਾਂ ਦੇ ਮਨ ਚਾਹ ਹੈ ਕਿ ਸਵੇਰੇ ਆਪ ਜੀ ਅੰਮ੍ਰਿਤ ਵੇਲੇ ਇੱਥੇ ਪਹੁੰਚੇ ਹੋ, ਆ ਕੇ ਗੁਰੂ ਕੋਲ ਬਹਿ ਕੇ ਗੁਰੂ ਗੁਰੂ ਕਰਕੇ ਗੁਰੂ ਸ਼ਬਦ ਸੁਣ ਕੇ ਆਪਣਾ ਜੀਵਨ ਸਫਲ ਕਰ ਰਹੇ ਹੋ, ਸਾਰੇ ਧੰਤਾਂ ਦੇ ਯੋਗ ਹੋ। ਸੱਚ ਜਾਣੋ ਤੇ ਵਡਭਾਗਿਓ ਕਿ ਆਪ ਜੀ ਇੱਥੇ ਪਹੁੰਚ ਕੇ ਗੁਰੂ ਸ਼ਬਦ ਨਾਲ ਜੁੜ ਰਹੇ ਹੋ। ਇੱਕ ਨਾ ਐਸੇ ਵੀ ਹੋਣਗੇ ਸਾਡੇ ਵਰਗੇ ਸੁੱਤੇ ਪਏ ਹੋਣਗੇ, ਇੱਕ ਐਸੇ ਗੁਰੂ ਦੇ ਪਿਆਰੇ ਲਾਡਲੇ ਹੋ ਜਿਹੜੇ ਗੁਰੂ ਦੀ ਗੋਦ 'ਚ ਬੈਠ ਕੇ ਗੁਰੂ ਸ਼ਬਦ ਨਾਲ ਜੁੜਦੇ ਹੋ। ਸੋ ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ ਮੀਰੀ ਪੀਰੀ ਦੇ ਸਿਧਾਂਤ, ਮੀਰੀ ਪੀਰੀ ਦੀ ਕਿਰਪਾ ਨਾਲ ਧਾਰਨ ਕੀਤੀਆਂ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਉਹ ਅਕਾਲ ਤਖਤ ਸਾਹਿਬ ਜਿੱਥੇ ਅਸੀਂ ਨਤਮਸਤਕ ਹੁੰਦੇ ਹਾਂ ਅਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਲੈਂਦੇ ਹਾਂ, ਜਿੱਥੇ ਉਹਨਾਂ ਨੇ ਰਾਜ ਅਤੇ ਧਰਮ ਦੇ ਰਾਜ ਦੀ ਦੋਨਾਂ ਸਾਂਝ ਕੀਤੀ। ਸੱਚ ਜਾਣੋ, ਸਾਹਮਣੇ ਅਕਾਲ ਤਖਤ ਸਾਹਿਬ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹੈ, ਉੱਥੇ ਹੀ ਅਕਾਲ ਤਖਤ ਸਾਹਿਬ ਤੋਂ ਸਾਡੇ ਲਈ ਸਾਡੇ ਜੋ ਸਿਧਾਂਤ, ਜੋ ਸਾਡੇ ਰੂਲ ਹਨ, ਉਹ ਸਾਰੇ ਬੰਦੇ ਹਨ। ਜਿਸ ਤਰ੍ਹਾਂ ਕਿ ਸੁਪਰੀਮ ਕੋਰਟ ਸਾਡੀ ਸੁਪਰੀਮ ਪਾਵਰ ਹੈ ਅਕਾਲ ਤਖਤ ਸਾਹਿਬ। ਸਾਡਾ ਫਰਜ਼ ਬਣਦਾ ਹੈ ਅਕਾਲ ਤਖਤ ਸਾਹਿਬ ਨੂੰ ਮੰਨੀਏ, ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਲੈ ਕੇ ਨਤਮਸਤਕ ਹੋ ਕੇ ਆਪਣੇ ਜੀਵਨ, ਆਪਣੇ ਸਿਧਾਂਤਾਂ ਦੇ ਚੱਲਣ ਦੀ ਅਸੀਂ ਕੋਸ਼ਿਸ਼ ਕਰੀਏ। ਆਓ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਸਰਤਾਜ ਜਿਨ੍ਹਾਂ ਨੇ ਆਪਣੇ ਸਾਥ ਸਜਾ ਲਏ ਹਨ, ਉਹਨਾਂ ਕੋਲੋਂ 1 ਘੰਟੇ ਵਾਸਤੇ 11 ਵਜੇ ਤੱਕ ਕੀਰਤਨ ਜੁੜੀਏ। ਉਹਦੇ ਬਾਅਦ ਸਾਡੇ ਕੋਲ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜੂਰੀ ਰਾਗੀ ਜਥਾ ਸ਼੍ਰੀ ਦਰਬਾਰ ਸਾਹਿਬ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਗੁਰੂ ਮਿਹਰ ਕਰੇ ਕਿਨਕਾ ਇੱਕ ਜੀ ਵਸਾਵੇ ਤਾਂ ਕਿ ਮਹਿਮਾ ਗਨੀ ਜਾਵੇ। ਮਿਹਰ ਕਰੋ ਕਿਨਕਾ ਗੁਰੂ ਸ਼ਬਦ ਦਾ ਸਾਡੇ ਹਿਰਦੇ 'ਚ ਵਸ ਜਾਵੇ, ਸਾਡਾ ਵੀ ਗੁਰੂ ਨਾਲ ਪਿਆਰ ਪ੍ਰੇਮ ਪੈ ਜਾਵੇ, ਤਾਂ ਹੀ ਸਾਡਾ ਇਸ ਜੀਵਨ 'ਚ ਇਸ ਮਾਰਲੋਕ ਵਿੱਚ ਆਇਆ ਸਫਲ ਹੈ। ਆਓ ਗੁਰੂ ਸ਼ਬਦ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨ ਧਨ ਹਮਾਰੇ ਭਾਗ ਘਰ ਆਇਆ ਫਿਰ ਮੇਰਾ ਸੋਹੇ ਬੰਕ ਦੁਆ सोहे बंक द्वार सगला
ਬਨ ਹਰਾ ਸੋਹੇ ਬੰਕ ਦੁਆਰ ਸਗਲਾ ਬਨ ਹਰਾ ਸਗਲਾ ਬਨ ਹਰਾ ਨਿਮਾਣਿਓ ਕੇ ਮਾਨ ਗੁਰੂ ਨਿਤਾਣਿਓ ਕੇ ਤਾਣ ਨਿਓਟਿਓ ਕੀ ਓਟ ਗੁਰੂ ਨਿਆਸਰਿਓ ਕੇ ਆਸਰਾ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਰ ਗਰੀਬ ਨਿਵਾਰ ਗਰੀਬ ਨਿਵਾਰ ਜੈਸਾ ਸਤ ਗੁਰ ਸੁਣੀਦਾ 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 ਤੈ ਸੋਹੀ ਮੈਂ ਤੈ ਸੋਹੀ ਮੈਂ ਡੀਠ ਜੈਸਾ ਸਤ ਗੁਰ ਸੁਣੀਦਾ ਜੈਸਾ ਸਤ ਗੁਰ ਸੁਣੀਦਾ ਤੈ ਸੋਹੀ ਮੈਂ ਡੀਠ ਤੈ ਸੋਹੀ ਮੈਂ ਡੀਠ ਜੈਸਾ ਸਤ ਗੁਰ ਸੁਣੀਦਾ ਜੈਸਾ ਸਤ ਗੁਰ ਸੁਣੀਦਾ ਵਿਛੜਿਆ ਮੇਲੇ ਪ੍ਰਭੂ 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 ਹਰ ਦਰਦ ਕਾ ਬਸੀਠ ਹਰ ਦਰਦ ਕਾ ਬਸੀਠ ਜੈਸਾ ਸਤ ਗੁਰ ਸੁਣੀਦਾ ਜੈਸਾ ਸਤ ਗੁਰ ਸੁਣੀਦਾ ਹਰ ਨਾਮ ਮੰਤਰ ਦ੍ਰਿੜਾ
ਹਰ ਨਾਮੋ ਮੰਤਰ ਦ੍ਰਿੜਾਇਦਾ, ਹਰ ਨਾਮੋ ਮੰਤਰ ਦ੍ਰਿੜਾਇਦਾ, ਕੱਟੇ ਹੋ ਮੈਂ ਰੋਗ, ਕੱਟੇ ਹੋ ਮੈਂ ਰੋਗ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈ ਸੋਈ ਮੈਂ ਡੀਠ, ਤੈ ਸੋਹੀ ਮੈਂ ਡੀਠ, ਤੈ ਸੋਹੀ ਮੈਂ ਡੀਠ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਤਿਨਾ ਮਿਲਾਇਆ, ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਤੁਰੇ ਪਿਆ ਸੰਜੋਗ, ਜਿਨਾ ਤੁਰੇ ਪਿਆ ਸੰਜੋਗ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ, ਤੈ ਸੋਹੀ ਮੈਂ ਡੀਠ, ਤੈ ਸੋਹੀ ਮੈਂ ਡੀਠ, ਤੈ ਸੋਹੀ ਮੈਂ ਡੀਠ, ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ, ਜੈਸਾ ਸਤਿਗੁਰ, ਜੈਸਾ ਸਤਿਗੁਰ ਸੁਣੀਦਾ, ਤੈ ਸੋਹੀ ਮੈਂ ਡੀਠ।
ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਸੇ ਜੰਤ ਪਏ ਹਰਿਆਵਲੀ। ਸੇ ਜੰਤ ਪਏ ਹਰਿਆਵਲੀ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਧੰਨ ਧੰਨ ਪਿਤਾ ਧੰਨ ਧੰਨ ਕੁਲ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਪਿਤਾ ਧੰਨ ਧੰਨ ਕੁਲ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ। ਸਾ ਧਰਤੀ ਪਈ ਹਰਿਆਵਲੀ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ। ਆਪ ਤਰਿਆ ਜਿਨ ਡਿਠਾ ਤਿਨਾ ਲੈ
ਧਨ ਧਨ ਗੁਰੂ ਜਿਨ ਨਾਮ ਆਰਾਧਿਆ ਆਪ ਤਰਿਆ ਜਿਨ ਡਿਠਾ ਤਿਨਾ ਲੈ ਛਡਾਏ। ਆਪ ਤਰਿਆ ਜਿਨ ਡਿਠਾ ਤਿਨਾ ਲੈ ਛਡਾਏ। ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ ਜਿੱਥੈ ਮੇਰਾ ਸਤਿਗੁਰ ਬੈਠਾ ਜਿੱਥੈ ਮੇਰਾ ਸਤਿਗੁਰ ਬੈਠਾ ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ। ਹਰ ਸਤਿਗੁਰ ਮੇਲੋ ਦਇਆ ਕਰ ਜਨ ਨਾਨਕ ਧੋਵੈ ਪਾਏ। ਹਰ ਸਤਿਗੁਰ ਮੇਲੋ ਦਇਆ ਕਰ ਜਨ ਨਾਨਕ ਧੋਵੈ ਪਾਏ। ਜਨ ਨਾਨਕ ਧੋਵੈ ਪਾਏ। ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ ਜਿੱਥੈ ਮੇਰਾ ਸਤਿਗੁਰ ਬੈਠਾ ਜਿੱਥੈ ਮੇਰਾ ਸਤਿਗੁਰ ਬੈਠਾ ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ ਸੇ ਜਲਤ ਪਏ ਹਰ ਆਵਲੀ ਸੇ ਜਲਤ ਪਏ ਹਰ ਆਵਲੀ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ ਸਾ ਧਰਤੀ ਪਈ ਹਰ ਆਵਲੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬੋਹ ਪਰ ਉਪਕਾਰੀ ਦਲ ਭੰਜਨ ਗੁਰ ਸੂਰਮਾ
ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਵੱਡ ਜੋਦਾ ਬਹੁ ਪਰਉਪਕਾਰੀ। ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਪੰਜ ਪਿਆਲੇ ਪੰਜ ਪੀਰ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਮੂਰਤ ਹਰ ਗੋਬਿੰਦ ਸਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਚੱਲੀ ਪੀੜੀ ਸੋਢੀਆਂ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ
दाबो परोपकारी। ਪੁੱਛਨ ਸਿੱਖ ਅਰਦਾਸ ਕਰ, ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ, ਛੇ ਮਹਿਲਾ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ, ਅਗਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੁਣੋ ਸੰਸਾਰੀ। ਬੋਲੇ ਮੁਖ ਤੇ ਸੁਣੋ ਸੰਸਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਵਡ ਜੋ ਦਾਬੋ ਪਰਉਪਕਾਰੀ। ਵਡ ਜੋ ਦਾਬੋ ਪਰਉਪਕਾਰੀ। ਵਡ ਜੋ ਦਾਬੋ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਚੱਲੀ ਪੀੜੀ ਸੋਢੀਆਂ, ਕਲ ਯੁਗ ਪੀੜੀ ਸੋਢੀਆਂ, ਕਲ ਯੁਗ ਪੀੜੀ ਸੋਢੀਆਂ। ਨੇਹ ਚਲਨੀਵ ਉਸਾਰ ਕਲਾਰੀ। ਨੇਹ ਚਲਨੀਵ ਉਸਾਰ ਕਲਾਰੀ। ਜੁਗ ਜੁਗ ਸਤ ਗੁਰ ਧਰੇ ਅਵਤਾਰੀ। ਜੁਗ ਜੁਗ ਸਤ ਗੁਰ ਧਰੇ ਅਵਤਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋ ਦਾਬੋ ਪਰਉਪਕਾਰੀ। ਵਡ ਜੋ ਦਾਬੋ ਪਰਉਪਕਾਰੀ। ਜੋ ਦਾਬੋ ਪਰਉਪਕਾਰੀ।
ਵੱਡ ਜੋਤਾ ਬੋਹ ਪਰ ਉਪਕਾਰੀ ਤਲ ਭੰਜਨ ਗੁਰ ਸੂਰਮਾ ਵੱਡ ਜੋਤਾ ਬੋਹ ਪਰ ਉਪਕਾਰੀ ਤਲ ਭੰਜਨ ਗੁਰ ਸੂਰਮਾ ਵੱਡ ਜੋਤਾ ਬੋਹ ਪਰ ਉਪਕਾਰੀ ਵੱਡ ਜੋਤਾ ਬੋਹ ਪਰ ਉਪਕਾਰੀ ਵੱਡ ਜੋਤਾ ਬੋਹ ਪਰ ਉਪਕਾਰੀ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਸੁਰਤ ਨਾ ਸਿਧ ਗੁਰੂ ਬਿਨ ਮੁਕਤ ਨਾ ਪਾਵੇ ਗੁਰ ਬਿਨ ਸੁਰਤ ਨਾ ਸਿਧ ਗੁਰੂ ਬਿਨ ਮੁਕਤ ਨਾ ਪਾਵੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਕਰ ਸੱਚ ਵਿਚਾਰ ਗੁਰ ਕਰ ਸੱਚ ਵਿਚਾਰ ਗੁਰੂ ਕਰ ਰੇ ਮਨ ਮੇਰੇ ਗੁਰੂ ਕਰ ਰੇ ਮਨ ਮੇਰੇ ਗੁਰ ਕਰ ਸ਼ਬਦ ਸਪੁਨ ਗੁਰ ਕਰ ਸ਼ਬਦ ਸਪੁਨ ਅਘਨ ਕਟੈ ਸਭ ਤੇਰੇ ਅਘਨ ਕਟੈ ਸਭ ਤੇਰੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ ਗੁਰ ਨੈਣ ਬੈਣ ਗੁਰ ਗੁਰ ਕਰੋ ਗੁਰ ਨੈਣ ਬੈਣ ਗੁਰ ਗੁਰ ਕਰੋ ਗੁਰੂ ਸਤ ਕਵ ਨਲ ਕਹਿ ਗੁਰੂ ਸਤ ਕਵ ਨਲ ਕਹਿ ਜਿਨ ਗੁਰੂ ਨਾ ਦੇਖਿਓ ਨਹਿ ਕੀਓ
ਨਾ ਦੇਖਿਓ ਮਹਿਕਿਓ ਤੇ ਅਕਿਅਤ ਸੰਸਾਰ ਮੈਂ, ਤੇ ਅਕਿਅਤ ਸੰਸਾਰ ਮੈਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਸੂਰਤ ਨਾ ਸਿਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰ ਬਿਨ ਸੂਰਤ ਨਾ ਸਿਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਦਸਤਗੀਰ ਹੋਏ ਪੰਜ ਪੀਰ, ਦਸਤਗੀਰ ਹੋਏ ਪੰਜ ਪੀਰ। ਹਰ ਗੁਰ ਹਰ ਗੋਬਿੰਦ ਅਤੁਲਾ, ਹਰ ਗੁਰ ਹਰ ਗੋਬਿੰਦ ਅਤੁਲਾ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ। ਪੰਜ ਪਿਆਰੇ ਅਜਰ ਜਰ, ਪੰਜ ਪਿਆਰੇ ਅਜਰ ਜਰ। ਹੋਏ ਮਸਤਾਨ ਸੁਜਾਨ ਵਿਚੋਲਾ,
ਹੋਏ ਮਸਤਾਨ ਸੁਜਾਨ ਵਿਚੋਲਾ ਤੁਰਿਆ ਛੜ ਜਿਨ ਪਰਮ ਤਤ ਤੁਰਿਆ ਛੜ ਜਿਨ ਪਰਮ ਤਤ ਛੇ ਵਰਤਾਰੇ ਕੋਲੋਂ ਕੋਲਾ ਛੇ ਵਰਤਾਰੇ ਕੋਲੋਂ ਕੋਲਾ ਦੀਨ ਦੁਨੀਆ ਪਾਤਸ਼ਾਹ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਦੀਨ ਦੁਨੀਆ ਪਾਤਸ਼ਾਹ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਛੇ ਦਰਸ਼ਨ ਛੇ ਪੀੜੀਆਂ ਛੇ ਦਰਸ਼ਨ ਛੇ ਪੀੜੀਆਂ ਇਕਸ ਦਰਸ਼ਨ ਅੰਤਰ ਭੋਲਾ ਇਕਸ ਦਰਸ਼ਨ ਅੰਤਰ ਭੋਲਾ ਜਤੀ ਸਖੀ ਸੰਤੋਖਿਆ ਜਤੀ ਸਖੀ ਸੰਤੋਖਿਆ ਸਿੱਧਨਾਥ ਅਵਤਾਰ ਵਿਰੋਲਾ ਸਿੱਧਨਾਥ ਅਵਤਾਰ ਵਿਰੋਲਾ ਦੀਨ ਦੁਨੀਆ ਪਾਤਸ਼ਾਹ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ ਗਿਆਰੇ ਰੁਦਰ ਸਮੁੰਦਰ ਵਿੱਚ ਗਿਆਰੇ ਰੁਦਰ ਸਮੁੰਦਰ ਵਿੱਚ ਮਰ ਜੀਵੇ ਇਸ ਰਤਨ ਅਮੋਲਾ ਮਰ ਜੀਵੇ ਤਿਸ ਰਤਨ ਅਮੋਲਾ ਬਾਰੈ ਸੋਨਾ ਮੇਲ ਕਰ
ਬਾਰੇ ਸੋਲਾ ਮੇਲ ਕਰ ਵੀ ਇੱਕੀ ਚੜਾਉ ਹਿੰਡੋਲਾ ਵੀ ਇੱਕੀ ਚੜਾਉ ਹਿੰਡੋਲਾ ਅੰਤਰ ਜਾਮੀ ਬਾਲਾ ਭੋਲਾ ਅੰਤਰ ਜਾਮੀ ਬਾਲਾ ਭੋਲਾ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਪਾਤਸ਼ਾਹ ਦੀਨ ਦੁਨੀ ਦਾ ਪਾਤਸ਼ਾਹ ਇਤਨੀ ਸੇਵਾ ਪ੍ਰਵਾਨ ਕਰਨਾ ਜੀ। ਕੀਰਤਨ ਕਰਦੇ ਆ ਹੋਈਆਂ ਭੁੱਲਾਂ ਚੁੱਕਾਂ ਦੇ ਖਿਮਾ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦਾ ਪਾਤਸ਼ਾਹ ਸ਼ਬਦ ਸਵਨ ਕਰਵਾ ਰਹੇ ਸਨ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਸਰਤਾਜ ਹਜੂਰੀ ਰਾਗੀ ਉੱਥਾ ਗੁਰਦੁਆਰਾ ਸੀਗੰਜ ਸਾਹਿਬ। ਅੱਜ ਅਸੀਂ ਇੱਥੇ ਸਾਰੇ ਮੀਰੀ ਪੀਰੀ ਦੇ ਮਾਲਕ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਇਸ ਦੀਵਾਨ ਜਿਵੇਂ ਸਜਾਏ ਹਨ, ਗੁਰੂ ਮਿਹਰ ਕਰੇ ਅਸੀਂ ਸਾਰੇ ਇਸ ਵਿਸ਼ੇਸ਼ ਦੀਵਾਨ 'ਚ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਨੂੰ ਵਧਾਈਆਂ ਦੇਣ ਪਹੁੰਚੇ ਹਾਂ। ਜਿੱਥੇ ਵਧਾਈਆਂ ਨੇ ਮਹਾਰਾਜ ਨੂੰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪ੍ਰਕਾਸ਼ ਧਾਰਿਆ। ਜਦੋਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਗ੍ਰਹਿ ਘਰ ਪੁੱਤਰ ਨਹੀਂ ਸੀ, ਔਲਾਦ ਨਹੀਂ ਸੀ, ਤੇ ਮਾਤਾ ਜੀ ਨੇ ਮਾਤਾ ਗੰਗਾ ਜੀ ਨੇ ਆ ਕੇ ਆਖਿਆ ਪਿਤਾ ਜੀ ਗੁਰੂ ਸਾਹਿਬ ਤੁਸੀਂ ਤੇ ਆਪ ਸਮਰੱਥ ਹੋ, ਤੁਸੀਂ ਤੇ ਆਪ ਸਿਰਜਣਹਾਰ ਹੋ, ਤੇ ਆਪਣੇ ਘਰ ਦੇ ਅੰਦਰ ਹੀ ਅੱਜ ਦੀਵਾ ਕਿਉਂ ਖਾਲੀ ਹੈ। ਉਹਨਾਂ ਨੇ ਆਖਿਆ ਤੁਸੀਂ ਐਸਾ ਕਰੋ ਬਾਬਾ ਬੁੱਢਾ ਜੀ ਕੋਲ ਜਾਓ, ਉਹਨਾਂ ਅੱਗੇ ਬੇਨਤੀ ਕਰੋ, ਗੁਰੂ ਮਿਹਰ ਕਰੇਗਾ। ਮਾਤਾ ਜੀ ਨੇ ਘੁੜਸਵਾਰ ਨਾਲ ਲਏ ਲਸ਼ਕਰ ਦੇ ਨਾਲ ਲੰਗਰ ਤਿਆਰ ਕਰਕੇ ਬਾਬਾ ਬੁੱਢਾ ਜੀ ਕੋਲ ਗਏ, ਤੇ ਬਾਬਾ ਬੁੱਢਾ ਜੀ ਕੋਲ ਸਹਿਜ ਪਾਏ ਮੂੰਹ ਨਿਕਲ ਗਿਆ ਕਿ ਗੁਰੂ ਘਰ ਨੂੰ ਕਿੱਥੇ ਭਾਜੜਾਂ ਪੈ ਗਈਆਂ ਨੇ। ਸਾਧ ਸੰਗਤ ਜਦੋਂ ਫਿਰ ਉੱਥੋਂ ਦੀ ਮਾਤਾ ਜੀ ਵਾਪਿਸ ਆਏ, ਪੰਚਮ ਪਾਤਸ਼ਾਹ ਕੋਲ ਆ ਕੇ ਬੇਨਤੀ ਕੀਤੀ ਪਾਤਸ਼ਾਹ ਉਹਨਾਂ ਨੇ ਇਹ ਗੱਲ ਆਖੀ ਹੈ। ਪਾਤਸ਼ਾਹ ਨੇ ਆਖਿਆ ਚਲੋ ਉਹ ਤੇ ਜੋ ਭਾਣਾ ਵਰਤਣਾ ਹੀ ਹੈ, ਪਰ ਲੇਕਿਨ ਮਾਤਾ ਜੀ ਇੱਕ ਗੱਲ ਆਖਾਂ, ਜਦੋਂ ਕਿਸੇ ਕੋ ਮੰਗਣ ਜਾਈਏ ਨਾ ਤੇ ਨਿਭ ਕੇ ਜਾਈਦਾ, ਭਾਵਨਾ ਨਾਲ ਜਾਈਦਾ, ਪਿਆਰ ਦੀ ਭਾਵਨਾ ਹੋਵੇ, ਮਨ 'ਚ ਨਿਮਰਤਾ ਹੋਵੇ, ਮੰਗਣ ਦੀ ਜਾਚ ਹੋਵੇ ਤੇ ਬੜਾ ਕੁਝ ਮਿਲਦਾ ਹੈ। ਸੱਚ ਜਾਣਨਾ ਉਹ ਭਾਵਨਾ ਕਰਕੇ ਜਦੋਂ ਮਾਤਾ ਜੀ ਨੇ ਮਿੱਸੇ ਪ੍ਰਸ਼ਾਦੇ ਆਪ ਤਿਆਰ ਕੀਤੇ, ਲੱਸੀ ਬਣਾਈ, ਗੰਢੇ ਲੈ ਆਏ ਤੇ ਆਪ ਆਪਣੇ ਸਿਰ ਤੇ ਰੱਖ ਕੇ ਉਹਦੇ ਪਹੁੰਚੇ। ਜਿਵੇਂ ਪਹੁੰਚੇ ਤੇ ਬਾਬਾ ਬੁੱਢਾ ਜੀ ਨੇ ਆਪ ਖੜੇ ਹੋ ਕੇ ਆਖਿਆ ਮਾਤਾ ਜੀ ਛੇਤੀ ਲਿਆਓ ਭੁੱਖ ਲੱਗੀ ਹੈ, ਛੇਤੀ ਲਿਆਓ ਭੁੱਖ ਲੱਗੀ ਹੈ। ਉਸ ਵਕਤ ਉਹਨਾਂ ਨੇ ਲੈ ਕੇ ਗੰਢਾ ਲਿਆ ਤੇ ਗੰਢੇ ਦੇ ਮੁੱਕੀ ਮਾਰੀ, ਇਹੋ ਜੀ ਵਿੱਚੋਂ ਤਰੀ ਨਿਕਲ ਕੇ ਦੂਰ ਡਿੱਗੀ ਤੇ ਆਖਿਆ ਮਾਤਾ ਜੀ ਚਿੰਤਾ ਨਾ ਕਰੋ, ਇਹੋ ਜਿਹਾ ਸੂਰਮਾ ਜੰਮੇਗਾ ਜਿਹੜੇ ਕਿ ਦੁਸ਼ਮਣਾਂ ਦੇ ਸਿਰ ਭੰਨ ਕੇ ਉਹਨਾਂ ਨੂੰ ਸੋਝੀ ਦੇ ਦੇਗਾ।
ਤੇ ਸੱਚ ਜਾਣਨਾ ਉਹ ਸੂਰਮੇ ਸਨ, ਛੇਵੀਂ ਗੁਰੂ ਨਾਨਕ ਦੀ ਜੋਤ। ਉਹਨਾਂ ਨੇ ਆ ਕੇ ਇਹੋ ਜਿਹੇ 4 ਯੁੱਧਾਂ ਲੜੀਆਂ ਤੇ ਚਾਰੋਂ ਯੁੱਧਾਂ 'ਚ ਫਤਿਹ ਕੀਤੀਆਂ। ਜਿਹੜੀ 4 ਜੰਗਾਂ ਲੜੀਆਂ ਉਹ ਚਾਰੋਂ ਜੰਗਾਂ 'ਚ ਫਤਿਹ ਕੀਤੀਆਂ। ਔਰ ਗੁਰੂ ਘਰ ਦੇ ਵਿੱਚ ਉਸ ਤੋਂ ਬਾਅਦ ਜਦੋਂ ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਫਿਰ ਮੀਰੀ ਪੀਰੀ ਦੇ ਮਾਲਕ ਨੇ ਮੀਰੀ ਤੇ ਪੀਰੀ ਦੀ ਕਿਰਪਾਨਾਂ ਧਾਰਨ ਕੀਤੀਆਂ ਤੇ ਸਾਨੂੰ ਉਹਦੇ ਬਾਅਦ ਉਹਨਾਂ ਨੇ ਆਪ ਸੰਗਤਾਂ ਨੂੰ ਹੁਕਮ ਕੀਤਾ ਕਿ ਅੱਗੋਂ ਦੀ ਜਿਹੜੀ ਵੀ ਸੰਗਤਾਂ ਆਉਣ, ਘੋੜੇ ਲਿਆਓ, ਕਿਰਪਾਨਾਂ ਲਿਆਓ, ਜਿਹੜੇ ਸ਼ਸਤਰ ਨੇ ਉਹ ਲਿਆ ਕੇ ਇੱਥੇ ਅਰਪਿਤ ਕਰੋ। ਕਿ ਉਹ ਸਾਧ ਸੰਗਤ ਸਮੇਂ ਦੇ ਅਨੁਸਾਰ ਉਸ ਵਕਤ ਉਸ ਦੀ ਲੋੜ ਸੀ। ਉਹ ਜਦੋਂ ਪੰਚਮ ਪਾਤਸ਼ਾਹ ਨੇ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ਸਤਰ ਦੀ ਰੀਤ ਚਲਾਈ, ਸੱਚ ਜਾਣਨਾ। ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਅੱਜ ਵੀ ਇਹ ਸ਼ਹਾਦਤ ਦਾ ਸਿਲਸਿਲਾ ਕਦੀ ਖਤਮ ਨਹੀਂ ਹੋ ਰਿਹਾ। ਚਾਹੇ ਉਹ 84 ਦੇ ਘੱਲੂਘਾਰੇ ਕਰਕੇ ਹੋਵੇ, ਜਿਹੜੇ ਕਿ ਇਹ ਦਿਨ ਅਸੀਂ ਚੱਲਦੇ ਪਏ ਨੇ। ਇਹ 6 ਜੂਨ, 4 ਜੂਨ, 1 ਜੂਨ ਤੋਂ ਜੋ ਬਲੂ ਸਟਾਰ ਦਾ ਆਪਰੇਸ਼ਨ ਸ਼ੁਰੂ ਹੋਇਆ ਉੱਥੇ ਅਕਾਲ ਤਖਤ ਸਾਹਿਬ, ਸੱਚ ਜਾਣਾ ਜਦੋਂ ਮਜਰ ਸਾਹਮਣੇ ਵੇਖੀ ਦਾ, ਕਦੀ ਉਹ ਫੋਟੋ ਸਾਹਮਣੇ ਆਉਂਦੀ ਹੈ ਤੇ ਬੜਾ ਰੋਣਾ ਆਉਂਦਾ ਹੈ ਕੀ ਸਾਡੇ ਨਾਲ ਵਾਪਰਿਆ ਹੈ। ਸਾਨੂੰ ਕਦੀ ਵੀ ਇਤਿਹਾਸ ਗਵਾਹ ਹੈ ਜੇ ਅਸੀਂ ਆਪਣੇ ਉਹ ਸਾਡੇ ਤੇ ਹੋਏ ਘਾव ਨੂੰ ਅਸੀਂ ਭੁੱਲ ਜਾਵਾਂਗੇ ਫਿਰ ਸਾਨੂੰ ਸਾਹਮਣਾ ਬੜਾ ਔਖਾ ਹੋ ਜਾਣਾ ਹੈ। ਸਾਨੂੰ ਲੋੜ ਹੈ ਸਾਡੇ ਤੇ ਹੋਏ ਜਿਹੜੇ ਖਾਸ ਤੌਰ ਤੇ ਜੋ ਬਲੂ ਸਟਾਰ ਆਪਰੇਸ਼ਨ ਹੋਇਆ ਹੈ, ਅਸੀਂ ਕਦੀ ਉਹਨੂੰ ਭੁਲਾ ਨਹੀਂ ਸਕਦੇ। ਉਹ ਸਾਡੀ ਅੱਖਾਂ ਦੇ ਸਾਹਮਣੇ ਜਦੋਂ ਵੀ ਆਏਗਾ ਸਾਡੇ ਮਨ 'ਚ ਰੋਸ਼ ਹਮੇਸ਼ਾ ਆਏਗਾ। ਸੋ ਸਾਧ ਸੰਗਤ ਅੱਜ ਅਸੀਂ ਮੀਰੀ ਪੀਰ ਦੇ ਮਾਲਕ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਭਾਗਾਂ ਵਾਲਿਓ ਸਾਰਿਆਂ ਨੂੰ ਮੈਂ ਬੇਨਤੀ ਕਰਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਵਿਸ਼ੇਸ਼ ਇਸ ਗਰਮੀ ਦੀ ਛੁੱਟੀਆਂ ਵਾਸਤੇ ਸਮਰ ਕੈਂਪ ਦਾ ਉਪਰਾਲਾ ਕੀਤਾ ਗਿਆ ਹੈ। ਜਿਹੜੇ ਕਿ ਸਿੰਘ ਸਭਾਵਾਂ ਚਾਹੁੰਦੀਆਂ ਨੇ ਕਿ ਆਪਣੇ ਗੁਰਦੁਆਰੇ 'ਚ ਕੈਂਪ ਲਵਾਉਣਾ ਚਾਹੁੰਦੇ ਹੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਪਰਕ ਕਰਕੇ ਉੱਥੋਂ ਤੁਸੀਂ ਪ੍ਰਚਾਰਕ ਲਵੋ, ਪ੍ਰਚਾਰ ਦਾ ਸਮਾਨ ਲਵੋ ਤੇ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੋ। ਸੱਚ ਜਾਣਨਾ ਜੇ ਸਾਡੀ ਪਨੀਰੀ ਗੁਰੂ ਘਰ ਵੱਲ ਜਾਏਗੀ, ਇੱਥੇ ਕੀਰਤਨ ਸੁਣੇਗੀ, ਗੁਰਬਾਣੀ ਦੇ ਬਾਰੇ, ਜਿਹਨੂੰ ਇਤਿਹਾਸ ਦੇ ਬਾਰੇ ਪਤਾ ਹੋਏਗਾ, ਸਾਡੇ ਬੱਚੇ ਕਦੇ ਪਤਿਤ ਪੁੰਨੇ ਵੱਲ ਨਹੀਂ ਜਾਣਗੇ। ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੀ ਕਿਲਕਾਰੀ ਨੂੰ, ਆਪਣੇ ਨੌਜਵਾਨ ਵੀਰਾਂ ਨੂੰ ਅਸੀਂ ਪ੍ਰੇਰ ਕੇ ਗੁਰੂ ਘਰ ਲੈ ਕੇ ਜ਼ਰੂਰ ਆਈਏ। ਮੈਂ ਆਸ ਕਰਾਂਗਾ ਮੇਰੀ ਬੇਨਤੀਆਂ ਪ੍ਰਵਾਨ ਕਰੋਗੇ। ਆਓ ਸਾਡੇ ਪੰਥ ਦੇ ਮਹਾਨ ਕੀਰਤਨੀਏ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਖੀ ਜਥਾ ਦਰਬਾਰ ਸਾਹਿਬ ਸਟੇਜ ਤੇ ਪਹੁੰਚ ਚੁੱਕੇ ਹਨ। ਉਹਨਾਂ ਨੇ ਸਾਨੂੰ ਸਾਰਿਆਂ ਨੂੰ 12 ਵਜੇ ਤੱਕ ਗੁਰੂ ਸ਼ਬਦ ਨਾਲ ਜੋੜਨਾ ਹੈ। ਆਓ ਗੁਰੂ ਗੁਰੂ ਕਰਦੇ ਹੋਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਧਾਈਆਂ ਦਈਏ, ਉਹਨਾਂ ਤੋਂ ਅਸੀਸਾਂ ਲੈ ਕੇ ਆਪਣੇ ਜੀਵਨ ਦੇ ਗੁਰੂ ਸ਼ਬਦ ਨੂੰ ਵਸਾਉਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਧਨ ਅਨਕ ਵਾਰ ਸਰਬ ਕਲਾ ਸਮਰਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਨਾਰਾਇਣ ਨਰਪਤ ਨਮਸਕਾਰੈ ਨਾਰਾਇਣ ਨਰਪਤ ਨਮਸਕਾਰੈ ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ
ਆਨੰਦ ਗੁਣ ਨਿਦਾਨ, ਤਨ ਤਨ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ। ਕਾਟ ਕੁਠਾਰ ਪਿਤ ਬਾਤ ਹਲਕਾ, ਕਾਟ ਕੁਠਾਰ ਪਿਤ ਬਾਤ ਹਲਕਾ, ਔਖਦ ਹਰ ਕੋ ਔਖਦ ਹਰ ਕੋ ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ। ਤਿਨੇ ਤਾਪ ਨਿਵਾਰਨ ਵਾਲਾ, ਤਿਨੇ ਤਾਪ ਨਿਵਾਰਨ ਵਾਲਾ, ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ, ਤਾਕੋ ਬੇਗਨ ਨਾ ਕੋ ਲਾਗੇ, ਤਾਕੋ ਬੇਗਨ ਨਾ ਕੋ ਲਾਗੇ, ਜਾਕੀ ਪ੍ਰਭ ਆਗੇ ਅਰਦਾਸ। ਜਾਕੀ ਪ੍ਰਭ ਆਗੇ ਅਰਦਾਸ, ਆਗੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ। ਕਾਟ ਕੁਠਾਰ ਪਿਤ ਬਾਤ ਹਲਕਾ, ਕਾਟ ਕੁਠਾਰ ਪਿਤ ਬਾਤ ਹਲਕਾ, ਔਖਦ ਹਰ ਕੋ ਔਖਦ ਹਰ ਕੋ ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ। ਸੰਤ ਪ੍ਰਸਾਦ ਵੈਦ ਨਾਰਾਇਣ, ਵੈਦ ਸੰਤ ਪ੍ਰਸਾਦ ਵੈਦ ਨਾਰਾਇਣ, ਨਾਰਾਇਣ ਵੈਦ ਨਾਰਾਇਣ,
ਦਾਤਾ ਸੁਖ ਦਾਤਾ ਬਾਲ ਬੁੱਧ ਪੂਰਨ ਸੁਖ ਦਾਤਾ ਪੂਰਨ ਸੁਖ ਦਾਤਾ ਬਾਲ ਬੁੱਧ ਸੁਖ ਦਾਤਾ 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 ਬਾਲ ਬੁੱਧ ਪੂਰਨ ਸੁਖ ਦਾਤਾ ਨਾਨਕ ਤੇ ਹਰ ਨਾਨਕ ਹਰ ਹਰ ਏਕ ਨਾਨਕ ਹਰ ਹਰ ਏਕ ਹਰ ਕੇ ਚਰਨ ਕਮਲ ਮਨ ਧਿਆਨ ਹਰ ਕੇ ਚਰਨ ਕਮਲ ਮਨ ਧਿਆਨ ਕਾਟ ਕੁਠਾਰ ਬਿਤ ਬਾਤ ਹੰਕਾਰ ਕਾਟ ਕੁਠਾਰ ਬਿਤ ਬਾਤ ਹੰਕਾਰ ਔਖਦ ਹਰਿ ਕੋ ਨਾਮ ਔਖਦ ਹਰਿ ਕੋ ਹਰ ਕੇ ਚਰਨ ਕਮਲ ਮਨ ਧਿਆਨ ਹਰ ਕੇ ਚਰਨ ਹਰ ਕੇ ਚਰਨ ਹਰ ਕੇ ਚਰਨ ਕਮਲ ਮਨ ਧਿਆਵੋ ਮਨ ਧਿਆਵੋ ਮਨ ਧਿਆਵੋ ਹਰ ਗੋਬਿੰਦ ਨਵਾਂ ਨਿਰੋਵਾ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਵਾਂ ਨਿਰੋਵਾ ਹਰ ਗੋਬਿੰਦ ਨਵਾਂ ਨਿਰੋਵਾ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਪੜੋ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਵਾਂ ਨਿਰੋਵਾ ਹਰ ਗੋਬਿੰਦ ਨਵਾਂ ਨਿਰੋਵਾ
ਵਾਲਾ ਹੋਵਾ, ਮੇਰਾ ਸਤਿਗੁਰ ਰਖਵਾਲਾ ਹੋਵਾ, ਤਾਰ ਕਿਰਪਾ ਰੱਬ ਹੱਥ ਤੇ ਰੱਖਿਆ, ਤਾਰ ਕਿਰਪਾ ਰੱਬ ਹੱਥ ਤੇ ਰੱਖਿਆ, ਹਰ ਗੋਬਿੰਦ ਨਵਾ ਨਿਰਵਾ, ਹਰ ਗੋਬਿੰਦ ਨਵਾ ਨਿਰਵਾ। ਆਪ ਗਿਆ ਰੱਬ ਆਪ ਮਿਟਾਇਆ, ਆਪ ਗਿਆ ਰੱਬ ਆਪ ਮਿਟਾਇਆ, ਜਨ ਕੀ ਰਾਜ ਰਖਾਈ, ਜਨ ਕੀ ਰਾਜ ਰਖਾਈ, ਸਾਧ ਸੰਗਤ ਤੇ ਸਭ ਫਲ ਪਾਏ, ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਨ ਜਾਈ, ਸਤਿਗੁਰ ਕੈ ਬਨ ਜਾਈ, ਹਰ ਗੋਬਿੰਦ ਨਵਾ ਨਿਰਵਾ, ਹਰ ਗੋਬਿੰਦ ਨਵਾ ਨਿਰਵਾ, ਤਾਰ ਕਿਰਪਾ ਰੱਬ ਹੱਥ ਦੇ ਰੱਖਿਆ, ਤਾਰ ਕਿਰਪਾ ਰੱਬ ਹੱਥ ਤੇ ਰੱਖਿਆ, ਹਰ ਗੋਬਿੰਦ ਨਵਾ ਨਿਰਵਾ, ਹਰ ਗੋਬਿੰਦ ਨਵਾ ਨਿਰਵਾ। ਅਟਲ ਬਚਨ ਹਾਲਤ ਪਲਤ ਰੱਬ ਦੋਵੇਂ ਸਵਾਰੇ, ਹਾਲਤ ਪਲਤ ਰੱਬ ਦੋਵੇਂ ਸਵਾਰੇ, ਹਮਰਾ ਗੁਣ ਅਬ ਗਣ ਨ
ਮਨ ਨ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸਫਲ ਕਰ ਮਸਤਕ ਧਾਰਿਆ ਹਰ ਗੋਬਿੰਦ ਨਵਾਨ ਰੋਵਾ ਹਰ ਗੋਬਿੰਦ ਨਵਾਨ ਰੋਵਾ ਤਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ ਤਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ ਹਰ ਗੋਬਿੰਦ ਨਵਾਨ ਰੋਵਾ ਹਰ ਗੋਬਿੰਦ ਨਵਾਨ ਰੋਵਾ ਦਸਤਗੀਰ ਹੋਏ ਪੰਜ ਪੀਰ ਦਸਤਗੀਰ ਹੋਏ ਪੰਜ ਪੀਰ ਹਰ ਗੁਰ ਹਰ ਗੋਬਿੰਦ ਅਤੋਲਾ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਹਰ ਗੋਬਿੰਦ ਨਵਾਨ ਰੋਵਾ ਹਰ ਗੋਬਿੰਦ ਨਵਾਨ ਰੋਵਾ ਤਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ ਤਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ ਹਰ ਗੋਬਿੰਦ ਨਵਾਨ ਰੋਵਾ ਹਰ ਗੋਬਿੰਦ ਨਵਾਨ ਰੋਵਾ ਵਾਹਿਗੁਰੂ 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 ਸਾਰੇ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਤਾਰ ਕਿਰਪਾ ਪ੍ਰਭ ਹਾਥ ਤੇ ਰੱਖਿਆ ਤਾਰ ਕਿਰਪਾ
ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਵਾ ਨਿਰਵਾ ਹਰ ਗੋਬਿੰਦ ਨਵਾ ਨਿਰਵਾ ਨਵਾ ਨਿਰਵਾ ਨਵਾ ਨਿਰਵਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਪੜੋ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਪੜੋ ਜੀ ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਸਤਿਗੁਰ ਸਾਚੈ ਦੀਆ ਭੇਜ ਸਤਿਗੁਰ ਸਾਚੈ ਦੀਆ ਭੇਜ ਚਿਰ ਜੀਵਨ ਉਪਜਾ ਸੰਜੋਗ ਪੜੋ ਚਿਰ ਉਦਰੈ ਮਾਗੇ ਆਏ ਕੀਆ ਨਿਵਾਸ ਪੜੋ ਉਦਰੈ ਮਾਹੇ ਆਏ ਕੀਆ ਨਿਵਾਸ ਮਾਤਾ ਕੇ ਮਨ ਬਹੁਤ ਵਿਗਾਸ ਮਾਤਾ ਕੇ ਮਨ ਬਹੁਤ ਵਿਗਾਸ ਜੰਮਿਆ ਪੂਤ ਭਗਤ ਗੋਬਿੰਦ ਕਾ ਪੜੋ ਜੀ ਜੰਮਿਆ ਪੂਤ ਭਗਤ ਗੋਬਿੰਦ ਸਾਰੇ ਪੜੋ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਸਾਰੇ ਪ੍ਰਗਟਿਆ ਲਿਖਿਆ ਤੁਰ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਦਸੀ ਮਾਸੀ ਬਾਲਕ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ ਮਿਟਿਆ ਸੋਗ ਮਹਾਨੰਦ ਥੀਆ ਪੜੋ ਮਿਟਿਆ ਸੋਗ ਮਹਾ ਆਨੰਦ ਥੀਆ ਗੁਰਬਾਣੀ ਸਖੀ ਆਨੰਦ ਗਾਵੇ
ਸਾਹਿਬ ਕੇ ਮਨ ਪਾਵੇ ਜੰਮਿਆ ਪੂਤ ਭਗਤ ਗੋਬਿੰਦ ਕਾ ਸਾਰੇ ਪੜੋ ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਵਧੀ ਵੇਲ ਬਹੁ ਪੀੜੀ ਚਾਲੀ ਸਾਰੇ ਵਧੀ ਵੇਲ ਬਹੁ ਪੀੜੀ ਚਾਲੀ ਵਧੀ ਧਰਮ ਕਲਾ ਹਰ ਬੰਦ ਬਹਾਲੀ ਮਨ ਚਿੰਤਿਆ ਸਤਿਗੁਰੂ ਦਿਵਾਇਆ ਪੜੋ ਮਨ ਚਿੰਤਿਆ ਸਤਿਗੁਰੂ ਦਿਵਾਇਆ ਪਏ ਅਚਿੰਤ ਏਕ ਲਿਵ ਲਾਇਆ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਸਾਰੇ ਪੜੋ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਪ੍ਰਗਟਿਆ ਸਭ ਮੈਂ ਲਿਖਿਆ ਤੁਰ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੰਮਿਆ ਪੂਤ ਭਗਤ ਗੋਬਿੰਦ ਕਾ ਜੋ ਬਾਲਕ ਪਿਤਾ ਪਰ ਕਰੇ ਬਹੁਮਾਨ ਜੋ ਜੋ ਬਾਲਕ ਪਿਤਾ ਉਪਰ ਕਰੇ ਬਹੁਮਾਨ ਬੁਲਾਇਆ ਬੋਲੇ ਗੁਰ ਕੈ ਭਾਣ ਬੁਲਾਇਆ ਬੋਲੇ ਬੋਲੇ ਗੁਰ ਕੈ ਭਾਣ ਬੁਲਾਇਆ ਬੋਲੇ ਗੁਰ ਕੈ ਭਾਣ ਜੋ ਬਾਲਕ ਪਿਤਾ ਪਰ ਕਰੇ ਬਹੁਮਾਨ ਬੁਲਾਇਆ ਬੋਲੇ ਗੁਰ ਕੇ ਭਾਣ ਬੁਲਾਇਆ ਬੋਲੇ ਗੁਰ ਕੇ ਭਾਣ
बात गुजी छलनी नागी बात गुरु नानक तुठा कीनी दात जमया पूत भगत गोबिंद का जमया पूत भगत गोबिंद का प्रगटया सब में लिखिया तुर का प्रगटया सब में लिखिया तुर का प्रगटया सब में लिखिया तुर का जमया पूत भगत गोबिंद का जमया पूत भगत गोबिंद का भगत गोबिंद का भगत गोबिंद का जो कृपा गोबिंद भई जो कृपा गोबिंद भई जो कृपा गोबिंद भई जो कृपा गोबिंद भई सुख संपत हार नाम फल पाए सुख संपत हार नाम फल पाए सतगुर मिले सतगुर मिले जो कृपा गोबिंद भई जो कृपा गोबिंद भई अपुष्ट बात ते पई सीदगी दूत दुष्ट सज नहीं दूत दुष्ट सज नहीं अपुष्ट बात ते पई सीदगी दुष्ट दूत सज नहीं दूत दुष्ट सज नहीं अंधकार में रतन पर भासे मलीन बुद्ध हस नहीं मलीन बुद्ध हस नहीं मलीन बुद्ध हस नहीं मलीन बुद्ध हस नहीं जो कृपा गोबिंद भई जो कृपा गोबिंद भई सुख संपत हार नाम फल पाए सुख संपत हार नाम फल पाए सतगुर मिले सतगुर मिले जो कृपा गोबिंद भई जो कृपा गोबिंद भई
भवन प्रगटई मोह कृपन को कोई न जानत सगल पवन प्रगटई सगल पवन प्रगटई संग बैठनो कहीं न पावत और सगल चरण सेवई और सगल चरण सेवई और सगल चरण सेवई और सगल चरण सेवई जो कृपा गोविंद भई जो कृपा गोविंद भई सुख संपत हार नाम फल पाए सुख संपत हार नाम फल पाए सतगुर मिलई सतगुर मिलई जो कृपा गोविंद भई जो कृपा गोविंद भई आठ आठ को फिरत ढूंढते मन सगल तृष्ण बुझ गई मन सकल तृष्ण बुझ गई आठ आठ को फिरत ढूंढते मन सगल तृष्ण बुझ गई आठ आठ को फिरत ढूंढते मन सगल तृष्ण बुझ गई मन सकल तृष्ण बुझ गई एक बोल भी खपको नाही साध संगत सिद्ध नहीं साध संगत सीत नहीं एक बोल भी खपको नाही साध संगत सीत नहीं साध संगत सीत नहीं साध संगत सीत नहीं साध संगत सीत नहीं जो कृपा गोविंद भई जो कृपा गोविंद भई एक जी गुण कवन बखान अगम अगम अगमई अगम अगम अगमई एक जी गुण कवन बखाने अगम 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 अगमई अगम अगम एक जी गुण कवन बखान अगम अगम अगमई अगम अगम अगमई दास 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 को करियो जन नानक हर शरणई जन नानक हर शरणई दास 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 को करियो जन नानक हर शरणई जन नानक हर शरणई जन नानक हर शरणई जन नानक हर शरणई जो कृपा गोविंद भई जो कृपा गोविंद भई सुख संपत हार नाम फल पाए सुख संपत
ਹਰ ਨਾਮ ਫਲ ਪਾਏ ਸਤਿਗੁਰ ਮਿਲਈ ਸਤਿਗੁਰ ਮਿਲਈ ਜੋ ਕਿਰਪਾ ਗੋਬਿੰਦ ਭਈ ਜੋ ਕਿਰਪਾ ਗੋਬਿੰਦ ਭਈ ਜੋ ਕਿਰਪਾ ਗੋਬਿੰਦ ਭਈ ਜੋ ਕਿਰਪਾ ਗੋਬਿੰਦ ਭਈ ਗੋਬਿੰਦ ਸਾ ਧਰਤੀ ਪਈ ਹਰਿਆਵਲੀ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸਾ ਧਰਤੀ ਪਈ ਹਰਿਆਵਲੀ ਸਾ ਧਰਤੀ ਪਈ ਹਰਿਆਵਲੀ ਸੇ ਜੰਤ ਭਏ ਹਰਿਆਵਲੇ ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ ਸਤਿਗੁਰ ਦੇਖਿਆ ਜਾਏ ਸਾ ਧਰਤੀ ਪਈ ਹਰਿਆਵਲੀ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ ਜਿੱਥੇ ਮੇਰਾ ਸਤਿਗੁਰ ਬੈਠਾ ਧੰਨ ਪਿਤਾ ਧੰਨ ਧੰਨ ਕੋਦਰ ਧੰਨ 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 ਪਿਤਾ ਧੰਨ ਧੰਨ ਕੋਦਰ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ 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 ਸਾ ਧਰਤੀ ਪਈ ਹਰਿਆਵਲੀ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ ਜਿੱਥੇ ਮੇਰਾ ਸਤਿਗੁਰ ਬੈਠਾ ਸਾ ਧਰਤੀ ਪਈ ਹਰਿਆਵਲੀ ਸਾ ਧਰਤੀ ਪਈ ਹਰਿਆਵਲੀ
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ ਜਿਨ ਜਿਠਾ ਤਿਨਾ ਲੈ ਛਡਾਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਜਿਨ ਨਾਮ ਆਰਾਧਿਆ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਧੰਨ ਧੰਨ ਆਪ ਕਰਿਆ ਜਿਨੀ ਦੇਖਾ ਤਿਨਾ ਲੈ ਛਡਾਏ। ਆਪ ਤਰਿਆ ਜਿਨ ਦਿਠਾ ਤਿਨਾ ਲੈ ਛਡਾਏ। ਹਰ ਸਤਿਗੁਰ ਮੇਰੋ ਦਇਆ ਕਰ, ਹਰ ਸਤਿਗੁਰ ਮੇਰੋ ਦਇਆ ਕਰ, ਜਨ ਨਾਨਕ ਹੋਵੇ ਪਾਏ, ਜਨ ਨਾਨਕ ਹੋਵੇ ਪਾਏ। ਸਾਸਤਰ ਕੀ ਪੜੀ ਹਰਿਆਵਲੀ, ਸਾਸਤਰ ਕੀ ਪੜੀ ਹਰਿਆਵਲੀ। ਜਿੱਥੇ ਮੇਰਾ ਸਤਿਗੁਰ ਬੈਠਾ, ਜਿੱਥੇ ਮੇਰਾ ਸਤਿਗੁਰ ਬੈਠਾ। ਸਾਧਰਤੀ ਪਈ ਹਰਿਆਵਲੀ, ਸਾਧਰਤੀ ਪਈ ਹਰਿਆਵਲੀ, ਸਾਧਰਤੀ ਪਈ ਹਰਿਆਵਲੀ। ਹਰਿਆਵਲੀ। ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ। ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ। ਤਿਸ ਗੁਰ ਕੋ ਹਮਾਰਾ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਤ ਬਲਿਹਾਰ ਵੇ, ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾੜ ਹੈ। ਇਸ ਗੁਰ ਕੋ ਸਰਬਾਸ ਹੈ, ਜਿਨ ਹਰ ਸਰਦੀ ਪਾਈ। ਨਾਨਕ
ਗੁਰ ਮਿਟ ਹੁਆਰਿਆ ਜਿਨ ਹਰ ਨਾਮ ਦਿਆ ਮੇਰੇ ਮਨ ਕੀ ਆਸ ਪੁਰਾਈ ਮੇਰੇ ਮਨ ਕੀ ਆਸ ਪੁਰਾਈ ਮੇਰੇ ਮਨ ਕੀ ਆਸ ਪੁਰਾਈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ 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 ਕੋਟ ਸ਼ੁਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਕਿਰਪਾ ਮਿਹਰਾਮ ਸਦਕਾ ਗੁਰੂ ਚਰਨਾਂ ਦੀ ਹਾਜ਼ਰੀ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਗੁਰੂ ਚਰਨਾਂ ਦੀ ਹਾਜ਼ਰੀ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਪ੍ਰਾਨ ਪਾਠ ਸ਼ੁਕਰਾਨਾ ਦਿੱਲੀ ਸੁਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਉਪਰਾਲਿਆਂ ਸਦਕਾ ਆਪ ਸੰਗਤਾਂ ਦੇ ਦਰਸ਼ਨ ਦੀਦਾਰੇ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਨੂੰ ਸਮਾਂ ਹੋ ਗਿਆ ਸੀ, ਪਰ ਅਮਰਜੀਤ ਸਿੰਘ ਪਿੰਕੀ ਜੀ ਹੋਰਾਂ ਦਾ ਹੁਕਮ ਆ ਗਿਆ ਕਿ ਇਹ ਸ਼ਬਦ ਜ਼ਰੂਰ ਪੜ੍ਹਨਾ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਆਪ ਸਾਰੀਆਂ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ ਹੈ। ਸੋ ਦਾਸਾਂ ਦੇ ਸਮੇਂ ਦੀ ਸਮਾਪਤੀ ਹੈ। ਕੀਰਤਨ ਕਰਦਿਆਂ ਹਾਜ਼ਰੀਆਂ ਭਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਗਲਾ ਪ੍ਰੋਗਰਾਮ ਬੜੇ ਪਿਆਰ ਨਾਲ ਆਪ ਸਰਵਣ ਕਰੋ। ਸਮੇਂ ਦੀ ਸਮਾਪਤੀ ਹੈ। ਸਾਰਿਆਂ ਨੇ ਗੁਰੂ ਕੀ ਫਤਿਹ ਬੁਲਾਉਣੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਹਜੂਰੀ ਰਾਗੀ ਜਥਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ। ਇਹੋ ਜਿਹਾ ਰਸ ਕੰਠ ਵਿੱਚ ਹੈ, ਸੱਚ ਜਾਣੋ ਇੰਝ ਚਿੱਤ ਕਰਦਾ ਕਿ ਜਿਵੇਂ ਅਸੀਂ ਦਰਬਾਰ ਸਾਹਿਬ ਬੈਠ ਕੇ ਕੀਰਤਨ ਸੁਣਦੇ ਹੋਈਏ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼, ਹਾਲੇ ਕਿ ਗੁਰੂ ਸਾਹਿਬ ਦੇ ਸੂਰਮੇ ਹੁੰਦੇ ਹੋਏ ਵੀ ਲੇਕਿਨ ਮਹਾਰਾਜ ਦੀ ਇੰਨੀ ਬਾਣੀ ਕੰਠ ਔਰ ਇਹੋ ਜਿਹੀ ਮਿੱਠੀ ਆਵਾਜ਼। ਇਹ ਅਰਦਾਸ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਦੇ, ਰੋਗਤਾ ਦੇਣ, ਤਾਂ ਕਿਸੇ ਤਰ੍ਹਾਂ ਗੁਰੂ ਪੰਥ ਗੁਰੂ ਸ਼ਬਦ ਨਾਲ ਸੰਗਤਾਂ ਨੂੰ ਜੋੜਦੇ ਰਹਿਣ। ਅੱਜ ਦਾ ਵਿਸ਼ੇਸ਼ ਸਮਾਗਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੇ 6ਵੇਂ ਗੁਰੂ ਨਾਨਕ ਮੀਰੀ ਪੀਰ ਦੇ ਮਾਲਕ ਦਾਤਾ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਅਸੀਂ ਅੱਜ ਸਾਰੇ ਇੱਥੇ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪੂਰਾ ਸੰਸਾਰ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਬੈਠਾ ਹੈ, ਅੱਜ ਦੇ ਦਿਹਾੜੇ ਗੁਰਦੁਆਰੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਹਰ ਬੰਦਾ ਆਪਣੀ ਆਸਥਾ ਅਨੁਸਾਰ, ਆਪਣੇ ਮਿੱਥ ਅਨੁਸਾਰ ਮਿੱਸੇ ਪ੍ਰਸ਼ਾਦੇ ਬਣਾ ਕੇ ਲਿਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਅਰਦਾਸਾਂ ਕਰਦੇ ਹਨ। ਸਾਧ ਸੰਗਤ ਸੱਚ ਜਾਣੋ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਸਾਡੇ ਮਨ 'ਚ ਚਾਹ ਹੁੰਦਾ ਜਿਹੜਾ ਮਿੱਸੇ ਪ੍ਰਸ਼ਾਦਿਆਂ ਦਾ। ਅਸਲ ਤੁਹਾਨੂੰ ਹੁਣੇ ਜਿਵੇਂ ਪਹਿਲੇ ਮੈਂ ਇਤਿਹਾਸ ਨਾਲ ਸਾਂਝ ਪਾਈ ਸੀ, ਉਹ ਦਿਹਾੜਾ ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਜਾ ਕੇ ਜਿਨ੍ਹਾਂ ਨੇ ਅਰਦਾਸ ਕੀਤੀ, ਬੇਨਤੀ ਕੀਤੀ ਕਿ ਮੇਰੇ ਘਰ ਵੀ ਪੁੱਤਰ ਦੀ ਦਾਤ ਦਿਓ, ਤੇ ਉਹ ਦਾਤ ਇਹੋ ਜਿਹੀ ਮਿਲੀ ਜਿਸ ਦਾਤ ਦੇ ਅਸੀਂ ਅੱਜ ਸਾਰੇ ਵਧਾਈਆਂ ਦੇ ਰਹੇ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ। ਅੱਜ ਵਧਾਈਆਂ ਦੀਏ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ, ਜਿਨ੍ਹਾਂ ਦੇ ਗ੍ਰਹਿ ਵਿਖੇ ਉਹਨਾਂ ਨੇ ਪ੍ਰਕਾਸ਼ ਧਾਰਿਆ। ਵਧਾਈਆਂ ਦਈਏ ਮਾਤਾ ਗੰਗਾ ਜੀ ਨੂੰ, ਜਿਨ੍ਹਾਂ ਦੇ ਕੁੱਖ ਤੋਂ ਉਹਨਾਂ ਨੇ ਅੱਜ ਪ੍ਰਕਾਸ਼ ਲਿਆ। ਸਾਧ ਸੰਗਤ ਸੱਚ ਜਾਣਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ 4 ਜੰਗਾਂ ਲੜੀਆਂ ਤੇ ਚਾਰੋਂ ਦੀ ਚਾਰੋਂ ਫਤਿਹ ਕੀਤੀਆਂ, ਕਿਉਂਕਿ ਉਹਨਾਂ ਦੀ ਜਿਹੜੀ ਜੰਗ ਸੀ, ਉਹ ਲੜਾਈ ਸੀ, ਉਹ ਧਰਮ ਦੇ ਖਿਲਾਫ ਚੱਲਣ ਵਾਲਿਆਂ ਦੇ ਸੀ, ਉਹ ਸੱਚ ਦੀ ਲੜਾਈ ਸੀ, ਤੇ ਸੱਚ ਦੀ ਲੜਾਈ ਹਮੇਸ਼ਾ ਫਤਿਹ ਹੀ ਹੁੰਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਉਹਨਾਂ ਨੇ
ਮੀਰੀ ਪੀਰੀ ਦੇ ਮਾਲਕ ਕਿਰਪਾਨਾਂ ਧਾਰਨ ਕੀਤੀਆਂ। ਕਿਉਂਕਿ ਜਦੋਂ ਪੰਚਮ ਪਾਤਸ਼ਾਹ ਦੀ ਸ਼ਹਾਦਤ ਹੋਈ, ਸੱਚ ਜਾਣਨਾ ਜ਼ੁਲਮ ਦੇ ਸਿਲਸਿਲੇ ਤੇ ਤਾਂ ਹੀ ਸ਼ੁਰੂ ਹੋ ਗਏ ਸਨ। ਫਿਰ ਲੋੜ ਸੀ ਕਿਰਪਾਨ ਤੇ ਸ਼ਸਤਰ ਚੁੱਕਣ ਦੀ। ਉਹਨਾਂ ਨੇ ਸ਼ਸਤਰ ਧਾਰਨ ਕਰਕੇ ਜਿਹੜੇ ਉੱਥੇ ਦੋਖੀ ਸਨ ਉਹਨਾਂ ਨੂੰ ਸੋਧਿਆ। ਸੋ ਸਾਧ ਸੰਗਤ, ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਦਾ ਇੱਥੇ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵਾਂਗੂ ਇਸ ਸਾਲ ਵੀ ਇਸ ਪਾਵਨ ਸਥਾਨ ਤੇ ਦੀਵਾਨ ਸਜੇ ਹਨ। ਔਰ ਜਿਹੜਾ ਘਰ ਬੈਠੇ ਆਪ ਜੀ ਸਾਰੇ ਪ੍ਰੋਗਰਾਮ ਦੇਖ ਰਹੇ ਹੋ, ਸੱਚ ਜਾਣਾ GSP ਤੇ ਹੋਰ ਸਾਰੇ ਜਿਹਨੇ ਚਾਲਨ ਕੀਰਤਨ ਪ੍ਰਧਾਨਾ ਸਿੱਖੀ ਚੈਨਲ ਸਾਰੇ ਹੀ ਘਰ ਬੈਠੇ ਸਾਰਾ ਪ੍ਰੋਗਰਾਮ ਲਾਈਵ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਸਾਨੂੰ ਆਪ ਸਭਨਾਂ ਨੂੰ ਸੰਗਤਾਂ ਨੂੰ ਘਰ ਬੈਠੇ ਦੱਸ ਰਹੇ ਹਨ। ਸੋ ਸਾਧ ਸੰਗਤ ਸਾਡੇ ਪਤਵੰਤੇ ਸੱਜਣ ਸਤਿਕਾਰਯੋਗ ਮੇਰੇ ਵੀਰ ਜਸਪੀਤ ਸਿੰਘ ਜੀ ਕਰਮ ਸਰ, ਚੇਅਰਮੈਨ ਧਰਮ ਵਿਚਾਰ ਕਮੇਟੀ ਉਹ ਵੀ ਹਨ, ਨਾਲ ਮੇਰੇ ਅਮਰਜੀਤ ਸਿੰਘ ਜੀ ਪਿੰਕੀ ਜਿਹੜੇ ਮੁੱਖ ਸੇਵਾਦਾਰ ਸੀਗਨ ਸਾਹਿਬ ਉਹ ਇੱਥੇ ਪਹੁੰਚੇ ਹਨ। ਸਰਦਾਰ ਸੁਖਬੀਰ ਸਿੰਘ ਜੀ ਕਾਲੜਾ ਜੀ ਸਾਡੇ ਮੈਂਬਰ ਸਾਹਿਬ ਉਹ ਵੀ ਇੱਥੇ ਹਾਜ਼ਰੀਆਂ ਭਰ ਰਹੇ ਹਨ। ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਵੀ ਜਸਪੀਤ ਸਿੰਘ ਕਰਮ ਸਰ ਜੀ ਨੂੰ, ਜਿਹੜੇ ਕਿ ਬਹੁਤ ਸੋਹਣੇ ਤਰੀਕੇ ਨਾਲ ਧਰਮ ਵਿਚਾਰ ਦੀ ਸੇਵਾ ਸਾਂਭ ਰਹੇ ਹਨ। ਘਰ ਘਰ ਗੁਰੂ ਸ਼ਬਦ ਦਾ ਪ੍ਰਚਾਰ ਕਰਨ ਵਾਸਤੇ, ਜਿਵੇਂ ਤੁਹਾਨੂੰ ਪਤਾ ਹੈ ਕਿ 5 ਤਰੀਕ ਤੋਂ ਜਿਹੜੇ ਕੈਂਪ ਦੀ ਸੇਵਾ ਸ਼ੁਰੂ ਹੋ ਰਹੀ ਹੈ, ਇਹ ਸਾਰਾ ਵੇਰਵਾ ਤੁਹਾਨੂੰ ਸਾਰਾ ਮੇਰੇ ਵੀ ਜਸਪੀਤ ਸਿੰਘ ਕਰਮ ਸਿੰਘ ਦੱਸਣਗੇ ਕਿ ਕਿਸ ਤਰੀਕੇ ਨਾਲ ਧਰਮ ਦੇ ਪ੍ਰਚਾਰ ਦੇ ਖੇਤਰ ਅੰਦਰ ਜਿਹੜੇ ਕਾਰਜ ਹੋ ਰਹੇ ਹਨ। ਵੀ ਜਸਪੀਤ ਸਿੰਘ ਜੀ ਕਰਮ ਸਰ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਪਵਿੱਤਰ ਆਤਮਾ ਸਾਧ ਸੰਗਤ ਜੀਓ, ਦਾਸ ਦੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਜੋ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਗੁਰਦੁਆਰਾ ਮੈਨੂੰ ਟਿੱਲਾ ਵਿਖੇ ਆਪ ਗੁਰੂ ਦਰਬਾਰ ਦੇ ਵਿੱਚ ਨਤਮਸਤਕ ਹੋਏ ਹੋ। ਆਪ ਦੀ ਸਿਫਤ ਵਿੱਚ ਵੀਰ ਨੱਥਾ ਤੇ ਅਬਦੁੱਲਾ ਜੀ ਨੇ ਲਿਖਿਆ ਕਿ 2 ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਨਾਲ ਸਿਪਾਹੀ ਨੀਰ ਨਲ ਮਾਰ ਦੁਸ਼ਟਾਂ ਕਰੇ ਤਕੀਰ ਦੀ, ਹਿੰਮਤ ਬਾਹਾਂ ਕੋਟਗੜ ਦਰਵਾਜ਼ਾ ਬਲਖ ਬਖੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਕਿ ਸੱਚੇ ਪਾਤਸ਼ਾਹ ਤੇਰੀ ਪੱਗ ਦੇ ਅੱਗੇ ਜਹਾਂਗੀਰ ਦੀ ਪੱਗ ਵੀ ਕੋਈ ਪੱਗ ਨਹੀਂ। ਛੇਵੇਂ ਪਾਤਸ਼ਾਹ ਅਕਾਲ ਤਖਤ ਦੇ ਸਿਰਜਣਹਾਰ ਮੀਰੀ ਪੀਰੀ ਦੇ ਧਾਰਨੀ, ਜਿਨ੍ਹਾਂ ਨੇ ਸਾਨੂੰ ਸੰਤ ਤੇ ਸਿਪਾਹੀ ਦਾ ਖਿਤਾਬ ਵੀ ਦਿੱਤਾ। ਮੀਰੀ ਤੇ ਪੀਰੀ ਦੀਆਂ 2 ਤਲਵਾਰਾਂ ਪਹਿਨੀਆਂ। ਉਸ ਦਿਨ ਤੋਂ ਜ਼ੁਲਮ ਦੇ ਖਿਲਾਫ ਕਿਰਪਾਨ ਸਭ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਨੇ ਚੁੱਕੀ। ਹੁਣੇ ਗੋਲਡੀ ਜੀ ਤੁਹਾਨੂੰ ਦੱਸ ਰਹੇ ਸੀ ਕਿ ਮਾਤਾ ਗੰਗਾ ਜੀ ਕਿੱਦਾਂ ਬਾਬਾ ਬੁੱਢਾ ਜੀਆਂ ਪਾਸ ਇਸ ਦਾਤ ਨੂੰ ਲੈਣ ਵਾਸਤੇ ਗਏ, ਤੇ ਉੱਥੇ ਵੀ ਸਾਨੂੰ ਗੁਰੂ ਸਾਹਿਬ ਸਿਖਾਉਂਦੇ ਨੇ ਕਿ ਜਦੋਂ ਆਪਾਂ ਪੀਰਾਂ ਫਕੀਰਾਂ ਕੋਲ ਜਾਈਦਾ ਤੇ ਆਪਾਂ ਹੰਕਾਰ ਜਾਂ ਹੈਂਕੜ ਦੇ ਵਿੱਚ ਨਹੀਂ ਜਾਈਦਾ, ਅਡੰਬਰ ਰਚ ਕੇ ਨਹੀਂ ਜਾਈਦਾ। ਕਬੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੈ ਕੋਈ। ਵੀ ਜਦੋਂ ਆਪਾਂ ਕਿਸੇ ਸਾਧੂ ਨੂੰ ਮਿਲਣ ਵਾਸਤੇ ਜਾਈਦਾ ਹੈ, ਕੁਛ ਪੁੱਤਰ ਤੇ ਮੈਨੂੰ ਵਸ ਚਾਹੀਦਾ, ਕਹਿੰਦੇ ਪੁੱਤਰ ਮਿਲੇਗਾ, ਪਰ ਜਿਵੇਂ ਮੈਂ ਕਹਾਂਗਾ ਉਂਝ ਜਾਏਂਗੀ ਤਾਂ ਮਿਲੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੇਰੀਆਂ ਭੈਣਾਂ ਬੀਬੀਆਂ ਬੈਠੀਆਂ ਨੇ, ਮੇਰੀਆਂ ਬੱਚੀਆਂ ਨੂੰਹਾਂ ਵੀ ਕਈ ਆਈਆਂ ਨੇ, ਜਿਨ੍ਹਾਂ ਦੇ ਘਰ ਪੁੱਤਰ ਹੋ ਗਏ ਨੇ ਉਹ ਵੀ ਸੁਣਨ, ਤੇ ਜਿਨ੍ਹਾਂ ਦੇ ਘਰ ਹੋਣੇ ਨੇ, ਜਿਨ੍ਹਾਂ ਤੇ ਬਖਸ਼ਿਸ਼ ਹੋਈ ਪਈ ਏ ਜਾਂ ਜਿਨ੍ਹਾਂ ਨੇ ਬਖਸ਼ਿਸ਼ ਆਪਣੇ ਆਪ ਤੇ ਕਰਵਾਣੀ ਹੈ, ਇਹ ਗੱਲ ਧਿਆਨ ਨਾਲ ਸੁਣੋ। ਗੁਰੂ ਅਰਜਨ ਸਾਹਿਬ ਦੇ ਮੂੰਹ ਚੋਂ ਨਿਕਲਿਆ ਬਚਨ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਗੰਗਾ ਜਿਵੇਂ ਮੈਂ ਕਹਾਂਗਾ ਜਾਏਂਗੀ ਜੀ, ਕਿਵੇਂ ਜਾਵਾਂ ਦੱਸੋ। ਸਤਿਗੁਰੂ ਬੋਲੇ, ਪ੍ਰਾਤ ਕਾਲ ਇਸ਼ਨਾਨ ਕਰੇ, ਪ੍ਰਾਤ ਕਾਲ ਇਸ਼ਨਾਨ ਕਰੇ, ਪ੍ਰਾਤ ਕਾਲ ਇਸ਼ਨਾਨ ਕਰੇ, ਛੋਲੇ ਕਣਕ ਰਲਾਏ, ਛੋਲੇ ਕਣਕ ਰਲਾਏ। ਸਤਿਗੁਰੂ ਜਦੋਂ ਛੋਲੇ ਤੇ ਕਣਕ ਰਲਾ ਲਓ ਨਾ, ਬੇਰੜਾ ਬਣ ਜਾਂਦਾ ਹੈ। ਉਹਨੂੰ ਪੀਓ ਨਾ,
ਪੀ ਕੇ ਫਿਰ ਮਿੱਸੇ ਪ੍ਰਸਾਦੇ ਬਣਦੇ ਨੇ। ਗੱਜ ਕੇ ਆਖੋ ਸਤਨਾਮ। ਸਤਿਗੁਰ ਕਹਿੰਦੇ ਛੋਲੇ ਕਣਕ ਰਲਾਏ ਫਿਰ ਕੀ ਕਰਾਂਗੇ? ਕਹਿੰਦੇ ਨਿਜ ਕਰ ਸੋ ਪੀਸਨ ਕਰੋ। ਅੱਛਾ ਸਤਿਗੁਰੂ ਜੀ ਕਹਿਣ ਲੱਗੇ ਗੰਗਾ ਇੱਕ ਗੱਲ ਯਾਦ ਰੱਖੀ, ਅੱਗੇ ਮਾਈਆਂ ਨਾਲ ਲੈ ਗਈ ਸੀ, ਹੁਣ ਕਿਸੇ ਨੌਕਰ ਨੂੰ ਨਾਲ ਨਾ ਲਾ ਲਈ, ਕਿਸੇ ਨੌਕਰਾਣੀ ਨੂੰ ਕਿਸੇ ਸੇਵਾਦਾਰਨੀ ਨੂੰ ਨਾਲ ਲਾਏਂਗੀ ਤੇ ਪੁੱਤਰ ਉਹਦੇ ਘਰ ਹੋ ਜਾਏਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੂੰ ਆਪਣੇ ਹੱਥੀਂ ਕਰੇਂਗੀ ਤਾਂ ਤੇਰੇ ਘਰ ਪੁੱਤਰ ਹੋਏਗਾ। ਮਹਾਰਾਜ ਕਹੀ ਜਾ ਰਹੇ ਨੇ ਪੁੱਤਰ ਤੇ ਹੋਣਾ ਹੀ ਹੋਣਾ। ਹੁਣ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਪਰ ਵੇਖੋ ਸਿੱਖਾਂ ਨੂੰ ਵਡਿਆਈ ਦੇ ਰਹੇ ਨੇ। ਗੁਰੂ ਕੇ ਪਿਆਰੇ ਗੁਰਸਿੱਖ ਬਾਬਾ ਬੁੱਢਾ ਜੀ ਉਹਨਾਂ ਨੂੰ ਵਡਿਆਈ ਦੇ ਰਹੇ ਨੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਦਾ ਕਿੱਡਾ ਵੱਡਾ ਦਿਲ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਚਾਹੁੰਦੇ ਤੇ ਆਪ ਪੁੱਤਰ ਨਹੀਂ ਸਨ ਪੈਦਾ ਕਰ ਸਕਦੇ, ਪਰ ਸਿੱਖਾਂ ਨੂੰ ਵਡਿਆਈਆਂ ਗੁਰੂ ਘਰਾਂ ਚੋਂ ਮਿਲੀਆਂ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀਓ ਕਹਿੰਦੇ ਛੋਲੇ ਕਣਕ ਰਲਾਏ ਨਿਜ ਕਰ ਸੋ ਪੀਸਨ ਕਰੋ। ਪੁਨ ਪ੍ਰਸ਼ਾਦ ਪਕਾਏ। ਪੁਨ ਪ੍ਰਸ਼ਾਦ ਪਕਾਏ। ਆਖੇ ਜੀ ਹੋਰ ਕੀ ਕਰਾਂ? ਕਹਿੰਦੇ ਭਾਜੀ ਰੁਪਏ ਲੈਵੋ ਸਾਥ। ਗੰਗਾ ਇਹਨਾਂ ਦਿਨਾਂ 'ਚ ਬੜਾ ਤਾਜ਼ਾ ਕੱਦੂ ਆ ਰਿਹਾ, ਕੱਦੂ ਬਣਾ ਕੇ ਲਿਜਾ। ਵਾਹਿਗੁਰੂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਦੇਸੀ ਘਿਓ ਪਾ ਤੇ ਪਿਆਰ ਨਾਲ ਇੰਜ ਰੋਟੀ ਲਿਜਾ ਜਿਵੇਂ ਆਪਣੇ ਪਿਓ ਲਈ ਰੋਟੀ ਲਿਜਾ ਰਹੀ ਹੋਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ ਕੀ ਕਹਿੰਦੇ? ਭਾਜੀ ਰੁਪਏ ਲੈਵੋ ਸਾਥ ਲੱਦ ਕੋ ਮਥੋ ਸੋ ਆਪਣੇ ਹਾਥ। ਗੰਗਾ ਜੀ ਜਿਹੜਾ ਰਾਤੀ ਦਹੀਂ ਜਮਾਓਗੇ ਨਾ, ਉਹ ਸਵੇਰੇ ਆਪ ਰਿੜਕਣਾ ਜੇ। ਉਹਦਾ ਮੱਖਣ ਕੱਢ ਕੇ ਕਟੋਰੇ 'ਚ ਪਾ ਲਿਆ ਜੇ ਤੇ ਲੱਸੀ ਮਟਕੀ ਸਿਰ ਤੇ ਰੱਖ ਕੇ, ਸਾਰਾ ਪ੍ਰਸ਼ਾਦ ਸਿਰ ਤੇ ਰੱਖ ਕੇ ਕੀ ਕਰਨਾ? ਨਾਂਗੇ ਪਾਓ ਅਕੇਲੇ ਜਾਓ। ਨਾਂਗੇ ਪਾਓ ਅਕੇਲੇ ਜਾਓ। ਨਾਂਗੇ ਪਾਓ ਅਕੇਲੇ ਜਾਓ। ਨਾਂਗੇ ਪਾਓ ਅਕੇਲੇ ਜਾਓ। ਪੱਤੇ ਹਾਰੀ ਵੇਸ ਬਣਾਓ। ਪੱਤੇ ਹਾਰੀ ਵੇਸ ਬਣਾਓ। ਪੱਤੇ ਹਾਰੀ ਕਿਵੇਂ? ਗੰਗਾ ਹੁਣ ਇੱਥੇ ਇਹ ਨਾ ਸੋਚ ਲਈ ਕਿ ਮੈਂ ਗੁਰੂ ਅਰਜਨ ਸਾਹਿਬ ਦੇ ਘਰੋਂ ਆ, ਚੰਗਾ ਕੋਈ ਵਧੀਆ ਖੀਨ ਖਾਬ ਦਾ ਗਦੇਲਿਆ ਦਾ ਵਧੀਆ ਸੂਟ ਕੋਈ ਪਾ ਲਵਾਂ ਨਾ। ਸਾਦਾ ਬਸਤਰ ਪਹਿਨ ਕੇ ਜਾਈ, ਇਸ ਤਰ੍ਹਾਂ ਜਿਵੇਂ ਕਿ ਬੱਚੀ ਆਪਣੇ ਪਿਤਾ ਜੀ ਲਈ ਰੋਟੀ ਲਿਜਾ ਰਹੀ ਹੋਵੇ। ਇਸ ਤਰ੍ਹਾਂ ਤਿਆਰੀ ਕਰਨੀ ਹੈ ਤੇ ਨੰਗੇ ਪਾਉਂ ਜਾਣਾ ਹੈ। ਸਾਧ ਸੰਗਤ ਜੀਓ ਇਧਰੋਂ ਮਾਤਾ ਕਹਿਣ ਲੱਗੀ ਕਿ ਮੈਂ ਫਿਰ ਦੱਸੋ ਕਦੋਂ ਜਾਵਾਂ? ਕੱਲ ਚਲੀ ਜਾਵਾਂ? ਕਹਿਣ ਲੱਗੇ ਨਾ ਅਲੀ ਬਾਬਾ ਗਰਮ ਹੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਲੀ ਬਾਬਾ ਜੀ ਨੂੰ ਗੁੱਸਾ ਚੜਿਆ, ਅਲੀ ਬਾਬੇ ਨੂੰ ਨਹੀਂ ਛੇੜਨਾ, ਠਹਿਰ ਜਾ 2-4 ਦਿਨ। ਸਾਧ ਸੰਗਤ ਜੀਓ ਹੁਣ 2-4 ਦਿਨ ਠਹਿਰ ਗਏ। ਉਧਰੋਂ ਬਾਬਾ ਜੀ ਨੂੰ ਕਿਸੇ ਆਲੇ ਦੁਆਲੇ ਪਿੰਡ ਵਾਲੇ ਨੇ ਵੀ ਰੋਟੀ ਨਹੀਂ ਪੁੱਛੀ। ਹੈਰਾਨ ਹੋ ਗਏ ਬਾਬਾ ਜੀ। ਬਾਬਾ ਜੀ ਕਹਿੰਦੇ ਨੇ ਉਹ ਸੇਵਾਦਾਰਾ ਗੁਰੂ ਕੇ ਦਾ ਅੰਨ ਮੋੜਿਆ ਤੇ ਸਾਨੂੰ ਤੇ ਕੋਈ ਰੋਟੀ ਵੀ ਨਹੀਂ ਪੁੱਛਦਾ ਪਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕੀ ਕਰ ਬੈਠੇ ਆ? ਤੇ ਸਾਧ ਸੰਗਤ ਜੀਓ ਨੇਤ ਨਿਰੰਕਾਰ ਦੀ ਉਦਣ ਸਵੇਰੇ ਹੀ ਮਾਤਾ ਤੁਰ ਪਈ ਸੀ। ਜਿਉਂ-ਜਿਉਂ ਬਾਬਾ ਜੀ ਗੱਲਾਂ ਕਰਦੇ ਨੇ ਤਿਉਂ-ਤਿਉਂ ਮਾਤਾ ਨੇੜੇ ਹੁੰਦੀ ਜਾਂਦੀ ਏ। ਤਾਰਿਆਂ ਦੀ ਛਾਵੇਂ ਨਿਕਲੀ ਸੀ, ਪੋਹ ਫੁੱਟਦਿਆਂ ਪਹੁੰਚ ਗਈ। ਜਿਸ ਵਕਤ ਬਾਬਾ ਜੀ ਕਹਿਣ ਲੱਗੇ ਜਾ ਵੀ ਜਾ ਕੇ ਨਾਲ ਦੇ ਪਿੰਡੋਂ ਲੈ ਆ, ਇੰਜ ਕਿਹਾ ਹੀ ਸੀ ਤੇ ਮਾਤਾ ਵੱਟ ਦੇ ਨਾਲੋਂ ਗੰਨੇ ਦੀ ਵੱਟ ਦੇ ਕੋਲੋਂ ਨਿਕਲ ਆਈ ਤੇ ਕਹਿਣ ਲੱਗੇ ਉਹ ਸੇਵਾਦਾਰਾ ਜਾਈ ਨਾ, ਜਿਨ੍ਹਾਂ ਨੂੰ ਯਾਦ ਕਰਦੇ ਸਨ ਉਹ ਆ ਗਏ ਜੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜਦੋਂ ਮਾਤਾ ਨੇ ਜਾ ਕੇ ਪ੍ਰਸ਼ਾਦਾ ਬਾਬਾ ਜੀ ਦੇ ਕੋਲ ਰੱਖਿਆ, ਬਾਬਾ ਚੌਂਕੜਾ ਮਾਰ ਕੇ ਬਹਿ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਨੇ ਚੌਂਕੜਾ ਮਾਰ ਲਿਆ ਤੇ ਬਾਬਾ ਜੀ ਹੱਥ ਜੋੜ ਕੇ ਮਾਤਾ ਗੰਗਾ ਕਹਿਣ ਲੱਗੀ ਬਾਬਾ ਜੀ ਰਾਜੀ ਬਾਜੀ ਹੋ? ਕਹਿਣ ਲੱਗੇ ਮਾਤਾ ਰਾਜੀ ਬਾਜੀ ਇਸ ਗੱਠੜੀ 'ਚ, ਇਹਨੂੰ ਛੇਤੀ ਖੋਲ, ਮੈਨੂੰ ਬੜੀ ਭੁੱਖ ਲੱਗੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਗੰਗਾ ਨੇ ਮੂੰਹ ਤੇ ਚੁੱਕ ਕੇ ਅਰਦਾਸ ਕੀਤੀ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜਿਹੜਾ ਬਾਬਾ ਮਾਲਪੂੜੇ ਮੋੜ ਰਿਹਾ ਸੀ ਉਹ ਅੱਜ ਰੋਟੀਆਂ ਪਿਆ ਮੰਗਦਾ ਹੈ। ਇਹ ਸਤਿਗੁਰੂ ਤੇਰੀ ਬੜੀ ਕਿਰਪਾ ਹੈ। ਸਾਧ ਸੰਗਤ ਜੀਓ ਚੱਟ ਗੰਢ ਖੋਲੀ, 2 ਪਰੌਂਠੇ ਵਿੱਚੋਂ ਕੱਢ ਕੇ ਨਾ ਉੱਤੇ ਭਾਜੀ ਪਾ ਕੇ ਮੱਖਣ ਪਾ ਕੇ ਸਾਧ ਸੰਗਤ ਜੀਓ ਬਾਬਾ ਜੀ ਦੇ ਹੱਥ ਤੇ 2 ਪਰੌਂਠੇ ਰੱਖ ਦਿੱਤੇ ਤੇ ਨਾਲ ਗੰਢੇ ਰੇੜ ਦਿੱਤੇ। ਬਾਰੀ ਭੁੱਖ ਲੱਗੀ ਸੀ, ਬਾਬਾ ਜੀ ਨੇ ਚੱਟ ਬੁਰਕੀ ਤੋੜ ਕੇ ਮੂੰਹ ਚ ਪਾਈ ਤੇ ਜਦੋਂ ਗੰਢਾ ਰਿੜਿਆ ਆ ਰਿਹਾ ਸੀ
ਮੁੱਕੀ ਮਾਰ ਕੇ ਪਿੱਤੀ ਉਹ ਕੱਢ ਦਿੱਤੀ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਅਸੀਂ ਗੰਢਾ ਕੱਟਣਾ ਹੋਵੇ ਨਾ ਚਾਕੂ ਲੱਭਦੇ ਫਿਰਨੇ ਆ। ਪੁਰਾਣੇ ਜ਼ਮਾਨੇ ਦੇ ਲੋਕ ਮੁੱਕੀ ਮਾਰ ਕੇ ਗੰਢੇ ਦਾ ਸਿਰ ਫੇਰ ਦਿੰਦੇ ਸਨ। ਸਾਧ ਸੰਗਤ ਜੀਓ, ਉਹ ਤਾਕਤਾਂ ਅੱਜ ਕਿੱਥੇ ਰਹਿ ਗਈਆਂ ਨੇ ਹੈ। ਚਲੋ ਆਪ ਜੀ ਦੇ ਸਮਕਸ਼ ਮੈਂ ਜੋ ਬਾਤ ਕਰ ਰਿਹਾ ਉਹ ਕਰਾਂ। ਬਾਬਾ ਜੀ ਪ੍ਰਸ਼ਾਦਾ ਛੱਕ ਕੇ ਨਾ 2-3 ਗਰਾਈਆਂ ਹੋਰ ਪਾਈਆਂ ਤੇ ਕਹਿਣ ਲੱਗੇ ਮਾਤਾ ਕਿਵੇਂ ਆਏ ਹੋ? ਤੇ ਮਾਤਾ ਝੋਲੀ ਅੱਡ ਕੇ ਖਲੋ ਗਈ, ਕਹਿਣ ਲੱਗੀ ਉਹੀ ਬਾਤ ਹੈ, ਇੱਕ ਪੁੱਤਰ ਦਾ ਦਾਨ। ਬਾਬਾ ਜੀ ਨੇ ਇਸ਼ਾਰਾ ਕੀਤਾ ਬੈਠ ਜਾਓ। ਮਾਤਾ ਜੀ ਬੈਠ ਗਏ, ਪ੍ਰਸ਼ਾਦਾ ਛਕਿਆ। 2 ਪ੍ਰਸ਼ਾਦੇ ਛਕ ਕੇ ਨਾ ਹੱਥ ਧੋਤੇ, ਸੇਵਾਦਾਰ ਨੇ ਹੱਥ ਧੋਆਏ। ਹੱਥ ਧੋ ਕੇ ਕਹਿਣ ਲੱਗੇ ਮਾਤਾ ਪੁੱਤਰ ਚਾਹੀਦਾ? ਹਾਂ ਮਾਤਾ, ਜੋ ਅੱਜ ਪ੍ਰਸ਼ਾਦਾ ਤੂੰ ਛਕਾਇਆ ਨਾ, ਤੂੰ ਇੱਕ ਪੁੱਤਰ ਮੰਗਣੀ, ਜੇ ਕਿਤੇ 7 ਮੰਗਦੀ ਤੇ ਮੈਂ ਤੈਨੂੰ 7 ਦੇ ਦਿੰਦਾ। ਗੱਜ ਕੇ ਆਖੋ ਸਤਨਾਮ ਸ੍ਰੀ ਅੱਜ ਬਾਬਾ ਜੀ ਏਡੇ ਖੁਸ਼ ਹੋਏ ਨੇ। ਸਾਧ ਸੰਗਤ ਜੀਓ, ਕਹਿਣ ਲੱਗੇ ਬਾਬਾ ਜੀ 7 ਤੇ ਨਹੀਂ, ਇੱਕੋ ਦੀ ਕਿਰਪਾ ਕਰੋ। ਕਹਿਣ ਲੱਗੇ ਫਿਰ ਕਹਿ ਮਾਂ ਹੁਣ ਮਾਂ ਕਹਿ ਕੇ ਬੁਲਾਇਆ। ਕੀ ਕਹਿੰਦੇ ਨੇ? ਮਾਂ ਤੁਮਰੇ ਗ੍ਰਹਿ ਪ੍ਰਗਟੇਗਾ ਜੋਦਾ, ਪ੍ਰਗਟੇਗਾ ਜੋਦਾ, ਗ੍ਰਹਿ ਪ੍ਰਗਟੇਗਾ ਜੋਦਾ, ਕੋ ਬਲ ਗੁਣ ਕਿਨੂੰ ਨ ਸੋਦਾ, ਕਿਨੂੰ ਨਾ ਸੋਦਾ। ਮੈਂ ਰੁਪੇ ਛਕੇ ਜੈਸੇ ਮਰੋਰੇ। ਸੰਗਤ ਜੀ ਰੁਪਏ ਗੰਢਿਆਂ ਨੂੰ ਕਹਿੰਦੇ ਨੇ। ਕਹਿੰਦੇ ਮੈਂ ਰੁਪਏ ਛਕੇ ਜੈਸੇ ਮਰੋਰੇ, ਮੁਗਲ ਸੀਸੋ ਵੈਸੇ ਹੀ ਮੋਰੇ। ਸਾਧ ਸੰਗਤ ਜੀਓ, ਮਾਤਾ ਉੱਠ ਕੇ ਖਲੋ ਗਈ, ਕਹਿਣ ਲੱਗੀ ਬਾਬਾ ਜੀ ਜੇ ਸਤਿਗੁਰੂ ਏਡੇ ਬਹਾਦਰ ਹੋਣਗੇ, ਆਪ ਜੀ ਦੇ ਮੂੰਹੋਂ ਮੈਂ ਸੁਣ ਕੇ ਮੈਨੂੰ ਸੱਚ ਨਜ਼ਰ ਆ ਰਿਹਾ ਕਿ ਉਹ ਐਸੇ ਹੋਣਗੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਬਾਬਾ ਜੀ ਸਤਿਗੁਰੂ ਏਡੇ ਬਹਾਦਰ ਹੋਣਗੇ? ਕਹਿਣ ਲੱਗੇ ਹਾਂ। ਕਹਿਣ ਲੱਗੇ ਮਾਤਾ ਦੁਨੀਆ ਦੇ ਕੁੱਲ ਰਾਜੇ ਇੱਕ ਤਲਵਾਰ ਵਾਲੇ ਨੇ, ਤੇਰਾ ਪੁੱਤਰ 2 ਤਲਵਾਰਾਂ ਪਹਿਨੇਗਾ। ਸਾਧ ਸੰਗਤ ਜੀਓ, ਇਤਿਹਾਸ ਕਹਿੰਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ ਜੰਮਣ ਤੋਂ ਪਹਿਲਾਂ ਵਰ ਦੇ ਦਿੱਤਾ ਸੀ ਉਹਨਾਂ ਨੇ, ਕਿਸੇ ਦੇ ਆਖੇ ਲੱਗ ਕੇ ਜਾਂ ਕਿਸੇ ਨੂੰ ਵੇਖ ਕੇ 2 ਤਲਵਾਰਾਂ ਨਹੀਂ ਪਹਿਨੀਆਂ। ਬਾਬਾ ਬੁੱਢਾ ਜੀ ਕਹਿੰਦੇ ਸਨ ਕਿ ਉਹ 2 ਤਲਵਾਰਾਂ ਪਹਿਨਣਗੇ। ਉਹ ਕੀ ਕਹਿੰਦੇ? ਉਹ ਮੀਰੀ ਪੀਰੀ ਧਾਰ ਕਿਰਪਾ, ਮੇਰੀ ਪੀਰੀ ਧਾਰ ਕਿਰਪਾ, ਉਹ ਮੀਰੀ ਪੀਰੀ ਧਾਰ ਕਿਰਪਾ, ਮੇਰੀ ਪੀਰੀ ਧਾਰ ਕਿਰਪਾ। ਫਿਰ ਕਹਿਣ ਲੱਗੇ ਇੱਥੇ ਹੀ ਬਸ ਨਹੀਂ ਮਾਤਾ। ਅਕਾਲ ਤਖਤ ਕਿਸੇ ਦੀ ਸੋਚ ਨਾਲ ਨਹੀਂ ਬਣਿਆ। ਕਿਸੇ ਨੇ ਇਹ ਨਹੀਂ ਸੋਚਿਆ ਕਿ ਅਸੀਂ ਦਿੱਲੀ ਤਖਤ ਦੇ ਨਾਲ ਟੱਕਰ ਲੈਣੀ ਹੈ ਨਾ। ਇਹ ਕਿਸੇ ਦੀ ਸੋਚ ਨਾਲ ਅਕਾਲ ਤਖਤ ਨਹੀਂ ਬਣਿਆ, ਇਹ ਬਾਬਾ ਜੀ ਦੇ ਵਾਰ ਨਾਲ ਅਕਾਲ ਤਖਤ ਬਣਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਮਾਤਾ ਜੀ ਤੁਹਾਡਾ ਪੁੱਤਰ ਤੁਹਾਡੇ ਪਤੀ ਦੀ ਗੱਦੀ ਤੇ ਨਹੀਂ ਬਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਬਾਬਾ ਜੀ ਕੀ ਹੋਏਗਾ? ਕਹਿਣ ਲੱਗੇ ਉਹ ਮੇਰੀ ਪੀਰੀ ਧਾਰ ਕਿਰਪਾ, ਉਹ ਮੇਰੀ ਪੀਰੀ ਧਾਰ ਕਿਰਪਾ। ਬੈਠेंगे शुभ तख्त आकाश, ਬੈਠेंगे शुभ तख्त आकाश। ਉਹ ਆਪਣਾ ਤਖਤ ਆਪ ਬਣਾਣਗੇ। ਤੇ ਸਾਧ ਸੰਗਤ ਜੀਓ, ਉਹਨਾਂ ਨੇ ਆਪਣਾ ਤਖਤ ਆਪ ਬਣਾਇਆ। ਅਕਾਲ ਤਖਤ ਤੋਂ ਬਹਿ ਕੇ ਸਾਧ ਸੰਗਤ ਜੀਓ ਤੁਸੀਂ ਅੰਦਰ ਧਿਆਨ ਮਾਰੋ, ਸਾਹਮਣੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹੁੰਦੇ ਜੇ। ਉੱਥੋਂ ਬੈਠ ਕੇ ਆਪਣੇ ਪਿਤਾ ਨੂੰ ਨਮਸਕਾਰ ਕਰਦੇ ਸਨ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੈਸਾ ਪੁੱਤਰ? ਉੱਥੋਂ ਬੈਠ ਕੇ ਆਪਣੇ ਪਿਤਾ ਨੂੰ ਨਮਸਕਾਰ ਕਰਕੇ ਫਿਰ ਆਪਣੇ ਤਖਤ ਤੇ ਬੈਠਣਾ। ਸਾਧ ਸੰਗਤ ਜੀਓ, ਉਹ ਮੇਰੀ ਪੀਰੀ ਧਾਰ ਕਿਰਪਾ, ਬੈਠेंगे शुभ तख्त ਆਕਾਲ, ਬੈਠेंगे शुभ तख्त ਆਕਾਲ। ਮਾਤਾ ਤੁਸੀਂ ਮੇਰੇ ਕੋਲ ਆਏ ਹੋ ਨਾ ਪੁੱਤਰ ਲੈਣ ਲਈ। ਜਦੋਂ ਉਹ ਪੈਦਾ ਹੋਣਗੇ, ਜਿਹੜਾ ਉਹਨਾਂ ਦਾ ਦਰਸ਼ਨ ਕਰੇਗਾ, ਫਿਰ ਉਹਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਨਹੀਂ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਪੈਦਾ ਹੋਏ, ਜਦੋਂ ਤਖਤ ਤੇ ਬੈਠੇ, ਆਖਿਆ ਜੀ ਪਹਿਲਾਂ ਬਾਬੇ ਬੁੱਢੇ ਦੇ ਜਾਓਗੇ, ਫਿਰ ਮੇਰੇ ਕੋਲ ਆਓਗੇ ਤਾਂ ਤਪ ਮਨਜ਼ੂਰ ਹੋਏਗਾ। ਹੁਣ ਜਿਹੜਾ ਵੀ ਜਾਵੇ ਬਾਬੇ ਬੁੱਢੇ ਦੀ ਬੀੜ ਪਹਿਲਾਂ ਜਾਣਾ ਹੈ, ਅਕਾਲ ਤਖਤ ਤੇ ਫਿਰ ਮੱਥਾ ਟੇਕਣ ਜਾਣਾ ਹੈ। ਸਾਧ ਸੰਗਤ ਜੀਓ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਹੈ। ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਤੇ 7 ਪੁੱਤਰ ਦਿੱਤੇ ਜੇ।
ਮਾਤਾ ਸੁਲੱਖਣੀ ਨੂੰ 65 ਸਾਲ ਦੀ ਉਮਰ 'ਚ। ਇਹ ਗੁਰੂ ਨਾਨਕ ਦੇ ਘਰ 'ਚ ਘਾਟਾ ਨਹੀਂ ਹੈਗਾ, ਪਰ ਇਹ ਨਾ ਕਦੀ ਕਰਿਆ ਜੇ ਕਿ ਮੈਂ 40 ਦਿਨ ਕਰਨੇ ਨੇ। ਗੁਰੂ ਨਾਲ ਕਦੀ ਹਿਸਾਬ ਨਹੀਂ ਕਰੀਦਾ। ਇਹ ਬਾਹਮਣਵਾਦ ਇੱਥੇ ਨਹੀਂ ਚਲਾਣਾ। ਸਾਧ ਸੰਗਤ ਜੀਓ, ਜਦੋਂ ਬੱਚੀਏ ਤੈਨੂੰ ਪੁੱਤਰ ਦੀ ਲੋੜ ਹੋਵੇ ਨਾ, ਉਦੋਂ ਮਨ ਖੁਸ਼ ਹੋਵੇ, ਪ੍ਰਸ਼ਾਦੇ ਪਕਾ ਕੇ ਗੁਰਦੁਆਰਾ ਸਾਹਿਬ ਜਾਂ ਕਿਸੇ ਗਰੀਬ ਨੂੰ ਚੁਕਾ ਦੇ, ਉਹਦੇ ਅੰਦਰੋਂ ਜਿਹੜੀ ਸੀਸ ਨਿਕਲੇਗੀ ਨਾ, ਉਹਦੇ ਨਾਲ ਪੁੱਤਰ ਪ੍ਰਾਪਤ ਹੋਏਗਾ। ਸਾਧ ਸੰਗਤ ਜੀ, ਕਈ ਕਹਿੰਦੇ 40 ਦਿਨ ਗੁਰਦੁਆਰੇ ਪ੍ਰਸ਼ਾਦੇ ਦੇ। ਨਾ ਨਾ, ਇਹ ਕੰਮ ਨਹੀਂ ਕਰਨਾ। ਗੁਰੂ ਨਾਲ ਤੇ ਹਿਸਾਬ ਕਰਨਾ ਹੀ ਨਹੀਂ। ਸਾਡੇ ਨਾਲ ਹਿਸਾਬ ਕੀਤਾ, ਐਡੀ ਸੋਹਣੀ ਸ਼ਕਲ ਦਿੱਤੀ ਹੈ। ਜਿਨ ਜਿਉ ਪਿੰਡ ਮੁਖ ਨੱਕ ਦਿਆ ਵਰਤਨ ਕੋ ਪਾਣੀ, ਉਹਦੇ ਨਾਲ ਹਿਸਾਬ ਕਰਾਂਗੇ। ਐਡੀ ਸੋਹਣੀ ਸ਼ਕਲ, ਰੋਜ਼ ਸਵੇਰੇ ਮੁੱਛਾਂ ਨੂੰ ਤਾ ਦਿੰਨੇ ਸ਼ੀਸ਼ੇ ਅੱਗੇ ਖਲੋ ਕੇ। ਆਹ ਲਾੜ ਗਲਤ ਹੋ ਗਿਆ, ਕਿਉਂਕਿ ਪੱਗ ਆਪ ਬਣ ਰਹੇ ਹੋ, ਪਰ ਜਿਹੜੀ ਉਹਨੇ ਸ਼ਕਲ ਦਿੱਤੀ ਹੈ ਉਹ ਕਦੀ ਖਰਾਬ ਹੋ ਸਕਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਉਹਦੇ ਨਾਲ ਹਿਸਾਬ ਨਹੀਂ ਕਰਨਾ, ਗੁਰੂ ਨਾਲ ਤੇ ਹਿਸਾਬ ਕਰਨਾ ਹੀ ਨਹੀਂ। ਕਈ ਮਾਲਾ ਹੀ ਜਪੀ ਜਾਂਦੀ, 108 ਮਾਲਾ ਹੋ ਗਈ। ਕਿਉਂ ਹੋ ਗਈ ਹੈ ਬਈ? ਤੂੰ ਉਂਝ ਜਪ ਲੈ, ਉਹ ਗੁਰੂ ਨਾਲ ਹਿਸਾਬ ਕਰੀ ਜਾਣਾ। ਹਿਸਾਬ ਕਰਿਆ ਗੁਰੂ ਕੁਝ ਨਹੀਂ ਜੇ ਦਿੰਦਾ। ਸਾਧ ਸੰਗਤ ਜੀਓ, ਆਓ, ਮੈਨੂੰ ਸੈਕਟਰੀ ਸਾਹਿਬ ਜੀ ਦਾ ਇਸ਼ਾਰਾ ਹੋ ਗਿਆ, ਸਮਾਂ ਹੋ ਗਿਆ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਬਾਬਾ ਬੁੱਢਾ ਜੀ ਦੇ ਵਾਰ ਨਾਲ ਪੈਦਾ ਹੋਏ। ਨਸ ਵੰਜੋ ਕਿਲ ਵਿਖੋ ਕਰਤਾ ਕਰ ਆਇਆ, ਦੂਤੇ ਦੇਨ ਭਇਆ ਗੋਬਿੰਦ ਪ੍ਰਗਟਾਇਆ। ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ। ਦੂਤੇ ਦੇਨ ਭਇਆ ਗੋਬਿੰਦ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ। ਤਨ ਤਨ ਹਮਾਰੇ ਪਾਪ ਕਰ ਆਇਆ ਫਿਰ ਮੇਰਾ, ਕਰ ਆਇਆ ਫਿਰ ਮੇਰਾ। ਤਨ ਤਨ ਹਮਾਰੇ ਪਾਪ ਕਰ ਆਇਆ ਫਿਰ ਮੇਰਾ, ਕਰ ਆਇਆ ਫਿਰ ਮੇਰਾ, ਕਰ ਆਇਆ ਫਿਰ ਮੇਰਾ, ਕਰ ਆਇਆ ਫਿਰ ਮੇਰਾ, ਫਿਰ ਮੇਰਾ। ਸਤਿ ਸ੍ਰੀ ਅਕਾਲ। ਸਤਿ ਸੰਗਤ ਜੀਓ, ਉਹ ਮਹਾਬਲੀ ਯੋਧਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅੱਜ ਦੇ ਦਿਨ ਪ੍ਰਗਟ ਹੋਏ। ਬਾਬਾ ਬੁੱਢਾ ਜੀ ਦੀ ਕਿਰਪਾ ਨਾਲ ਮਾਤਾ ਗੰਗਾ ਨੇ ਅੱਜ ਆਪਣਾ ਪੁੱਤਰ ਆਪਣੀ ਝੋਲੀ 'ਚ ਖਿਡਾਇਆ। ਸੋ ਸਤਿ ਸੰਗਤ ਜੀਓ, ਇਤਨੀ ਸੇਵਾ ਪ੍ਰਵਾਨ ਕਰਨੀ ਦਾਸ ਕਮੇਟੀ ਦੇ ਮੈਂਬਰਾਂ ਦਾ, ਜਿਨ੍ਹਾਂ ਨੇ ਦਾਸ ਵਰਗੇ ਤੁੱਛ ਰਾਗੀ ਸਿੰਘ ਨੂੰ ਬੁਲਾ ਕੇ ਕੀਰਤਨ ਕਰਾਇਆ ਹੈ। ਦਾਸ ਖਾਨਦਾਨੀ ਰਾਗੀ ਹੈ। ਸਤਿ ਸੰਗਤ ਜੀ, 17 ਪੀੜ੍ਹੀਆਂ ਹੋ ਗਈਆਂ ਨੇ ਕੀਰਤਨ ਕਰਦੇ ਆ। ਮੇਰੇ ਬੇਟੇ 18ਵੀਂ ਪੀੜ੍ਹੀ ਮੇਰੇ ਨਾਲ ਬੈਠੇ ਹਨ। ਇਸ ਤਰ੍ਹਾਂ ਅਰਦਾਸ ਕਰੋ ਕਿ ਮੇਰੇ ਘਰੋਂ ਕੀਰਤਨ ਨਾ ਜਾਵੇ। ਗੱਜ ਕੇ ਆਖੋ ਸਤਨਾਮ। ਤੇ ਸਾਨੂੰ ਬੁਲਾ ਲਿਆ ਕਰੋ, ਮੈਂ ਜਾਣ ਕੇ ਕਹਿ ਰਿਹਾ ਹਾਂ, ਕਿਉਂਕਿ ਸਤਿ ਸੰਗਤ ਜਦੋਂ ਸਾਡਾ ਨੰਬਰ ਆਉਂਦਾ ਸਾਨੂੰ ਪਿੱਛੇ ਸੁੱਟ ਦਿੰਦੇ ਹੋ। ਸਾਨੂੰ ਬੁਲਾਇਆ ਕਰੋ, ਅਸੀਂ ਨਨਕਾਣਾ ਸਾਹਿਬ ਛੱਡ ਕੇ ਤੁਹਾਡੇ ਕੋਲ ਆਏ ਆ। ਜੇ ਤੁਸੀਂ ਨਹੀਂ ਬੁਲਾਓਗੇ ਤਾਂ ਜਾਵਾਂਗੇ ਕਿੱਥੇ? ਪ੍ਰਸ਼ਾਦਾ ਤੁਹਾਡੇ ਕੋਲ ਹੀ ਛਕਣਾ। ਗੱਜ ਕੇ ਆਖੋ ਸਤਨਾਮ। ਗੁਰੂ ਨਾਨਕ ਦਾ ਕੀਰਤਨ ਕਰਨੇ ਆ, ਸੱਚ ਬੋਲਣਾ। ਸਾਧ ਸੰਗਤ ਜੀਓ, ਆਪ ਜੀ ਦਾ ਸਹਾਰਾ, ਕਿਉਂਕਿ ਭਾਈ ਮਰਦਾਨੇ ਨੇ ਪੁੱਛ ਕੀਤੀ ਸੀ ਮੇਰੇ ਪੁੱਤਰਾਂ ਦਾ ਕੀ ਮੇਰੇ ਬਾਅਦ ਹਾਲ ਹੋਏਗਾ। ਕਹਿਣ ਲੱਗੇ ਮੈਂ ਆਪਣੇ ਤੇਰੇ ਪੁੱਤਰਾਂ ਦਾ ਤੇਰੇ ਪੁੱਤਰਾਂ ਦੀ ਬਾਂਹ ਆਪਣੇ ਸਿੱਖਾਂ ਨੂੰ ਫੜਾ ਕੇ ਜਾਣਗੇ ਤੇ ਤੇਰੇ ਪੁੱਤਰ ਕਦੀ ਭੁੱਖੇ ਨਹੀਂ ਮਰਨਗੇ ਤੇ ਅਸੀਂ ਮਰੇ ਵੀ ਨਹੀਂ। ਗੱਜ ਕੇ ਆਖੋ ਸਤਨਾਮ। ਲੋਕਡਾਊਨ 'ਚ ਵੀ ਸਾਨੂੰ ਤੁਹਾਡੇ ਵਰਗੇ ਗੁਰਸਿੱਖਾਂ ਨੇ ਚੁੱਕ ਕੇ ਰੱਖਿਆ। ਸਾਧ ਸੰਗਤ ਜੀਓ, ਸਾਨੂੰ ਮੰਗਣਾ ਨਹੀਂ ਪਿਆ। ਸਾਧ ਸੰਗਤ, ਇਸ ਸੰਗਤ ਦਾ ਸਹਾਰਾ ਹੈ। ਆਪ ਜੀ ਮੇਰੀ ਗਲਤੀਆਂ ਮਾਫ ਕਰਨਾ। ਮੈਂ ਕਮੇਟੀ ਦਾ ਅਤੀ ਧੰਨਵਾਦੀ ਹਾਂ ਤੇ ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਕਰਨਾ। ਅੜੇ ਸੋ ਚੜੇ ਸਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਦਲੀਪ ਸਿੰਘ ਜੀ ਫੱਕੜ ਜੀ ਦਾ, ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਨਾਲ
ਜਿੱਥੇ ਗੁਰੂ ਸ਼ਬਦ ਨਾਲ ਜੋੜਿਆ, ਉਸੇ ਨਾਲ ਹੀ ਗੁਰੂ ਇਤਿਹਾਸ ਨਾਲ ਵੀ ਜੋੜਨਾ ਕੀਤਾ ਹੈ। ਮੈਂ ਧੰਨਵਾਦ ਕਰਨਾ ਸਾਧ ਸੰਗਤ। ਪ੍ਰੋਗਰਾਮ ਅਨੁਸਾਰ ਅਗਲਾ ਪ੍ਰੋਗਰਾਮ ਹੈ ਸਾਡਾ ਕਵੀ ਦਰਬਾਰ ਦਾ, ਜਿਹਦੇ ਸਰਦਾਰ ਮਹਿੰਦਰ ਸਿੰਘ ਜੀ ਪਰਿੰਦਾ, ਸਰਦਾਰ ਜੋਗਿੰਦਰ ਸਿੰਘ ਜੀ ਉਮਲਾ ਨੰਗਲ, ਸਰਦਾਰ ਚੈਨ ਸਿੰਘ ਜੀ ਚੱਕਰਵਰਤੀ, ਸਰਦਾਰ ਦਲੀਪ ਸਿੰਘ ਜੀ ਦਰਾਜਕੇ, ਬੀਬੀ ਰਜਿੰਦਰ ਕੌਰ ਰਾਜ, ਇਹ ਸਾਰੇ ਕਵੀ ਸੱਜਣਾਂ ਨੇ ਆਪ ਸਭਨਾਂ ਨੂੰ ਗੁਰੂ ਕਵੀ ਗੁਰੂ ਇਤਿਹਾਸ ਨਾਲ ਆਪਣੀ ਕਵਿਤਾਵਾਂ ਰਾਹੀਂ ਗੁਰੂ ਸਾਹਿਬ ਦੀ ਉਸਤਤ ਕਰ ਕਰਕੇ ਆਪ ਸਭਨਾਂ ਨੂੰ ਜੋੜਨਾ ਹੈ। ਆਓ ਇਹ ਕਵੀ ਦਰਬਾਰ ਦੀ ਰੀਤ ਗੁਰੂ ਗੋਬਿੰਦ ਸਿੰਘ ਜੀ ਸਮੇਂ ਉਹਨਾਂ ਨੇ ਸ਼ੁਰੂ ਕੀਤੀ। ਉਹ ਸਮਾਂ ਹੁੰਦਾ ਸੀ ਜਦੋਂ ਪੌਂਟਾ ਸਾਹਿਬ ਦੀ ਧਰਤੀ ਦੇ ਉੱਤੇ 52 ਕਵੀ ਉੱਥੇ ਕਵਿਤਾਵਾਂ ਕਰਦੇ ਸਨ। ਇੱਕ ਕਵੀ ਤੋਂ ਗੁਰੂ ਸਾਹਿਬ ਇਤਨੇ ਖੁਸ਼ ਹੋਏ ਕਿ ਉਹਨਾਂ ਨੇ ਉਸ ਨੂੰ ਆਪਣਾ ਚਾਹਵਾਨ ਆਪਣਾ ਹਾਥੀ ਵੀ ਦਿੱਤਾ। ਉਹਨਾਂ ਨੂੰ ਬਹੁਤ ਸੋਹਣੇ ਬਹੁਤ ਪੈਸੇ ਦਿੱਤੇ, ਸਿੱਕੇ ਸੋਨੇ ਦੇ ਗੋਲਡ, ਬੜਾ ਮਾਣ ਦਿੱਤਾ। ਜਦੋਂ ਕਵੀ ਆਪਣੇ ਘਰ ਗਿਆ ਉਹ ਬੜਾ ਮਾੜਾ ਆਦਮੀ ਸੀ, ਬੜਾ ਉਹਦਾ ਇਤਿਹਾਸਕਾਰ ਦਾ ਬੜਾ ਮਾੜਾ ਸੀ। ਲੇਕਿਨ ਜਦੋਂ ਉੱਥੇ ਪਹੁੰਚਿਆ ਸ਼ਹਿਰ ਵਾਲਿਆਂ ਨੇ ਦੇਖਿਆ ਇੰਨਾ ਮਾਣ, ਕਹਿੰਦੇ ਕਿੱਥੋਂ ਲੈ ਕੇ ਆਇਆ? ਕਹਿੰਦੇ ਅੱਜ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਣ ਬਖਸ਼ਿਆ ਕਵੀ ਹੋਣ ਦਾ। ਜਦੋਂ ਉਹਨਾਂ ਨੇ ਗੁਰੂ ਸਾਹਿਬ ਅੱਗੇ ਕਵਿਤਾਵਾਂ ਸ਼ੁਰੂ ਕੀਤੀਆਂ, ਗੁਰੂ ਸਾਹਿਬ ਕਹਿੰਦੇ ਹੋਰ ਸੁਣਾਓ। ਉਹ ਸੁਣਾਉਂਦੇ ਗਏ ਤੇ ਗੁਰੂ ਸਾਹਿਬ ਇੰਨੇ ਨਿਹਾਲ ਹੋਏ ਕਿ ਉਹਨੂੰ ਉਹ ਮਾਣ ਦਿੱਤਾ ਕਵੀ ਸਾਹਿਬ ਨੂੰ। ਸੱਚ ਜਾਣਨਾ ਸਾਡਾ ਵੀ ਫਰਜ਼ ਬਣਦਾ ਹੈ। ਅੱਜ ਕਵੀ ਸੱਜਣ ਬੜੇ ਘੱਟ ਰਹਿ ਗਏ ਨੇ ਜਿਹੜੇ ਕਿ ਆਪਣੇ ਮਨ ਦੇ ਵਰਬਲੇ ਗੁਰੂ ਸਾਹਿਬ ਦੀ ਉਸਤਤ ਵਿੱਚ ਆਪਣੇ ਮਨ ਦੇ ਆਪ ਹੱਥੀਂ ਲਿਖ ਕੇ ਗੁਰੂ ਸਾਹਿਬ ਦੀ ਉਸਤਤ ਕਰਦੇ ਹਨ। ਸਾਡਾ ਫਰਜ਼ ਬਣਦਾ ਸੀ ਉਹਨਾਂ ਨੂੰ ਮਾਣ ਦਈਏ। ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਪਰਿੰਦਾ, ਉਹਨਾਂ ਨੂੰ ਕਹਾਂਗਾ ਕਿ ਅਗਲੀ ਸਟੇਜ ਦੀ ਸੇਵਾ ਸੰਭਾਲਣਗੇ ਔਰ ਸਾਰਿਆਂ ਦਾ ਸਮਾਂ ਬੰਦ ਕਰਕੇ 1 ਘੰਟੇ ਵਾਸਤੇ ਸਾਰਾ ਕਵੀ ਦੇ ਦਰਬਾਰ ਦਾ ਪ੍ਰੋਗਰਾਮ ਚਲਾਉਣਗੇ। ਉਹਦੇ ਬਾਅਦ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਚੰਦ ਢਾਡੀ ਜਥੇ ਨੇ ਆ ਕੇ ਹਾਜ਼ਰੀ ਭਰਨੀ ਹੈ। ਦਾਸ ਜੀ ਦੀ ਸੇਵਾ ਪ੍ਰਵਾਨ ਕਰਨੀ। ਸਟੇਜ ਦੀ ਸੇਵਾ ਕਰਦੇ ਹਾਂ, ਤੁਹਾਡੇ ਜੋੜੇ ਝਾੜਦੇ ਹਾਂ, ਬੇਨਤੀ ਕਰਦੇ ਹਾਂ। ਕਈਆਂ ਭੁੱਲਾਂ ਗਲਤੀਆਂ ਦਾਸ ਕੋਲ ਹੋਈਆਂ ਹਨ, ਬਖਸ਼ ਲੈਣਾ ਆਸ ਕਰਾਂਗਾ ਅਸੀਸ ਬਖਸ਼ੋਗੇ। ਅੱਗੇ ਦੀ ਗੁਰੂ ਸ਼ਬਦ ਨਾਲ ਜਾਂਚ ਪਾਉਣ ਦੀ, ਗੁਰੂ ਸ਼ਬਦ ਨਾਲ ਮੇਲ ਮਿਲਾਉਣ ਦੀ ਅਸੀਸ ਬਖਸ਼ੋਗੇ। ਕਿਤੇ ਕਿਨਕਾ ਸਰਦਾਸ ਦੇ ਹਿਰਦੇ 'ਚ ਵਸ ਜਾਵੇ ਤਾਂ ਕਿ ਜੀਵਨ ਆਇਆ ਸਾਡਾ ਸਫਲ ਹੋ ਸਕੇ। ਅਸੀਸ ਬਖਸ਼ੋ। ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਪਰਿੰਦਾ ਜੀ ਇਸ ਕਵੀ ਦਰਬਾਰ ਦੀ ਜਿਹੜੀ ਨੂੰ ਆਰੰਭ ਕਰਨਗੇ। ਦਾਸ ਨੂੰ ਆਗਿਆ ਦਿਓ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जुगो जुग टल चवर छत्र मालक ने एक माइक ਇੱਥੇ ਦੇ नहीं बात ठीक है। जुगो जुग अटल चवर छत्र मालक ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀ ਗੁਰੂ ਰੂਪ ਸਾਧ ਸੰਗਤ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਇਹ ਸਾਰਾ ਪ੍ਰੋਗਰਾਮ ਸੁਣ ਰਹੇ ਹੋ। ਸਾਡੇ ਤੋਂ ਪਹਿਲਾਂ ਰਾਗੀ ਜਥੇ ਨੇ ਮਨੋਹਰ ਕੀਰਤਨ ਅਤੇ ਇਤਿਹਾਸ ਦੇ ਨਾਲ ਆਪ ਜੀ ਨੂੰ ਜੋੜਿਆ। ਆਓ ਹੁਣ ਸਮਾਂ ਕਵੀ ਦਰਬਾਰ ਦਾ। ਅੱਜ ਦੇ ਇਸ ਕਵੀ ਦਰਬਾਰ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਜੀ ਉਮਰਾ ਨੰਗਲ, ਸਰਦਾਰ ਚੈਨ ਸਿੰਘ ਜੀ ਚੱਕਰਵਰਤੀ, ਕੁਲਦੀਪ ਸਿੰਘ ਜੀ ਦਰਾਜਕੇ ਤੇ ਬੀਬੀ ਰਜਿੰਦਰ ਕੌਰ ਜੀ ਰਾਜ, ਇਹਨਾਂ ਨੇ ਸਾਰਿਆਂ ਨੇ ਸਨ ਲੈਣਾ ਤੇ ਦਾਸ ਮਹਿੰਦਰ ਸਿੰਘ ਪਰਿੰਦਾ। ਆਓ ਜ਼ਿਆਦਾ ਗੱਲਬਾਤ ਨਾ ਕਰੀਏ, ਸਮਾਂ ਸੀਮਤ ਹੈ। ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਬੀਬੀ ਰਜਿੰਦਰ ਕੌਰ ਜੀ ਰਾਜ ਉਸ ਸਟੇਜ ਤੇ ਆਉਣ ਤੇ ਆਪਣੀ ਰਚਨਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨ।
ਬੀਬੀ ਰਜਿੰਦਰ ਕੌਰ ਦੀ ਰਾਜ। ਇਸ ਤੋਂ ਬਾਅਦ ਜੋਗਿੰਦਰ ਸਿੰਘ ਜੀ ਉਮਰਾ ਨਗਲ ਤਿਆਰ ਰਹਿਣ। ਗੁਰੂ ਚਰਨਾਂ 'ਚ ਸਾਜੀ ਨਵਾਜੀ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੀਰੀ ਪੀਰੀ ਮਾਲਿਕ ਜੀ ਦੇ ਗੁਰਪੁਰਬ ਦਿਵਸ ਦੀਆਂ ਲੱਖ ਲੱਖ ਵਧਾਈਆਂ। ਮੇਰੇ ਨਾਲ ਸਟੇਜ ਤੇ 94 ਕਵੀ ਹਿੰਦੁਸਤਾਨ ਦੇ ਬੈਠੇ ਹੋਏ ਨੇ। ਵਾਰੀ ਅਨੁਸਾਰ ਪ੍ਰਾਰੰਭਤਾ ਕਵੀ ਦਰਬਾਰ ਦੀ ਕਰਦੇ ਹੋਏ ਮੈਂ ਗੀਤ ਪੇਸ਼ ਕਰ ਰਹੀ ਹਾਂ। ਧੰਨ ਮੀਰੀ ਪੀਰੀ ਵਾਲਿਆ, ਧੰਨ ਮੀਰੀ ਪੀਰੀ ਵਾਲਿਆ, ਤੇਰੀ ਦੁਨੀਆ ਤੇ ਧਨ ਹੈ ਕਮਾਈ। ਸੂਰਜ ਬਨ ਸੋਢੀ ਵੰਸ ਦਾ, ਸੂਰਜ ਬਨ ਸੋਢੀ ਵੰਸ ਦਾ, ਸਾਰੇ ਜਗ ਉੱਤੇ ਕੀਤੀ ਰੋਸ਼ਨਾਈ। ਧੰਨ ਮੀਰੀ ਪੀਰੀ ਵਾਲਿਆ, ਧੰਨ ਮੀਰੀ ਪੀਰੀ ਵਾਲਿਆ, तेरी दुनिया ते धन है कमाई। सूरज बन सोडी वंसदा, सूरज बन सोडी वंसदा, सारे जग उत्ते कीती रोशनाई। धन मीरी पीरी वालिया, नैना च कुमारी झलकदी, तेरे मथे उत्ते नूर सी अलाई। तेरा दर कर रब दा, तेरे कदमां ते चुकी आके शाई। भगती शक्ति दी, भगती शक्ति दी, सांझी ज्योतियों ने जग ते जगाई। तन मीरी पीरी वालिया, तेरी दुनिया ते तन है कमाई। सूरज बन सोडी वंसदा, सूरज बन सोडी वंसदा, सारे जग उत्ते कीती रोशनाई। धन मीरी पीरी वालिया। हाँ जी चक्रवर्ती जी। गंगा जी दे सोल चन ने किते जग विचों दूर सी हनेरे। गंगा जी दे सोल चन ने किते जग विचों दूर सी हनेरे। पापा वाली रात मुक गई, छा गए दुनिया ते सच दे सवेरे। बंदी छोड़ सती गुरु ने, बंदी छोड़ सती गुरु ने, कीती राजियां दी जेलां चों रिहाई। बंदी छोड़ सती गुरु ने, कीती राजियां दी जेलां चों रिहाई। तन मीरी पीरी वालिया, तेरी दुनिया ते तन है कमाई। सूरज बन सोडी वंसदा, सूरज बन सोडी वंसदा, सारे जग ते कीती रोशनाई। तन मीरी पीरी वालिया। परिंदा जी। तीरा वाले माही ने तीर जालमा दे आन के सी तोड़े। तीरा वाले माही ने तीर जालमा दे आन के सी तोड़े। गंडिया दे
ਦੀ ਉਸਨੇ ਸਿਰ ਧਰਮ ਦਿਆਂ ਬੈਰੀਆਂ ਦੇ ਫੋੜੇ। ਮੌਤ ਨੂੰ ਤਰੇਲੀ ਆ ਗਈ, ਮੌਤ ਨੂੰ ਤਰੇਲੀ ਆ ਗਈ, ਜਦੋਂ ਹੱਥਾਂ ਵਿੱਚ ਦੇਗ ਸੀ ਉਠਾਈ। ਮੌਤ ਨੂੰ ਤਰੇਲੀ ਆ ਗਈ, ਜਦੋਂ ਹੱਥਾਂ ਵਿੱਚ ਦੇਗ ਸੀ ਉਠਾਈ। ਤਨ ਮੀਰੀ ਪੀਰੀ ਵਾਲਿਆ, ਤਨ ਮੀਰੀ ਪੀਰੀ ਵਾਲਿਆ, ਤੇਰੀ ਦੁਨੀਆ ਤੇ ਤਨ ਹੈ ਕਮਾਈ। ਸੂਰਜ ਬਨ ਸੋਢੀ ਵੰਸ ਦਾ ਸਾਰੇ ਜੱਗ ਉੱਤੇ ਕੀਤੀ ਰੋਸ਼ਨਾਈ। ਤਨ ਮੀਰੀ ਪੀਰੀ ਵਾਲਿਆ। ਹਾਂਜੀ ਆਖਰੀ ਬੰਦ ਚੱਕਰਵਰਤੀ ਜੀ। ਮੇਰੀ ਪੀਰੀ ਵਾਲੇ ਗੁਰੂ ਨੇ ਸੁੱਤੀ ਕੌਮ ਨੂੰ ਬੇਧੜਕ ਜਗਾਇਆ। ਮੇਰੀ ਪੀਰੀ ਵਾਲੇ ਗੁਰੂ ਨੇ ਸੁੱਤੀ ਕੌਮ ਨੂੰ ਬੇਧੜਕ ਜਗਾਇਆ। ਕੰਡੇ ਨਾਲ ਪਾਪ ਛੱਡ ਕੇ ਚੰਡਾ ਸ਼ਾਂਤੀ ਤਾਂ ਜਗ ਤੇ ਚੁਲਾਇਆ। ਅੱਜ ਗੁਰਾ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਗੁਰਾ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ। ਤਨ ਮੀਰੀ ਪੀਰੀ ਵਾਲਿਆ, ਤਨ ਪੀਰੀ ਪੀਰੀ ਵਾਲਿਆ, ਤੇਰੀ ਦੁਨੀਆ ਤੇ ਤਨ ਹੈ ਕਮਾਈ। ਸੂਰਜ ਬਨ ਸੋਢੀ ਵੰਸ ਦਾ, ਸੂਰਜ ਬਨ ਸੋਢੀ ਵੰਸ ਦਾ ਸਾਰੇ ਜੱਗ ਉੱਤੇ ਕੀਤੀ ਰੋਸ਼ਨਾਈ। ਤਨ ਮੀਰੀ ਪੀਰੀ ਵਾਲਿਆ, ਤਨ ਮੀਰੀ ਪੀਰੀ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੀਬੀ ਰਜਿੰਦਰ ਕੌਰ ਦੀ ਰਾਜ, ਜਿਨ੍ਹਾਂ ਨੇ ਕਿ ਪੰਥ ਦੇ ਬੇਧੜਕ ਕਵੀ ਦੀ ਰਚਨਾ ਆਪ ਜੀ ਦੇ ਸਾਹਮਣੇ ਪੇਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ। ਆਓ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਜੋਗਿੰਦਰ ਸਿੰਘ ਜੀ ਉਮਰਾ ਨੰਗਲ ਨੂੰ, ਉਹ ਆਪਣੀ ਰਚਨਾ ਲੈ ਕੇ ਆ ਰਹੇ ਨੇ। ਉਸ ਤੋਂ ਪਹਿਲਾਂ ਕਵਿਤਾ ਦਾ ਇੱਕ ਬੰਦ ਕਵੀ ਦਰਬਾਰ ਤੇ मैंने आप जी के सामने रखना है कि दसम पिता ने 52 कवि रख के, दसम पिता ने 52 कवि रख के सारे कवियां दा कीता सत्कार सिंघो। रचना कवियां ने कविता विच ओ कीती, बाणीए हो गए कोट सवार सिंघो। चंदन कवि दा एक कवित सुन के इतिहास की गल तुहानूं दस रहा कि चंदन कवि का एक कवित सुन के मोहरा बख्शियां 65,000 सिंघो। धर्म प्रचार दे मौजूदा दौर ने तां कवि दरबारां नूं दिता विसार सिंघो। शेर देखना, आने वालियां पीढ़ियां सिक्खी नूं समझ सकन, आने वालियां पीढ़ियां सिक्खी नूं समझ सकन। दास दी बेनती ते करो विचार सिंघो। इतिहास सिक्खी का घर घर पुज सके बहुत जरूरी ने कवि दरबार सिंघो, बहुत जरूरी ने कवि दरबार सिंघो। आओ रचना श्रवण करो जोगिंदर सिंह जी उमरा नंगल पासों। साहेब श्री गुरु ग्रंथ साहब महाराज की हजूरी अंदर विराजमान गुरु प्यारी साध संगत जी फतेह बुलाओ। वाहिगुरु जी का खालसा, वाहिगुरु जी की फतेह। कड़ा पूड़ियाँ बड़ा कुछ अज इत्थे चलिया है, पर फतेह की आवाज़ पूरी नहीं आई। वाहिगुरु जी का खालसा, साध संगत जी, अज उस महान गुरु साहिबां दा प्रकाश पुरब है।
ਜਿਨ੍ਹਾਂ ਨੇ 6ਵੇਂ ਗੁਰੂ ਵਜੋਂ ਇਹ ਗੁਰੂ ਨਾਨਕ ਦੀ ਜਿਹੜੀ ਗੱਦੀ ਚੱਲਦੀ ਸੀ ਇਹ ਸੰਭਾਲੀ। ਉਹਨਾਂ ਦੀ ਬਾਬਤ ਮੈਂ ਕਵਿਤਾ ਲਿਖੀ ਹੈ। ਸਭ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੌਰ ਕਰਨਾ ਜੀ ਚੱਕਰਵਰਤੀ ਸਾਹਿਬ। जून ते 1595 ਨੂੰ ਛੇਵੇਂ ਗੁਰੂ ਜੀ ਤਾਰ ਅਵਤਾਰ ਆਏ। ਬਾਬਾ ਬੁੱਢਾ ਨੇ ਜਿਹੜਾ ਸੀ ਵਰ ਦਿੱਤਾ, ਵੱਡੇ ਜੋਧਿਓ ਪਰ ਵੱਡੇ ਜੋਧਿਓ ਕਰਨ ਉਪਕਾਰ ਆਏ। ਭਗਤੀ ਸ਼ਕਤੀ ਨੂੰ ਇੱਕ ਥਾਂ ਕਰ ਇਕੱਠੇ, ਬੇੜੀ ਭਵ ਜਲੋਂ ਉਹ ਕਰਨ ਨੂੰ ਪਾਰ ਆਏ। ਉਮਰਾਂ ਨੰਗਲ ਸੁੱਤੇ ਹਿੰਦ ਨੂੰ ਜਗਾਉਣ ਦੇ ਲਈ, ਸਿੱਖ ਮਤ ਦਾ ਕਰਨ ਪ੍ਰਚਾਰ ਆਏ। ਮਾਤਾ ਗੰਗਾ ਜੀ ਦੀ ਕੁੱਖੋਂ ਲੈ ਕੇ ਅਵਤਾਰ, ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰ। ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰ। ਬਾਬੇ ਬੁੱਢੇ ਵਰ ਦਿੱਤਾ ਹੋਇਆ ਮਨਜ਼ੂਰੇ, ਆਏ ਜਦੋਂ ਪਾਤਸ਼ਾਹ ਤੇ ਜਗ ਨੂਰੋ ਨੂਰੇ। ਬਾਬੇ ਬੁੱਢੇ ਵਰ ਦਿੱਤਾ ਹੋਇਆ ਮਨਜ਼ੂਰੇ, ਆਏ ਜਦੋਂ ਪਾਤਸ਼ਾਹ ਤੇ ਜਗ ਨੂਰੋ ਨੂਰੇ। ਨਵੀਂ ਹੀ ਸਵੇਰ ਹੋਈ, ਨਵੀਂ ਸਵੇਰ ਹੋਈ, ਨਵੀਂ ਹੀ ਬਹਾਰ। ਗੁਰੂ ਕੀ ਵਡਾਲੀ ਆਏ ਆਪ ਨਿਰੰਕਾਰ। ਮਾਤਾ ਗੰਗਾ ਜੀ ਦੀ ਕੁੱਖੋਂ ਲੈ ਕੇ ਅਵਤਾਰ, ਮਾਤਾ ਗੰਗਾ ਜੀ ਦੀ ਕੁੱਖੋਂ ਲੈ ਕੇ ਅਵਤਾਰ। ਲੈਣਾ ਸੁਣੀਏ ਜੀ। ਅੱਗੇ ਖੂਹ ਚੱਲਦੇ ਹੁੰਦੇ ਸੀ ਤੇ ਖੂਹਾਂ ਦੇ ਮਗਰ ਇੱਕ ਤੁੱਕਾ ਲੱਗਾ ਹੁੰਦਾ ਸੀ। ਜਦੋਂ ਖੂਹ ਚੱਲਦੇ ਸੀ ਤੇ ਆਵਾਜ਼ ਆਉਂਦੀ ਸੀ। ਪੇਸ਼ੇ ਖਿਦਮਤ ਨੇ ਲੈਣਾ, ਗੌਰ ਕਰਨਾ ਜੀ। ਕੁਕੜਾਂ ਦੀ ਬਾਂਗ ਵੇਲੇ, ਖੂਹਾਂ ਦੀ ਆਵਾਜ਼ ਵੇਲੇ, ਮੰਦਿਰਾਂ ਦੇ ਟੱਲਾਂ ਦੀ ਤੇ ਮੁੱਲਾਂ ਦੀ ਨਮਾਜ਼ ਵੇਲੇ,
ਦੀ ਆਵਾਜ਼ ਵੇਲੇ ਮੰਦਰਾਂ ਦੇ ਟੱਲਾਂ ਦੀ ਤੇ ਮੁੱਲਾਂ ਦੀ ਨਮਾਜ਼ ਵੇਲੇ ਜਗਮਗ ਹੋਇਆ ਪਿਆ ਸਾਰਾ ਸੰਸਾਰ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਪੰਜਵੇਂ ਗੁਰਾਂ ਨੂੰ ਪੰਜਵੇਂ ਗੁਰਾਂ ਨੂੰ ਪੰਜਵੇਂ ਗੁਰਾਂ ਨੂੰ ਇਹ ਪੰਜਵੇਂ ਗੁਰਾਂ ਨੂੰ ਦੇਣ ਸੰਗਤਾਂ ਵਧਾਈਆਂ ਨੇ ਵੇੜੇ ਉਹਦੇ ਖੁਸ਼ੀਆਂ ਕਤਾਰਾਂ ਬਨ ਆਈਆਂ ਨੇ ਪੰਜਵੇਂ ਗੁਰਾਂ ਨੂੰ ਦੇਣ ਸੰਗਤਾਂ ਵਧਾਈਆਂ ਨੇ ਵੇੜੇ ਉਹਦੇ ਖੁਸ਼ੀਆਂ ਕਤਾਰਾਂ ਬਨ ਆਈਆਂ ਨੇ ਝੋਲੀ ਵਿੱਚ ਪਾਇਆ ਉਹਨਾਂ ਲੋਕਾਂ ਦਾ ਪਿਆਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਮਾਤਾ ਗੰਗਾ ਜੀ ਦੀ ਕੁੱਖੋਂ ਲੈ ਕੇ ਅਵਤਾਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਆਖਰੀ ਲੈਣਾ ਜੀ ਤੱਕ ਲਿਆ ਮੁਖ ਜਿਸ ਕਿਸੇ ਵੀ ਹਜ਼ੂਰ ਦਾ ਉਮਰਾ ਨੰਗਲ ਜਸ ਗਾਵੇ ਰੱਬੀ ਨੂਰ ਦਾ ਉਮਰਾ ਨੰਗਲ ਜਸ ਤੱਕ ਲਿਆ ਮੁਖ ਜਿਸ ਕਿਸੇ ਵੀ ਹਜ਼ੂਰ ਦਾ ਉਮਰਾ ਨੰਗਲ ਜਸ ਗਾਵੇ ਰੱਬੀ ਨੂਰ ਦਾ ਪਾਤਸ਼ਾਹ ਦੇ ਪਾਤਸ਼ਾਹ ਨੂੰ ਪਾਤਸ਼ਾਹ ਦੇ ਪਾਤਸ਼ਾਹ ਨੂੰ ਲੱਖ ਨਮਸਕਾਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਮਾਤਾ ਗੰਗਾ ਜੀ ਦੀ ਕੁੱਖੋਂ ਲੈ ਕੇ ਅਵਤਾਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜੋਗਿੰਦਰ ਸਿੰਘ ਜੀ ਉਮਰਾ ਨੰਗਲ ਜਿਨ੍ਹਾਂ ਨੇ ਆਪਣੀ ਰਚਨਾ ਗਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ ਗੁਰੂ ਕੀ ਵਡਾਲੀ ਆਇਆ ਆਪ ਨਿਰੰਕਾਰ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਆਓ ਹੁਣ ਰਚਨਾ ਸਰਵਣ ਕਰੋ ਚੈਨ ਸਿੰਘ ਜੀ ਚੱਕਰਵਰਤੀ ਜੀ ਬਸੋ ਚੈਨ ਸਿੰਘ ਜੀ ਚੱਕਰਵਰਤੀ ਬਸੋ। ਮੀਰੀ ਪੀਰੀ ਦੇ ਮਾਲਕ ਪੁੱਤਰਾਂ ਦੇ ਦਾਨੀ ਛੇਵੇਂ ਪਾਤਸ਼ਾਹ ਦੇ ਪਵਿੱਤਰ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਵਿਖੇ ਹਾਜ਼ਰੀ ਭਰ ਰਹੀ ਗੁਰੂ ਰੂਪ ਸਾਧ ਸੰਗਤ ਜੀ ਇੱਕ ਵਾਰ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਕਵੀ ਸਰਦਾਰ ਮਹਿੰਦਰ ਸਿੰਘ ਜੀ ਪਰਿੰਦਾ, ਕੁਲਦੀਪ ਸਿੰਘ ਦਰਾਜ ਕੇ, ਬੀਬੀ ਰਜਿੰਦਰ ਕੌਰ ਜੀ ਰਾਜ, ਜੋਗਿੰਦਰ ਸਿੰਘ ਜੀ ਉਮਰਾ ਨੰਗਲ, ਇਹ ਸਾਰੇ ਕਵੀ ਗੁਰੂ ਪਾਤਸ਼ਾਹ ਦੀਆਂ ਅਸੀਸਾਂ ਪ੍ਰਾਪਤ ਕਰਨ ਆਏ ਨੇ। ਇੱਥੋਂ ਸਾਧ ਸੰਗਤ ਜੋ ਵੀ ਮੰਗੀਏ ਗੁਰੂ ਘਰ ਤੋਂ ਮਿਲਦਾ ਹੈ। ਇੱਕ ਵਾਰ ਗੱਜ ਕੇ ਕਹੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੀਆਂ ਭੈਣਾਂ
ਬੈਠੀਆਂ ਹਨ। ਵੀਰ ਬੈਠੇ ਨੇ ਪ੍ਰਿੰਦਾ ਜੀ। ਸ਼ੇਰ ਸੁਣੋ ਕਿ ਛੇਵੇਂ ਸਤਿਗੁਰ ਹਰਗੋਬਿੰਦ ਸਾਹਿਬ ਕੀਤਾ ਜਗ ਤੇ ਪਰਉਪਕਾਰ ਸਤਿਗੁਰ ਜੜ ਜ਼ੁਲਮ ਤੇ ਪਾਪ ਦੀ ਪੁੱਟਣੇ ਲਈ ਮੀਰੀ ਪੀਰੀ ਦੀ ਪਾਈ ਤਲਵਾਰ ਸਤਿਗੁਰ। ਛੇਵੇਂ ਸਤਿਗੁਰ ਰਾਜੀ ਹਰਗੋਬਿੰਦ ਸਾਹਿਬ ਕੀਤਾ ਜਗ ਤੇ ਪਰਉਪਕਾਰ ਸਤਿਗੁਰ ਜੜ ਜ਼ੁਲਮ ਤੇ ਪਾਪ ਦੀ ਪੁੱਟਣੇ ਲਈ ਮੇਰੀ ਪੀਰੀ ਦੀ ਪਾਈ ਤਲਵਾਰ ਸਤਿਗੁਰ। ਮਾਤਾ ਗੰਗਾ ਦੀ ਗੋਦ ਨੂੰ ਭਾਗ ਲੱਗੇ ਧਾਰ ਜਗ ਤੇ ਆਏ ਅਵਤਾਰ ਸਤਿਗੁਰ। ਸਾਧ ਸੰਗਤ ਮਾਤਾ ਗੰਗਾ ਦੀ ਗੋਦ ਨੂੰ ਭਾਗ ਲੱਗੇ ਧਾਰ ਜਗ ਤੇ ਆਏ ਅਵਤਾਰ ਸਤਿਗੁਰ। ਪਾਪ ਕੰਬਿਆ ਧਰਮ ਦੀ ਜੈ ਹੋ ਗਈ ਤੇਰੇ ਨਾਮ ਦੀ ਜੈ ਜੈਕਾਰ ਸਤਿਗੁਰ। ਪਾਪ ਕੰਬਿਆ ਧਰਮ ਦੀ ਜੈ ਹੋ ਗਈ ਤੇਰੇ ਨਾਮ ਦੀ ਜੈ ਜੈਕਾਰ ਸਤਿਗੁਰ। ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਸੰਗਤਾਂ ਤੇਰਾ ਪੁਰਬ ਮਨਾਉਂਦੀਆਂ ਨੇ। ਮਜਨੂ ਟਿੱਲਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸ਼ਰਧਾ ਦੇ ਫੁੱਲ ਚੜਾਉਂਦੀਆਂ ਨੇ। ਮਾਂ ਗੰਗਾ ਦੇ ਲਾਡਲੇ ਲਾਲ ਉੱਤੋਂ ਹੀਰੇ ਲਾਲ ਜਵਾਹਰ ਲਟਾਉਂਦੀਆਂ ਨੇ। ਚੱਕਰਵਰਤੀ ਗੁਰੂ ਦਰਬਾਰ ਅੰਦਰ ਸੰਗਤਾਂ ਗੱਜ ਕੇ ਜਕਾਰੇ ਬੁਲਾਉਂਦੀਆਂ ਨੇ। ਸਾਧ ਸੰਗਤ ਜਿੱਥੇ ਤੁਸੀਂ ਜਕਾਰੇ ਛੱਡ ਰਹੇ ਹੋ ਕਵੀ ਨਵਾਜ਼ ਦੇ ਕਵੀਆਂ ਨੂੰ ਮਾਣ ਬਖਸ਼ ਰਹੇ ਹੋ। ਮਾਂ ਗੰਗਾ ਦੇ ਲਾਡਲੇ ਲਾਲ ਤੋਂ ਗੁਰੂ ਨੰਗਲ ਜੀ ਹੀਰੇ ਲਾਲ ਜਵਾਹਰ ਲਟਾਉਂਦੀਆਂ ਨੇ। ਚੱਕਰਵਰਤੀ ਅੱਜ ਗੁਰੂ ਦਰਬਾਰ ਅੰਦਰ ਸੰਗਤਾਂ ਗੱਜ ਕੇ ਜੈਕਾਰੇ ਬੁਲਾਉਂਦੀਆਂ ਨੇ। ਛੇਵੇਂ ਗੁਰਾਂ ਨੇ ਕਰਿੰਦਾ ਜੀ ਹੱਥ ਵਿੱਚ ਤੇਗ ਫੜ ਕੇ ਮੂੰਹ ਜ਼ੁਲਮੀ ਤੂਫਾਨਾਂ ਦੇ ਮੋੜ ਦਿੱਤੇ। ਗੁਰਾਂ ਭਗਤੀ ਤੇ ਸ਼ਕਤੀ ਦੀ ਦਾਤ ਦੇ ਕੇ ਟੁੱਟੇ ਦਿਲ ਮਜਲੂਮਾਂ ਦੇ ਜੋੜ ਦਿੱਤੇ। ਗੁਰਾਂ ਸ਼ਕਤੀ ਤੇ ਭਗਤੀ ਦੀ ਦਾਤ ਦੇ ਕੇ ਟੁੱਟੇ ਦਿਲ ਮਜਲੂਮਾਂ ਦੇ ਜੋੜ ਦਿੱਤੇ। ਰਾਜੀ ਸ਼ੇਰ ਸੁਣਨਾ ਕਿ ਮੇਰੀ ਪੀਰੀ ਦੇ ਮਾਲਕ ਨੇ ਧਰਤ ਉੱਤੇ ਰੱਬੀ ਨਾਮ ਦਾ ਨੂਰ ਖਿਲਾਰਿਆ ਸੀ। ਗੁਰੂ ਅਰਜਨ ਪਿਆਰੇ ਦੇ ਸੋਲ ਚੰਨ ਨੇ ਸੜਦੀ ਬਲਦੀ ਲੁਕਾਈ ਨੂੰ ਠਾਰਿਆ। ਗੁਰੂ ਅਰਜਨ ਪਿਆਰੇ ਦੇ ਸੋਲ ਚੰਨ ਨੇ ਕਵੀਓ ਦਰਾਜ ਕੇ ਸਾਹਿਬ ਸੜਦੀ ਹੋਈ ਲੁਕਾਈ ਨੂੰ ਠਾਰਿਆ ਸੀ। ਚੰਦੂ ਚੰਦਰੇ ਨੂੰ ਭਾਈ ਸਾਹਿਬ ਗੁਰਾਂ ਨੱਥ ਪਾਈ। ਆਕੜ ਖਾਨ ਜੋ ਬੜਾ ਹੰਕਾਰਿਆ ਸੀ ਉਹਦੇ ਕੀਤੇ ਦੀ ਉਹਨੂੰ ਸਜ਼ਾ ਦਿੱਤੀ। ਧਰਤੀ ਉੱਤੇ ਪਟਕਾ ਕੇ ਮਾਰਿਆ। ਚੰਦੂ ਚੰਦਰੇ ਨੂੰ ਗੁਰਾਂ ਨੱਥ ਪਾਈ। ਆਕੜ ਖਾਨ ਜੋ ਬੜਾ ਹੰਕਾਰਿਆ ਸੀ ਉਹਦੇ ਕੀਤੇ ਦੀ ਉਹਨੂੰ ਸਜ਼ਾ ਦਿੱਤੀ। ਧਰਤੀ ਉੱਤੇ ਪਟਕਾ ਕੇ ਮਾਰਿਆ ਸੀ। ਰਾਜੀ ਜਿਸ ਪਾਪੀ ਨੇ ਪੰਚਮ ਪਿਤਾ ਉੱਤੇ ਜ਼ੁਲਮ ਸਿਤਮ ਦੀ ਹੱਦ ਮੁਕਾ ਦਿੱਤੀ। ਲੋ ਅੱਗ ਵਾਂਗੂ ਲਾਲੋ ਲਾਲ ਕਰਕੇ ਜੋਤ ਰੱਬ ਦੀ ਉੱਤੇ ਬਿਠਾ ਦਿੱਤੀ। ਸਾਧ ਸੰਗਤ ਅਗਲਾ ਦ੍ਰਿਸ਼ ਕਵਿਤਾ ਦਾ ਚੌਂ ਯੁੱਗਾਂ 'ਚ ਗੁਰਾਂ ਨੇ ਫਤਿਹ ਪਾਈ। ਦਰਾਜ ਕੇ ਸਾਹਿਬ ਕਿ ਉਹਨਾਂ ਨੇ ਕਿਹਾ ਜੀ ਚੌਂ ਯੁੱਗਾਂ 'ਚ ਗੁਰਾਂ ਨੇ ਫਤਿਹ ਪਾਈ। ਮੁਗਲ ਸ਼ਾਹੀ ਦਾ ਤੋੜ ਹੰਕਾਰ ਦਿੱਤਾ। ਨਜ਼ਰ ਜਿੱਧਰ ਵੀ ਮੇਰ ਦੀ ਮਾਰ ਦਿੱਤੀ। ਉਹਦਾ ਲੋਕ
ਉੱਪਰ ਲੋਕ ਸਵਾਰ ਦਿੱਤਾ। ਪਰਿੰਦਾ ਜੀ ਪੈਂਦੇ ਖਾਂ ਨੇ ਜਦੋਂ ਚੜ੍ਹਾਈ ਕੀਤੀ, ਖੁਰਾ ਖੋਜ ਦਤਾਰ ਨੇ ਮਾਰ ਦਿੱਤਾ। ਬੇੜਾ ਪਾਪ ਦਾ ਗੁਰਾਂ ਨੇ ਡੋਬ ਦਿੱਤਾ, ਬੇੜਾ ਧਰਮ ਦਾ ਸਤਿਗੁਰਾਂ ਤਾਰ ਦਿੱਤਾ। ਬੇੜਾ ਪਾਪ ਦਾ ਗੁਰਾਂ ਨੇ ਡੋਬ ਦਿੱਤਾ, ਬੇੜਾ ਧਰਮ ਦਾ ਗੁਰਾਂ ਨੇ ਤਾਰ ਦਿੱਤਾ। ਮੀਰੀ ਪੀਰੀ ਦੀਆਂ ਪੈਣ ਕੇ ਦੋ ਤੇਗਾਂ, ਸਾਧ ਸੰਗਤ ਮੀਰੀ ਪੀਰੀ ਦੀਆਂ ਪੈਣ ਕੇ ਦੋ ਤੇਗਾਂ ਆਪਣੀ ਤੇਗ ਦੇ ਜੋਹਰ ਵਿਖਾਉਂਦੇ ਰਹੇ। ਮਿਹਰਬਾਨ ਮੇਰਾ ਦੇ ਆਪ ਸਾਈਂ, ਜਗ ਤੇ ਪਰਉਪਕਾਰ ਕਮਾਉਂਦੇ ਰਹੇ। ਸਾਧ ਸੰਗਤ ਕਵਿਤਾ ਦਾ ਅੰਤਮ ਦ੍ਰਿਸ਼ ਕਿ ਬੰਦੀ ਛੋੜ ਰਣ ਭੂਮੀ 'ਚ ਜ਼ਬਰ ਜ਼ੁਲਮ ਦੀ ਜਦੋਂ ਵੀ ਹੋਈ ਟੱਕਰ, ਪੈਰਾ ਜੀ ਕਿ ਜ਼ਬਰ ਜ਼ੁਲਮ ਦੀ ਜਦੋਂ ਵੀ ਹੋਈ ਟੱਕਰ, ਧੌਣ ਜਾਬਰਾਂ ਦੀ ਤੂੰ ਝੁਕਾਉਂਦਾ ਰਹਿਓ। ਸੋਢੀ ਪਾਤਸ਼ਾਹ ਤੇਰਾ ਇਤਿਹਾਸ ਦੱਸੇ, ਸੀਨੇ ਨਾਲ ਮਜਲੂਮਾਂ ਨੂੰ ਲਾਉਂਦਾ ਰਹੇ। ਸੋਢੀ ਪਾਤਸ਼ਾਹ ਸਾਡੀਆਂ ਭੈਣਾਂ ਮਾਤਾ ਗੰਗਾ ਦੀਆਂ ਬੱਚੀਆਂ ਬੈਠੀਆਂ ਨੇ। ਸੋਢੀ ਪਾਤਸ਼ਾਹ ਤੇਰਾ ਇਤਿਹਾਸ ਦੱਸੇ, ਸੀਨੇ ਨਾਲ ਮਜਲੂਮਾਂ ਨੂੰ ਲਾਉਂਦਾ ਰਿਓ। ਰਣ ਭੂਮੀ 'ਚ ਸ਼ਹਿਨਸ਼ਾਹ ਤੇਗ ਫੜ ਕੇ ਦੁਸ਼ਮਣ ਸਦਾ ਦੀ ਨੀਂਦ ਸਵਾਉਂਦਾ ਰਿਹਾ। ਰਣ ਭੂਮੀ 'ਚ ਸ਼ਹਿਨਸ਼ਾਹ ਤੇਗ ਫੜ ਕੇ ਦੁਸ਼ਮਣ ਸਦਾ ਦੀ ਨੀਂਦ ਸਵਾਉਂਦਾ ਰਿਓ। ਬੰਦੀ ਛੋੜ ਬਣ ਕੇ ਤੂੰ ਦਾਤਾਰ ਮੇਰੇ ਕੈਦੀ ਰਾਜਿਆਂ ਤਾਈਂ ਛਡਵਾਉਂਦਾ ਰਿਹਾ। ਅੱਜ ਤੁਸੀਂ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। 52 ਰਾਜੇ ਛੁਡਵਾ ਕੇ ਕੈਦ ਵਿੱਚੋਂ ਪੈਦਾ ਜੱਗ ਤੇ ਕਰ ਮਿਸਾਲ ਦਿੱਤੀ। ਇਹੋ ਜਹੀ ਨਾ ਘਾਲਣਾ ਕਿਸੇ ਘਾਲੀ, ਮਾਤਾ ਗੰਗਾ ਦੇ ਲਾਲ ਜੋ ਘਾਲ ਦਿੱਤੀ। ਛੇਵੇਂ ਸਤਿਗੁਰੂ ਹਰਗੋਬਿੰਦ ਸਾਹਿਬ ਅੱਜ ਸਾਡੇ ਤੇ ਪਰਉਪਕਾਰ ਕਰਦੇ। ਅੱਜ ਸਾਰੀਆਂ ਸੰਗਤਾਂ ਨੇ ਝੋਲੀ ਭਰਨੀ ਹੈ। ਇੱਕ ਵਾਰ ਗੱਜ ਕੇ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਾਈ ਸਾਹਿਬ ਛੇਵੇਂ ਸਤਿਗੁਰ ਹਰਗੋਬਿੰਦ ਸਾਹਿਬ ਅੱਜ ਸਾਡੇ ਤੇ ਪਰਉਪਕਾਰ ਕਰਦੇ। ਦਰਾਜ ਕੇ ਜੀ ਉਬਰਾਨੰਗਲ ਜੀ ਭਾਂਬੜ ਜ਼ੁਲਮ ਦੇ ਲੱਟ ਲੱਟ ਮੱਚਦੇ ਨੇ। ਮੇਰੇ ਸ਼ਹਿਨਸ਼ਾਹ ਠੰਡੜੇ ਠਾਰ ਕਰਦੇ। ਇੰਦਰਪੁਰੀ ਦੇ ਅੱਜ ਤੇ ਦੇਵਤੇ ਵੀ ਤੇਰੇ ਨਾਮ ਦੀ ਜੈ ਜੈਕਾਰ ਕਰਦੇ। ਇੰਦਰਪੁਰੀ ਦੇ ਅੱਜ ਤੇ ਦੇਵਤੇ ਵੀ ਤੇਰੇ ਨਾਮ ਦੀ ਜੈ ਜੈਕਾਰ ਕਰਦੇ। ਤੇਰੇ ਦਰ ਤੇ ਇਹ ਰਜੋਈ ਸਾਡੀ ਬੇੜਾ ਕੁਲ ਸੰਸਾਰ ਦਾ ਪਾਰ ਕਰਦੇ। ਆਖਰੀ ਬਾਤ, ਸ਼ੇਰ ਮਰਦ ਨੇ ਗਰਜ ਕੇ ਸ਼ੇਰ ਵਾਂਗਰ। ਸਾਧ ਸੰਗਤ ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਅਕਾਲ ਤਖਤ ਤੋਂ ਲਾਹੀ ਹੁਕਮਨਾਮੇ ਸੰਗਤਾਂ ਨੂੰ ਦਿੱਤੇ। ਛੇਵੇਂ ਸਤਿਗੁਰ ਛੇਵੇਂ ਪਾਤਸ਼ਾਹ ਬੈਠ ਗੁਰ ਗੱਦੀ ਉੱਤੇ। ਕਵਿਓ ਹੱਕ ਸੱਚ ਇਨਸਾਫ ਦੀ ਗੱਲ ਕੀਤੀ। ਜਿਹੜੀ ਮੁਸ਼ਕਲ ਨਾ ਕਿਸੇ ਤੋਂ ਹੱਲ ਹੋਈ, ਉਹਨਾਂ ਹਰ ਮੁਸ਼ਕਲ ਸਾਡੀ ਹੱਲ ਕੀਤੀ। ਜਿਹੜੀ ਮੁਸ਼ਕਲ ਨਾ ਕਿਸੇ ਤੋਂ ਹੱਲ ਹੋਈ, ਉਹਨਾਂ ਹਰ ਮੁਸ਼ਕਲ ਸਾਡੀ ਹੱਲ ਕੀਤੀ। ਸ਼ੇਰ ਮਰਦ ਨੇ ਗਰਜ ਕੇ ਸ਼ੇਰ ਵਾਂਗਰ ਝੂਠ ਨਹੀਂ ਇਹ ਗੱਲ ਅਟਲ ਕੀਤੀ। ਉਸ ਬੰਦੇ ਨੂੰ ਭਵਜਲੋਂ ਤਾਰ ਦਿੱਤਾ, ਨਿਗਾਹ ਪ੍ਰੇਮ ਵਾਲੀ ਜਿਹਦੇ ਵੱਲ ਕੀਤੀ। ਇੱਕ ਪੁੱਤਰ ਦੀ ਦਾਤ ਨੂੰ ਤਰਸਦੀ ਹੋਈ ਆ ਭੈਣਾਂ ਬੈਠੀਆਂ ਹਨ, ਜਿਨ੍ਹਾਂ ਨੂੰ ਮਹਾਰਾਜ ਨੇ ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ ਹਨ। ਉਹ ਆਪਣੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਇੱਥੇ ਅਰਦਾਸ ਕਰ ਰਹੀਆਂ ਹਨ। ਇੱਕ ਪੁੱਤਰ ਦੀ ਦਾਤ ਨੂੰ ਤਰਸਦੀ ਹੋਈ ਜਦ ਸੁਲੱਖਣੀ
तेरे दरबार आई तुसां एक दी थां ते सत बख्शे ओदे बागां दे विच बहार आ साध संगत तुसां एक दी थां ते सत बख्शे ओदे बागां दे विच बहार आई। वृंदा जी सोडी वंश नूं लख प्रणाम मेरा, साडी जिंद सोडी, साडी जान सोडी, सेवा करन लई कुल मनुखता दी लैके धुर तो आए वरदान सोडी, सेवा करन लई कुल मनुखता दी लैके धुर तो आए वरदान सोडी। तत्ती तवी ते बैठ के खिड़े मथे फुल्लां वांगरा वंडण मुस्कान सोडी, जद भी आन कुर्बानी दी गल छेड़दी देश कौम तो हुंदे कुर्बान सोडी। जदों तीकर ये धरत समान कायम बातां तेरे प्रेम दियां पैणगियां, तेरे प्रकाश दिहाड़े दी खुशी अंदर सदा रौनकां लगदियां रहणगियां। सतगुरु गुरु चरनां दे विच अरदास साडी सतगुरु सदा ही तुहाडे सहाई होवे। छेवें पातशाह दा अज करो सिमरन, इसे गल च साडी भलाई होवे। वृंदा जी कलयुग घोर हनेरे दे समय अंदर सच्चे नाम दी पई रुशनाई होवे। प्रकाश पुरब अज छेवें पातशाह दा सारी संगत नूं लख लख ਵਧਾਈ ਹੋਵੇ। साध संगत नूं लख लख ਵਧਾਈ होवे। एक बारी फिर गुरु दियां सीसां प्राप्त करो, गज वज के फतेह बुलाओ। वाहेगुरु जी का खालसा, वाहेगुरु जी की वाहेगुरु जी का खालसा, वाहेगुरु जी की फतेह। ਇਹ ਸਨ ਚੈਨ ਸਿੰਘ ਜੀ ਚੱਕਰਵਰਤੀ, ਜਿਨ੍ਹਾਂ ਨੇ ਗੱਜ ਵੱਜ ਕੇ ਤੁਹਾਡੇ ਸਾਹਮਣੇ ਆਪਣੀ ਰਚਨਾ ਪੇਸ਼ ਕੀਤੀ ਹੈ। ਆਓ ਇਹਨਾਂ ਦੀ ਰਚਨਾ ਤੋਂ ਖੁਸ਼ ਹੋ ਕੇ ਸੰਗਤਾਂ ਨੇ ਬੇਅੰਤ ਮਾਇਆ ਭੇਜੀ ਹੈ। ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਕਵੀਆਂ ਦੀ ਆਪ ਤੋਂ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ। ਆਓ ਹੁਣ ਮੈਂ ਬੇਨਤੀ ਕਰਾਂ ਕੁਲਦੀਪ ਸਿੰਘ ਜੀ ਦਰਾਜਕੇ ਜੀ ਨੂੰ ਉਹ ਆਪਣੀ ਰਚਨਾ ਲੈ ਕੇ ਆਉਣ। ਕੁਲਦੀਪ ਸਿੰਘ ਜੀ ਦਰਾਜਕੇ। ਵਾਹਿਗੁਰੂ। ਧੁੰਦ ਜੰਮਦੀ ਨਹੀਂ ਸ਼ੀਸ਼ਿਆਂ ਤੇ ਪੈਂਦੇ ਪਰਦੇ ਨਾ ਇਤਿਹਾਸ ਦੇ ਮੁਖੀ ਉੱਤੇ। ਸਿੰਬੜ ਲੱਖ ਅਸਮਾਨ ਦੀ ਇੱਕ ਚੁੰਮੇ, ਬਣਦੇ ਆਲਣੇ ਕਦੇ ਨਾ ਉਸ ਰੁੱਖ ਉੱਤੇ। ਸੂਰਮਾਇਓ ਜੋ ਜਬਰ ਨੂੰ ਠੱਲ ਪਾਵੇ ਤੇ ਚੱਲੇ ਕਹਿਰ ਨਾ ਹੁੰਦਾ ਮਨੁੱਖ ਉੱਤੇ। ਅਣਖੀ ਯੋਧਿਆਂ ਨੂੰ ਜਿਹੜੀ ਜਨਮ ਦੇਵੇ, ਮਾਣ ਕੌਮ ਨੂੰ ਹੁੰਦਾ ਉਸ ਕੁੱਖ ਉੱਤੇ। ਗੁਰੂਆਂ ਪੀਰਾਂ ਨੂੰ ਜਿਹੜੀ ਜਨਮ ਦੇਵੇ, ਮਾਣ ਕੌਮ ਨੂੰ ਹੁੰਦਾ ਉਸ ਕੁੱਖ ਉੱਤੇ। ਜੁਗੋ ਜੁਗ ਅਟਲ ਬਾਣੀ ਕੇ ਬੋਹਿਤ, ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਗੋਦ ਦਾ ਨਿਗਮਾਨ ਰਹੀ ਗੁਰੂ ਰੂਪ ਸਾਧ ਸੰਗਤ ਜੀਓ। ਆਓ ਗੁਰੂ ਫਤਿਹ ਦੀ ਅਸੀਸ ਝੋਲੀ ਦੇ ਵਿੱਚ ਪਾ ਦਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗਿਓ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਿੱਦਤ ਦੇ ਨਾਲ ਮਨਾ ਰਹੇ ਹੋ, ਖੁਸ਼ੀਆਂ ਲੈਣ ਆਏ ਹੋ। ਆਓ ਜਿੰਨੀ ਕੁ ਦਾਤੇ ਨੇ ਸੋਝੀ ਬਖਸ਼ੀ ਹੈ, ਕਲਮ ਦੀ ਦਾਤ, ਸ਼ਬਦਾਂ ਦੀ ਦਾਤ ਝੋਲੀ ਵਿੱਚ ਪਾਈ ਹੈ। ਕੁਝ ਸ਼ੇਰ ਕੁਝ ਬੰਦ ਤੁਹਾਡੀ ਨਜ਼ਰ ਕਰ ਰਿਹਾ। ਦਾਤੇ ਦੀ ਉਸਤਤ ਦੇ ਵਿੱਚ ਕਿਸੇ ਸ਼ਾਇਰ ਦੀ ਕਲਮ ਇੰਨੀ ਸਮਰੱਥ ਹੋਈ ਨਹੀਂ ਤੇ ਹੋ ਸਕਦੀ ਵੀ ਨਹੀਂ ਕਿ ਗੁਰੂ ਸਾਹਿਬ ਦੀਆਂ ਵਡਿਆਈਆਂ ਨੂੰ
ਮੁਕੰਮਲ ਰੂਪ ਦੇ ਵਿੱਚ ਕਲਮਬੰਦ ਕੀਤਾ ਜਾ ਸਕੇ। ਸੋ ਜੇ ਕੋਈ ਸ਼ੇਰ ਚੰਗਾ ਲੱਗੇ ਤਾਂ ਅਸੀਸ ਬਖਸ਼ਣਾ ਜੈਕਾਰਾ ਲਗਾ ਕੇ ਚੱਕਰਵਰਤੀ ਸਾਹਿਬ ਉਮਰਾਂ ਨੰਗਲ ਜੀ ਧੰਨ ਮਾਂ ਗੰਗਾ, ਸੀਸ ਝੁਕਣਾ ਚਾਹੀਦਾ ਹੈ, ਸਿਜਦਾ ਹੈ ਐਸੀ ਮਾਂ ਨੂੰ। ਧੰਨ ਮਾਂ ਗੰਗਾ ਤੇ ਧੰਨ ਕੁੱਖ ਉਹਦੀ, ਜਿਸ ਜਨਮਿਆ ਬੰਦੀ ਛੋੜ ਦਾਤਾ। ਧੰਨ ਕੁਰਬਾਨੀ ਅਰਜਨ ਪਿਤਾ ਦੀ, ਆਇਆ ਸਿੱਖੀ ਦੇ ਵਿੱਚ ਮੋੜ ਦਾਤਾ। ਧੰਨ ਧਰਤ ਸੁਹਾਵੀ ਗੁਰੂ ਵਡਾਲੀ, ਧੰਨ ਧਰਤ ਸੁਹਾਵੀ ਗੁਰੂ ਵਡਾਲੀ। ਲੱਗਾ ਬੂਟਾ ਬਣਿਆ ਬੋੜ ਦਾਤਾ, ਜਿਸ ਦੀ ਛਾਵੇਂ ਪਲ ਕੇ ਸਿੱਖੀ ਨੇ, ਦਿੱਤੇ ਸਭੇ ਬੰਧਨ ਤੋੜ ਦਾਤਾ। ਗੁਰੂ ਹਰਗੋਬਿੰਦ ਦੀ ਸੋਚ ਨਿਆਰੀ, ਗੁਰੂ ਹਰਗੋਬਿੰਦ ਦੀ ਸੋਚ ਨਿਆਰੀ। ਜਿਸ ਸਿੱਖੀ ਦਾ ਵਿਸਥਾਰ ਸੀ ਕੀਤਾ, ਪਿਆਰ ਦੇ ਬਦਲੇ ਪਿਆਰ ਬਖਸ਼ਿਆ, ਤਕਰਾਰ ਬਦਲੇ ਤਕਰਾਰ ਸੀ ਕੀਤਾ। ਲਿਤਾੜਿਆਂ ਨੂੰ ਤੇ ਨਕਾਰਿਆਂ ਨੂੰ, ਲਿਤਾੜਿਆਂ ਨੂੰ ਤੇ ਨਕਾਰਿਆਂ ਨੂੰ, ਗੁਰਾਂ ਗਲ ਨਾਲ ਲਾ ਗੁਲਜ਼ਾਰ ਸੀ ਕੀਤਾ। ਫਿਰ ਭਗਤੀ ਸੰਗ ਸ਼ਕਤੀ ਨੇ ਰਲ ਮਿਲ, ਰੋਸ਼ਨ ਸਗਲ ਸੰਸਾਰ ਸੀ ਕੀਤਾ। ਤੋ ਛੇਵੇਂ ਗੁਰਾਂ ਦੀ ਰਹਿਨੁਮਾਈ ਹੇਠਾਂ, ਉਮਰਾਂ ਨੰਗਲ ਜੀ ਸ਼ੇਰ ਦੇਖਣਾ। ਛੇਵੇਂ ਪਾਤਸ਼ਾਹ ਦੀ ਰਹਿਨੁਮਾਈ ਹੇਠਾਂ, ਮੀਰੀ ਪੀਰੀ ਤਲਵਾਰਾਂ ਦਾ ਜਨਮ ਹੋਇਆ। ਸਾਂਝ ਮਿੱਤਰਾਂ ਸੰਗ ਹੋਈ ਹੋਰ ਗੂੜੀ, ਤੇ ਵੈਰੀਆਂ ਲਈ ਲਲਕਾਰਾਂ ਦਾ ਜਨਮ ਹੋਇਆ। ਰੂਪ ਸੰਤ ਦੇ ਨਾਲ ਸਿਪਾਹੀ ਡਿਠੈ, ਰੂਪ ਸੰਤ ਦੇ ਨਾਲ ਸਿਪਾਹੀ ਡਿਠੈ। ਸਿੰਘਾਂ ਸ਼ੇਰਾਂ ਸਰਦਾਰਾਂ ਦਾ ਜਨਮ ਹੋਇਆ। ਉਹ ਇੱਕੋ ਜਿਸਮ ਤੇ ਇੱਕੋ ਰੂਹ ਅੰਦਰ, ਦੋ ਪਵਿੱਤਰ ਕਿਰਦਾਰਾਂ ਦਾ ਜਨਮ ਹੋਇਆ। ਤੋ ਤੇਰੀ ਚੜ੍ਹਤ ਵੇਖ ਜਹਾਂਗੀਰ ਹਿੱਲਿਆ। ਸਮੇਂ ਦੀ ਹਕੂਮਤ ਕੰਬਦੀ ਹੈ ਇਹੋ ਜੇ ਰਹਿਨੁਮਾ ਤੋਂ, ਕਿ ਤੇਰੀ ਚੜ੍ਹਤ ਵੇਖ ਜਹਾਂਗੀਰ ਕੰਬਿਆ। ਕੈਦ ਕਰਨ ਦਾ ਹੁਕਮ ਸੁਣਾਵਦਾ ਈ, ਬਣਾ ਕੇ ਬੰਦੀ ਉਹ ਮੇਰੇ ਪਾਤਸ਼ਾਹ ਨੂੰ, ਕਿਲੇ ਗਵਾਲੀਅਰ ਦੇ ਵਿੱਚ ਪਾਵਦਾ ਈ। ਭਾਣਾ ਵਰਤਿਆ ਐਸਾ ਜਹਾਂਗੀਰ ਤੜਫੇ, ਭਾਣਾ ਵਰਤਿਆ ਜਹਾਂਗੀਰ ਤੜਫੇ। ਸੱਚਾ ਰੱਬ ਹੀ ਰੰਗ ਵਿਖਾਵਦਾ ਈ, ਜਾਨ ਨਿਕਲੇ ਨਾ ਤੜਫਦਾ ਬਹੁਤ, ਉਹ ਤਾਂ ਅੰਤਰਹਾਈ ਦਾ ਹੁਕਮ ਸੁਣਾਵਦਾ ਈ। ਤੇ ਕੌਤਕ ਵੇਖ ਕੇ ਕੈਦੀ ਕਿਲੇ ਵਾਲੇ, ਕੌਤਕ ਵੇਖ ਕੇ ਕੈਦੀ ਕਿਲੇ ਵਾਲੇ, ਆਖਦੇ ਗੁਰੂ ਜੀ ਸਾਨੂੰ ਵੀ ਨਾਲ ਲੈ ਜਾਓ। ਜਹਾਂਗੀਰ ਦੇ ਜ਼ੁਲਮ ਦੀ ਹੱਦ ਹੋਈ, ਕੋਈ ਕਰਕੇ ਤੁਸੀਂ ਕਮਾਲ ਲੈ ਜਾਓ। ਬੰਧਨ ਕੱਟ ਦਿਓ ਰਾਜੇ, ਆਖਦੇ ਨੇ ਯੋਧੜੀ ਕਰ ਰਹੇ ਨੇ 52 ਰਾਜੇ, ਕਿ ਬੰਧਨ ਕੱਟ ਦਿਓ ਰਾਜੇ, ਆਖਦੇ ਨੇ ਚੱਲ ਕੇ ਗੁਰੂ ਜੀ ਕੋਈ ਚਾਲ ਲੈ ਜਾਓ। ਪਾਉਣ ਵਾਸਤੇ ਜਬਰ ਨਾ ਚੱਲ ਹੁੰਦਾ, ਸਾਨੂੰ ਗੁਰੂ ਜੀ ਤੁਸੀਂ ਹਰ ਹਾਲ ਲੈ ਜਾਓ। ਤੋ ਮੇਰੇ ਪਾਤਸ਼ਾਹ ਅਰਜ ਕਬੂਲ ਕੀਤੀ, ਮੇਰੇ ਪਾਤਸ਼ਾਹ ਅਰਜ ਕਬੂਲ ਕਰਕੇ, ਚੋਲਾ ਕਲੀਆਂ ਦਾਰ ਫਿਰ ਪਾਇਆ ਏ। 52 ਰਾਜਿਆਂ ਮੁਕਤੀ ਪਾਉਣ ਖਾਤਿਰ, ਹੱਥ ਇੱਕ ਇੱਕ ਕਲੀ ਨੂੰ ਪਾਇਆ ਏ। ਬਾਹਰ ਆ ਗਏ ਗੁਰੂ ਜੀ ਕਿਲੇ ਵਿੱਚੋਂ, ਬਾਹਰ ਆ ਗਏ ਗੁਰੂ ਜੀ ਕਿਲੇ ਵਿੱਚੋਂ। ਟੋਲਾ ਕੈਦੀਆਂ ਦਾ ਨਾਲ ਹੀ ਆਇਆ ਏ, ਬੰਧਨ ਕੱਟ ਤੇ ਬੰਦੀ ਛੋੜ ਦਾਤੇ। 52 ਰਾਜਿਆਂ ਨੂੰ ਮੁਕਤ ਕਰਾਇਆ ਏ। ਤੋ ਸਾਧ ਸੰਗਤ ਆਖਰੀ ਬੰਦ ਤੁਹਾਡੀ ਨਜ਼ਰ ਕਰ ਰਿਹਾ ਕਿ ਜਨਮ ਦਿਵਸ ਹੈ ਪਾਤਸ਼ਾਹ ਅੱਜ ਤੇਰਾ। ਆਓ ਅਰਜ਼ੋਈ ਕਰੀਏ, ਬੇਨਤੀ ਕਰੀਏ ਪਾਤਸ਼ਾਹ ਦੇ ਦਰ ਤੇ ਕਿ ਜਨਮ ਦਿਵਸ ਹੈ ਪਾਤਸ਼ਾਹ ਅੱਜ ਤੇਰਾ। ਸੰਗਤ ਮਨਾਉਂਦੀ ਏ ਚਾਵਾਂ ਨਾਲ ਦਾਤਾ, ਸਭੇ ਜੂਹਾਂ ਨੂੰ ਕਰੀ ਤੂੰ ਆਪ ਰੋਸ਼ਨ, ਸਾਡੀਆਂ ਰੂਹਾਂ 'ਚ ਦੀਵੇ
ਸੰਭਾਲ ਦਾਤਾ, ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੀ, ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਰਹੀਂ ਬਣ ਕੇ ਤੂੰ ਸਾਡੀ ਢਾਲ ਦਾਤਾ। ਦੀਪ ਦਰਾਜ ਕੇ ਅਰਜ ਗੁਜ਼ਾਰਦਾ ਈ, ਸਾਨੂੰ ਡਿੱਗਿਆਂ ਨੂੰ ਲਵੀਂ ਸੰਭਾਲ ਦਾਤਾ। ਦੀਪ ਦਰਾਜ ਕੇ ਦੀ ਇਹੋ ਯੋਧੜੀ ਏ, ਸਾਨੂੰ ਡਿੱਗਿਆਂ ਨੂੰ ਲਵੀਂ ਸੰਭਾਲ ਦਾਤਾ, ਸਾਨੂੰ ਡਿੱਗਿਆਂ ਨੂੰ ਲਵੀਂ ਸੰਭਾਲ ਦਾਤਾ। ਸੋ ਇੰਨੀ ਸੇਵਾ ਸਾਧ ਸੰਗਤ ਪ੍ਰਵਾਨ ਕਰਨੀ। ਅਰਦਾਸ ਕਰਿਓ ਕਿ ਵਾਹਿਗੁਰੂ ਸਾਨੂੰ ਕਲਮ ਦੀ ਦਾਤ ਬਖਸ਼ੇ, ਹੋਰ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਇਹ ਸਨ ਸਿੱਖ ਪੰਥ ਦੇ ਪ੍ਰਸਿੱਧ ਕਵੀ ਸਰਦਾਰ ਕੁਲਦੀਪ ਸਿੰਘ ਜੀ ਦਰਾਜ ਕੇ, ਪੰਥ ਦਾ ਸ਼੍ਰੋਮਣੀ ਢਾਡੀ ਜਥਾ ਗਿਆਨੀ ਗੁਰਚਰਨ ਸਿੰਘ ਜੀ ਚੰਨ, ਜਿਹੜੇ ਸਿੱਖ ਪੰਥ ਦੇ ਅਨਮੋਲ ਹੀਰੇ ਨੇ। ਉਹਨਾਂ ਨੇ ਵੀ ਤੁਹਾਡੀਆਂ ਅਸੀਸਾਂ ਪ੍ਰਾਪਤ ਕਰਨੀਆਂ ਨੇ। ਬਹੁਤ ਸਾਰੀਆਂ ਸੰਗਤਾਂ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ ਕਵੀਆਂ ਨੂੰ ਨਵਾਜਿਆ ਜਾ ਰਿਹਾ ਹੈ। ਆਖਰ ਵਿੱਚ ਕਵਿਤਾ ਦੇ ਬਾਬਾ ਬੋੜ, ਜਿਨ੍ਹਾਂ ਨੇ ਕਈ ਕਿਤਾਬਾਂ ਲਿਖੀਆਂ ਹਨ, ਸਾਡੇ ਉਸਤਾਦ ਕਵੀ ਸਰਦਾਰ ਮਹਿੰਦਰ ਸਿੰਘ ਜੀ ਪਰਿੰਦਾ ਦਿੱਲੀ ਵਾਲੇ, ਉਹ ਤੁਹਾਡੀਆਂ ਅਸੀਸਾਂ ਪ੍ਰਾਪਤ ਕਰਨਗੇ। ਫਿਰ ਕਵੀਆਂ ਦੇ ਸਮੇਂ ਦੀ ਸਮਾਪਤੀ ਹੋਵੇਗੀ। ਇੱਕ ਵਾਰ ਜਕਾਰੇ ਦਾ ਜਵਾਬ ਗੱਜ ਵੱਜ ਕੇ ਦਿਓ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਗੱਲਾਂ ਮੈਂ ਕਰਨੀਆਂ ਸਨ ਉਹ ਮੇਰੇ ਵੀਰ ਚੱਕਰਵਰਤੀ ਸਾਹਿਬ ਜੀ ਨੇ ਕਰਤੀਆਂ। ਆਓ ਸਿੱਧਾ ਹੀ ਆਪ ਜੀ ਨੂੰ ਮੈਂ ਆਪਣੀ ਕਵਿਤਾ ਦੇ ਨਾਲ ਗੱਲ ਕਰਨੀ ਹੈ। ਮੈਂ ਕਿ ਤੇਰੀ ਮਿਹਰ ਦੀ ਇੱਕੋ ਇੱਕ ਨਜ਼ਰ ਸਦਕੇ, ਤੇਰੀ ਮਿਹਰ ਦੀ ਇੱਕੋ ਇੱਕ ਨਜ਼ਰ ਸਦਕੇ ਮੈਂ ਕਵਿਤਾ ਲੈ ਕੇ ਤੇਰੇ ਦਰਬਾਰ ਆਇਆ। ਦੋ ਮੀਰੀ ਪੀਰੀ ਦੀਆਂ ਤੇਗਾਂ ਨੂੰ ਟੇਕ ਮੱਥਾ, ਦਰਸ਼ਨ ਕਰਨ ਲਈ ਛੇਵੇਂ ਦਾਤਾਰ ਆਇਆ। ਝੋਲੀਆਂ ਸਭ ਦੀਆਂ ਸੁੱਖਾਂ ਨਾਲ ਭਰ ਦੇਣਾ, ਰੱਖ ਕੇ ਤੇਰੇ ਤੇ ਤਾਈਓ ਇਤਬਾਰ ਆਇਆ। ਮੈਂ ਹੋਰ ਕਿਸੇ ਦੀ ਕਦੇ ਨਾ ਟੇਕ ਰੱਖੀ, ਜਦ ਤੋਂ ਜਨਮ ਲੈ ਵਿੱਚ ਸੰਸਾਰ ਆਇਆ। ਸ਼ੇਰ ਦੇਖਣਾ ਕਿ ਤੇਰੇ ਦਰ ਤੋਂ ਇੱਕੋ ਇੱਕ ਮੰਗ ਮੰਗਾ, ਤੇਰੇ ਦਰ ਤੋਂ ਇੱਕੋ ਇੱਕ ਮੰਗ ਮੰਗਾ। ਰੱਖੀ ਬਣਾ ਕੇ ਆਪਣਾ ਦਾਸ ਮੈਨੂੰ, ਮੇਰਾ ਜਨਮ ਇਹ ਲੇਖੇ ਲੱਗ ਜਾਵੇ। ਜੇ ਕਹਿਣਾ ਆ ਜਾਏ ਤੇਰਾ ਇਤਿਹਾਸ ਮੈਨੂੰ, ਜੇ ਕਹਿਣਾ ਆ ਜਾਏ ਤੇਰਾ ਇਤਿਹਾਸ ਮੈਨੂੰ। ਬਾਬੇ ਬੁੱਢੇ ਪ੍ਰਸ਼ਾਦਾ ਛਕ ਕੇ ਗੰਗਾ ਨੂੰ ਵਰ ਦਿੱਤਾ। ਬਾਬੇ ਬੁੱਢੇ ਪ੍ਰਸ਼ਾਦਾ ਛਕ ਕੇ ਗੰਗਾ ਨੂੰ ਵਰ ਦਿੱਤਾ। ਪੁੱਤ ਹੋਵੇਗਾ ਬੜਾ ਬਲਵੀਰ ਯੋਧਾ, ਗੰਡਿਆਂ ਵਾਂਗ ਸਿਰ ਪੰਨੇਗਾ ਜ਼ਾਲਮਾਂ ਦੇ, ਜੰਗ ਵਿੱਚ ਵਾਹੇਗਾ ਖੂਬ ਸ਼ਮਸ਼ੀਰ ਯੋਧਾ। ਹਾਲਤ ਹਿੰਦ ਦੀ ਅੱਜ ਜੋ ਦਿਸਦੀ ਏ ਬਦਲ ਦੇਵੇਗਾ ਇਹ ਤਸਵੀਰ ਯੋਧਾ। ਦੇਸ਼ ਜਕੜਿਆ ਜਿਨ੍ਹਾਂ ਗੁਲਾਮੀਆਂ ਨੇ, ਦੇਸ਼ ਜਕੜਿਆ ਜਿਨ੍ਹਾਂ ਗੁਲਾਮੀਆਂ ਨੇ, ਤੋੜ ਦੇਵੇਗਾ ਉਹ ਜੰਜੀਰ ਯੋਧਾ। ਮਾਤ ਗੰਗਾ ਨੂੰ ਕਰੇ ਪ੍ਰਣਾਮ ਦੁਨੀਆ, ਮਾਤ ਗੰਗਾ ਨੂੰ ਕਰੇ ਪ੍ਰਣਾਮ ਦੁਨੀਆ। ਜਿਸ ਦੀ ਕੁੱਖ ਚੋਂ ਛੇਵਾਂ ਦਾਤਾਰ ਆਇਆ, ਭਗਤੀ ਸ਼ਕਤੀ ਦਾ ਇਕੱਠਾ ਸੁਮੇਲ ਕਰਕੇ ਸਿਰਜਣ ਸਮੇਂ ਦੀ ਨਵੀਂ ਨੁਹਾਰ ਆਇਆ, ਸਿਰਜਣ ਸਮੇਂ ਦੀ ਨਵੀਂ ਨੁਹਾਰ ਆਇਆ। ਛੇਵੇਂ ਪਾਤਸ਼ਾਹ ਸਤਿਗੁਰ ਦੀ ਜਨਮਦਾਤੀ, ਧੰਨ ਧੰਨ ਤੂੰ ਧੰਨ ਸਹਿ ਮਾਤ ਗੰਗਾ। ਤੂੰ ਅਣਖ ਆਂਦੀ ਪੁੱਤ ਨੂੰ ਪਾਨ ਚਾੜੀ, ਭਾਵੇਂ ਦੇਖਣ ਤੱਕਣ ਵਿੱਚ ਤੂੰ ਔਰਤ ਜਾਤ ਗੰਗਾ। ਜੱਗ ਵਿੱਚ ਮਾਵਾਂ ਦਾ ਰੁਤਬਾ ਨਾ ਕੋਈ ਸਮਝੇ, ਪਰ ਤੇਰੀ ਸਭ ਤੋਂ ਵੱਖਰੀ ਬਾਤ ਗੰਗਾ। ਜੋ ਸਿੱਖਿਆ ਸੂਰਮੇ ਸਪੁੱਤ ਨੂੰ ਤੂੰ ਦਿੱਤੀ,
ਸਜਦੇ ਕਰਦੀ ਏ ਤੈਨੂੰ ਕਾਇਨਾਤ ਦਾ ਗੰਗਾ। ਸਿੱਖ ਧਰਮ ਨੂੰ ਨਵੀਂ ਜਿਸ ਸੇਧ ਦਿੱਤੀ ਮੀਰੀ ਪੀਰੀ ਦਾ ਮਾਲਕ ਸੀ ਬਾਲ ਤੇਰਾ। ਸੂਰਜ ਚੰਨ ਤਾਰੇ ਜਦ ਤੱਕ ਕਾਇਮ ਰਹਿਣੇ ਨਾਮ ਲਿਆ ਜਾਏਗਾ ਅਦਬ ਦੇ ਨਾਲ ਤੇਰਾ। ਨਾਮ ਲਿਆ ਜਾਏਗਾ ਅਦਬ ਦੇ ਨਾਲ ਤੇਰਾ। ਗੁਰੂ ਸਾਹਿਬ ਗੁਰਗੱਦੀ ਤੇ ਜਦੋਂ ਬੈਠੇ ਨੇ, ਕਵਿਤਾ ਦਾ ਇੱਕ ਬੰਦ, ਬੈਠ ਗੁਰਗੱਦੀ ਤੇ ਗੁਰਾਂ ਨੇ ਹੁਕਮ ਕੀਤਾ ਕਿਰਪਾਨਾਂ ਮੀਰੀ ਪੀਰੀ ਦੀਆਂ ਦੋ ਪਾਓ ਮੈਨੂੰ। ਤੁਸਾਂ ਲਾਣੀ ਏ ਚੋਟ ਨਗਾਰਿਆਂ ਤੇ ਹੁਕਮ ਸੁਣ ਲਓ ਨਾ ਗੱਲ ਸਮਝਾਓ ਮੈਨੂੰ। ਸ਼ਹਿਨਸ਼ਾਹਾਂ ਦੇ ਵਰਗਾ ਮੈਂ ਠਾਠ ਰੱਖਣਾ ਬਸਤਰ ਰਾਜਸੀ ਤੁਸੀਂ ਪਹਿਨਾਓ ਮੈਨੂੰ। ਜਿਸ ਦੀ ਤਾਬ ਨੂੰ ਹਕੂਮਤਾਂ ਕਰਨ ਸਜਦੇ ਕੀਮਤੀ ਕਲਗੀ ਵੀ ਸੀਸ ਸਜਾਓ ਮੈਨੂੰ। ਅਕਾਲ ਤਖਤ ਸਾਵੇਂ ਸ਼ੂਰਬੀਰ ਯੋਧਿਆਂ ਦੇ ਮੇਲੇ ਸੁਬਾ ਤੇ ਸ਼ਾਮ ਨੂੰ ਭਰਨ ਲੱਗੇ। ਜਾਬਰ ਹਕੂਮਤ ਨੂੰ ਸਬਕ ਸਿਖਾਉਣ ਖਾਤਰ ਸਿੱਖ ਭੇਟ ਜਵਾਨੀਆਂ ਕਰਨ ਲੱਗੇ। ਕਵਿਤਾ ਦਾ ਇੱਕ ਹੋਰ ਬੰਦ, ਅਕਾਲ ਤਖਤ ਤੋਂ ਗੁਰਾਂ ਐਲਾਨ ਕੀਤਾ। ਅਕਾਲ ਤਖਤ ਤੋਂ ਗੁਰਾਂ ਐਲਾਨ ਕੀਤਾ ਜ਼ੁਲਮ ਜਾਬਰ ਨੂੰ ਮੈਂ ਨਹੀਂ ਕਰਨ ਦੇਣਾ। ਪੰਜ ਆਬਾਂ ਦੀ ਪਾਵਨ ਧਰਤ ਉੱਤੇ ਪੈਰ ਜਾਬਰ ਨੂੰ ਕਦੇ ਨਹੀਂ ਧਰਨ ਦੇਣਾ। ਮੈਂ ਸਿੱਖਾਂ ਵਿੱਚ ਪਰਾਂਗਾ ਵੀਰਤਾ ਨੂੰ ਬਣ ਮਜਲੂਮ ਨਹੀਂ ਕਿਸੇ ਤੋਂ ਡਰਨ ਦੇਣਾ। ਜੰਗ ਕਰਨੇ ਨੇ ਜ਼ਾਲਮ ਹਕੂਮਤਾਂ ਨਾਲ ਅਣਿਆਈ ਮੌਤ ਨਹੀਂ ਕਿਸੇ ਨੂੰ ਮਰਨ ਦੇਣਾ। ਸਾਰੇ ਤਖਤਾਂ ਤੋਂ ਉੱਚਾ ਤਖਤ ਹੈ, ਸਾਰੇ ਤਖਤਾਂ ਤੋਂ ਉੱਚਾ ਤਖਤ ਹੈ। ਭਰੇ ਜਾਣਗੇ ਸਦਾ ਭੰਡਾਰ ਇਹ ਤੋਂ ਭਗਤੀ ਸ਼ਕਤੀ ਦਾ ਇੱਥੇ ਸੁਮੇਲ ਹੋਣਾ ਸੇਧ ਲਏਗਾ ਸਾਰਾ ਸੰਸਾਰ ਇਹ ਤੋਂ। ਕਵਿਤਾ ਦਾ ਅੰਤਮ ਬੰਦ, ਲਖਤੇ ਜਿਗਰ ਤੇਰੇ ਤੇਗ ਬਹਾਦਰ ਜੀ ਨੇ, ਲਖਤੇ ਜਿਗਰ ਤੇਰੇ ਤੇਗ ਬਹਾਦਰ ਜੀ ਨੇ ਚਾਂਦਨੀ ਚੌਕ ਵਿੱਚ ਸੀਸ ਬਲੀਦਾਨ ਕੀਤਾ। ਤੇਰੇ ਪੋਤਰੇ ਗੁਰੂ ਦਸਮੇਸ਼ ਜੀ ਨੇ ਦੇਸ਼ ਧਰਮ ਲਈ ਸਰਬੰਸ ਕੁਰਬਾਨ ਕੀਤਾ। ਤੇਰੇ ਪੜਪੋਤਿਆਂ ਸਰਹੰਦ ਚਮਕੌਰ ਅੰਦਰ ਉੱਚਾ ਸਿੱਖੀ ਦਾ ਕੌਮੀ ਨਿਸ਼ਾਨ ਕੀਤਾ। ਸਿੰਘ ਸੂਰਮਿਆਂ ਖੰਡੇ ਦਾ ਪੀ ਅੰਮ੍ਰਿਤ ਮਰਨਾ ਧਰਮ ਦੇ ਲਈ ਪ੍ਰਵਾਨ ਕੀਤਾ। ਸ਼ੇਰ ਦੇਖਣਾ ਕਿ ਬੂਟਾ ਲਾਇਆ ਜੋ ਛੇਵੇਂ ਗੁਰੂ ਪਾਤਸ਼ਾਹ ਨੇ, ਬੂਟਾ ਲਾਇਆ ਜੋ ਛੇਵੇਂ ਗੁਰੂ ਪਾਤਸ਼ਾਹ ਨੇ ਰਹਿੰਦੀ ਦੁਨੀਆ ਤੱਕ ਇਹ ਤਾਂ ਸੁੱਕਣਾ ਨਹੀਂ। ਹਾਕਮ ਹਕੂਮਤਾਂ ਮਿਲ ਕੇ ਟਿੱਲ ਲਾ ਲੈਣ ਖਾਲਸਾ ਪਿਤਾ ਦਸਮੇਸ਼ ਦਾ ਮੁੱਕਣਾ ਨਹੀਂ, ਖਾਲਸਾ ਪਿਤਾ ਦਸਮੇਸ਼ ਦਾ ਮੁੱਕਣਾ ਨਹੀਂ। ਆਓ ਅੰਤ ਵਿੱਚ ਇੱਕ ਚੜ੍ਹਦੀ ਕਲਾ ਦੀ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰਾਂ। ਇੱਕੋ ਇੱਕ ਤੂੰ ਖਾਲਸਾ ਜਗ ਅੰਦਰ, ਇੱਕੋ ਇੱਕ ਤੂੰ ਖਾਲਸਾ ਜਗ ਅੰਦਰ। ਨਾਲ ਗੁਰੂ ਦੇ ਮਿਲੇ ਨੁਹਾਰ ਤੇਰੀ ਦੰਗ ਰਹਿ ਗਏ ਜ਼ਾਬਰ ਤੇ ਜ਼ੁਲਮ ਦੋਵੇਂ। ਵੇਖ ਚਮਕੌਰ ਦੇ ਵਿੱਚ ਤਲਵਾਰ ਤੇਰੀ ਲੱਖਾਂ ਬਿਜਲੀਆਂ ਦੀ ਚਮਕ ਮਾਤ ਪੈ ਗਈ। ਬਰਛੀ ਚਮਕੀ ਜਦ ਤੇਜ ਤਰਾਰ ਤੇਰੀ ਵੱਡੇ ਵੱਡੇ ਪਠਾਣਾ ਦੇ ਸਾਹ ਸੁੱਕੇ। ਤੇਗ ਖੜਕੀ ਜਦ ਕਾਬਲ ਕੰਧਾਰ ਤੇਰੀ। ਸ਼ੇਰ ਦੇਖਣਾ ਕਿ ਤੂਫਾਨ ਉੱਠੇ ਤੇ ਉੱਠ ਕੇ ਸ਼ਾਂਤ ਹੋ ਗਏ, ਤੂਫਾਨ ਉੱਠੇ ਤੇ ਉੱਠ ਕੇ ਸ਼ਾਂਤ ਹੋ ਗਏ। ਮੱਠੀ ਪਈ ਨਾ ਕਦੇ ਰਫਤਾਰ ਤੇਰੀ ਦਸਮ ਪਿਤਾ ਦੇ ਸ਼ੂਰਬੀਰ ਸਿੰਘਾ। ਉੱਚੀ ਰਹੇਗੀ ਸਦਾ ਦਸਤਾਰ ਤੇਰੀ, ਉੱਚੀ ਰਹੇਗੀ ਸਦਾ ਦਸਤਾਰ ਤੇਰੀ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਬੜੇ ਪ੍ਰੇਮ ਪਿਆਰ ਤੇ ਸ਼ਰਧਾ ਦੇ ਨਾਲ ਇਹ ਸਾਰਾ ਕਵੀ ਦਰਬਾਰ ਸਰਵਣ ਕੀਤਾ ਔਰ ਬੇਅੰਤ ਮਾਇਆ ਭੇਜ ਕੇ ਕਵੀਆਂ ਨੂੰ ਨਿਹਾਲ ਕੀਤਾ। ਅੰਤ ਵਿੱਚ ਕੋਈ ਭੁੱਲ ਗਲਤੀ ਹੋ ਗਈ ਹੋਵੇ ਇਤਿਹਾਸਕ ਤੌਰ ਤੇ ਕਵੀ ਵੀਰਾਂ ਪਾਸੋਂ ਮੇਰੇ ਪਾਸੋਂ ਉਹਦੀ ਵੀ ਖਿਮਾ। ਹੁਣ ਅਗਲਾ ਪ੍ਰੋਗਰਾਮ ਦੇ ਵਿੱਚ ਸਰਾ ਗੁਰਚਰਨ ਸਿੰਘ ਜੀ ਚੰਦ ਜੀ ਢਾਡੀ ਜਥਾ ਆ ਚੁੱਕਾ। ਉਹ ਉਹਨਾਂ ਪਾਸੋਂ ਜੋ ਹੈ ਉਹ ਢਾਡੀ ਵਾਰਾਂ ਸਰਵਣ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।